शब्द धागा मत कालै, पंच तत्व की कर मिरगाणी, गुर कै मार्ग चालै, गुर कै मार्ग चालै, गुर कै मार्ग चालै। दया पाहुर काया कर तू ही, दृष्ट की अगन जलावे, दृष्ट की अगन जलावे। किसका पाओ लए रिद अंतर, क्यों जुगताड़ी लावे, क्यों जुगताड़ी लावे। लका ले गगन चरावे, अलका ब्रह्म ले गगन चरावे। ऐसा जोगी नौ नित पावे, ऐसा जोगी नौ नित पावे, ऐसा जोगी नौ नित पावे, ऐसा जोगी नौ नित पावे। सब जोग तन राम नाम है, जिसका पिंड पराना, जिसका कबीर जी कृपा तारे, दे सच्चा निशाना, दे सच्चा निशाना। तल का ब्रह्म ले गगन चरावे, तल का ब्रह्म ले गगन चरावे। ऐसा जोगी नौ नित पावे, ऐसा जोगी। पशु नग नाग नरातप, सर्ब समय सब को प्रतपारै। पोखत है जल में, थल में, पल में, कल के नहीं कर्म विचारै। दीन दयाल दया निध, दोखन देखत है, पर देत ना हारै। हम भीखक भिखारी तेरे, तू निज पत है दाता। हो दयाल नाम देहो मंगत जन को, सदा रहो रंग राता। सो कहो टल गुर सेविया, अहनस सहज दर्शन परसिय। जन्म मरण हुवै सिफत खसम दी, नूर अरसों कुरसों तुद डिठे सच्चे। मल जन्म जन्म दी, सज्जन सच्चा सिर शाहंद। जिस पास बैठिया सोही है, सबना दा वेसाह। वाहिगुरु
ਸਾਹਿਬ ਜੀ ਰਾਗ ਧਨਾਸਰੀ ਬਾਣੀ ਭਗਤ ਕਬੀਰ ਜੀ ਕੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਸਨਕ ਸਨੰਦ ਮਹੇਸ਼ ਸਮਾਨਾ ਸੇਖ ਨਾਗ ਤੇਰੋ ਮਰਮ ਨਾ ਜਾਨਾ। ਸਨਕ ਸਨੰਦ ਮਹੇਸ਼ ਸਮਾਨਾ ਸੇਖ ਨਾਗ ਤੇਰੋ ਮਰਮ ਨਾ ਜਾਨਾ। ਸੰਤ ਸੰਗਤ ਰਾਮ ਹਿਰਦੈ ਬਸਾਈ ਰਹਾਓ। ਹਨੂਮਾਨ ਸਰ ਗਰੁੜ ਸਮਾਨਾ ਸੁਰਪਤ ਨਰਪਤ ਨਹੀਂ ਗੁਣ ਜਾਨਾ। ਚਾਰ ਬੇਦ ਅਰ ਸਿਮਰਤ ਪੁਰਾਨਾ ਕਮਲਾ ਪਤ ਕਮਲਾ ਨਹੀਂ ਜਾਨਾ। ਕਹਿ ਕਬੀਰ ਸੋ ਭਰਮੈ ਨਾਹੀ ਪਗ ਲਗ ਰਾਮ ਰਹਿ ਸਰਨਾਹੀ। ਕਹਿ ਕਬੀਰ ਸੋ ਭਰਮੈ ਨਾਹੀ ਪਗ ਲਗ ਰਾਮ ਰਹਿ ਸਰਨਾਹੀ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸਤਿ ਸ਼੍ਰੀ ਅਕਾਲ। ਗੁਰੂ ਰੂਪ ਗੁਰੂ ਸਵਾਰੀ ਸਾਧ ਸੰਗਤ ਧੰਨ ਦਸ਼ਮੇਸ਼ ਪਾਤਸ਼ਾਹ ਸਰਬੰਸ ਦਾਨੀ ਅੰਮ੍ਰਿਤ ਦੇ ਦਾਤੇ ਵਾਲੇ ਰੁਲਦਿਆਂ ਨੂੰ ਸ਼ਹਿਨਸ਼ਾਹੀਆਂ ਬਖਸ਼ਣ ਵਾਲੇ ਸਾਹਿਬ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਲਖਤੇ ਜਿਗਰ ਧੰਨ ਬਾਬਾ ਜੋਰਾਵਰ ਸਿੰਘ ਜੀ, ਧੰਨ ਬਾਬਾ ਫਤਿਹ ਸਿੰਘ ਜੀ, ਧੰਨ ਮਾਤ ਗੁਜਰ ਕੌਰ ਜੀ ਦੇ ਮਹਾਨ ਸ਼ਹੀਦੀ ਸਥਾਨ ਤੇ ਅਤ ਪ੍ਰੇਮ ਵਿੱਚ ਸ਼ਰਧਾ ਵਿੱਚ ਬੜੀ ਭਾਵਨਾ ਦੇ ਨਾਲ ਅੰਤਾਂ ਦੀ ਠੰਡ ਦੇ ਅੰਦਰ ਘਰਾਂ ਦੇ ਸੁੱਖ ਤਿਆਗ ਕੇ ਹਾਜ਼ਰੀਆਂ ਭਰ ਰਹੇ ਹੋ। ਲਗਾਤਾਰ ਲੱਖਾਂ ਸੰਗਤ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਬੜੀ ਅਕੀਦਤ ਨਾਲ ਸ਼ਰਧਾ ਨਾਲ ਨਿਤਾ ਪ੍ਰਤੀ ਨਮਸਕਾਰ ਕਰ ਰਹੀ ਹੈ। ਆਪ ਜੀ ਲੜੀਵਾਰ 6 ਪੋਹ ਤੋਂ 13 ਪੋਹ ਤੱਕ ਪੜਾਅ ਵਾਈਜ਼ ਜੋ ਕੌਤਕ ਵਰਤੇ ਉਹ ਸਾਰੇ ਕੌਤਕ ਇਤਿਹਾਸ ਦੇ ਪੰਨਿਆਂ ਤੇ ਦਰਜ ਆਪ ਸਰਵਣ ਕਰ ਰਹੇ ਹੋ। ਸਾਧ ਸੰਗਤ, ਧੰਨ ਮਾਂ ਗੁਜਰ ਕੌਰ ਜੀ, ਧੰਨ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਅੱਜ ਦੂਜੀ ਰਾਤ ਠੰਡੇ ਬੁਰਜ ਵਿੱਚ ਗੁਜ਼ਾਰਦੇ ਆ। ਇਹ ਸਰੀਰ ਦੇ ਉੱਤੇ ਐਸਾ ਕਸ਼ਟ ਸੀ, ਐਸਾ ਦੁੱਖ ਸੀ ਜਿਹਦੇ ਨਾਲ ਜਿਸਮ ਦੇ ਉੱਤੇ ਜ਼ਖਮ ਵੀ ਨਾ ਹੋਵੇ ਪਰ ਪੀੜਾ ਵੀ ਅੰਤਾਂ ਦੀ ਹੋਵੇ। ਦੁੱਖਾਂ ਦਾ ਕਹਿਰ ਟੁੱਟਿਆ ਹੋਇਆ ਸਾਧ ਸੰਗਤ। ਸਰੀਰ ਭੁੱਖ ਵਿੱਚ ਹੈ, ਦੁੱਖ ਵਿੱਚ ਹੈ, ਪਰ ਸੁਰਤ ਚੜ੍ਹਦੀ ਕਲਾ ਵਿੱਚ ਹੈ।
ਆਹੀ ਬਸ ਸਿੱਖੀ ਦਾ ਮੂਲ ਸਿਧਾਂਤ ਹੈ, ਜਿਹਨੂੰ ਅਸੀਂ ਬਹੁਤ ਜ਼ਰੂਰੀ ਸਮਝਣਾ। ਸਾਧ ਸੰਗਤ, ਜਿਸ ਦਿਨ ਸਾਡੀ ਸਮਝ ਵਿੱਚ ਇਹ ਗੱਲ ਆ ਗਈ ਕਿ ਆਖਰ ਕੀ ਕਾਰਨ ਸੀ, ਸਭ ਕੁਝ ਕਰਨ ਕਾਰਨ ਦੇ ਸਮਰੱਥ, ਜੇ ਅਸੀਂ ਗੁਰੂ ਦੀ ਅਜ਼ਮਤ ਦੀ ਗੱਲ ਕਰੀਏ ਤੇ ਸੱਚੇ ਪਾਤਸ਼ਾਹ ਜੀ ਕੋਲ ਕੁਝ ਵੀ ਨਾ ਮੁਮਕਨ ਨਹੀਂ ਹੈ, ਜਿਹਦਾ ਇੱਕ ਬਚਨ ਖਲ ਮੂਰਖ ਤੇ ਪੰਡਤ ਕਰ ਪੋ, ਜਿਹਦੀ ਇੱਕ ਦ੍ਰਿਸ਼ਟੀ ਧਰਤੀ ਤੇ ਆਕਾਸ਼ ਚੜਾਵੇ ਚੜੇ ਆਕਾਸ਼ ਗਿਰਾਵੇ, ਜਿਹਦੀ ਇੱਕ ਤੱਕਣੀ ਜਲ ਤੇ ਥਲ ਕਰ ਥਲ ਤੇ ਕੂਆਂ ਕੂਪ ਤੇ ਮੇਰ ਕਰਾਵੇ, ਜਿਹਦੀ ਇੱਕ ਦ੍ਰਿਸ਼ਟੀ ਖਿਨ ਮੈਂ ਨੀਚ ਕੀਟ ਕੋ ਰਾਜ ਪਾਰ ਬ੍ਰਹਮ ਗਰੀਬ ਨਿਵਾਜ। ਕਰਨ ਕਾਰਨ ਸਮਰੱਥ ਸੱਚੇ ਪਾਤਸ਼ਾਹ ਸਾਰਾ ਕੁਝ ਆਪਣੇ ਪਿੰਡੇ ਤੇ ਹੰਢਾ ਕੇ ਸਾਡੇ ਸਾਹਮਣੇ ਇੱਕ ਮਾਰਗ ਦਰਸਾ ਰਹੇ ਆ, ਤੇ ਆਪਾਂ ਬੜੇ ਅਦਬ ਦੇ ਨਾਲ ਇਹ ਜਿਹੜਾ ਮਾਰਗ ਸੀ ਇਹਨੂੰ ਸੱਚੇ ਸਾਹਿਬ ਜੀ ਨੇ ਜਿੰਨੀ ਸੋਝੀ ਦਿੱਤੀ ਉਹਨੂੰ ਨਾਂ ਦਿੱਤਾ, ਜਿਹਨੂੰ ਅੱਜ ਸਾਰੇ ਪੰਥ ਨੇ ਪ੍ਰਵਾਨ ਕਰ ਲਿਆ, ਸਫਰ-ਏ-ਸ਼ਹਾਦਤ। ਸਫਰ, ਜਦੋਂ ਸਫਰ ਦੀ ਗੱਲ ਆਉਂਦੀ ਹੈ ਤੇ ਕੁਦਰਤੀ ਸਾਡੇ ਜੇਨ ਵਿੱਚ ਸਮਝ ਆ ਜਾਂਦੀ ਹੈ ਕਿ ਕੋਈ ਪੈਂਡਾ ਹੈ, ਕੋਈ ਰਸਤਾ ਹੈ, ਤੇ ਜੇ ਰਸਤਾ ਹੈ ਤੇ ਮਤਲਬ ਸਿੱਧਾ ਜਿਹਾ ਕਿ ਅਸੀਂ ਚੱਲਣਾ ਹੈ। ਰਸਤਾ ਚੱਲਣ ਵਾਸਤੇ ਹੁੰਦਾ ਹੈ, ਰਸਤਾ ਮੰਜ਼ਲ ਤੇ ਪਹੁੰਚਣ ਦਾ ਸਾਧਨ ਹੁੰਦਾ ਹੈ। ਰਸਤਾ ਸਾਡੇ ਵਾਸਤੇ ਇੱਕ ਤਰ੍ਹਾਂ ਦੀ ਪ੍ਰੇਰਨਾ ਹੈ, ਇੱਕ ਤਰ੍ਹਾਂ ਦਾ ਸਾਡੇ ਵਾਸਤੇ ਸੋਝੀ ਹੈ, ਡਾਇਰੈਕਸ਼ਨ ਹੈ ਵੀ ਭਾਈ ਆਹ ਤੇਰੀ ਮੰਜ਼ਿਲ ਇਸ ਪਾਸੇ ਹੈ। ਤੇ ਅਸੀਂ ਮੁਸਾਫਰ ਹਾਂ, ਗੁਰੂ ਦਾ ਮਾਰਗ ਸਫਰ ਹੈ ਤੇ ਅਸੀਂ ਸਾਰੇ ਮੁਸਾਫਰ ਹਾਂ। ਸਾਧ ਸੰਗਤ, ਹੁਣ ਰਸਤਾ ਮੌਜੂਦ ਹੈ, ਮੁਸਾਫਰ ਮੌਜੂਦ ਹੈ, ਮੰਜ਼ਿਲ ਹੈ, ਪਰ ਪਹੁੰਚਾਂਗੇ ਕਿਵੇਂ? ਇਹਨੂੰ ਥੋੜਾ ਧਿਆਨ ਨਾਲ ਸਮਝ ਲੈਣਾ। ਰਸਤਾ ਵੀ ਸਾਡੇ ਸਾਹਮਣੇ ਹੈ, ਮੰਜ਼ਿਲ ਦਾ ਵੀ ਸਾਨੂੰ ਗਿਆਨ ਹੋ ਗਿਆ, ਅਸੀਂ ਪੜ੍ਹ ਲਿਆ, ਅਸੀਂ ਸੁਣ ਲਿਆ, ਤੇ ਅਸੀਂ ਮੁਸਾਫਰ ਹਾਂ। ਤਿੰਨੋਂ ਹੀ ਚੀਜ਼ਾਂ ਮੌਜੂਦ ਨੇ। ਰਸਤੇ ਦਾ ਤਾਂ ਫਾਇਦਾ ਹੈ ਜੇ ਮੁਸਾਫਰ ਮੰਜ਼ਿਲ ਤੇ ਪਹੁੰਚਦਾ ਹੈ, ਤੇ ਜੇ ਸਾਧ ਸੰਗਤ ਮੁਸਾਫਰ ਉੱਥੇ ਹੀ ਖੜਾ ਹੈ, ਮੰਜ਼ਿਲ ਦੂਰ ਹੈ, ਮੁਸਾਫਰ ਉੱਥੇ ਹੀ ਖੜਾ ਹੈ, ਤੇ ਵਿੱਚ ਜਿਹੜਾ ਰਸਤਾ ਸੀ ਪਹੁੰਚਾਉਣ ਵਾਲਾ, ਅਸੀਂ ਉਹਦਾ ਫਾਇਦਾ ਹੀ ਨਹੀਂ ਲਿਆ। ਫਿਰ ਤੋ ਸਿੱਖੀ ਜਿਹੜੀ ਹੈ, ਸਿੱਖੀ ਦਾ ਮਾਰਗ, ਮਾਰਗ ਦਾ ਮਤਲਬ ਹੀ ਰਸਤਾ ਹੈ। ਗੁਰੂ ਵਿੱਚ ਲੀਨ ਹੋਣਾ, ਅਭੇਦ ਹੋਣਾ, ਸੱਚ ਵਿੱਚ ਸਮਾ ਜਾਣਾ, ਇਹ ਸਾਡੀ ਮੰਜ਼ਿਲ ਹੈ। ਅਸੀਂ ਮੁਸਾਫਰ ਹਾਂ ਤੇ ਗੁਰੂ ਕੇ ਆਦਰਯੋਗ ਕੀਰਤਨੀਆਂ ਪਾਸੋਂ ਆਪ ਜੀ ਨੇ ਬਹੁਤ ਸੋਹਣੇ ਬਚਨ ਸੁਣੇ, ਬੜੇ ਰੰਗ ਵਿੱਚ, ਬੜੇ ਰਸ ਵਿੱਚ ਉਹਨਾਂ ਨੇ ਕੀਰਤਨ ਸਾਨੂੰ ਸੁਣਾਇਆ। ਉਸ ਸੁਨੇਹੇ ਨੂੰ ਸਮਝਣਾ। ਮੈਂ ਰਸਤੇ ਦੀ ਚਰਚਾ ਕਰ ਰਿਹਾ, ਲਗਾਤਾਰ ਸਫ਼ਰ ਦੀ ਗੱਲ ਕਰ ਰਿਹਾ। ਕੱਲੇ ਕੱਲੇ ਸਿੱਖ ਦੀ ਜ਼ੁਬਾਨ ਤੇ ਸਫਰ-ਏ-ਸ਼ਹਾਦਤ ਦਾ ਜ਼ਿਕਰ ਹੈ। ਮੈਂ ਕੱਲ ਵੀ ਅਰਜ਼ ਕੀਤੀ ਸੀ ਕਿ ਕੱਲਾ ਚਰਚਾ ਕਰਨ ਨਾਲ ਕੀ ਹੋਵੇਗਾ। ਹੁਣ ਅਗਲਾ ਪੜਾਅ, ਅਗਲਾ ਸਟੈਪ ਸਾਡਾ, ਪਹਿਲਾ ਸੀ ਇਨਫੋਰਮੇਸ਼ਨ, ਪਹਿਲਾ ਸੀ ਜਾਣਕਾਰੀ। ਅਸੀਂ ਜਾਣਕਾਰੀ ਹਾਸਲ ਕਰ ਲਈ, ਔਰ ਮੈਂ ਇਹ ਮਹਿਸੂਸ ਕਰਦਾ ਅੱਜ ਸਫਰ-ਏ-ਸ਼ਹਾਦਤ ਚੱਲਿਆਂ ਨੂੰ ਉਚੇਚੇ ਤੌਰ ਤੇ ਜਿਹੜੇ ਇਹ ਖਾਸ ਪੰਧ ਦੇ ਸਮਾਗਮ ਸਨ, 10 ਸਾਲ ਹੋ ਗਏ। ਉਸ ਤੋਂ ਪਹਿਲਾਂ ਸਫ਼ਰ ਦੀ ਵਿਥਿਆ ਇੱਥੇ ਬਹਿ ਕੇ ਆਪਾਂ ਸਾਂਝੀ ਕਰਦੇ ਸੀ। ਤੇ ਖਾਸ ਕਰਕੇ ਮੈਂ ਨੌਜਵਾਨਾਂ ਨੂੰ ਬੇਨਤੀ ਕਰਦਾ, ਤੁਸੀਂ ਸੁਣਿਆ, ਰੱਜ ਰੱਜ ਕੇ ਸੁਣਿਆ, ਹਰ ਵਰਗ ਦੇ ਨੌਜਵਾਨ ਨੇ, ਭਾਵੇਂ ਉਹ ਕਿਸੇ ਖੇਤਰ ਦਾ ਵੀ ਸੀ, ਉਹਨਾਂ ਨੇ ਸੰਪਰਕ ਵੀ ਕੀਤਾ, ਜੋਸ਼ ਜਜ਼ਬਾ ਵੀ ਪ੍ਰਗਟ ਕੀਤਾ। ਬੜੀ ਚੰਗੀ ਗੱਲ ਹੈ। ਹੁਣ ਇਸ ਤੋਂ ਅੱਗੇ ਕੀ ਸੀ ਸਾਧ ਸੰਗਤ, ਕਿ ਪੈਂਡਾ ਤੇ ਸਾਹਿਬਜ਼ਾਦਿਆਂ ਨੇ ਸਾਨੂੰ ਦੱਸ ਦਿੱਤਾ, ਲੀਹਾਂ ਤੇ ਪਾ ਦਿੱਤੀਆਂ, ਪਰ ਉਸ ਲੀਹਾਂ ਦਾ, ਪੈਂਡੇ ਦਾ ਲਾਭ ਤਾਂ ਮਿਲਣਾ ਹੈ ਜੇ ਅਸੀਂ ਮੁਸਾਫਰ ਤੁਰੀਏ, ਫਿਰ ਅਸੀਂ ਵੀ ਮੰਜ਼ਿਲ ਤੇ ਪਹੁੰਚਾਂਗੇ, ਨਹੀਂ ਤੇ ਕੇਵਲ ਇੱਕ ਕਹਾਣੀ ਬਣ ਕੇ ਰਹਿ ਜਾਏਗੀ। ਆਪ ਜੀ ਕੀਰਤਨ ਦੇ ਰਾਹੀਂ ਸੁੰਦਰ ਪ੍ਰਮਾਣ ਸੁਣ ਰਹੇ ਸੀ। ਪੂਸ਼ਤ ਹੈ ਪਥਕ ਪਰ ਮਾਰਗ ਨਾ ਧਾਰੈ ਪਗ। ਪਥਕ ਦਾ ਅਰਥ ਹੈ ਪੰਧ। ਖਾਲਸੇ ਨੂੰ ਹੀ ਪੰਥ ਕਿਹਾ। ਪੰਥ ਦਾ ਅਰਥ ਵੀ ਮਾਰਗ ਹੁੰਦਾ ਹੈ। ਖਾਲਸਾ ਮੰਜ਼ਿਲੇ ਮਕਸੂਦ ਤੇ ਪਹੁੰਚਣ ਵਾਸਤੇ ਸਾਡੇ ਕੋਲ ਖਾਲਸਾ ਹੋਣਾ ਰਸਤਾ ਹੈ। ਖਾਲਸਾ ਹੋਣਾ ਮੰਜ਼ਿਲ ਨਹੀਂ ਹੈ। ਸਾਧ ਸੰਗਤ, ਜਦੋਂ ਖੰਡੇ ਦੀ ਪਹੁਲ ਲਈ ਖਾਲਸਾ ਸਜੇ ਤੇ ਉਹਦਾ ਮਤਲਬ ਇਹ ਨਹੀਂ ਹੈ ਕਿ ਹੁਣ ਖੜੋਤ ਆ ਗਈ। ਉਹਦਾ ਮਤਲਬ ਹੈ ਕਿ ਅਸੀਂ ਪਲੇਟਫਾਰਮ ਤੇ ਪਹੁੰਚ ਗਏ ਹਾਂ।
ਇੱਥੋਂ ਹੁਣ ਤੁਰਨਾ। ਜੇ ਸਿਰਫ ਉੱਥੇ ਗੱਲ ਮੁੱਕਦੀ ਹੁੰਦੀ ਤੇ ਫਿਰ ਸਾਨੂੰ ਅੱਗੇ ਨਾ ਕਿਹਾ ਜਾਂਦਾ ਕਿ ਰਹਿਤ ਰੱਖੋ, ਨਿਤਨੇਮ ਕਰੋ, ਬਾਣੀ ਬਾਣੇ ਦੇ ਧਾਰਨੀ ਹੋਵੋ, ਕੁਰੈਤਾਂ ਤੋਂ ਬਚੋ। ਇਹ ਕਿਰਿਆਸ਼ੀਲ ਹੋਣਾ ਸੀ। ਤੇ ਜੇ ਜਿਉਂਦੇ ਆ ਤੇ ਕਿਰਿਆਸ਼ੀਲ ਹੋਈਏ, ਜੇ ਮਰ ਚੁੱਕੇ ਆ ਤੇ ਫਿਰ ਦੂਜਿਆਂ ਦੇ ਮੋਢਿਆਂ ਤੇ, ਕਿਉਂਕਿ ਲਾਸ਼ਾਂ ਸਫ਼ਰ ਨਹੀਂ ਕਰਦੀਆਂ, ਸਫ਼ਰ ਤੇ ਜਿਉਂਦੇ ਲੋਕ ਕਰਦੇ ਆ ਨਾ ਜੀ। ਲਾਸ਼ਾਂ ਤੇ ਦੂਜਿਆਂ ਦੇ ਮੋਢਿਆਂ ਦੀਆਂ ਮੁਤਾਜ ਹੁੰਦੀਆਂ। ਹੁਣ ਆਪਣੇ ਆਪ ਨੂੰ ਮੈਂ ਆਪ ਵੇਖਣਾ, ਤੁਸੀਂ ਵੇਖਣਾ। ਮੈਂ ਸੁਣਾ ਰਿਹਾ, ਆਪ ਜੀ ਸੁਣ ਰਹੇ ਹੋ। ਭਾਗਾਂ ਵਾਲੇ ਹੋ ਤੁਸੀਂ, ਘਰਾਂ ਤੋਂ ਚੱਲ ਕੇ ਆ ਗਏ। ਅਸੀਂ ਕਿਹਾ ਅਸੀਂ ਮੁਸਾਫਰ ਹਾਂ, ਅਸੀਂ ਯਾਤਰੀ ਹਾਂ, ਤੇ ਸਾਡੇ ਕੋਲ ਮੰਜ਼ਲ ਹੈ, एक ही तीर्थ है हिंद में यात्रा के लिए, कटाए बाप ने बेटे यहाँ खुदा के लिए। ते ਅਸੀਂ ਆਏ, ਅਸੀਂ ਕਿਹਾ ਮੱਥਾ ਟੇਕਿਆ, ਗੱਲ ਮੁੱਕ ਗਈ? ਨਹੀਂ ਸਾਧ ਸੰਗਤ, ਨੌਜਵਾਨ ਵੀਰੋ, ਤੁਹਾਨੂੰ ਤੁਹਾਡੇ ਤੋਂ ਆਸਾਂ ਨੇ। ਆਪਾਂ ਬਜ਼ੁਰਗਾਂ ਨੂੰ ਪਾਸੇ ਕਰ ਲਈਏ ਇੱਕ ਸੈਕਿੰਡ ਵਾਸਤੇ। ਜੇ ਕੁਝ ਸਵਾਰਨਾ ਹੈ ਤੇ ਤੁਸੀਂ ਚੇਤਨ ਹੋਣਾ ਜ਼ਰੂਰੀ। ਬਜ਼ੁਰਗਾਂ ਦੇ ਮਸ਼ਵਰੇ ਬਹੁਤ ਕੁਝ ਸਾਡੀ ਸੇਧ ਦੇ ਸਕਦੇ ਆ, ਪਰ ਜੇ ਜੋਸ਼ ਜਜ਼ਬਾ ਹੈ ਤੇ ਉਹ ਤੁਹਾਡੇ ਅੰਦਰ ਹੈ। ਮਾਰਗ ਨੂੰ ਜਾਣ ਲਿਆ, ਸੁਣ ਲਿਆ, ਮੈਂ ਸੁਣਾ ਦਿੱਤਾ। ਕੀ ਸੁਣਾਉਣ ਨਾਲ ਤੇ ਸੁਣਨ ਨਾਲ ਕੁਝ ਅੱਗੇ ਵਧਿਆ? ਬਚਨ ਆਪ ਜੀ ਸੁਣ ਰਹੇ ਸੀ, ਗਾਵੇ ਸੁਣੈ ਬੜੀ ਸਮਾਧੀ ਲੱਗੀ। ਮੈਂ ਸੁਣਾਉਂਦਿਆਂ ਬੜਾ ਰਸ ਵਿੱਚ ਆਇਆ। ਠੀਕ ਹੈ ਜੀ, ਆਨੰਦ ਆਉਂਦਾ, ਆਨੰਦ ਲੈਣਾ ਚਾਹੀਦਾ। ਭਾਈ ਸਾਹਿਬ ਭਾਈ ਗੁਰਦਾਸ ਜੀ ਦੇ ਪਵਿੱਤਰ ਬਚਨਾਂ ਦਾ ਪ੍ਰਮਾਣ ਦੇ ਰਹੇ ਸੀ ਗੁਰੂ ਕੇ ਕੀਰਤਨੀਏ ਸੱਚਖੰਡ ਸ੍ਰੀ ਦਰਬਾਰ ਸਾਹਿਬ ਜੀ ਦੇ ਹਜ਼ੂਰੀ ਰਾਗੀ ਸਾਹਿਬ। ਤੇ ਮੇਰੇ ਰੂਹ ਨੂੰ ਟੁੰਬ ਰਹੀ ਸੀ ਇਹ ਗੱਲ ਕਿ ਸੁਣਾਉਂਦਿਆਂ ਸੁਣਾਉਂਦਿਆਂ ਜ਼ਿੰਦਗੀ ਲੰਘ ਗਈ। ਇੱਕ ਪੈਰ ਅੱਗੇ ਪੁੱਟਿਆ, ਗਾ ਰਿਹਾ, ਸੁਣਾ ਰਿਹਾ, ਸੁਣਨ ਵਾਲਾ ਸੁਣ ਰਿਹਾ, ਬੜਾ ਆਨੰਦ ਆ ਰਿਹਾ, ਅੱਖਾਂ ਮੀਟੀਆਂ। ਮੈਂ ਵੀ ਝੂਮ ਰਿਹਾ ਸੀ, ਆਪ ਜੀ ਵੀ ਬੜਾ ਆਨੰਦ ਲੈ ਰਹੇ, ਧੰਨੋ ਤੁਸੀਂ। ਪਰ ਸਾਡੇ ਸਾਹਮਣੇ ਭਾਈ ਸਾਹਿਬ ਜੀ ਗੁਰਬਾਣੀ ਦੇ ਵਿਆਖਿਆਕਾਰ ਸਾਨੂੰ ਪੁੱਛ ਰਹੇ ਆ ਵੀ ਗਾਉਣ ਵਾਲਿਆ, ਸੁਣਾਉਣ ਵਾਲਿਆ, ਸੁਣਨ ਵਾਲਿਆ, ਤੂੰ ਬੈਠਾ ਬੜਾ ਆਨੰਦ ਲਿਆ, ਅੱਖਾਂ ਮਿਸਮਾਦ ਵਿੱਚ ਬੰਦ ਨੇ, ਪਰ ਇਸ ਤੋਂ ਅੱਗੇ ਅਮਲ ਸ਼ੁਰੂ ਹੋਇਆ ਜੋ ਤੂੰ ਸੁਣਿਆ? ਗਾਵੇ ਸੁਣੈ ਆਖਾਂ ਮੀਚੈ, ਪਾਈਐ ਨਾ ਪਰਮ ਪਦ। ਜੇ ਸਾਰੀ ਜ਼ਿੰਦਗੀ ਕਥਨ ਕਰਦਿਆਂ ਗੁਜ਼ਰ ਗਈ, ਸੁਣਦਿਆਂ ਹੀ ਗੁਜ਼ਰ ਗਈ, ਅਮਲਾਂ ਤੱਕ ਪਹੁੰਚੇ ਨਾ, ਤੇ ਤੂੰ ਜਿਸ ਪਰਮ ਪਦ ਮੰਜ਼ਲ ਤੇ ਪਹੁੰਚਣਾ ਸੀ, ਗੁਰੂ ਗੋਬਿੰਦ ਸਿੰਘ ਦੀ ਗਲਵੱਕੜੀ 'ਚ ਸਮਾਉਣਾ ਸੀ, ਉਹ ਤੈਨੂੰ ਨਹੀਂ ਪ੍ਰਾਪਤ ਹੋਣਾ। ਕਿਉਂਕਿ ਗੁਰੂ ਗੋਬਿੰਦ ਸਿੰਘ ਜੀ ਨੇ ਡਿਕਲੇਅਰ ਕਰ ਦਿੱਤਾ ਕਿ ਮੈਨੂੰ ਅਮਲ ਪਿਆਰੇ ਨੇ, ਜੋ ਤੂੰ ਪ੍ਰੈਕਟੀਕਲ ਜ਼ਿੰਦਗੀ 'ਚ ਕਮਾਉਣੇ ਆ ਸੱਚ ਨੂੰ, ਕੇਵਲ ਤੂੰ ਸਰੂਪ ਧਾਰ ਕੇ ਆ ਗਿਆ, ਇਹਦੇ ਨਾਲ ਨਹੀਂ ਸਰਨਾ। ਰਹਿਤ ਪਿਆਰੀ ਮੁਝ ਕੋ ਸਿੱਖ ਪਿਆਰਾ। ਸਿੱਖ ਮੈਂ ਬਣ ਗਿਆ ਜੀ। ਮੈਨੂੰ ਲੋਕ ਸਿੱਖ ਕਹਿੰਦੇ ਨੇ ਵੇਖ ਕੇ, ਮੈਨੂੰ ਉਪਾਧੀ ਮਿਲ ਗਈ। ਹਰ ਬੰਦਾ ਮੇਰੇ ਪਹਿਰਾਵੇ ਨੂੰ ਵੇਖ ਕੇ ਸਿੱਖ ਕਹੇਗਾ, ਪਰ ਗੁਰੂ ਗੋਬਿੰਦ ਸਿੰਘ ਮਹਾਰਾਜ ਮੈਨੂੰ ਸਿੱਖ ਹੋਏ ਦੇ ਨਾਲ ਨਾਲ ਮੇਰੀ ਸਿੱਖੀ ਵੇਖਣਾ ਚਾਹੁੰਦੇ ਆ। ਸਿੱਖੀ ਵਿਚਾਰ ਨਾਲ ਮਿਲਣੀ ਹੈ। ਸਿੱਖ ਅਸੀਂ ਪਹਿਰਾਵੇ ਕਰਕੇ ਦੱਸਣ ਲੱਗ ਪਏ, ਚੰਗੀ ਗੱਲ ਹੈ, ਪਹਿਰਾਵਾ ਵੀ ਹੋਵੇ, ਬਾਣਾ ਵੀ ਹੋਵੇ, ਪਰ ਕੱਲਾ ਬਾਣੇ ਨਾਲ ਸਤਿਗੁਰੂ ਜੀ ਕਹਿੰਦੇ ਸਰਨਾ ਨਹੀਂ ਹੈ। ਗਾਵੇ ਸੁਣੈ ਆਖੈ ਮੀਚੈ, ਪਾਈਐ ਨਾ ਪਰਮ ਪਦ, ਗੁਰ ਉਪਦੇਸ਼ ਗਹਿ ਜੋ ਲੋ ਨਾ ਕਮਾਈਐ। ਜਿੰਨੀ ਦੇਰ ਕਮਾਈ ਤੱਕ ਨਹੀਂ ਪਹੁੰਚਦਾ। ਕੱਲ ਵੀ ਮਹਾਰਾਜ ਨੇ ਸੋਝੀ ਦਿੱਤੀ ਸੀ, ਛੁੱਟੈ ਸੱਚ ਕਮਾਏ। ਭਲਾ ਸਾਡਾ ਕਮਾ ਕੇ ਹੋਣਾ ਸਾਧ ਸੰਗਤ। ਸਾਹਿਬਜ਼ਾਦੇ ਕਿਸ ਪੰਧ ਤੇ ਤੁਰੇ? ਸੱਚ ਦੇ ਪੰਧ ਤੇ। ਉਹਨਾਂ ਨੇ ਲੋਭ ਤਿਆਗਿਆ, ਉਹਨਾਂ ਨੇ ਤ੍ਰਿਸ਼ਨਾ ਤਿਆਗੀ, ਉਹਨਾਂ ਨੇ ਸੁੱਖਾਂ ਦੀ ਭੁੱਖ ਤਿਆਗੀ, ਉਹਨਾਂ ਨੇ ਅੰਦਰ ਦੀਆਂ ਵਾਸ਼ਨਾਵਾਂ ਤਿਆਗੀਆਂ। ਕਿਹੜੀ ਚੀਜ਼ ਨਹੀਂ ਸੀ ਉਹਨਾਂ ਨੂੰ ਮਿਲ ਰਹੀ? ਇਹ ਹਕੀਕਤ ਹੈ ਸਾਧ ਸੰਗਤ ਕਿ ਵਜ਼ੀਦਾ ਸਾਹਿਬਜ਼ਾਦਿਆਂ ਨੂੰ ਸ਼ਹੀਦ ਨਹੀਂ ਕਰਨਾ ਚਾਹੁੰਦਾ। ਭੋਜਨ ਲੈ ਕੇ ਤੇ ਵਜ਼ੀਦੇ ਨੇ ਵੀ ਭੇਜੇ ਸੀ ਆਪਣੇ ਕਰਿੰਦੇ। ਜੇ ਦੁੱਧ ਲੈ ਕੇ ਬਾਬਾ ਮੋਤੀ ਰਾਮ ਮਹਿਰਾ ਆਇਆ ਤੇ ਭੋਜਨ ਲੈ ਕੇ ਸੁੱਚਾ ਨੰਦ ਵੀ ਗਿਆ ਸੀ। ਬਾਬਾ ਮੋਤੀ ਰਾਮ ਮਹਿਰਾ ਦੇ ਦੁੱਧ ਦੇ ਨਾਲੋਂ ਉਸ ਭੋਜਨ 'ਚ ਜ਼ਿਆਦਾ ਪਦਾਰਥ ਸਨ। ਇਹ ਨਹੀਂ ਕਿ ਭੋਜਨ ਦੇਣਾ ਨਹੀਂ ਸੀ ਚਾਹੁੰਦੇ। ਹਾਕਮ ਭੋਜਨ ਪਰੋਸਣਾ ਚਾਹੁੰਦੇ ਆ, ਪਰ ਮੇਰੇ ਗੁਰੂ ਦੇ ਲਾਲਾਂ ਦਾ ਅਮਲ ਕੀ ਹੈ ਕਿ ਜਿਸ ਭੋਜਨ ਦੇ ਅੰਦਰ ਲੋਕਾਂ ਦੇ ਹੌਕੇ ਤੇ ਹਾਵੇ ਨੇ, ਜਿਸ ਭੋਜਨ 'ਚੋਂ ਗੁਰੂ ਨਾਨਕ ਨੇ ਦੱਸ ਦਿੱਤਾ ਸੀ ਕਿ ਮਲਕ ਭਾਗੋ ਵਾਂਗ ਖੂਨ ਨੁਚੜ ਰਿਹਾ, ਉਹ ਭੋਜਨ ਗੁਰੂ ਨਾਨਕ ਦੇ ਪਿਆਰੇ ਸਿੱਖ ਨਹੀਂ ਛਕਣਗੇ। ਹੁਣ ਉਸ ਭੋਜਨ ਛਕਣ ਵਿੱਚ ਕੀ ਸੀ? ਗੁਲਾਮੀ। ਉਸ ਭੋਜਨ ਛਕਣ ਵਿੱਚ ਕੀ ਸੀ? ਮੁਥਾਜੀ, ਲਾਚਾਰੀ, ਬੇਵਸੀ। ਤੇ ਸਾਡੇ ਵਾਸਤੇ ਪੂਰਨੇ ਪਾਏ, ਕਹਿੰਦੇ ਦੁੱਖ ਕੱਟਣਾ ਮਨਜ਼ੂਰ, ਭੁੱਖ ਕੱਟਣੀ ਮਨਜ਼ੂਰ,
ਤੇਰੀ ਪਾਪ ਦੀ ਪੌੜੀ ਚੜ ਕੇ ਤੇਰੇ ਪਾਪਾਂ ਦੇ ਭਾਗੀਦਾਰ ਅਸੀਂ ਨਹੀਂ ਬਣਾਂਗੇ। ਹੁਣ ਸਿੱਖਿਆ ਤੇ ਆ ਸੀ ਸਾਡੇ ਲਈ, ਅਮਲ ਤੇ ਸਾਡੇ ਵਾਸਤੇ ਆ ਸੀ, ਪੂਰਨੇ ਤੇ ਆ ਸੀ ਸਾਧ ਸੰਗਤ। ਮੈਂ ਕਥਨ ਜ਼ਰੂਰ ਕੀਤਾ, ਪਰ ਜਦੋਂ ਅਮਲ ਦਾ ਵੇਲਾ ਸਾਡੇ ਤੇ ਆਇਆ ਫਿਰ ਆਪਣਾ ਆਪ ਪੜਚੋਲੀਏ। ਮੈਂ ਤਾਂ ਅਰਜ਼ ਕਰਦਾ ਹੁੰਦਾ ਕਿ ਇਹ ਸਾਰਾ ਪੈਂਡਾ ਜਿਹੜਾ ਇਹ ਸਵੈ ਪੜਚੋਲ ਦਾ ਹੈ, ਸਿਰਫ ਸੁਣਨ ਦਾ ਨਹੀਂ ਹੈ, ਸਿਰਫ ਇਨਫੋਰਮੇਸ਼ਨ ਦਾ ਨਹੀਂ ਹੈ। ਅੱਜ ਸਾਡੀ ਕਥਾ, ਵਿਚਾਰ, ਪ੍ਰਚਾਰ ਇਨਫੋਰਮੇਸ਼ਨ ਤੇ ਖੜ ਗਿਆ ਕਿ ਮੈਨੂੰ ਜਾਣਕਾਰੀ ਕਿੰਨੀ ਹੈ। ਜਾਣਕਾਰੀ ਨੂੰ ਗਿਆਨ ਸਮਝਣ ਲੱਗ ਪਏ। ਗਿਆਨ ਤੇ ਜ਼ਿੰਦਗੀ ਦੀ ਰੋਸ਼ਨੀ ਸੀ ਸਾਧ ਸੰਗਤ, ਗਿਆਨ ਤੇ ਜ਼ਿੰਦਗੀ ਨੂੰ ਪ੍ਰਕਾਸ਼ ਕਰਨ ਵਾਸਤੇ ਸੀ। ਤੇ ਭੁਲੇਖਾ ਖਾ ਕੇ ਅੰਦਰ ਬਹਿ ਗਏ, ਮੈਨੂੰ ਜ਼ਿਆਦਾ ਜਾਣਕਾਰੀ ਹੈ ਤੇ ਮੈਂ ਵੱਡਾ ਗਿਆਨੀ ਹੋ ਗਿਆ। ਨਹੀਂ ਭਾਈ, ਗੁਰੂ ਨਹੀਂ ਪ੍ਰਵਾਨ ਕਰਦਾ। ਗੁਰੂ ਨੇ ਤੇ ਪ੍ਰਵਾਨ ਉਦਣ ਕੀਤਾ ਸੀ, ਗਿਆਨੀ ਉਦਣ ਜਿੱਦਣ ਸਾਹਿਬਜ਼ਾਦਿਆਂ ਵਾਂਗ ਤੇਰੀਆਂ ਅੱਖਾਂ ਚੋਂ ਭੈ ਖਤਮ ਹੋ ਗਿਆ, ਜ਼ਾਲਮ ਦਾ, ਹਤਿਆਰੇ ਦਾ, ਗੁਨਾਹ ਕਰਨ ਵਾਲੇ ਦਾ, ਹੁਕਮਰਾਨ ਦਾ। ਉਹ ਕੋਈ ਵੀ ਗਲਤ ਕੰਮ ਕਰਾਉਣਾ ਚਾਹੁੰਦਾ ਵੱਧ ਤੋਂ ਵੱਧ ਮੌਤ ਦਾ ਖੌਫ ਦੇਗਾ। ਜਿੱਦਣ ਤੇਰੀਆਂ ਅੱਖਾਂ ਚੋਂ ਖੌਫ ਖਤਮ ਹੋ ਗਿਆ, ਸਮਝ ਲੈ ਉਦਣ ਤੈਨੂੰ ਗਿਆਨੀ ਹੋਣ ਦਾ ਪਤਾ ਲੱਗ ਗਿਆ। ਪੜ੍ਹਦੇ ਹੋ ਬਚਨ? ਆਪ ਜੀ ਬਚਨ ਪੜ੍ਹਦੇ ਹੋ? ਭੈ ਕਾਹੂ ਕੋ ਦੇਤ ਨਹਿ, ਨਹਿ ਭੈ ਮਾਨ ਧਿਆਨ, ਕਹੋ ਨਾਨਕ ਸੁਨ ਰੇ ਮਨਾ ਗਿਆਨੀ, ਤਾਹੇ ਬਖਾਨ। ਗਾਵੈ ਸੁਣੈ ਆਖੇ ਮੀਚੈ, ਬੜਾ ਆਨੰਦ ਆਉਂਦਾ। ਕੋਈ ਇਹ ਬੁਰਾ ਗੱਲ ਨਹੀਂ ਹੈ, ਠੀਕ ਹੈ, ਆਨੰਦ ਲਓ। ਬੜੀਆਂ ਵਿਸਮਾਦ ਵਿੱਚ ਅੱਖਾਂ ਬੰਦ ਹੁੰਦੀਆਂ, ਅਸੀਂ ਝੂਮਦੇ ਵੀ ਹਾਂ। ਕੀ ਬਾਹਰ ਗਏ ਤੇ ਸਾਡੇ ਅਮਲ ਬਦਲ ਗਏ, ਈਰਖਾ ਮੁੱਕ ਗਈ, ਦਵੈਖ ਮੁੱਕ ਗਿਆ। ਗੁਰੂ ਕੇ ਲਾਲ ਤੇ ਸਿੱਖਾਂ ਵਾਸਤੇ, ਸਿੱਖੀ ਵਾਸਤੇ ਜ਼ਿੰਦਗੀ ਕੁਰਬਾਨ ਕਰ ਰਹੇ ਆ। ਸਾਨੂੰ ਸਿੱਖ ਪਿਆਰੇ ਲੱਗਣ ਲੱਗ ਪਏ, ਸਾਨੂੰ ਸਾਰੇ ਸਿੱਖਾਂ ਨਾਲ ਪਿਆਰ ਆਉਣ ਲੱਗ ਪਿਆ। ਉਹਨਾਂ ਨੇ ਤੇ ਕਿਹਾ, ਸਾਹਿਬ ਸੱਚੇ ਪਾਤਸ਼ਾਹ ਨੇ ਕਿਹਾ ਸੀ ਨਾ, ਮੈਨੂੰ ਕੱਲੇ ਕੱਲੇ ਸਿੱਖ ਵਿੱਚੋਂ ਮੇਰੇ ਸਾਹਿਬਜ਼ਾਦੇ ਦਿਸਣਗੇ, ਕਿ ਦਿਸਣ ਲੱਗ ਪਏ ਸਾਧ ਸੰਗਤ। ਇੱਥੇ ਸੁਣਿਆ, ਅਕੀਦਤ ਸ਼ਰਧਾ ਨਾਲ ਆਏ। ਇੱਕ ਵਾਅਦਾ ਕਰ ਲਈਏ ਗੁਰਸਿੱਖੋ, ਨੌਜਵਾਨੋ, ਕਿ ਜੇ ਗੁਰੂ ਗੋਬਿੰਦ ਸਿੰਘ ਸਾਡੇ ਵਿੱਚੋਂ ਫਤਿਹ ਸਿੰਘ ਵੇਖਣਾ ਚਾਹੁੰਦੇ ਆ ਤੇ ਅਸੀਂ ਇਸ ਰੂਪ ਨੂੰ ਲੈ ਕੇ ਨਾਈ ਦੀ ਦੁਕਾਨ ਤੇ ਨਹੀਂ ਜਾਵਾਂਗੇ। ਰੂਪ ਕਿਹਦਾ ਹੈ? ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ। ਉਹਨਾਂ ਨੇ ਕਿਹਾ ਮੇਰਾ ਰੂਪ ਹੈ, ਖਾਲਸਾ ਮੇਰੋ। ਅਸੀਂ ਬੜੇ ਮਾਣ ਨਾਲ ਕਹਿੰਦੇ ਅਸੀਂ ਗੁਰੂ ਗੋਬਿੰਦ ਸਿੰਘ ਜੀ ਦੇ ਹਾਂ। ਤੇ ਇਹ ਰੂਪ ਜਿਹੜਾ ਤੁਹਾਨੂੰ ਬਖਸ਼ਿਆ ਮੇਰੇ ਵੀਰਾ, ਇਹ ਕਿਹਦਾ ਰੂਪ ਹੈ? ਇੱਕ ਵਾਰੀ ਕਹਿਣਾ ਸਾਹਮਣੇ ਅੱਖਾਂ ਕਰਕੇ ਗੁਰੂ ਵਾਲੇ ਪਾਸੇ, ਇਹ ਰੂਪ ਗੁਰੂ ਗੋਬਿੰਦ ਸਿੰਘ ਜੀ ਦਾ ਹੈ। ਤੇ ਜਦੋਂ ਤੇਰੇ ਕਦਮ ਵੱਧਦੇ ਆ ਕਿਸੇ ਦੇ ਨਸ਼ੇ ਦੀ ਦੁਕਾਨ ਨੂੰ, ਕਿਸੇ ਦੇ ਕੁਸੰਗਤ ਕੁਕਰਮ ਨੂੰ, ਕਿਸੇ ਦੀ ਨਾਈ ਦੀ, ਕਿਸੇ ਦੇ ਭਰਮ ਪਖੰਡ ਦੀ ਦੁਕਾਨ ਨੂੰ, ਅਸੀਂ ਕਹੀਏ ਅਸੀਂ ਗੁਰੂ ਗੋਬਿੰਦ ਸਿੰਘ ਦੇ ਰੂਪ ਨੂੰ ਕਿੱਥੇ ਲੈ ਕੇ ਜਾ ਰਹੇ ਹਾਂ? ਭਾਈ ਜੋਗਾ ਸਿੰਘ ਜੀ ਨੂੰ ਇਸੇ ਚੀਜ਼ ਨੇ ਰੋਕ ਲਿਆ ਨਾ, ਕਦਮ ਉਹਦੇ ਵੀ ਉੱਠੇ ਸੀ, ਰਾਹ ਵੀ ਭੁੱਲਿਆ। ਸਾਡੇ ਸਾਹਮਣੇ ਪ੍ਰੇਰਨਾ ਹੈ ਤੇ ਰੋਕਿਆ ਕਿਹਨੇ? ਕਿ ਮੇਰਾ ਗੁਰੂ ਗੋਬਿੰਦ ਸਿੰਘ ਕਹਿੰਦਾ ਹੈ ਮੇਰਾ ਰੂਪ ਹੈ। ਅਹਿਸਾਸ ਹੋਇਆ, ਮੈਂ ਗੁਰੂ ਗੋਬਿੰਦ ਸਿੰਘ ਦੇ ਰੂਪ ਨੂੰ ਲੈ ਕੇ ਵੇਸਵਾ ਦੀਆਂ ਪੌੜੀਆਂ ਚੜਨ ਲੱਗਾ, ਰਸਤਾ ਬਦਲ ਗਿਆ, ਮੂੰਹ ਆਨੰਦਪੁਰ ਸਾਹਿਬ ਵੱਲ ਨੂੰ ਹੋ ਗਿਆ। ਕਾਸ਼ ਮੇਰੇ ਵੀਰਾ ਅੱਜ ਮੂੰਹ ਆਨੰਦਪੁਰ ਸਾਹਿਬ ਵੱਲ ਨੂੰ ਹੋ ਜਾਏ ਤੇ ਸਮਝ ਲੈ ਗਾਇਆ ਸੁਣਿਆ ਪ੍ਰਵਾਨ, ਗਾਵਿਆ ਸੁਣਿਆ ਤਿਨ ਕਾ ਹਰ ਥਾਏ ਪਾਵੈ, ਜਿਨ ਸਤਿਗੁਰ ਕੀ ਆਗਿਆ। ਸਤ ਸਤ ਅੱਜ ਕਹਿ ਦੇ ਵੀ ਸਤ ਬਚਨ ਜੀ ਜੋ ਕਿਹਾ ਗੁਰੂ ਸਾਹਿਬ ਜੀ। ਮੈਂ ਸਮਝਦਾ ਇੱਕ ਨੌਜਵਾਨ ਦੀ ਵੀ ਜੇ ਬਿਰਤੀ ਬਦਲ ਗਈ, ਘਰ ਉਜੜੇ ਹੋਏ ਵਸ ਜਾਣਗੇ। ਅੱਜ ਜੋ ਹਾਲਾਤ ਨੇ ਸਾਡੇ ਸਾਧ ਸੰਗਤ, ਅੱਗ ਲੱਗੀ ਹੋਈ ਹੈ ਪੰਜਾਬ ਨੂੰ, ਲਾਂਬੂ ਲੱਗੇ ਹੋਏ ਆ, ਲਾਸ਼ਾਂ ਗਿਣੀਆਂ ਨਹੀਂ ਜਾ ਰਹੀਆਂ। ਤੇ ਵਾਰਸੋ ਤੁਸੀਂ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਦੇ। ਇਹ ਪੀੜਾ ਚੋਂ ਨਿਕਲੇ ਬੋਲ ਨੇ ਕਿਸੇ ਅਦੀਬ ਦੇ ਲਿਖੇ ਕਿ ਬੱਲੇ ਬੱਲੇ ਕੀ ਕਹਾਂ ਇਹਨਾਂ ਨੌਜਵਾਨਾਂ ਦੀ ਕਸਮ, ਦਾੜੀਆਂ ਜਿਨ੍ਹਾਂ ਦੀਆਂ ਕੈਂਚੀਆਂ ਸਵਾਰੀਆਂ, ਦੁਸ਼ਮਣਾਂ ਤੇ ਕੀ ਗਿਲਾਈ ਸ਼ਹਿਨਸ਼ਾਹਾਂ ਦੇ ਸ਼ਹਿਨਸ਼ਾਹ, ਅੱਜ ਵੇਚ ਦਿੱਤੀਆਂ ਤੇਰੇ ਸਰਦਾਰਾਂ ਨੇ ਖੁਦ ਸਰਦਾਰੀਆਂ। ਔਰ ਮੈਂ ਅਕਸਰ ਬੇਨਤੀ ਕਰਦਾ ਹੁੰਦਾ, ਉਹ ਪੁੱਤਾਂ ਦੇ ਜਿਸਮਾਂ ਦੇ ਟੁਕੜੇ ਵੇਖ ਕੇ ਦੁਖੀ ਨਹੀਂ ਸੀ ਹੋਇਆ, ਉਹ ਸਿੱਖਾਂ ਨੂੰ ਟੁਕੜਿਆਂ 'ਚ ਵੰਡਿਆਂ ਵੇਖ ਕੇ ਜ਼ਰੂਰ ਦੁਖੀ ਹੁੰਦਾ ਹੋਵੇਗਾ। ਅੱਜ ਹਰ ਮਨੁੱਖ ਆਪਣੇ ਆਪਣੇ ਟੁਕੜੇ ਦੀ ਗੱਲ ਕਰ ਰਿਹਾ। ਪੰਥ ਪਰਿਵਾਰ ਆਨੰਦਪੁਰ ਸਾਹਿਬ ਦਾ ਵਾਸੀ, ਗੁਰੂ ਗੋਬਿੰਦ ਸਿੰਘ ਦਾ ਪੁੱਤ, ਮਾਤਾ ਸਾਹਿਬ ਕੌਰ ਦਾ ਲਾਡਲਾ, ਉਹ ਟੁਕੜਿਆਂ 'ਚ, ਜਿਹੜਾ ਟੱਬਰ ਟੁਕੜਿਆਂ 'ਚ ਵੰਡਿਆ ਜਾਵੇ, ਉਹਦਾ ਭਵਿੱਖ ਕੀ ਹੁੰਦਾ ਸਾਧ ਸੰਗਤ? ਇੱਥੇ ਸ਼ਿਕਵੇ ਹੁੰਦੇ ਸਾਧ ਸੰਗਤ ਜੀ। ਜੇ ਗੰਗੂ ਦੀ ਗੱਲ ਕਰੀਏ ਤੇ ਕਈ ਭੇਖੀਆਂ ਨੂੰ ਇਦਾਂ ਲੱਗਦਾ ਇਹ ਮੇਰੀ ਗੱਲ ਹੋ ਰਹੀ ਹੈ। ਸੁੱਚਾਨੰਦ ਦੇ ਰੋਲ ਨੂੰ ਬਿਆਨ ਕਰੀਏ ਇਮਾਨਦਾਰੀ ਨਾਲ ਤੇ ਕਈਆਂ ਨੂੰ ਚੁੱਭਦਾ ਇਹ ਮੇਰੀ ਗੱਲ ਕਰ ਰਿਹਾ।
ਹਾਕਮਾਂ ਦੇ ਤਲੂਏ ਚੱਟਦਾ ਨਾ ਸੁੱਚਾ ਨੰਦ, ਪਤਾ ਨਹੀਂ ਕਿਉਂ ਉਹਦੇ ਵਿੱਚੋਂ ਆਪਣਾ ਅਕਸ ਅਸੀਂ ਸੁੱਚਾ ਨੰਦ ਤੇ ਗੰਗੂ ਚੋਂ ਆਪਣਾ ਅਕਸ ਕਿਉਂ ਵੇਖਣ ਲੱਗ ਪਏ? ਅਸੀਂ ਆਪਣਾ ਅਕਸ ਬਾਬਾ ਮੋਤੀ ਰਾਮ ਵਿੱਚੋਂ ਕਿਉਂ ਨਹੀਂ ਵੇਖਦੇ? ਭਾਵੇਂ ਦੁਸ਼ਮਣ ਦੇ ਪਾਲੇ 'ਚ ਖੜਾ ਸ਼ੇਰ ਮੁਹੰਮਦ ਖਾਨ ਇੱਕ ਵਾਰੀ ਤੇ ਹਾਕਮ ਦੀ ਸਭਾ 'ਚ ਉਹ ਸੱਚ ਕਹਿੰਦਾ ਨਾ ਕਿ ਅਨਿਆਂ ਨਾ ਕਰੋ, ਅਸੀਂ ਉਹਦੇ ਵਿੱਚੋਂ ਆਪਣਾ ਅਕਸ ਕਿਉਂ ਨਹੀਂ ਵੇਖਦੇ ਵੀ ਅਸੀਂ ਹਾਕਮਾਂ ਦੀ ਸਭਾ 'ਚ ਵੀ ਸੱਚ ਕਹੀਏ? ਜਦੋਂ ਚਰਚਾ ਹੁੰਦੀ ਹੈ ਤੇ ਟੁਕਾ ਕੇ ਐਂ ਲੱਗਦਾ, ਕਈ ਵਾਰੀ ਤੇ ਇੱਥੋਂ ਤੱਕ ਨੌਬਤ ਆ ਗਈ ਕਿ ਹਰਪਾਲ ਸਿੰਘ ਨੇ ਮੈਨੂੰ ਲਾ ਕੇ ਆਖਿਆ। ਉਹ ਨਹੀਂ ਭਾਗਾਂ ਵਾਲਿਓ, ਇਹ ਮੇਰੇ ਆਪਣੇ ਵਾਸਤੇ ਆ, ਮੈਂ ਤੁਹਾਡੇ ਵਾਸਤੇ ਨਹੀਂ ਕਹਿ ਰਿਹਾ। ਜਿਹਨੂੰ ਗੁਰੂ ਕਹਿ ਰਿਹਾ ਕਿ ਗਾਉਣ ਵਾਲਿਆ, ਕਥਨ ਕਰਨ ਵਾਲਿਆ, ਲੋਕਾਂ ਨੂੰ ਸੁਣਾਉਣ ਵਾਲਿਆ, ਪ੍ਰਥਮ ਹੈ ਮਨ ਪ੍ਰਬੁੱਧ ਹੈ ਆਪਣਾ, ਇੱਥੋਂ ਸ਼ੁਰੂ ਕਰ। ਕਿਸੇ ਲਈ ਨਹੀਂ ਕਹਿ ਰਿਹਾ ਮੈਂ। ਇੱਕ ਕਦਮ ਗੁਰੂ ਵਾਲੇ ਪਾਸੇ ਪੁੱਟਾਂਗੇ, ਜਾਣਕਾਰੀ ਤੇ ਹੋਗੀ ਰਸਤੇ ਦੀ ਵੀ ਭਾਈ ਅੰਮ੍ਰਿਤਸਰ ਸਾਹਿਬ 250 ਕਿਲੋਮੀਟਰ ਹੈ, ਪਰ ਪਹੁੰਚਾਂਗੇ ਕਿਵੇਂ? ਪੁੱਛ ਤੇ ਲਿਆ, ਮੈਂ ਰਸਤਾ ਵੀ ਸੁਣ ਲਿਆ, ਮੈਨੂੰ ਸਾਰਾ ਕੁਝ ਗਿਆਨ ਹੈ, ਭਾਈ ਸਾਹਿਬ ਤੇਰੇ ਤੋਂ ਵੱਧ ਗਿਆਨ ਹੈ ਕਿ ਸਾਹਿਬਜ਼ਾਦਿਆਂ ਨਾਲ ਕੀ ਕੀ ਹੋਈ, ਪਰ ਇਹ ਤੇ ਸੋਚਣਾ ਕਿਉਂ ਹੋਈ? ਕੀ ਚੱਲ ਸੀ? ਕੋਈ ਜ਼ਿੰਦਗੀ ਬਚਾ ਸਕਦੇ ਸੀ? ਠੰਡੇ ਬੁਰਜ ਦੀਆਂ ਸੀਤ ਰਾਤਾਂ ਦੁੱਖਾਂ ਤੋਂ ਸੁੱਖਾਂ 'ਚ ਪਲਟ ਸਕਦੀਆਂ ਸੀ, ਜਿਹਨੂੰ ਅਸੀਂ ਸੁੱਖ ਸਮਝ ਰਹੇ ਹਾਂ। ਅੱਜ ਦੂਜੀ ਰਾਤ ਸੀ। ਅਹਿਸਾਸ ਤੇ ਕਰੀਏ ਸਾਧ ਸੰਗਤ, ਮੀਲ ਪੱਥਰ ਬਣੇ ਉਹਨਾਂ ਦੇ ਜੀਵਨ ਦੇ ਕੌਤਕ, ਜਿਹਨੂੰ ਪੜ੍ਹ ਕੇ ਅਸੀਂ ਅੱਗੇ ਵਧਣਾ। ਇਤਿਹਾਸ ਉਹ ਇਨਫੋਰਮੇਸ਼ਨ ਦਾ ਬੋਰਡ ਹੈ, ਉਹ ਸੇਧ ਹੈ, ਉਹ ਸੋਝੀ ਹੈ ਜਿਹੜੀ ਦੋ ਗੱਲਾਂ ਦੱਸਦੀ ਹੈ। ਜਿਵੇਂ ਬੋਰਡ ਲੱਗੇ ਹੁੰਦੇ ਨਾ, ਸਾਰੇ ਮੀਲ ਪੱਥਰ ਲੱਗੇ ਆ, ਇੱਕ ਤੇ ਉਹ ਡਾਇਰੈਕਸ਼ਨ ਦੱਸਦੇ ਆ ਵੀ ਤੁਸੀਂ ਸਿੱਧੇ ਠੀਕ ਜਾ ਰਹੇ ਹੋ, ਇੱਕ ਉਹ ਇਹ ਦੱਸਦੇ ਆ ਕਿ ਤੁਸੀਂ ਤੁਹਾਡੀ ਮੰਜ਼ਲ ਕਿੰਨੀ ਦੂਰ ਹੈ। ਜੇ ਤੁਰੇ ਰਵਾਂਗੇ ਦੋ ਗੱਲਾਂ ਪਤਾ ਲੱਗਣਗੀਆਂ। ਜਦੋਂ ਅਸੀਂ ਇਤਿਹਾਸ ਦੀ ਜਾਣਕਾਰੀ ਲੈਂਦੇ ਹਾਂ, ਜਦੋਂ ਅਸੀਂ ਗੁਰੂ ਦੇ ਲਾਲਾਂ ਦੇ, ਸਿੱਖਾਂ ਦੇ, ਯੋਧਿਆਂ ਦੇ ਕੌਤਕ ਸੁਣਦੇ ਪੜ੍ਹਦੇ ਹਾਂ, ਤੇ ਦੋ ਗੱਲਾਂ ਸਾਡੀ ਸਮਝ ਪੈਂਦੀਆਂ। ਇੱਕ ਤੇ ਸਾਨੂੰ ਇਹ ਗਿਆਨ ਹੁੰਦਾ ਕਿ ਅਸੀਂ ਸਹੀ ਰਸਤੇ ਤੇ ਜਾ ਰਹੇ ਹਾਂ ਕਿ ਗਲਤ ਰਸਤੇ ਤੇ। ਇਹਨੂੰ ਸੁਣ ਸੁਣ ਕੇ ਪਤਾ ਲੱਗੇਗਾ ਕਿ ਜੋ ਮੈਂ ਕਰ ਰਿਹਾ ਉਹ ਕੀ ਮੇਲ ਖਾਂਦਾ। ਕਾਹਦੇ ਲਈ ਮਰਨਾ? ਤੇ ਅਸੀਂ ਵੀ ਆ ਸਾਧ ਸੰਗਤ, ਪਰ ਕੀ ਕਮਾ ਕੇ ਮਰਾਂਗੇ? ਤੇ ਸਾਡੇ ਵੱਲ ਵੇਖ ਕੇ ਗੁਰੂ ਨੇ ਕਿਹਾ, ਪਾਪ ਕਮਾਮ ਦਿਆ ਤੇਰਾ ਕੋਏ ਨਾ ਬੇਲੀ ਰਾਮ, ਅਨਕਾਏ ਰਾਤੜਿਆ ਵਾਟ ਦੁਹੇਲੀ। ਬੜੀ ਦੁੱਖਾਂ ਭਰੀ ਵਾਟ ਹੈ। ਅਸੀਂ ਪੁੱਛਦੇ ਲਈਏ ਆਪਣੇ ਆਪ ਨੂੰ ਸਾਧ ਸੰਗਤ ਜੀ, ਕੀ ਕੀ ਬੀਤਿਆ, ਕੀ ਕੀ ਹੋਇਆ? ਕਿਉਂ ਨਾ ਜੀ ਕਰੇ ਉਹਨਾਂ ਦੇ ਕਦਮ ਚੁੰਮਣ ਨੂੰ, ਜਿਨ੍ਹਾਂ ਪਛਾਤਾ ਸੱਚ ਚੁੰਮਾ ਪੈਰ ਮੂੰਹ, ਦਿਲੋਂ ਮੁਹੱਬਤ ਜਿਨ ਸਹੀ ਸੱਚਿਆ। ਤੇ ਦੂਜੀ ਗੱਲ ਕੀ ਕਹੀ ਸਾਧ ਸੰਗਤ? ਇਹੀ ਤੇ ਸ਼ੀਸ਼ਾ ਹੈ ਮੇਰੇ ਵਾਸਤੇ ਜਿਹਦੇ ਚ ਆਪਾਂ ਵੇਖਣਾ। ਗੁਰਦੇਵ ਜੀ ਕਹਿੰਦੇ, ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਕਹਿੰਦੇ, ਦਿਲੋਂ ਮੁਹੱਬਤ ਜਿਨ ਸਹੀ ਸੱਚਿਆ, ਜਿਨ ਮਨ ਹੋਰ, ਕਹੋ ਨਾ ਸਾਰੇ, ਜਿਨ ਮਨ ਹੋਰ ਮੁਖ ਹੋਰ। ਤੇ ਉਹਨਾਂ ਨੂੰ ਕੱਚੇ ਕਹਿ ਕੇ ਵਗਾ ਕੇ ਪਰੇ ਸੁੱਟ ਦਿੱਤਾ। ਸੱਚੇ ਪਰਖ ਕੇ ਖਜ਼ਾਨੇ 'ਚ ਪਾ ਲਏ ਤੇ ਕੱਚੇ ਸੁੱਟੇ, ਉਹ ਖੋਟੇ ਜਿਹੜੇ ਸੀ ਉਹ ਬਾਰ-ਬਾਰ ਸੁੱਟ ਦਿੱਤੇ, ਚੁੱਕੋ ਪਰੇ ਕਰੋ। ਜਿਨ ਮਨ ਹੋਰ ਮੁਖ ਹੋਰ ਸੇ ਕਾਂਡੇ ਕੱਚਿਆ, ਗਾਵੇ ਸੁਣੇ ਆਖਾਂ ਵਿੱਚ ਪਾਈਆ ਨਾ ਪਰਮ ਪਦ। ਕਿੰਨੀ ਸ਼ਰਧਾ ਹੈ, ਕਿੰਨੀ ਭਾਵਨਾ ਹੈ। ਲੱਖਾਂ ਦੀ ਗਿਣਤੀ 'ਚ ਸੰਗਤ, ਸਾਰੇ ਸਿੱਖ ਇੱਕ ਕਦਮ ਅੱਗੇ ਪੁੱਟੀਏ ਕਿ ਜੋ ਅੱਜ ਤੱਕ ਕੀਤਾ ਸੱਚੇ ਪਾਤਸ਼ਾਹ। ਚਲੋ ਅੱਗੇ ਮੈਂ ਸਾਬਤ ਸੂਰਤ ਸੀ, ਨਿਤਨੇਮ ਨਹੀਂ ਸੀ ਕਰਦਾ, ਅੱਜ ਮੈਂ ਜਪਜੀ ਸਾਹਿਬ ਤੋਂ ਸ਼ੁਰੂ ਕਰਤਾ। ਜਿਹੜਾ ਜਪਜੀ ਸਾਹਿਬ ਕਰਦਾ ਉਹ ਕਹਿੰਦਾ ਨਹੀਂ ਮੈਂ ਅੱਗੇ ਜਾਪ ਸਾਹਿਬ ਵੀ ਨਾਲ ਕਰਾਂਗਾ। ਜਿਹੜਾ ਨਾਈ ਦੀ ਦੁਕਾਨ ਵੱਲ ਜਾਂਦਾ ਕਹਿੰਦੇ ਚਲੋ ਅੱਜ ਤੋਂ ਬਾਅਦ ਅਗਲੀ ਵਾਰੀ ਹੇ ਸੱਚੇ ਪਾਤਸ਼ਾਹ ਮੈਂ ਅਗਲਾ ਕਦਮ ਪੁੱਟਾਂਗਾ। ਜੇ ਅਸੀਂ 20 30 30 50 50 60 60 70 70 ਵਰਿਆਂ ਦੇ ਹੋਏ, ਜੇ ਇੱਕ ਵਰੇ 'ਚ ਇੱਕ ਕਦਮ ਵੀ ਪੁੱਟਦੇ ਨਾ ਸਾਧ ਸੰਗਤ, ਸਾਡੀ ਜ਼ਿੰਦਗੀ 'ਚ ਬਹੁਤ ਵੱਡਾ ਬਦਲਾਅ ਆ ਜਾਂਦਾ। ਪਰ ਖੜਾ ਉੱਥੇ ਹੀ ਆ। ਮਨਮੁਖ ਕਥਨੀ ਹੈ ਪਰ ਰਹਿਤ ਨਾ ਹੋਏ। ਤੇ ਉਹਨੂੰ ਕੀ ਚੰਗਾ ਲੱਗਦਾ? ਰਹਿਤ ਪਿਆਰੀ ਮੁਝ ਕੋ। ਸ਼੍ਰੀ ਗੁਰੂ ਗ੍ਰੰਥ ਸਾਹਿਬ ਕਹਿੰਦੇ ਮਨਮੁਖ ਕੀ ਹੈ? ਕਥਨ, ਰਹਿਤ ਨਹੀਂ ਹੈ। ਇਹ ਜਿਹੜੇ ਦਿਨ ਨੇ ਨਾ ਜੀ, ਇਹ ਮੇਰੀ ਹੱਥ ਜੋੜ ਕੇ ਬੇਨਤੀ ਹੈ, ਈਰਖਾ, ਨਫ਼ਰਤ, ਦਵੈਖ, ਵੈਰ ਸਭ ਕੁਝ ਪਾਸੇ ਛੱਡ ਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਇਬਾਦਤ ਕੀ ਹੈ?
ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਬੰਦਗੀ ਕੀ ਹੈ? ਸਾਚ ਕਹੋ ਸੁਣ ਲਿਓ ਸਭੈ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਗੁਰੂ ਗੋਬਿੰਦ ਸਿੰਘ ਜੀ ਦੀ ਬੰਦਗੀ ਪ੍ਰੇਮ ਦਾ ਮਾਰਗ ਹੈ। ਧੰਨ ਮਾਂ ਗੁਜਰੀ ਜੀ ਠੰਡੇ ਬੁਰਜ ਵਿੱਚ ਦੂਜੀ ਰਾਤ, ਜਿੱਥੋਂ ਤੱਕ ਕੱਲ ਆਪਾਂ ਸੁਣਿਆ, ਕੱਲ ਸਵੇਰੇ ਕੀ ਸੀ ਕਿ ਮਾਂ ਜੀ ਤਿਆਰ ਕਰ ਰਹੇ ਸਨ ਲਾਲਾਂ ਨੂੰ। ਦਰਸ਼ਨ ਕੀਤੇ ਤੁਹਾਡੀਆਂ ਸੁਰਤ ਦੀਆਂ ਅੱਖਾਂ ਨੇ, ਜਿਹੜੇ ਲਗਾਤਾਰ ਸਿੱਖ ਲੜੀਵਾਰ ਸੁਣ ਰਹੇ ਆ। ਮਾਂ ਜੀ ਕੱਲ ਅੰਮ੍ਰਿਤ ਵੇਲੇ ਕੇਸ ਗੁੰਦ ਰਹੇ ਨੇ, ਕੰਘੀ ਕਰ ਰਹੇ ਨੇ, ਤੇ ਮੈਂ ਭੈਣਾਂ ਨੂੰ ਬੇਨਤੀ ਦੁਹਰਾ ਰਿਹਾ, ਮਾਂ ਗੁਜਰੀ ਜੀ ਨੇ ਜਿਹੜੀ ਜ਼ਿੰਮੇਵਾਰੀ ਦਿੱਤੀ ਤੁਸੀਂ ਵੀ ਸਾਂਭ ਲਓ। ਗੋਦੀ ਵਿੱਚ ਚੁੱਕਿਆ ਬਾਲ, 10-12 ਸਾਲ ਦਾ ਬੱਚਾ ਆਪ ਨਹੀਂ ਜਾਂਦਾ ਨਾਈ ਦੀ ਦੁਕਾਨ ਤੇ, ਜਾਂ ਪਿਓ ਲੈ ਕੇ ਜਾ ਰਿਹਾ ਜਾਂ ਮਾਂ ਲੈ ਕੇ ਜਾ ਰਹੀ ਹੈ। ਮਾਂ ਗੁਜਰੀ ਜੀ ਦੀ ਵਾਰਸੋ, ਉਹ ਕੰਘੀ ਤੁਸੀਂ ਪਕੜ ਲਵੋ, ਤੇ ਮਾਂ ਗੁਜਰੀ ਜੀ ਨਾਲੇ ਲਾਲਾਂ ਦੇ ਕੇਸਾਂ 'ਚ ਕੰਘੀ ਕਰਦੇ ਆ, ਨਾਲੇ ਵਾਹਿਗੁਰੂ ਦੀ ਧੁਨ ਅਲਾਪਦੇ ਆ। ਕੇਸਾਂ 'ਚ ਕੰਘੀ ਕਰਦੇ ਆ, ਨਾਲੇ ਸ਼ਹੀਦਾਂ ਦੀਆਂ ਬਾਤਾਂ ਸੁਣਾਉਂਦੇ ਆ ਕਿ ਇਹਨਾਂ ਸੀਸਾਂ ਦੇ ਉੱਤੇ ਆਰੀਆਂ ਚੱਲੀਆਂ ਭਾਈ ਮਤੀ ਦਾਸ ਦੇ, ਪਰ ਸਿੱਖੀ ਨਹੀਂ ਗਵਾਈ। ਆਰੀਆਂ ਚੱਲੀਆਂ, ਖੋਪਰ ਚੀਰੇ ਗਏ। ਅੰਦਰ ਦ੍ਰਿੜਤਾ ਹੁੰਦੀ ਹੈ। ਸੁਣਨ ਦਾ ਮਤਲਬ ਹੀ ਇਹ ਸੀ ਸਾਧ ਸੰਗਤ, ਸਾਡੇ ਅੰਦਰ ਹੋਰ ਪਰਪੱਕਤਾ ਆਵੇ। ਸਾਡਾ ਸਭ ਤੋਂ ਵੱਧ ਜਿਹੜਾ ਨੁਕਸਾਨ ਹੋਇਆ ਨਾ, ਉਹ ਇਸ ਗੱਲ ਤੋਂ ਹੋਇਆ ਕਿ ਅਸੀਂ ਧਰਮ ਨੂੰ, ਸਿੱਖੀ ਨੂੰ, ਬਾਣੀ ਨੂੰ ਸੁੱਖਾਂ ਦਾ ਸੌਦਾ ਸਮਝ ਲਿਆ ਜਾਂ ਬਣਾ ਦਿੱਤਾ ਗਿਆ ਜੀ। ਅਸੀਂ ਤੇ ਵਿਧੀਆਂ ਇਜਾਦ ਕਰ ਲਈਆਂ ਕਿ ਜੇ ਸਾਡੇ ਵਾਲੀ ਵਿਧੀ ਅਨੁਸਾਰ ਅਖੰਡ ਪਾਠ ਕਰਾਓਗੇ ਫਿਰ ਬਹੁਤਾ ਸੁੱਖ ਮਿਲੇਗਾ। ਹੱਦ ਹੋ ਗਈ। ਜਿਹੜੀ ਗੱਲ ਅਮਲ ਦੀ ਗੁਰੂ ਨੇ ਕਹੀ ਸੀ, ਜਿਹੜੀ ਗੱਲ ਪ੍ਰੈਕਟੀਕਲ ਦੀ ਗੁਰੂ ਨੇ ਕਹੀ ਸੀ, ਉਸ ਪਾਸੇ ਕਿਉਂ ਨਹੀਂ ਸਾਡਾ ਧਿਆਨ ਗਿਆ? ਹੁਣ ਬਾਣੀ ਪੜ੍ਹੀ ਹੈ ਅੰਮ੍ਰਿਤ ਵੇਲੇ ਮਾਂ ਜੀ ਨੇ। ਧੰਨ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਨੂੰ ਗੋਦੀ 'ਚ ਲੈ ਕੇ ਨਿਤਨੇਮ ਕਰਵਾਇਆ ਸਾਧ ਸੰਗਤ, ਪਰ ਉਸ ਨਿਤਨੇਮ ਦੇ ਨਾਲ ਅਰਦਾਸ ਇਹ ਨਹੀਂ ਕੀਤੀ ਕਿ ਹੇ ਮਾਲਕਾ ਇਹ ਸਾਰਾ ਕੁਝ ਮੁੱਕ ਜਾਏ ਤੇ ਸਾਨੂੰ ਮਹਿਲਾਂ 'ਚ ਬਿਠਾ ਦਿਓ। ਆਖਿਆ ਅਰਦਾਸ ਕੀਤੀ, ਹੇ ਮਾਲਕਾ ਮੇਰੇ ਪੋਤਿਆਂ ਦੇ ਸਿਰ ਤੇ ਹੱਥ ਰੱਖਿਓ, ਇਹ ਸਭਾ ਦੇ ਅੰਦਰ ਦ੍ਰਿੜਤਾ ਦੇ ਨਾਲ ਸਿੱਖੀ ਦਾ ਇਮਤਿਹਾਨ ਪਾਸ ਕਰ ਸਕਣ। ਇਹ ਦ੍ਰਿੜਤਾ ਦੇ ਨਾਲ ਸਿੱਖੀ ਦਾ ਇਮਤਿਹਾਨ ਪਾਸ ਕਰ ਸਕਣ। ਸੱਚੀ ਮੁੱਚੀ ਗੁਰਸਿੱਖੋ, ਜਿੱਦਣ ਅਸੀਂ ਸਾਹਿਬਜ਼ਾਦਿਆਂ ਦੇ ਮਾਰਗ ਤੇ ਅਮਲੀ ਰੂਪ ਤੇ ਤੁਰ ਪਏ, ਇਹ ਨਹੀਂ ਕਿ ਜਿੰਨ ਮਨ ਹੋਰ ਮੁੱਖ ਹੋਰ, ਸਿਕਾਂਡੇ ਕੱਚੇ ਆ, ਉਦਣ ਪ੍ਰਵਾਨ ਕੱਚੇ ਨਹੀਂ ਹੋਵਾਂਗੇ। ਉਦਣ ਜ਼ਿੰਦਗੀ ਵਾਕਈ ਪੱਕ ਗਈ, ਤੇ ਜਿਹੜੇ ਪੱਕੇ ਆ ਉਹ ਖਸਮ ਦੇ ਹੱਥ 'ਚ ਪਹੁੰਚਦੇ ਆ, ਕੱਚੇ ਤੇ ਰਾਹ 'ਚ ਹੀ ਟੁੱਟ ਗਏ। ਬੜੇ ਝੱਖੜ ਆਉਣਗੇ। ਕੌਣ ਕਹਿੰਦਾ ਜ਼ਿੰਦਗੀ 'ਚ ਦੁੱਖ ਨਹੀਂ ਆਉਣੇ? ਕੌਣ ਕਹਿੰਦਾ ਜ਼ਿੰਦਗੀ 'ਚ ਮੁਸੀਬਤਾਂ ਨਹੀਂ ਆਉਣੀਆਂ? ਸੱਚ ਦੇ ਰਾਹ ਤੇ ਤੁਰਨਾ ਹੈ। ਜੇ ਗੁਰੂ ਨਾਨਕ ਦੀ ਸਿੱਖੀ ਕਮਾਉਣੀ ਹੈ ਤੇ ਜੇਲਾਂ, ਕਾਲ ਕੋਠੜੀਆਂ, ਸਭ ਤੋਂ ਪਹਿਲਾਂ ਤੇ ਗੁਰੂ ਨਾਨਕ ਸਾਹਿਬ ਜੇਲ੍ਹ 'ਚ ਜਾਂਦੇ ਆ। ਠੀਕ ਹੈ, ਇਹ ਜੇ ਸੱਚ ਕਮਾਉਂਦੇ ਆ, ਜੇਲਾਂ ਤੇ ਕਾਲ ਕੋਠੜੀਆਂ ਵਿੱਚ ਬੈਠਣਾ ਪੈਂਦਾ, ਤੇ ਮੇਰੀ ਮਾਂ ਗੁਜਰੀ ਤੋਂ ਵੱਡੀ ਸ਼ਾਨ ਵਾਲਾ ਕੋਈ ਨਹੀਂ ਹੈ, ਜਿਹੜੀ ਸਭ ਤੋਂ ਪਹਿਲਾਂ ਸਿੱਖ ਪੰਥ ਵਿੱਚ ਇਸਤਰੀ ਹੈ ਜਿਹੜੀ ਜੇਲ੍ਹ 'ਚ ਕੈਦ ਹੁੰਦੀ ਹੈ। ਫਿਰ ਉਹ ਜੇਲਾਂ ਸਾਡੇ ਵਾਸਤੇ ਸ਼ਾਨ ਬਣ ਜਾਂਦੀਆਂ ਗੁਰਸਿੱਖੋ। ਅੰਦਰ ਸੱਚ ਹੋਵੇ, ਜੇ ਅੰਦਰ ਸੱਚ ਦੀ ਸੱਤਿਆ ਹੋਵੇ, ਦੁੱਖਾਂ ਵਿੱਚ ਖਿੜੇ ਰਹਿਣਾ, ਵਿਗਸੇ ਰਹਿਣਾ, ਇਹ ਸੱਤਿਆ ਸਾਨੂੰ ਮਹਾਰਾਜ ਨੇ ਦਿੱਤੀ। ਮਾਂ ਗੁਜਰੀ ਅੱਜ ਵੀ ਕੇਸਾਂ 'ਚ ਕੰਘੀ ਕਰ ਰਹੇ ਆ, ਤੇ ਛਾਤੀ ਨਾਲ ਲਾ ਕੇ, ਮੱਥੇ ਚੁੰਮ ਕੇ ਸੱਚ ਕਮਾਉਣ ਵਾਸਤੇ ਲਾਲਾਂ ਨੂੰ ਭੇਜਦੇ। ਜਦੋਂ ਕਹਿੰਦੇ ਆਓ ਜਾਣੇ ਸੇ ਪਹਿਲੇ ਗਲੇ ਲਗਾ ਤੋ ਲੂੰ, केसों में कंघी कर दूं, मुंह दुला तो लूं, इन प्यारे से सरों पे नन्ही सी कलगी सजा तो लूं, आओ मरने से पहले तुम्हें दुल्हा बना तो लूं। साध संगत जी, मेरी तुहानू बेनती है, एक निमाणे सिख वांग साडी स्टेट दे सीएम आके बैठे आ संगत विच, ते आपां भी उसे तरह ही कोई हिलचुल नहीं, जिवें बाकी सिख प्रेम च बैठे आ, वो भी एक निमाणे शरधावान वांग जे बैठे आके, तुसीं उसे तरह रूटीन च। सिक्योरिटी वाले वीरां नूं भी बेनती, बड़े सहज विच, ये सब दियां मैं कहना माण है सब नूं कि असीं इस दर दे उत्ते सिजदा करिए, असीं महसूस करिए दो छिन अखां मीट के कि की वरत्या इत्थे। मैं बेनती की पहला एक बार जदों मैं पहली बार इस धरती ते आया, तो मैं कोशिश की अखां मीट के उस मंजर नूं अखां सामने लियावां, मेरी सुरत उस मंजर नूं तके कि गले जिवा होए ने साहिबजादियां दे, छुरियां ने साह रगां कट्टियां ने, एक छिन वास्ते। मैं तां कहंदा हुंदा भी जदों नौजवानों घरां तो तुरदे हो ना,
ਦੋ ਛਿਨ ਅੱਖਾਂ ਮੀਟ ਕੇ ਜਦੋਂ ਸੁਰਤ ਇੱਥੇ ਲੈ ਆਓਗੇ, ਫਿਰ ਤੁਹਾਡੀ ਜ਼ਿੰਦਗੀ 'ਚ ਆਪੇ ਹੀ ਸਹਿਜ ਆ ਜਾਏਗਾ। ਫਿਰ ਤੁਹਾਡੇ ਟਰੈਕਟਰਾਂ ਦੇ ਲਾਊਡ ਸਪੀਕਰ ਉੱਚੇ ਨਹੀਂ ਹੋਣਗੇ, ਫਿਰ ਹਾਰਨਾਂ ਤੇ ਹੱਥ ਨਹੀਂ ਹੋਣਗੇ, ਫਿਰ ਤੁਹਾਡਾ ਆਉਣਾ ਹੀ ਬੰਦਗੀ ਬਣ ਜਾਏਗਾ। ਫਿਰ ਕਹਿਣ ਦੀ ਜ਼ਰੂਰਤ ਨਹੀਂ ਪਏਗੀ ਕਿ ਡਿਸਪਲਿਨ ਲੈ ਕੇ ਆਓ। ਉਹ ਯਾਦ ਹੀ ਤੁਹਾਡੇ ਅੰਦਰ ਅਨੁਸ਼ਾਸਨ ਪੈਦਾ ਕਰ ਦੇਗੀ ਤੇ ਅਹਿਸਾਸ ਹੋਏਗਾ ਕਿ ਨਹੀਂ, ਮੇਰੇ ਤੋਂ ਪਹਿਲਾਂ ਮੇਰਾ ਵੀਰ ਮੱਥਾ ਟੇਕ ਲੈ। ਆਪਣੇ ਆਪ ਜ਼ਿੰਦਗੀ 'ਚ ਸੰਜਮ ਆ ਜਾਏਗਾ ਜੇ ਸਾਡੀ ਸੁਰਤ ਵਿੱਚ ਸਾਹਿਬਜ਼ਾਦਿਆਂ ਦਾ ਵਾਸਾ ਹੋ ਗਿਆ। ਮੈਂ ਅੱਖਾਂ ਮੀਟ ਕੇ ਦੋ ਛਿਨ ਬੈਠਾ, ਪਹਿਲੀ ਵਾਰ ਇਸ ਧਰਤੀ ਤੇ ਆਇਆ। ਮੈਂ ਬੜੀ ਵਾਰੀ ਬੇਨਤੀ ਕੀਤੀ, ਜੋ ਮਹਿਸੂਸ ਹੁੰਦਾ ਹੈ, ਫਿਰ ਪਤਾ ਲੱਗੇਗਾ ਇਹ ਕੁਰਬਾਨੀ ਕਿੱਡੀ ਵੱਡੀ ਆ ਜੀ। ਤੇ ਮੇਰੀ ਸੁਰਤ ਨੇ ਵੇਖਿਆ ਕਿ ਸਾਹ ਰਗਾਂ ਕੱਟੀਆਂ, ਖੂਨ ਦੇ ਵਿੱਚ ਪੂਰਾ ਸੈਲਾਬ ਹੈ। ਦੋ ਪਵਿੱਤਰ ਜੇ ਕਲੀਆਂ ਵਰਗੇ ਮੁਖੜੇ ਉਸ ਖੂਨ ਦੇ ਛੱਪੜ ਵਿੱਚ ਤਰਬ ਤਰਨੇ। ਤੇ ਜਿਵੇਂ ਮੈਂ ਇਤਿਹਾਸ 'ਚੋਂ ਪੜ੍ਹਿਆ ਸੀ, ਬਾਬਾ ਫਤਿਹ ਸਿੰਘ ਜੀ ਦੇ ਚਰਨ ਹਿੱਲ ਰਹੇ ਨੇ, ਬਾਬਾ ਜ਼ੋਰਾਵਰ ਸਿੰਘ ਜੀ ਸ਼ਾਂਤ ਹੋ ਚੁੱਕੇ ਆ। ਦੁਨਾ ਸਿੰਘ ਹੰਡੂਰੀਆ ਕਹਿੰਦੇ ਆ ਨਾ ਜੀ, जोरावर सिंह के प्राण खंडे से बेग छुट गए, फतेह सिंह आद घड़ी चरण मारत पए। फतेह सिंह जी दे चरण हिल रहे ने, कहंदे 12 मिनट बाबा फतेह सिंह जी दा जिस्म हिलदा रहा ते फिर शरीर ठंडा होया। हुण मैं सुरत दी अखां नाल छिन दो छिन कोशिश की ते मैं अंदर एक कल्पना की, मेरे भी 2 बच्चे ने ते जे मैं महसूस करा इदां मेरे ते वरती होवे ते रूह कंब गई, डर के अखां खुल गईयां। साध संगत फिर एहसास होया कि किद्दां दुखां च खिड़े रहे होणगे गुरु दे लाल, किद्दां पिंडे ते सब कुछ हंडाया होएगा, ते जिन्हां ने अपने पिंडे ते हंडा के सुनेहा दिता कि ये जिन्ना पाप साडे जिस्म ते ढहेगा, जिन्ना जुल्म साडे जिस्म ते होएगा, उन्ना भविख विच पंथ वास्ते सुखां दा राह खुलेगा। एक इंच जिहड़ा मैं ना कोशिश की कि मैं वेखा जिहड़ियां सरहंदी इट्टां ने वो किड्डियां किड्डियां ने, किस तरह कंध उसरी होएगी, ते मैं इट्टां नूं पकड़ के मिनती करवाई। साध संगत 1 इंच चौड़ी है सरहंदी इट, 1 इंच मोटी है, 3 इंच चौड़ी है ते 6 इंच लंबी है। सरहंदी इट नूं पकड़ के तुसीं थोड़ा जिहा वेखिओ। हुण वो छोटियां छोटियां इट्टां चिणीਆਂ जा रहीਆਂ ने, शरीर दफन हो रहा है। ये नहीं कि एक डब्बा बनाया गया, एक सूत जगह भी खाली नहीं है जिथे चरण ने गोडे ने। असी बचपन च वड्डियां कोलों साखियां सुनियां कि सीधी कंध उसर रही है ते जदों गोडियां तक कंध आउंदी है ते बाबा फतेह सिंह जी ने जवाब दिता सी, कहंदे वेखी राज मिस्त्रीआ किते इट तोड़ ना देवी, साडा गोडा छिल है। इसे कंध उत्ते कौम दा महल उसरना, जे कंध विंगी होगी ते कौम दा महल कमजोर ना पै जाए। हुण भावें ये लिखारी दी कल्पना है पर अंदर दी दृढ़ता जरूर प्रगट हुंदी है जिहड़ी बिल्कुल हकीकत है। साध संगत कंध उसरदी है छोटी छोटी, ते अल्लाह यार खां जोगी सानू सुरत दी अखां नाल दिखाउंदे आ, कहंदे ठोडी तक ईंटे चुनदी। हुण छोटी छोटी कंध हौली हौली मत्थे नूं इदां ढक रही है, वो कहंदे जिवें चंद्रमे नूं ग्रहण लग्या होवे ते हौली हौली चंद ढक्या जांदा, इवें चंद वर्गे मुखड़े कज्जे जा रहे सी। ठोडी तक ईंटे चुनदी, मुंह तक आ गई, बीनी को ढांपते ही आंखों पे छा गई। हर चांद सी जंबी को, जंबी दा अर्थ है मत्था, चंद वर्गे मस्तक, हर चांद सी जंबी को ग्रहण सा लगा गई। ते गुरु दे लालां दी कुर्बानी सच नूं दफन करन दा यतन नतीजा की निकलिया, 750 साल दियां हुकूमत दियां जड़ां पुट्टियां गईयां। साध संगत देखो ये हकीकत है, जदों किते पाप हुंदा, गुरु नानक साहब ने बाबर नूं ये गल कही सी कि मैनू इस गल दा इतराज नहीं कि राज कौन कर रहा। गुरु नानक साहब कहंदे राज कोई भी करे, जदों इंसान नीहां च, जदों इंसाफ नीहां च दफन होएगा उदों राज दीयां जड़ां हिल जाणगीआं। ये पक्की गल है। साध संगत जदों इंसाफ मरेगा, जदों लोकां दे हौके ते हावे होणगे, उदों कदी भी इस कोई भी दुनिया दा राज होवे वो नष्ट हो जाएगा राज। तो जोगी जी लिखते हो, दरवेश मुसलमान कह रहे हैं, उसकी अकीदत वेखो, कहते ठोडी तक ईंटे चुनदी, मुंह तक आ गई, बीनी को डांपते, बीनी का अर्थ है नक,
बीनी को डांपते ही आंखों पे छा गई, हर चांद सी जबी को ग्रहण सा लगा गई। इसके बाद जोगी जी हुई बस थोड़ी देर थी, ये बस्ती सरहंद शहर की ईंटों का ढेर थी। ਇੱਟਾਂ ਦਾ ਢੇਰ ਅੱਜ ਵੀ ਤੁਸੀਂ ਇਹ ਸਾਰੇ ਪਾਸੇ ਜਿਹੜੀਆਂ ਬਿਲਡਿੰਗਾਂ ਨੇ, ਸੀਐਮ ਸਾਹਿਬ ਬੈਠੇ, ਮੈਂ ਬੇਨਤੀ ਕਰਾਂਗਾ, ਬਹੁਤ ਸਾਰੇ ਆਲੇ ਦੁਆਲੇ ਮਕਬਰੇ ਨੇ। ਤੁਸੀਂ ਇੱਥੋਂ 10-10 ਕੋਹ ਤੱਕ ਵੇਖੋਗੇ ਦੀਵਾਰ ਬਣੀ ਹੋਈ ਹੈ। ਉਹ ਮੈਂ ਕਹਿੰਦਾ ਇੱਕ ਇੱਕ ਇੱਟ ਵੀ ਜਿਹੜੀ ਹੈ ਨਾ ਐਵੀਡੈਂਸ ਹੈ, ਉਹ ਉਸ ਵਕਤ ਦੇ ਵਰਤੇ ਹੋਏ ਕੌਤਕਾਂ ਦਾ ਐਵੀਡੈਂਸ ਹੈ। ਤੇ ਜੇ ਇਹ ਸਾਰੇ ਮਕਬਰੇ, ਇਹ ਵੀ ਸਿੱਖਾਂ ਦੇ ਜਾਬਤੇ ਦੀ ਨਿਸ਼ਾਨੀ ਹੈ, ਸਿੱਖਾਂ ਦੇ ਡਿਸਪਲਿਨ ਦੀ ਨਿਸ਼ਾਨੀ ਹੈ। ਬਾਬਾ ਬੰਦਾ ਸਿੰਘ ਬਹਾਦਰ ਤਾਕਤ ਦਾ ਹੜ ਬਣ ਕੇ ਆਇਆ। ਇੰਨਾ ਜੋਸ਼ ਸੀ ਸਿੱਖਾਂ ਦੇ ਅੰਦਰ ਕਿ ਸਰਹੰਦ ਦੀ ਜਿਹੜੇ ਇਹ ਮੁਗਲੀਆ ਰਾਜ ਦੇ ਕਿੰਗਰੇ ਸੀ, ਜ਼ਾਲਮ ਰਾਜ ਦੇ, ਉਹ ਮਿੱਟੀ 'ਚ ਮਿਲਾ ਦਿੱਤੇ। ਪਰ ਸੰਜਮ ਵੇਖੋ ਕਿ ਧਾਰਮਿਕ ਸਥਾਨ ਅੱਜ ਵੀ ਉਸੇ ਤਰ੍ਹਾਂ ਖੜੇ ਨੇ। ਉਹਦੇ ਬਾਹਰਲੀ ਜਿਹੜੀ ਫਸੀਲ ਸੀ, ਇੱਕ ਇੱਟ ਨੂੰ ਖਰੋਚ ਤੱਕ ਨਹੀਂ ਆਈ। ਸਾਧ ਸੰਗਤ, ਇੱਥੋਂ ਤੱਕ ਜਿਹੜਾ ਵਜੀਦਾ ਸੀ, ਉਹਦਾ ਅੱਜ ਕੱਲ ਹਰਿਆਣੇ 'ਚ ਪਿੰਡ ਆ ਕੁੰਜਪੁਰਾ, ਉਹ ਵਜੀਦੇ ਦਾ ਜੱਦੀ ਪਿੰਡ ਸੀ। ਵਜੀਦੇ ਦੇ ਘਰ ਨੂੰ ਢਾਇਆ ਜਾ ਕੇ, ਜ਼ੁਲਮੀ ਰਾਜ ਦੇ ਮਹਿਲਾਂ ਨੂੰ ਢਾਇਆ, ਜਿਹਦੇ ਖੰਡਰ ਅੱਜ ਵੀ ਖੱਬੇ ਪਾਸੇ ਵੇਖਦੇ ਹੋ। ਪਰ ਵਜੀਦੇ ਦੇ ਘਰ ਦੇ ਬਿਲਕੁਲ ਸਾਹਮਣੇ ਮਸੀਤ ਬਣੀ ਹੈ, ਜਿਹੜੀ ਅੱਜ ਵੀ ਖੜੀ ਹੈ। ਕਿਉਂਕਿ ਇਹ ਵੈਰ ਕਿਸੇ ਮਜ਼ਹਬ ਨਾਲ ਨਹੀਂ ਹੈ, ਕਿਸੇ ਧਰਮ ਨਾਲ ਨਹੀਂ ਹੈ। ਜਦੋਂ ਅਸੀਂ ਇਹ ਚੀਜ਼ਾਂ ਨੂੰ ਸਾਂਭਾਂਗੇ ਨਾ, ਇਹਨੂੰ ਡਿਵੈਲਪ ਕਰਾਂਗੇ, ਸ਼੍ਰੀ ਫਤਿਹਗੜ੍ਹ ਸਾਹਿਬ ਜਿੱਥੇ ਦੁਨੀਆ ਦੇ ਨਕਸ਼ੇ ਤੇ ਆਏਗਾ, ਉੱਥੇ ਸਿੱਖਾਂ ਦਾ ਸਿਧਾਂਤ ਸਾਹਮਣੇ ਆਏਗਾ ਕਿ ਜੰਗ ਸਦਾ ਜ਼ੁਲਮ ਨਾਲ ਰਹੀ ਹੈ, ਕਿਸੇ ਫਿਰਕੇ ਨਾਲ, ਕਿਸੇ ਮਜ਼ਹਬ ਨਾਲ, ਕਿਸੇ ਪ੍ਰਾਂਤ ਨਾਲ ਨਹੀਂ। 500 ਪਠਾਨ ਬਾਬਾ ਬੰਦਾ ਸਿੰਘ ਬਹਾਦਰ ਦੀ ਫੌਜ ਵਿੱਚ ਹੈ। ਤੇ ਕਲਾਨੌਰ ਦੀ ਧਰਤੀ ਦਾ ਜ਼ਿਕਰ ਹੁੰਦਾ ਕਿ 500 ਪਠਾਨਾਂ ਵਾਸਤੇ ਸਮਾਂ ਤੇ ਸਥਾਨ ਨੀਅਤ ਹੈ, ਜਿਹੜੇ ਅਜ਼ਾਨ ਪੜਨਗੇ, ਜਿਹੜੇ ਨਵਾਜ਼ ਪੜਨਗੇ, ਜਿਹੜੇ ਖੁਦਾ ਦੀ ਇਬਾਦਤ ਕਰਨਗੇ। ਹਾਲਾਂਕਿ ਇਹ ਕਿਹਾ ਜਾਂਦਾ ਹੈ ਕਿ ਸਿੱਖਾਂ ਨੇ ਜੰਗ ਕਰਕੇ ਪਤਾ ਨਹੀਂ ਕਿੰਨਾ ਕੁ ਨੁਕਸਾਨ ਕੀਤਾ। ਪੂਰਨ ਤੌਰ ਤੇ ਅਧਿਕਾਰ ਦਿੱਤੇ ਹੋਏ ਆ ਕਿ ਤੁਸੀਂ ਨਵਾਜ਼ ਪੜਨੀ ਹੈ, ਖੁਦਾ ਦੀ ਬੰਦਗੀ ਕਰਨੀ ਹੈ। ਇੱਥੇ ਬਸ ਨਹੀਂ ਸਾਧ ਸੰਗਤ, 6ਵੇਂ ਪਾਤਸ਼ਾਹ ਹਜ਼ੂਰ ਕੱਲ ਮਲੇਰਕੋਟਲੇ ਦੇ ਮੁਸਲਮਾਨ ਵੀਰਾਂ ਨੇ ਲੰਗਰ ਲਾਇਆ। ਹਾ ਦਾ ਨਾਰਾ ਦੇ ਵਾਰਸਾਂ ਨੇ, ਪੀਰ ਬੁੱਧੂ ਸ਼ਾਹ ਦੇ ਵਾਰਸਾਂ ਨੇ। ਅਸਲ 'ਚ ਇਹੀ ਇਨਸਾਨੀਅਤ ਦਾ ਸੁਨੇਹਾ ਹੈ ਸਾਧ ਸੰਗਤ, ਇਹੀ ਪਿਆਰ ਦੀ ਗਲਵੱਕੜੀ ਹੈ, ਜਿਹਦੇ ਨਾਲ ਸਾਹਿਬਜ਼ਾਦਿਆਂ ਨੂੰ ਚੇਤੇ ਕਰਦਿਆਂ ਕਰਦਿਆਂ ਜਦੋਂ ਸਾਨੂੰ ਬੀਬੀ ਜੈਨਾ ਚੇਤੇ ਆਏਗੀ, ਜਦੋਂ ਸਾਨੂੰ ਨੂਰਾ ਮਾਹੀ ਚੇਤੇ ਆਏਗਾ, ਜਦੋਂ ਸਾਨੂੰ ਲక్ష్ਮੀ ਬ੍ਰਾਹਮਣੀ ਚੇਤੇ ਆਏਗੀ, ਤੇ ਸਾਨੂੰ ਸਮਝ ਆਏਗੀ ਕਿ ਇਹ ਮਾਰਗ ਵੈਰ ਦਾ ਨਹੀਂ ਹੈ, ਇਹ ਮਾਰਗ ਪਿਆਰ ਦਾ ਹੈ। ਸਾਧ ਸੰਗਤ, ਇਸ ਮਾਰਗ ਤੇ ਤੁਰਦਿਆਂ ਸਾਨੂੰ ਸਮਝ ਕੀ ਆਣੀ ਹੈ ਕਿ ਸਾਡਾ ਨਿਸ਼ਾਨਾ ਕੀ ਹੈ। ਵੇਖੋ, ਇਹਨੂੰ ਭਟਕਾਇਆ ਜਾਏਗਾ, ਇਹਨੂੰ ਫਿਰਕੂ ਰੰਗਤਾਂ ਵੀ ਦਿੱਤੀਆਂ ਜਾਂਦੀਆਂ, ਬਹੁਤ ਤਰ੍ਹਾਂ ਦੇ ਪਾੜੇ ਵੀ ਪਾਏ ਜਾਂਦੇ ਆ। ਚੇਤਨ ਤੁਸੀਂ ਹੋਣਾ। ਇਸ ਪੰਧ ਤੇ ਤੁਰਨ ਵਾਲਿਆਂ ਦੇ ਰਾਹ ਰੋਕਣ ਲਈ ਸਮ ਦਮ ਦੰਡ ਭੇਦ ਦੀ ਸਾਰੀ ਨੀਤੀ ਅਪਣਾਈ ਜਾਂਦੀ ਹੈ। ਚੇਤਨ ਤੁਸੀਂ ਹੋਣਾ ਕਿ ਜਦੋਂ ਧਿਆਨ ਭਟਕਿਆ, ਉਦੋਂ ਆਪਣੀ ਮੰਜ਼ਲ ਤੋਂ ਭਟਕ ਜਾਵਾਂਗੇ। ਯਾਦ ਰੱਖਿਓ, ਜ਼ਿੰਦਗੀ ਨਿਸ਼ਾਨੇ ਤੋਂ ਵੀ ਹੋਣੀ ਮੁਰਦਿਆਂ ਵਰਗੀ ਹੁੰਦੀ ਹੈ। ਤੇ ਅਸੀਂ ਇਸ ਲਈ ਭਾਗਾਂ ਵਾਲੇ ਆ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਆਪਣਾ ਏਮ, ਆਪਣਾ ਨਿਸ਼ਾਨਾ ਸਾਡੀ ਝੋਲੀ 'ਚ ਪਾਇਆ। ਸਿੱਖੀ ਦਾ ਮਕਸਦ ਕੀ ਹੈ, ਜੋ ਗੁਰੂ ਗੋਬਿੰਦ ਸਿੰਘ ਆਪਣੀ ਜ਼ਿੰਦਗੀ ਦਾ ਮਕਸਦ ਕਹਿੰਦੇ ਆ। ਇਸ ਲਈ ਸਮਾਂ ਸਥਾਨ ਕੋਈ ਵੀ ਹੋਵੇ, ਗੁਰੂ ਗੋਬਿੰਦ ਸਿੰਘ ਜੀ ਦਾ ਦਿੱਤਾ ਮਕਸਦ ਜੇ ਸਾਨੂੰ ਚੇਤੇ ਆ ਨਾ, ਤੇ ਅਸੀਂ ਗੁਰੂ ਦੇ ਰਾਹ ਦੇ ਪਾਂਧੀ ਬਣਾ ਰਵਾਂਗੇ। ਤੇ ਜੇ ਸਾਨੂੰ ਮਕਸਦ ਭੁੱਲ ਗਿਆ, ਤੇ ਫਿਰ ਸਮਝ ਲਓ ਉਸੇ ਤਰ੍ਹਾਂ ਦੇ ਸਾਡੇ ਹਥਿਆਰ ਹੋਣਗੇ ਜਿਵੇਂ ਚੰਗੇਜ਼ ਤੇ ਔਰੰਗਜ਼ੇਬ ਦੇ ਸੀ। ਹੁਣ ਮਕਸਦ ਕੀ ਸੀ? ਧਰਮ ਚਲਾਵਨ। ਬੜਾ ਹੀ ਸਪਸ਼ਟ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਕਿਹਾ, ਹਮ ਇਹ ਕਾਜ ਜਗਤ ਮੋ ਆਏ, ਧਰਮ ਹੇਤ ਗੁਰਦੇਵ ਪਠਾਏ, ਯਾਹੀ ਕਾਜ ਧਰਾ ਹਮ ਜਨਮੰ, ਸਮਝ ਲਿਓ ਸਾਧੂ ਸਭ ਮਨਮੰ। ਸਾਡਾ ਤੇ ਕਹਿੰਦੇ ਆਉਣ ਦਾ ਮਨੋਰਥ ਹੀ ਇਹ ਹੈ, ਯਾਹੀ ਕਾਜ ਧਰਾ ਹਮ ਜਨਮੰ, ਸਮਝ ਲਿਓ ਸਾਧੂ ਸਭ ਮਨਮੰ। ਧਰਮ ਚਲਾਵਨ ਸੰਤ ਉਭਾਰਨ, ਦੁਸ਼ਟ ਸਭਨ ਕੋ ਮੂਲ ਉਪਾਰਨ। ਕਹਿੰਦੇ ਮਕਸਦ ਹੀ ਇਹ ਹੈ ਕਿ ਦੁਨੀਆ ਦੇ ਉੱਤੇ ਧਰਮ ਦੀ ਧੁਜਾ ਝੁੱਲੇ, ਉਹ ਭਾਵੇਂ ਤਿਲਕ ਤੇ ਜੰਜੂ ਕਿਉਂ ਨਾ ਹੋਵੇ। ਹਰੇਕ ਨੂੰ ਧਰਮ ਦੀ ਪਾਲਣਾ ਕਰਨ ਦਾ ਅਧਿਕਾਰ ਹੋਵੇ। ਪਰ ਜੇ ਕੋਈ ਦੁਸ਼ਮਣ, ਵੈਰੀ, ਜ਼ਾਲਮ, ਹਤਿਆਰਾ ਧਰਮ ਦੇ ਅਨੁਸਾਰ ਜੁੰਦਿਆਂ ਦਾ ਵੀ ਵੈਰ ਕਮਾਵੇ, ਜਿਵੇਂ ਔਰੰਗਜ਼ੇਬ ਜੰਜੂ ਦੇ ਉੱਤੇ ਜ਼ੁਲਮ ਕਰ ਰਿਹਾ ਸੀ, ਤੇ ਫਿਰ ਮਹਾਰਾਜ ਜੀ ਕਹਿੰਦੇ ਵੀ ਚੁੰਕਾਰ ਅਜ਼ ਹਮਾ ਹੀਲ ਤੇ ਦਰਗ ਜੁਸਤ, ਹਲਾਲ ਅਸਤ ਬੁਰਦਨ ਬਾ ਸ਼ਮਸ਼ੀਰ ਦਸਤ। ਫਿਰ ਧਰਮ ਦੀ ਰਾਖੀ ਲਈ ਸ਼ਮਸ਼ੀਰ ਦੇ ਦਸਤੇ ਤੇ ਹੱਥ ਜਾਣਾ ਹਿੰਸਾ ਨਹੀਂ, ਫਿਰ ਉਹ ਧਰਮ ਹੈ। ਧਰਮ ਚਲਾਵਨ ਸੰਤ ਉਭਾਰਨ, ਦੁਸ਼ਟ ਸਭਨ ਕੋ ਮੂਲ ਉਪਾਰਨ।
ਦੁਸ਼ਟਾਂ ਦੀਆਂ ਜੜ੍ਹਾਂ ਪੁੱਟਣੀਆਂ ਤੇ ਦੁਨੀਆ ਤੇ ਧਰਮ ਦੀ ਵਿਆਖਿਆ ਨੂੰ ਸਮਝ ਲਈਏ ਸਾਧ ਸੰਗਤ। ਜਿੱਦਣ ਸਾਨੂੰ ਧਰਮ ਦੀ ਵਿਆਖਿਆ ਸਮਝ ਆ ਗਈ, ਇਹ ਸਾਰਾ ਸੰਸਾਰ ਧਰਮਸ਼ਾਲ ਬਣ ਜਾਏਗੀ। ਫਿਰ ਕੇਵਲ ਗੁਰਦੁਆਰੇ ਦੀਆਂ ਕੰਧਾਂ ਧਰਮ ਸਥਾਨ ਨਹੀਂ, ਫਿਰ ਕਿਸੇ ਮੰਦਰ ਮਸਜਿਦ ਦੀਆਂ ਕੰਧਾਂ ਧਰਮ ਸਥਾਨ ਨਹੀਂ, ਫਿਰ ਰਾਤੀ ਰੁੱਤੀ ਥਿੱਤੀ ਵਾਰ ਪੌਣ ਪਾਣੀ ਅਗਨੀ ਪਾਤਾਲ ਤਿਸ ਵਿੱਚ ਧਰਤੀ ਥਾਪ ਰੱਖੀ ਧਰਮਸ਼ਾਲ, ਫਿਰ ਸਾਰੀ ਧਰਤੀ ਧਰਮਸ਼ਾਲ ਬਣ ਜਾਏਗੀ। ਤੋ ਉਹ ਜਿਹੜੀ ਸੋਚ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਦਿੱਤੀ, ਇਹ ਸਾਰੀ ਸ੍ਰਿਸ਼ਟੀ ਧਰਮਸ਼ਾਲ ਹੈ ਤੇ ਸਿੱਖ ਰੀਪ੍ਰਜੈਂਟ ਕਰਦਾ ਅਕਾਲ ਪੁਰਖ ਨੂੰ। ਤਾਂ ਕਿਹਾ ਖਾਲਸਾ ਅਕਾਲ ਪੁਰਖ ਕੀ ਫੌਜ, ਤੁਸੀਂ ਨੁਮਾਇੰਦੇ ਹੋ ਅਕਾਲ ਪੁਰਖ ਦੇ। ਸਦਾ ਵੇਖੋ ਵਰਦੀ ਵਿੱਚ ਸਿਪਾਹੀ ਖੜਾ ਹੋਵੇ ਨਾ, ਬਾਕੀ ਭਾਵੇਂ 1000 ਬੰਦਾ ਖੜਾ ਹੋਵੇ ਤੇ ਅਸੀਂ ਖਬਰ ਕੀ ਲੱਗੇਗੀ ਕਿ ਉੱਥੇ ਆਫੀਸਰ ਵਰਦੀ 'ਚ ਖੜਾ ਸੀ, ਉਹਦੇ ਸਾਹਮਣੇ ਗੁਨਾਹ ਹੋ ਗਿਆ। ਸਿੱਖ ਨੇ ਗੁਨਾਹ ਕਰਨਾ ਤੇ ਦੂਰ ਦੀ ਗੱਲ ਹੈ, ਗੁਨਾਹ ਹੁੰਦਾ ਨਹੀਂ ਵੇਖਣਾ। ਸਾਹਿਬਜ਼ਾਦਿਆਂ ਨੇ ਇਹ ਪੂਰਨੇ ਪਾਏ, ਸੁੱਖ ਪਰੋਸ ਕੇ ਦਿੱਤਾ ਜਾ ਰਿਹਾ ਸੀ, ਆਰਾਮ ਦਿੱਤਾ ਜਾ ਰਿਹਾ ਸੀ, ਮਹਿਲ ਮਾੜੀਆਂ ਦਿੱਤੀਆਂ ਜਾ ਰਹੀਆਂ ਸੀ। ਸਚਾਈ ਇਹੀ ਹੈ ਕਿ ਵਜੀਦਾ ਸਾਹਿਬਜ਼ਾਦਿਆਂ ਨੂੰ ਖਤਮ ਨਹੀਂ ਕਰਨਾ ਚਾਹੁੰਦਾ। ਉਹ ਕਹਿੰਦਾ ਜੀਓ ਪਰ ਸਿਰ ਝੁਕਾ ਕੇ ਜੀਓ। ਜ਼ਿੰਦਗੀ ਜਿਵੇਂ ਹੁਣ ਕਿਹਾ ਨਾ ਹਾਕਮਾਂ ਨੇ ਕਿ ਅਸੀਂ ਫਾਂਸੀਆਂ ਤੇ ਟਾਲ ਦਿਆਂਗੇ ਪਰ ਸਿਰ ਝੁਕਾ ਕੇ ਮਾਫੀਆਂ ਮੰਗੋ। ਪੱਗਾਂ ਵਾਲਿਓ, ਗੁਰੂ ਦੇ ਲਾਲਾ ਨੇ ਕਿਹਾ ਵੀ ਭਾਈ ਸਿਰ ਤੇ ਲਾਲਚਾਂ ਲੋਭ ਦੇ ਪਿੱਛੇ ਨਹੀਂ ਝੁਕ ਸਕਦਾ। ਉਹ ਕਹਿੰਦੇ ਖਿੜਕੀ ਛੋਟੀ ਰੱਖਾਂਗੇ ਧੋਖੇ ਨਾ ਝੁਕਾ ਦਿਆਂਗੇ। ਪਰ ਧੰਨ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ, ਧੰਨ ਮਾਂ ਗੁਜਰੀ ਜੀ ਦੀ ਸਿੱਖਿਆ, ਧੰਨ ਗੁਰੂ ਗੋਬਿੰਦ ਸਿੰਘ ਜੀ ਦੇ ਲਾਲ, ਕੱਲਾ ਜੋਸ਼ ਨਹੀਂ, ਕੱਲਾ ਜਜ਼ਬਾ ਨਹੀਂ, ਕੱਲਾ ਮਰਨ ਦੀ ਗੱਲ ਨਹੀਂ, ਅੰਦਰ ਦੀ ਸੰਜੀਦਗੀ ਨੂੰ ਵੇਖੀਏ, ਨੰਨੀਆਂ ਦੀਆਂ ਜਿੰਦਾਂ ਦੀ ਅੰਦਰ ਦੀ ਗੰਭੀਰਤਾ ਨੂੰ ਵੇਖੀਏ, ਅੰਦਰ ਦੀ ਸੂਝ ਨੂੰ ਵੇਖੀਏ ਕਿ ਛਿੰਨ ਵਿੱਚ ਅੱਖਾਂ ਹੀ ਅੱਖਾਂ ਦੇ ਵਿੱਚ ਫੈਸਲਾ ਹੋਇਆ ਤੇ ਦੋਨਾਂ ਲਾਲਾਂ ਨੇ ਨਿਰਣਾ ਕੀ ਕੀਤਾ, ਸਮਝ ਗਏ ਚਾਲ ਨੂੰ। ਛੋਟੀ ਖਿੜਕੀ 'ਚ ਸਿਰ ਝੁਕਾ ਕੇ ਲੰਘਣ ਦੀ ਬਜਾਏ ਫੈਸਲਾ ਹੋ ਗਿਆ ਕਿ ਪਹਿਲਾਂ ਸਾਡੇ ਸੱਜਾ ਚਰਨ ਅੱਗੇ ਜਾਣਗੇ, ਫਿਰ ਅਸੀਂ ਸੀਸ ਅੱਗੇ ਕਰਾਂਗੇ। ਤੇ ਵੇਖੋ ਸਿੱਖੀ ਦਾ ਇਮਤਿਹਾਨ ਪਾਸ ਕਰਦੇ ਹੋਏ ਸਾਹਿਬਜ਼ਾਦੇ, ਇਮਤਿਹਾਨ ਉਹਨਾਂ ਨੇ ਦਿੱਤਾ, ਸਰਟੀਫਿਕੇਟ ਸਾਨੂੰ ਮਿਲਿਆ ਸਿੱਖ ਹੋਣ ਦਾ। ਜਿਹੜੇ ਹਾਕਮ ਇਹ ਆਸ ਲਾਈ ਬੈਠੇ ਸੀ ਕਿ ਦੋ ਝੁਕੇ ਹੋਏ ਸਿਰ ਅੰਦਰ ਦਾਖਲ ਹੋਣਗੇ, ਨਿਗਾਹਾਂ ਗੱਡੀ ਬੈਠੇ ਸੀ ਖਿੜਕੀ ਦੇ ਉੱਤੇ ਸੁੱਚਾਨੰਦ ਦੀ ਚਾਲ ਦੇ ਅਨੁਸਾਰ, ਤੇ ਜਦੋਂ ਉਹਨਾਂ ਨੂੰ ਜੁੱਤੀਆਂ ਦੇ ਤਲੇ ਦਿਖਾਈ ਦਿੱਤੇ, ਜਲ ਬਲ ਕੇ ਕੋਲੇ ਹੋ ਗਏ। ਸਾਧ ਸੰਗਤ, ਇਹ ਹੈ ਦ੍ਰਿੜਤਾ, ਇਹ ਹੈ ਸੱਚ ਦੀ ਸ਼ਕਤੀ, ਇਹ ਹੈ ਮਾਂ ਗੁਜਰੀ ਜੀ ਦੀ ਸਿੱਖਿਆ। ਸੋ ਇਹ ਗੱਲ ਪੱਥਰ ਤੇ ਲਕੀਰ ਵਾਂਗ ਹਿਰਦੇ ਤੇ ਲਿਖ ਲਓ। ਸਿੱਖੀ ਸੁੱਖਾਂ ਦਾ ਸੌਦਾ ਨਹੀਂ ਹੈ। ਧਰਮ ਨੂੰ ਧੰਦਾ ਬਣਾ ਕੇ ਰੱਖ ਦਿੱਤਾ, ਬਿਜ਼ਨਸ ਬਣਾ ਕੇ ਰੱਖ ਦਿੱਤਾ, ਪਖੰਡ ਦੀਆਂ ਦੁਕਾਨਾਂ ਖੋਲ ਲਈਆਂ, ਮੈਂ ਤੇਰੇ ਦੁੱਖ ਦੂਰ ਤੱਕ ਕਰ ਦਿਆਂਗਾ। ਨਹੀਂ ਭਾਗਾਂ ਵਾਲਿਓ, ਸਾਨੂੰ ਗੁਰੂ ਨੇ ਸਿਖਾਇਆ ਦੁੱਖ ਮਹਿ ਹੈ, ਦੁੱਖ ਨਹੀਂ ਮਨ ਹੈ। ਇਹ ਚੜ੍ਹਦੀ ਕਲਾ ਹੈ। ਦੁੱਖ ਆਉਣਗੇ, ਕੰਡਿਆਂ ਦੀ ਸੇਜ ਤੇ ਵੀ ਸੌਣਾ ਪਏਗਾ, ਠੰਡੇ ਬੁਰਜ 'ਚ ਵੀ ਰਾਤਾਂ ਕੱਟਣੀਆਂ ਪੈਣਗੀਆਂ, ਨੀਹਾਂ 'ਚ ਵੀ ਖੜੇ ਹੋਣਾ ਪਏਗਾ, ਆਰੀਆਂ ਵੀ ਚੱਲਣਗੀਆਂ, ਪਰ ਅੰਦਰ ਦੀ ਤਾਕਤ ਕੀ ਕਮਾਏ? ਦੁੱਖ ਮਹਿ ਹੈ, ਦੁੱਖ ਨਹੀਂ ਮੰਨੈ, ਸੁਖ ਸਨੇਹ ਅਰ ਭੈ ਨਹੀਂ ਜਾਂਕੈ, ਕੰਚਨ ਮਾਟੀ ਮੰਨੈ ਨਹਿ ਨਿੰਦਿਆ। ਕਿੰਨੀ ਕਮਾਲ ਦੀ ਅਵਸਥਾ, ਲੋਕੀ ਕੀ ਕਹਿਣਗੇ? ਇਸੇ ਚੀਜ਼ ਨੇ ਅੱਜ ਖਾ ਲਿਆ ਸਾਨੂੰ। ਹੁਣ ਪਰਵਾਹ ਨਾ ਹੀ ਕਿਸੈ ਕੇਰੀ, ਨਹਿ ਨਿੰਦਿਆ ਨਹਿ ਉਸਤਤ ਜਾਂਕੈ, ਲੋਭ ਮੋਹ ਅਭਿਮਾਨਾ ਹਰਖ ਸੋਗ ਤੇ ਰਹਿ ਨਿਆਰੋ, ਨਾਹੇ ਮਾਨ ਅਪਮਾਨਾ, ਆਸਾ ਮਨਸਾ ਸਗਲ ਤਿਆਗੈ, ਜਗ ਤੇ ਰਹਿ ਨਿਰਾਸਾ, ਕਾਮ ਕ੍ਰੋਧ ਜੇ ਪਰਸੈ ਨਾਹਿਨ, ਤੇਹ ਘਟ ਬ੍ਰਹਮ ਨਿਵਾਸਾ। ਤੇ ਇਹ ਮੰਜ਼ਲ ਕਿੱਥੇ, ਜਿਹੜਾ ਆਪਾਂ ਸਫ਼ਰ ਦੀ ਗੱਲ ਕੀਤੀ ਸੀ, ਸਫ਼ਰ ਸ਼ਹਾਦਤ ਦੀ, ਫਿਰ ਮੰਜ਼ਲ ਕਿੱਥੇ ਆਉਂਦੀ ਹੈ? ਗੁਰ ਕਿਰਪਾ ਜਿਹ ਨਰ ਕੋ ਕੀਨੀ, ਤੇਹ ਇਹ ਜੁਗਤ ਪਛਾਨੀ, ਨਾਨਕ ਲੀਨ ਭਇਓ ਗੋਬਿੰਦ ਸਿਓ ਜਿਉ ਪਾਣੀ ਸੰਗ। ਉਹ ਇਦਾਂ ਸਮਾ ਗਏ ਮੇਰੇ ਸਾਹਿਬ ਦੇ ਅੰਦਰ। ਸਮਾਉਣ ਦਾ ਮਤਲਬ ਕੀ ਸੀ? ਇਹ ਨਹੀਂ ਸਰੀਰ 'ਚ ਸਮਾ ਗਿਆ, ਸੋਚ ਵਿੱਚ ਸਮਾ ਗਏ। ਇੱਕਮਿਕ ਹੋ ਗਈ ਸੋਚ। ਜਿੱਦਾਂ ਦੀ ਸੋਚ ਗੁਰੂ ਗੋਬਿੰਦ ਸਿੰਘ ਜੀ ਦੀ ਸੀ, ਉਦਾਂ ਦੀ ਸੋਚ ਸਿੱਖ ਦੀ ਬਣ ਗਈ। ਜਿਹੜਾ ਮਕਸਦ ਗੁਰੂ ਗੋਬਿੰਦ ਸਿੰਘ ਜੀ ਦਾ ਸੀ, ਉਹ ਮਕਸਦ ਖਾਲਸੇ ਦਾ ਬਣ ਗਿਆ ਤੇ ਸਿੱਖ ਇੱਕਮਿਕ ਹੋ। ਤਾਂ ਫਿਰ ਗੁਰੂ ਨੇ ਸਰਟੀਫਿਕੇਟ ਦਿੱਤਾ ਸੀ, ਖਾਲਸਾ ਮੇਰੋ ਰੂਪ ਹੈ ਖਾਸ, ਖਾਲਸੇ ਮਹਿ ਹੋਂ ਕਰੋ ਨਿਵਾਸ। ਇਹ ਹੈ ਗੁਰਮੁਖੋ ਮੰਜ਼ਲ ਸਾਡੀ, ਔਰ ਉਹ ਅਮਲਾਂ ਨਾਲ ਮਿਲਣੀ ਹੈ, ਮੇਰੇ ਸਿਰਫ ਕਥਨ ਕਰਨ ਨਾਲ ਨਹੀਂ ਮਿਲਣੀ। ਤੁਸੀਂ ਆਏ ਹੋ, ਧੰਨ ਭਾਗ ਜੀ ਆਇਆਂ ਨੂੰ ਸਾਰੀ ਸੰਗਤ ਦਾ, ਬੜੇ ਸਹਿਜ ਵਿੱਚ, ਬੜੇ ਟਿਕਾਓ 'ਚ। ਇੱਕ ਛਿਨ
ਕਾਲੀ ਨਾ ਕਰਿਓ ਗੁਰਸਿੱਖੋ। ਏਡਾ ਵੱਡਾ ਇਕੱਠ ਕਿਸੇ ਦੇ ਪ੍ਰਬੰਧ ਨਾਲ ਨਹੀਂ ਜੇ ਚੱਲਦਾ, ਇਹ ਤੁਹਾਡੀ ਭੈ ਭਾਵਨੀ ਨਾਲ ਚੱਲਣਾ। ਨਗਰ ਕੀਰਤਨ ਵੀ ਨਿਕਲਣਾ, ਲੱਖਾਂ ਦਾ ਇਕੱਠ ਹੋਣਾ, ਬੜੇ ਸਹਿਜ ਸੰਜਮ ਵਿੱਚ ਚੱਲਣਾ। ਮੈਂ ਇੱਕ ਬੇਨਤੀ ਜ਼ਰੂਰ ਕਰਦਾ, ਜਿਨ੍ਹਾਂ ਨੂੰ ਗੁਰੂ ਸੇਵਾਵਾਂ ਦਿੰਦਾ ਨਾ, ਉਹਨਾਂ ਨੂੰ ਜ਼ਿੰਮੇਵਾਰੀ ਦਾ ਅਹਿਸਾਸ ਜ਼ਰੂਰ ਹੋਣਾ ਚਾਹੀਦਾ। ਇਸ ਅਸਥਾਨ ਤੇ ਸਾਹਿਬਜ਼ਾਦਿਆਂ ਦੇ ਦਰ ਤੇ ਬਹਿ ਕੇ ਮੰਗਣਾ ਗੁਰੂ ਕੋਲੋਂ ਹੈ, ਪਰ ਮੈਂ ਅਹਿਸਾਸ ਮੈਨੂੰ, ਕਿਉਂਕਿ ਮੈਨੂੰ ਖੁਸ਼ੀ ਹੈ ਕਿ ਮੈਂ ਬੜੀ ਨਿਮਰਤਾ ਨਾਲ ਬੇਨਤੀ ਕੀਤੀ ਸੀ ਕਿ ਜਿਹੜਾ ਮਾਤਮੀ ਧੁਨ ਵਾਲਾ ਭਾਵਨਾ, ਤੇ ਮੈਂ ਉਦੋਂ ਵੀ ਕਿਹਾ ਸੀ ਭਾਵਨਾ ਤੇ ਕੋਈ ਸ਼ੱਕ ਨਹੀਂ, ਪਰ ਸੀਐਮ ਪੰਜਾਬ ਸਾਹਿਬ ਨੇ ਬੜੇ ਪਿਆਰ ਦੇ ਨਾਲ ਉਸ ਗੱਲ ਨੂੰ ਮੰਨਿਆ। ਧੰਨਵਾਦ। ਫੈਸਲੇ ਲੈ ਕੇ ਵਾਪਸ ਲੈਣੇ ਕਈ ਵਾਰੀ ਜਿੱਦੀ ਬੰਦੇ ਅੜ ਜਾਂਦੇ ਹੁੰਦੇ ਆ, ਇਹਨਾਂ ਦਾ ਸ਼ੁਕਰਗੁਜ਼ਾਰ। ਪਰ ਨਾਲ ਮੈਂ ਅਰਜ਼ ਕਰਦਾ, ਪੰਜਾਬ ਦਾ ਨੌਜਵਾਨ ਅੱਜ ਅੱਗ ਵਿੱਚ ਹੈ, ਲਾਸ਼ਾਂ ਨਹੀਂ ਗਿਣੀਆਂ ਜਾ ਰਹੀਆਂ, ਫਰਕ ਨਹੀਂ ਪਿਆ। ਇਹ ਬੇਨਤੀ ਹੈ, ਮੰਗਣ ਵਾਸਤੇ ਨਹੀਂ ਕਹਿ ਰਿਹਾ, ਇਸ ਦਰ ਤੇ ਬਹਿ ਕੇ ਮੈਂ ਮੰਗ ਨਹੀਂ ਰਿਹਾ, ਮੰਗਾਂਗਾ ਗੁਰੂ ਕੋਲੋਂ। ਜ਼ਿੰਮੇਵਾਰੀ ਦਾ ਅਹਿਸਾਸ, ਪੰਜਾਬ ਦੀ ਜਵਾਨੀ ਬਚਾ ਲਈਏ। ਅਸੀਂ ਹਾਜ਼ਰ ਹਾਂ ਜਿੱਥੇ ਹੋਕਾ ਦੇਣਾ ਹੈ। ਜਿਹੜੇ ਉਜੜੇ ਹੋਏ ਘਰ ਨੇ ਨਾ, ਇੱਕ ਜੀ ਨਹੀਂ ਜਾਂਦਾ, ਟੱਬਰ ਉਜੜਦੇ ਆ। ਜੇ ਮੈਂ ਆਪਣੀ ਜ਼ਿੰਮੇਵਾਰੀ ਨਹੀਂ ਨਿਭਾਵਾਂਗਾ, ਹੋਕਾ ਨਹੀਂ ਦੇਵਾਂਗਾ, ਮੈਂ ਦੋਸ਼ੀ ਅਖਵਾਵਾਂਗਾ। ਮੈਂ ਕੌਮ ਦੇ ਪੈਸੇ ਤੋਂ ਆਪਣੇ ਟੱਬਰ ਨੂੰ ਪਾਲਾਂਗਾ, ਪਾਪੀ ਅਖਵਾਵਾਂਗਾ। ਇਸ ਲਈ ਅਸੀਂ ਸਾਰੇ ਸਿਰਫ ਜ਼ਿੰਮੇਵਾਰੀ ਦੇ ਅਹਿਸਾਸ ਵਜੋਂ ਕਹਿ ਰਹੇ ਹਾਂ। ਵਾਹਿਗੁਰੂ ਕਰੇ, ਪੂਰਾ ਕੋਈ ਵੀ ਨਹੀਂ ਹੁੰਦਾ, ਸਾਰੀ ਜ਼ਿੰਦਗੀ ਪੂਰੇ ਨਹੀਂ ਹੋ ਸਕਦੇ, ਅਧੂਰੇ ਹਾਂ। ਸਾਹਿਬ ਕਿਰਪਾ ਕਰੇ, ਆਪਣੇ ਚਰਨਾਂ ਨਾਲ ਜੋੜ ਕੇ ਉਹ ਕਿਰਪਾ ਕਰਦੇ ਤੇ ਗੱਲ ਵੱਖਰੀ ਹੈ। ਸਾਡੇ 'ਚ ਕਮੀਆਂ ਬਹੁਤ ਹੋਣਗੀਆਂ, ਪਰ ਜੇ ਅਸੀਂ ਆਪਣੀ ਜ਼ਿੰਮੇਵਾਰੀ ਵਾਲੇ ਪਾਸੇ ਮੂੰਹ ਕਰ ਲਈਏ ਤੇ ਸੱਚ ਜਾਣਿਓ, ਸੱਚ ਦੀ ਸ਼ਕਤੀ ਬੜੀ ਹੁੰਦੀ ਹੈ। ਫਿਰ ਗੁਰੂ ਵੀ ਸਿਰ ਤੇ ਹੱਥ ਰੱਖਦਾ। ਇਹੀ ਅਰਦਾਸ ਕਰੀਏ, ਡੋਲਨ ਤੇ ਰੱਖੋ ਪ੍ਰਭੂ, ਨਾਨਕ ਦੇਕਰ ਹੱਥ। ਤੁਸੀਂ ਸਾਰੇ ਆਏ ਹੋ, ਜਿੰਨੀ ਨਿਮਰਤਾ ਚਾਹੋਗੇ ਉਨੀਆਂ ਝੋਲੀਆਂ ਭਰ ਕੇ ਜਾਓਗੇ। ਇਹ ਸਾਹਿਬਜ਼ਾਦਿਆਂ ਦਾ ਦਰ ਹੈ, ਇੱਥੋਂ ਬਹੁਤ ਕੁਝ ਮਿਲਦਾ। ਅਸੀਂ ਸਾਰੇ ਗੁਰੂ ਦੇ ਮੰਗਤੇ ਆ, ਗੁਰੂ ਕੋਲੋਂ ਮੰਗੀਏ। ਭੁੱਲਾਂ ਬਖਸ਼ਣੀਆਂ, ਅਗਲੇ ਪੜਾਅ ਦੀ ਚਰਚਾ ਕੱਲ ਨੂੰ ਫੇਰ ਕਰ ਸਕੀਏ। ਅਸੀਸ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਮ ਰਾਮਕਲੀ ਮਹੱਲਾ ਤੀਜਾ। ਆਨੰਦ ਇੱਕ ਓੰਕਾਰ ਸਤਿਗੁਰ ਪ੍ਰਸਾਦ, ਆਨੰਦ ਭਇਆ ਮੇਰੀ ਮਾਏ। ਸਤਿਗੁਰ ਤਾਂ ਪਾਇਆ ਸਹਿਜ ਸੇਤੀ, ਰਾਗ ਰਤਨ ਪਰਵਾਰ ਪਰੀਆਂ। ਸ਼ਬਦੋ ਤਾਂ ਗਾਵੋ ਹਰੀ ਕੇਰਾ, ਕਹੈ ਨਾਨਕ ਆਨੰਦ ਹੋਆ। ਏ ਮਨ ਮੇਰਿਆ, ਹਰ ਨਾਲ ਰਹੋ ਤੂੰ ਮਨ ਮੇਰੇ। ਅੰਗੀਕਾਰ ਉਹ ਕਰੇ ਤੇਰਾ, ਸਭਨਾ ਗੱਲਾਂ ਸਮਰੱਥ ਸੁਆਮੀ। ਕਹੈ ਨਾਨਕ ਮਨ ਮੇਰੇ, ਸਾਚੇ ਸਾਹਿਬਾ। ਘਰ ਤਾਂ ਤੇਰਾ ਸਭ ਕਿਛ ਹੈ, ਸਦਾ ਸਿਫਤ ਸਲਾਹਾ ਤੇਰੀ। ਨਾਮ ਜਿਨ ਕੈ ਮਨ ਵਸਿਆ, ਕਹੈ ਨਾਨਕ ਸੱਚੇ ਸਾਹਿਬ। ਸਾਚਾ ਨਾਮ ਮੇਰਾ ਆਧਾਰੋ, ਕਰ ਸ਼ਾਂਤ ਸੁਖ ਮਨ ਆਏ ਵਸਿਆ। ਸਦਾ ਕੁਰਬਾਨ ਕੀਤਾ ਗੁਰ ਵਿਟੋਂ, ਕਹੈ ਨਾਨਕ ਸੁਣੋ ਸੰਤੋ। ਸਾਚਾ ਨਾਮ ਮੇਰਾ ਆਧਾਰੋ, ਵਾਜੇ ਪੰਚ ਸ਼ਬਦ ਤਿਤ ਘਰ ਸੁਭਾਗੈ। ਪੰਚ ਦੂਤ ਤੁਧ ਵਸ ਕੀਤੇ, ਧੁਰ ਕਰਮ ਪਾਇਆ ਤੁਧ ਜਿਨ ਕੋ। ਕਹੈ ਨਾਨਕ ਤੈ ਸੁਖ ਹੋਆ, ਆਨੰਦ ਸੁਣੋ ਵਡ ਭਾਗਿਓ। ਪਾਰ ਬ੍ਰਹਮ ਪ੍ਰਭ ਪਾਇਆ, ਦੁਖ ਰੋਗ ਸੰਤਾਪ ਉਤਰੇ। ਸੰਤ ਸਾਜਨ ਭਏ ਸਰਸੇ, ਸੁਣਤੇ ਪੁਨੀਤ ਕਹਤੇ ਪਵਿੱਤ। ਬਿਨਵੰਤ ਨਾਨਕ ਗੁਰ ਚਰਨ ਲਾਗੇ, ਸੁਣਤੇ ਪੁਨੀਤ ਕਹਤੇ ਪਵਿੱਤ। ਬਿਨਵੰਤ ਨਾਨਕ ਗੁਰ ਚਰਨ ਲਾਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੂੰ ਠਾਕੁਰ ਤੁਮ
ਸਗਲ ਸਮਗਰੀ ਤੁਮਰੈ ਸੂਤਰ ਤੁਮਰੀ ਗਤ ਮਿਤ ਤੁਮ ਹੀ ਜਾਨੀ ਸਦਾ ਕੁਰਬਾਨੀ। ਬੋਲੋ ਜੀ ਵਾਹਿਗੁਰੂ। ਇੱਕ ਓੰਕਾਰ। ਵਾਹਿਗੁਰੂ ਜੀ ਕੀ ਫਤਿਹ। ਸ਼੍ਰੀ ਭਗਉਤੀ ਜੀ ਸਹਾਏ। ਵਾਰ ਸ਼੍ਰੀ ਭਗਉਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ। ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸਾ ਹੋਈ ਸਹਾਇ। ਅਰਜਨ ਹਰਿ ਗੋਬਿੰਦ ਨਾਮ ਸਿਮਰਉ ਸ਼੍ਰੀ ਹਰਿ ਰਾਏ। ਸ਼੍ਰੀ ਹਰਿ ਕ੍ਰਿਸ਼ਨ ਧਿਆਈ ਹੈ ਜਿਸ ਡਿਠੈ ਸਭ ਦੁੱਖ ਜਾਏ। ਤੇਗ ਬਹਾਦਰ ਸਿਮਰਿਆ ਘਰ ਨੌ ਨਿਧ ਆਵੈ ਧਾਏ। ਸਭ ਥਾਈ ਹੋਏ ਸਹਾਇ। ਦਸਵਾਂ ਪਾਤਸ਼ਾਹ ਸਾਹਿਬ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਸਭ ਥਾਈ ਹੋਏ ਸਹਾਇ। ਦਸਾਂ ਪਾਤਸ਼ਾਹੀਆਂ ਕੀ ਜੋਤ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਕੇ ਪਾਠ ਦੀਦਾਰ ਦਾ ਧਿਆਨ ਧਰ ਕੇ ਬੋਲੋ ਜੀ। ਪੰਜਾਂ ਪਿਆਰਿਆਂ ਚੌਹਾਂ ਸਾਹਿਬਜ਼ਾਦਿਆਂ 40 ਮੁਕਤਿਆਂ ਹੱਠੀਆਂ ਜਪੀਆਂ ਤਪੀਆਂ ਜਨਾਬ ਜੀ ਦਾ ਨਾਮ ਜਪਿਆ। ਵੰਡ ਕੇ ਛਕਿਆ ਦੇਗ ਚਲਾਈ ਤੇਗ ਵਾਹੀ ਦੇਖ ਕੇ ਅੰਡਿਟ ਕੀਤਾ। ਤਿੰਨਾਂ ਪਿਆਰਿਆਂ ਸਚਿਆਰਿਆਂ ਸਿਦਕਵਾਨਾਂ ਜੀ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਸਾਹਿਬ ਬੋਲੋ ਜੀ। ਜਿਨ੍ਹਾਂ ਸਿੰਘਾਂ ਸਿੰਘਣੀਆਂ ਧਰਮ ਹੇਤ ਸੀਸ ਦਿੱਤੇ ਬੰਦ ਬੰਦ ਕਟਵਾਏ। ਖੋਪਰੀਆਂ ਲੋਹਾਈਆਂ ਚਰਖੀਆਂ ਤੇ ਚੜਿਆਰਿਆਂ ਨਾਲ ਚਰਾਏ ਗਏ। ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ ਧਰਮ ਨਹੀਂ ਹਾਰਿਆ। ਸਿੱਖੀ ਕੇਸਾਂ ਸਵਾਸਾਂ ਨਾਲ ਨਿਭਾਈ। ਤਿਨਾਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਸਾਹਿਬ ਬੋਲੋ ਜੀ। ਪੰਜਾਂ ਤਖਤਾਂ ਸਰਬੱਤ ਗੁਰਦੁਆਰਿਆਂ ਦਾ ਧਿਆਨ ਧਰ ਕੇ ਖਾਲਸਾ ਜੀ ਸਾਹਿਬ ਬੋਲੋ ਜੀ। ਪ੍ਰਥਮੈ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ। ਸਰਬੱਤ ਖਾਲਸਾ ਜੀ ਕੋ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਚਿਤ ਆਵੈ ਚਿਤ ਆਵਨ ਕਾ ਸਦਕਾ ਸਰਬ ਸੁਖ ਹੋਏ। ਜਹਾਂ ਜਹਾਂ ਖਾਲਸਾ ਜੀ ਸਾਹਿਬ ਤਹਾਂ ਤਹਾਂ ਰੱਛਿਆ ਰਿਆਇਤ। ਦੇਗ ਤੇਗ ਫਤਿਹ ਬਿਰਦ ਕੀ ਪੈਜ ਪੰਥ ਕੀ ਜੀਤ ਸ੍ਰੀ ਸਾਹਿਬ ਜੀ ਸਹਾਏ। ਖਾਲਸੇ ਜੀ ਕੇ ਬੋਲ ਬਾਲੇ ਬੋਲੋ ਜੀ। ਸਿੱਖਾਂ ਨੂੰ ਸਿੱਖੀ ਦਾਨ ਕੇਸ ਦਾਨ ਰਹਿਤ ਦਾਨ ਬਬੇਕ ਦਾਨ ਵਿਸਾਹ ਦਾਨ ਭਰੋਸਾ ਦਾਨ ਦਾਨਾ ਸਿਰ ਦਾਨ ਨਾਮ ਦਾਨ। ਸ਼੍ਰੀ ਅੰਮ੍ਰਿਤਸਰ ਜੀ ਕੇ ਇਸ਼ਨਾਨ। ਚੌਂਕੀਆਂ ਝੰਡੇ ਬੁੰਗੇ ਜੁਗੋ ਜੁਗੇ ਅਟਲ। ਸਦਾ ਧਰਮ ਕਾ ਜੈਕਾਰ ਖਾਲਸਾ ਜੀ ਸਾਹਿਬ ਬੋਲੋ ਜੀ। ਆਪ ਜੀ ਦੇ ਸਿੱਖਾਂ ਦਾ ਮਨ ਨੀਵਾਂ ਮਤ ਉੱਚੀ ਮਤ ਦੇ ਰਾਖੇ ਆਪ ਵਾਹਿਗੁਰੂ। ਹੇ ਅਕਾਲ ਪੁਰਖ ਆਪਣੇ ਪੰਥ ਦੇ ਸਦਾ ਸਹਾਈ ਦਾਤਾਰ ਜੀਓ। ਸ਼੍ਰੀ ਨਨਕਾਣਾ ਸਾਹਿਬ ਤੇ ਹੋਰ ਗੁਰਦੁਆਰਿਆਂ ਗੁਰਧਾਮਾਂ ਦੇ ਜਿਨ੍ਹਾਂ ਤੋਂ ਪੰਥ ਖਾਲਸਾ ਜੀ ਨੂੰ ਵਿਛੋੜਿਆ ਗਿਆ। ਖੁੱਲੇ ਦਿਦਾਰੇ ਸੇਵਾ ਸੰਭਾਲ ਦਾ ਦਾਨ ਪਿਆਰੇ ਖਾਲਸਾ ਜੀ ਨੂੰ ਬਖਸ਼ੋ। ਹੇ ਨਿਮਾਣਿਆਂ ਦੇ ਮਾਣ ਨਿਤਾਣਿਆਂ ਦੇ ਤਾਣ ਨਿਓਟਿਆਂ ਦੀ ਓਟ ਸੱਚੇ ਪਿਤਾ ਵਾਹਿਗੁਰੂ ਜੀ ਆਪ ਜੀ ਕੇ ਹਜ਼ੂਰ ਅਰਦਾਸ ਬੇਨਤੀ ਹੈ। ਧੰਨ ਧੰਨ ਬਾਬਾ ਜ਼ੋਰਾਵਰ ਸਿੰਘ ਜੀ। ਧੰਨ ਧੰਨ ਬਾਬਾ ਫਤਿਹ ਸਿੰਘ ਜੀ। ਧੰਨ ਧੰਨ ਮਾਤ ਗੁਜਰ ਕੌਰ ਜੀ ਦੇ ਮਹਾਨ ਸ਼ਹੀਦੀ ਅਸਥਾਨ ਤੇ ਕਾਦਰੇ ਹਰ ਕਾਰ ਗੁਰੂ ਗੋਬਿੰਦ ਸਿੰਘ ਬੇਕਸਾਰਾਂ ਯਾਰ ਗੁਰੂ ਗੋਬਿੰਦ ਸਿੰਘ। ਹੱਕ ਹੱਕ ਆਂਦੇਸ ਗੁਰੂ ਗੋਬਿੰਦ ਸਿੰਘ। ਬਾਦਸ਼ਾਹ ਦਰਵੇਸ਼ ਗੁਰੂ ਗੋਬਿੰਦ ਸਿੰਘ। ਕਲਗੀਧਰ ਪਾਤਸ਼ਾਹ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਫਰਜ਼ੰਦ। ਮਾਤਾ ਜੀਤੋ ਜੀ ਦੇ ਲਾਲ ਧੰਨ ਬਾਬਾ ਜ਼ੋਰਾਵਰ ਸਿੰਘ ਜੀ। ਧੰਨ ਬਾਬਾ ਫਤਿਹ ਸਿੰਘ ਪੂਜਨੀਕ ਮਾਤਾ ਮਾਤ ਗੁਜਰ ਕੌਰ ਜੀ। ਦਾਤਾਰ ਪਾਤਸ਼ਾਹ ਜੀਓ। ਸਰਹੰਦ ਦੀ ਧਰਤੀ ਉੱਤੇ ਫਤਿਹਗੜ੍ਹ ਸਾਹਿਬ ਠੰਡੇ ਬੁਰਜ ਵਿੱਚ ਕੈਦ ਹੋਏ। ਅੱਜ ਦੂਸਰੇ ਦਿਨ ਸਭਾ ਦਾ ਦਿਹਾੜਾ
ਆਪ ਜੀ ਦੇ ਲਾਲਾਂ ਨੂੰ ਜ਼ਾਲਮ ਹਕੂਮਤ ਨੇ ਸਭਾ ਵਿੱਚ ਪੇਸ਼ ਕੀਤਾ, ਧਰਮ ਨਹੀਂ ਹਾਰਿਆ, ਸਿੱਖੀ ਕੇਸਾਂ ਸਵਾਸਾਂ ਨਾਲ ਨਿਭਾਈ, ਸ਼ਹੀਦੀਆਂ ਪ੍ਰਾਪਤ ਕੀਤੀਆਂ। ਸਮੁੱਚਾ ਖਾਲਸਾ ਪੰਥ ਆਪ ਜੀ ਦੇ ਲਾਲਾਂ ਦੀ ਪੂਜਨੀਕ ਮਾਤਾ ਦੀ ਸ਼ਹੀਦੀ ਨੂੰ ਨਮਸਕਾਰ ਕਰਦਾ ਹਾਜ਼ਰੀਆਂ ਭਰ ਰਿਹਾ। ਅੱਜ ਦੂਜੇ ਦਿਨ ਦੇ ਦੀਵਾਨ ਸੱਜੇ ਪਾਤਸ਼ਾਹ ਸਭ ਦੀ ਹਾਜ਼ਰੀ ਦਰ ਪ੍ਰਵਾਨ ਕਰਨੀ, ਸਭ ਦੀ ਤਿਲ ਫੁੱਲ ਭੇਟਾ ਦਰ ਪ੍ਰਵਾਨ ਕਰਨੀ, ਦਰੋਂ ਘਰੋਂ ਸਿੱਖੀ ਸਿਦਕ ਨਾਮ ਦੀ ਦਾਤ ਬਖਸ਼ਣੀ। ਗੁਰਸਿੱਖਾਂ ਨੇ ਤਨ ਮਨ ਧਨ ਕਰਕੇ ਸੇਵਾਵਾਂ ਕੀਤੀਆਂ, ਕਰ ਰਹੇ ਹਨ। ਮਹਾਰਾਜ ਬਲ ਬਖਸ਼ਣਾ, ਨਿਰਵਿਘਨਤਾ ਸਹਿਤ ਸੇਵਾਵਾਂ ਲੈਣੀਆਂ। ਸਤਿਗੁਰ ਜੀ ਭੈ ਭਾਵਨੀ ਅਦਬ ਸਤਕਾਰ ਬਖਸ਼ਣਾ। ਮਹਾਰਾਜ ਰਹਿੰਦੇ ਸਮਾਗਮ ਆਪ ਸਿਰ ਤੇ ਹੱਥ ਰੱਖ ਕੇ ਚੜ੍ਹਦੀ ਕਲਾ ਚ ਸੰਪੰਨ ਕਰਾਉਣੇ, ਪੰਥ ਦੀ ਬੌੜੀ ਕਰਨੀ, ਏਕਤਾ ਇਤਫਾਕ ਦੀ ਦਾਤ ਬਖਸ਼ਣੀ। ਸਤਿਗੁਰ ਜੀਓ ਆਪ ਜੀ ਕੇ ਹਜ਼ੂਰ ਆਸਾ ਜੀ ਕੀ ਵਾਰ ਦੇ ਕੀਰਤਨ, ਇਤਿਹਾਸ ਦੀ ਪੜਾਦਾਰ ਵਿਚਾਰ, 6 ਪੌੜੀਆਂ ਆਨੰਦ ਸਾਹਿਬ ਜੀ ਕੀ ਅਰਦਾਸ, ਅੱਖਰ ਵਾਧਾ ਘਾਟਾ ਭੁੱਲ ਚੁੱਕ ਮੁਆਫ ਕਰਨੀ, ਅੱਗੇ ਵਾਸਤੇ ਸੁਮਤ ਬਖਸ਼ਣੀ। ਬਖਸ਼ੀਆਂ ਦਾਤਾਂ ਵਿੱਚੋਂ ਪਵਿੱਤਰ ਕੜਾ ਪ੍ਰਸ਼ਾਦ ਜੀ ਕੀ ਦੇਗ ਦਰ ਹਾਜ਼ਰ ਹੈ। ਦਰ ਪ੍ਰਵਾਨ ਹੋਵੇ, ਪ੍ਰਵਾਨਤ ਪ੍ਰਸ਼ਾਦ ਸੰਗਤ ਵਿੱਚ ਵਰਤੇ। ਕਰੋ ਕਿਰਪਾ ਇਲਾਹੀ ਹੁਕਮ ਬਖਸ਼ ਕੇ ਅਸੀਸਾਂ ਦਿਓ। ਸੁਖ ਹੋਵੇ ਨਾਮ ਚਿਤ ਆਵੈ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਗਿਆ ਭਈ ਅਕਾਲ ਕੇ, ਸਭ ਸਿੱਖਣ ਕੋ ਹੁਕਮ ਹੈ। ਗੁਰੂ ਗ੍ਰੰਥ ਜੀ ਮਾਨਿਓ, ਜੋ ਪ੍ਰਭ ਕੋ ਮਿਲ ਬੋਚ ਹੈ। ਰਾਜ ਕਰੇਗਾ ਖਾਲਸਾ, ਖੁਆਰ ਹੋਏ ਸਭ ਮਿਲेंगे, ਖੁਆਰ ਹੋਏ ਸਭ ਮਿਲेंगे। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਸਾਹਿਬ ਜੀ। ਕਬੀਰ ਮਰਤਾ ਮਰਤਾ ਜਗ ਮੂਆ, ਮਰ ਭੀ ਨਾ ਜਾਣਿਆ ਕੋਏ। ਐਸੇ ਮਰਨੇ ਜੋ ਮਰੈ, ਬਾਹਰ ਨਾ ਮਰਨਾ ਹੋਏ। ਸੁਖ ਟਲ ਗੁਰ ਸੇਵੀਐ, ਅਹਨਿਸ ਸਹਿਜ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ। ਹੋਵੈ ਸਿਫਤ ਖਸਮ ਦੇ, ਨੂਰ ਅਰਸੋਂ। ਤੁਧ ਡਿਠੇ ਸੱਚੇ ਪਾਤਸ਼ਾਹ, ਮਲ ਜਨਮ ਜਨਮ ਦੇ। ਸੱਜਣ ਸੱਚਾ ਪਾਤਸ਼ਾਹ, ਸਿਰ ਸ਼ਾਹ ਦੈ। ਜਿਸ ਪਾਸ ਬੈਠਿਆ ਸੋਹੀਐ, ਸਭਨਾ ਦਾ ਵੇ। ਵਾਹਿਗੁਰੂ ਸਾਹਿਬ ਜੀ। ਰਾਗ ਧਨਾਸਰੀ, ਬਾਣੀ ਭਗਤ ਕਬੀਰ ਜੀ ਕੀ। ਇਕ ਓੰਕਾਰ ਸਤਿਗੁਰ ਪ੍ਰਸਾਦ। ਸਨਕ ਸਨੰਦ ਮਹੇਸ਼ ਸਮਾਨਾ, ਸੇਖ ਨਾਗ ਤੇਰੋ ਮਰਮ ਨਾ ਜਾਨਾ। ਸਨਕ ਸਨੰਦ ਮਹੇਸ਼ ਸਮਾਨਾ, ਸੇਖ ਨਾਗ ਤੇਰੋ ਮਰਮ ਨਾ ਜਾਨਾ। ਸੰਤ ਸੰਗਤ
RAM हृदय बसाई रहाओ। हनुमान सर गरुड़ समाना सुरपत नरपत नहीं गुण जाना। चार वेद अर सिमरत पुराना कमला पत कबला नहीं जाना। कह कबीर सो भर मैं नाही पग लग राम रह सरनाही। कह कबीर सो पर मैं नाही पग लग राम रह सरनाही। वाहिगुरु जी का खालसा वाहिगुरु जी की फतेह। गुरु साहिब जी जो तो प्रेम खिलन का चाओ सिर तर तली गली मेरी आओ। इत मार्ग पैर तरी जय सिर दी जय कान न की जय। कबीर मरता मरता जग मुआ मर भी न जाने कोई। ऐसी मरनी जो मरे बहुर न मरना हो। निमाणियों के मां निताणियों के तां नेवटियां की ओट ने आसरों का आसरा। धन धन श्री गुरु ग्रंथ साहिब जियो महाराज। आनंद गुणे निधान गुरु गरीब निवाज गरीब निवाज गरीब निवाज।
मेरी अभय बिनती सुन लीजै। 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 हे रब हे सस हे करुणानिध। हे रब हे सस हे करुणानिध। मेरी अभय बिनती सुन लीजै। मेरी अभय बिनती सुन लीजै। मेरी अभय बिनती सुन लीजै। और न मांगत हो तुम ते कछ। और न मांगत हो तुम ते कछ। और न मांगत और न मांगत हो तुम ते कछ। हो तुम ते कछ। और न मांगत हो तुम ते कछ। चागत गो चित में सोई कीजै। चागत गो चित में सोई कीजै। मेरी अभय बिनती सुन लीजै। मेरी अभय बिनती सुन लीजै। मेरी अभय बिनती सुन लीजै। हे रब हे सस हे करुणानिध। हे रब हे सस हे करुणानिध। मेरी अभय बिनती सुन लीजै। मेरी अभय बिनती सुन लीजै। अस्त्रन स्यों अत हीरण पीतर। अस्त्रन स्यों अत हीरण पीतर। जूझ मरो तो साच पतीजै। जूझ मरो तो साच पतीजै। मेरी अभय बिनती सुन लीजै। मेरी अभय बिनती सुन लीजै। मेरी अभय बिनती सुन लीजै। हे रब हे सस हे करुणानिध। हे रब हे सस हे करुणानिध। मेरी अभय बिनती सुन लीजै। मेरी अभय बिनती
ਮੇਰੀ ਅਬੈ ਬੇਨਤੀ ਸੁਣ ਲੀਜੈ। ਸੰਤ ਸਹਾਇ ਸਦਾ ਜਗ ਮਾਏ, ਸੰਤ ਸਹਾਇ ਸੰਤ ਸਹਾਇ ਸਦਾ ਸੰਤ ਸਦਾ ਜਗ ਮਾਏ ਸਹਾਇ, ਸਦਾ ਜਗ ਮਾਏ। ਕਿਰਪਾ ਕਰ ਸਿਆਮ ਇਹ ਬਰ ਦੀਜੈ। ਕਿਰਪਾ ਕਰ ਸਿਆਮ ਇਹ ਬਰ ਦੀਜੈ। ਮੇਰੀ ਅਬੈ ਬਿਨਤੀ ਸੁਣ ਲੀਜੈ। ਮੇਰੀ ਅਬੈ ਬਿਨਤੀ ਸੁਣ ਲੀਜੈ। ਅਬ ਹੈ ਸਸ ਹੈ ਕਰਨਾ ਨਿਤ, हे रब हे सस हे करना नित। मेरी अबे बिनती सुन लीजै। मेरी अबे मेरी अबे मेरी अबे बिनती सुन लीजै। ਆਪੇ ਸਾਜੇ ਆਪੇ ਰੰਗੇ, ਆਪੇ ਨਦਰ ਕਰੇ, ਆਪੇ ਨਦਰ ਕਰੇ। ਆਪੇ ਸਾਜੇ ਆਪੇ ਰੰਗੇ, ਆਪੇ ਨਦਰ ਕਰੇ, ਆਪੇ ਨਦਰ ਕਰੇ, ਆਪੇ ਨਦਰ ਕਰੇ, ਆਪੇ ਨਦਰ ਕਰੇ। आपे नदर करे, आपे नदर करे, आपे साजे आपे रंगे, आपे नदर करे, आपे नदर करे। आपे साजे आपे रंगे, आपे नदर करे, आपे नदर करे। ਇਹੋ ਤਨ ਮਾਇਆ ਪਾਇਆ ਪਿਆਰੇ, ਇਹੋ ਤਨ ਮਾਇਆ ਪਾਇਆ ਪਿਆਰੇ, ਲਿਤੜਾ ਲਾਭ ਰੰਗਾਏ, ਲੀਤੜਾ ਲਾਭ ਰੰਗਾਏ। ਮੇਰੇ ਕੰਤ ਨਾ
ਆਵੇ ਤੋਲੜਾ ਪਿਆਰੇ ਮੇਰੇ ਕੰਤ ਨ ਪਾਵੇ ਚੋਲੜਾ ਪਿਆਰੇ ਕਿਉਂ ਤਨ ਸੇ ਜੈ ਜਾਏ ਕਿਉਂ ਤਨ ਸੇ ਜੈ ਜਾਏ ਆਪੇ ਸਾਜੇ ਆਪੇ ਰੰਗੇ ਆਪੇ ਨਦਰ ਕਰੇ ਆਪੇ ਨਦਰ ਕਰੇ ਆਪੇ ਸਾਜੇ ਆਪੇ ਰੰਗੇ ਆਪੇ ਨਦਰ ਕਰੇ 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 ਆਪੇ ਸਾਜੇ ਆਪੇ ਰੰਗੇ ਆਪੇ ਨਦਰ ਕਰੇ ਆਪੇ ਨਦਰ ਕਰੇ ਆਪੇ ਸਾਜੇ ਆਪੇ ਰੰਗੇ ਆਪੇ ਨਦਰ ਕਰੇ ਆਪੇ ਨਦਰ ਕਰੇ ਹੋਂ ਕੁਰਬਾਨ ਜਾਓ ਮਿਹਰਬਾਨਾ ਹੋਂ ਕੁਰਬਾਨ ਜਾਓ ਮਿਹਰਬਾਨਾ ਹੋਂ ਕੁਰਬਾਨ ਜਾਓ ਹੋਂ ਕੁਰਬਾਨ ਜਾਓ ਹੋਂ ਕੁਰਬਾਨ ਜਾਓ ਤਿਨਾ ਕੇ ਹੋਂ ਕੁਰਬਾਨ ਜਾਓ ਤਿਨਾ ਕੇ ਲੈਣ ਜੋ ਤੇਰਾ ਨਾਮ ਲੈਣ ਜੋ ਤੇਰਾ ਨਾਮ ਤਿਨਾ ਕੇ ਲੈਣ ਜੋ ਤੇਰਾ ਨਾਮ ਤਿਨਾ ਕੇ ਹੁਣ ਸਦ ਕੁਰਬਾਨ ਜਾਓ ਹੁਣ ਸਦ ਕੁਰਬਾਨ ਜਾਓ ਆਪੇ ਸਾਜੇ ਆਪੇ ਰੰਗੇ ਆਪੇ ਨਦਰ ਕਰੇ ਆਪੇ ਨਦਰ ਕਰੇ ਆਪੇ ਸਾਜੇ ਆਪੇ ਰੰਗੇ ਆਪੇ ਨਦਰ ਕਰੇ ਆਪੇ ਨਦਰ
नदर करे, आपे नदर करे, आपे नदर करे। आपे नदर करे, आपे नदर करे, आपे साजे, आपे रंगे, आपे नदर करे, आपे नदर करे, आपे साजे, आपे रंगे, आपे नदर करे, आपे नदर करे। जेठिए प्यारे, काया रंगण जेठिए प्यारे, पाइए नाम जीत, पाइए नाम जीत, रंगण वाला जे रंगे साहेब, रंगण वाला जे रंगे साहेब, ऐसा रंग ना डीठ, ऐसा रंग ना डीठ, आपे साजे, आपे रंगे, आपे नदर करे, आपे नदर करे, आपे साजे, आपे रंगे, आपे नदर करे, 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 आपे साजे, आपे रंगे, आपे नदर करे, आपे नदर करे, आपे साजे, आपे रंगे, आपे नदर करे, आपे नदर करे। जिनके चोले रतड़े प्यारे, जिनके चोले रतड़े प्यार, रतड़े प्यारे प्यारे,
ਕੇ ਚੋਲੇ ਰਤੜੇ ਪਿਆਰੇ ਕੰਤ ਤਿਨਾ ਕੇ ਪਾਸ ਜਿਨਕੇ ਚੋਲੇ ਚੋਲੇ जिनके चोले रतड़े प्यारे जिनके चोले रतड़े प्यारे कंत तिना के पास कंत तिना के पास धूड़ तिना की जे मिले जी धूड़ तिना की जे मिले जी कहो नानक की अरदास कहो नानक की अरदास आपे साजे आपे रंगे आपे नगर करे आपे नगर करे आपे साजे आपे रंगे आपे नदर करे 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 आपे साजे आपे रंगे आपे नदर करे आपे नदर करे आपे साजे आपे रंगे आपे नदर करे आपे नदर करे नानक कामण कंत भावे नानक कामण कंत भावे आपे ही रावे आपे ही रावे आपे साजे आपे रंगे आपे नदर करे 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 आपे साजे आपे रंगे आपे नदर करे आपे नदर करे आपे नदर करे
गुर परस हम लो मिल कंचन होया राम। गुर परस हम लो मिल कंचन होया राम। ज्योति ज्योत मिलाए काया गढ़ सो गया राम। ज्योति ज्योत मिलाए काया गढ़ सो गया राम। गुर परस हम लो मिल कंचन होया राम। गुर परस हम लो मिल कंचन होया राम। काया गढ़ सोहिया मेरे प्रभ मोहिया क्यों सास गिरास बिसारी है। काया गढ़ सोहिया मेरे प्रभ मोहिया क्यों सास गिरास विसारी है। अदिष्ट अगोचर पकड़िया गुर शब्दी हों सतगुर कै बलिहारी है। अदिष्ट अगोचर पकड़िया गुर शब्दी ओ सतगुर कै बलिहारी है। गुर परस हम लो मिल कंचन होया राम। गुर परस हम लो मिल कंचन होया राम। ज्योति ज्योत मिलाए काया गढ़ सोहिया राम। ज्योति ज्योत मिलाए काया गढ़ सोहिया राम। गुर परस हम लो मिल कंचन होया राम। गुर परस हम लो मिल कंचन होया राम। सतगुर आगे शीस पेट देओ जो सतगुर साचे पावे। शीस पेट देओ सतगुर आगे शीस भेट देओ। शीस भेट देओ शीस भेट देओ।
ਭੇਟ ਦੇਓ ਜੇ ਸਤਿਗੁਰ ਸਾਚੈ ਪਾਵੈ। ਆਪੇ ਦਇਆ ਕਰੋ ਪ੍ਰਭ ਦਾਤੇ ਨਾਨਕ ਅੰਤ ਸਮਾਵੈ। ਆਪੇ ਦਇਆ ਕਰੋ ਪ੍ਰਭ ਦਾਤੇ ਨਾਨਕ ਅੰਕ ਸਮਾਵੈ। ਗੁਰ ਪਰਸ ਹਮ ਲੋ ਮਿਲ ਕੰਚਨ ਹੋਇਆ ਰਾਮ। ਗੁਰ ਪਰਸ ਹਮ ਲੋ ਮਿਲ ਕੰਚਨ ਹੋਇਆ ਰਾਮ। ਜੋਤੀ ਜੋਤ ਮਿਲਾਏ ਜੋਤੀ ਜੋਤ ਮਿਲਾਏ ਕਾਇਆ ਗੜ ਸੋਹਿਆ ਰਾਮ। ਕਾਇਆ ਗੜ ਸੋਹਿਆ ਰਾਮ। ਗੁਰ ਪਰਸ ਹਮ ਲੋ ਮਿਲ ਕੰਚਨ ਹੋਇਆ ਰਾਮ। ਗੁਰ ਪਰਸ ਹਮ ਲੋ ਮਿਲ ਕੰਚਨ ਹੋਇਆ ਰਾਮ। ਮਿਲ ਕੰਚਨ ਹੋਇਆ ਰਾਮ। ਮਿਲ ਕੰਚਨ ਹੋਇਆ ਰਾਮ। ਮਿਲ ਕੰਚਨ ਹੋਇਆ ਰਾਮ। ਡਗਮਗ ਛਾੜ ਰੇ ਮਨ ਬੋਰਾ। ਡਗਮਗ ਛਾੜ ਰੇ ਡਗਮਗ ਛਾੜ ਰੇ ਮਨ ਬੋਰਾ। ਡਗਮਗ ਛਾੜ ਰੇ ਡਗਮਗ ਛਾੜ ਰੇ ਮਨ ਬੋਰਾ। ਡਗਮਗ ਛਾੜ ਰੇ ਅਬ ਤੋ ਜਰੇ ਮਰੇ ਸਿੱਧ ਪਾਈਐ। ਅਬ ਤੋ ਜਰੇ ਮਰੇ ਸਿੱਧ ਪਾਈਐ ਲੀਨੋ ਹਾਥ ਸਦੋਰਾ। ਡਗਮਗ ਛਾੜ ਰੇ ਮਨ ਬੋਰਾ। ਡਗਮਗ ਛਾੜ ਰੇ ਡਗਮਗ ਛਾੜ ਰੇ ਮਨ ਬੋਰਾ। ਡਗਮਗ ਛਾੜ ਰੇ ਅਬ ਤੋ ਜਰੇ ਮਰੇ ਸਿੱਧ ਪਾਈਐ। ਅਬ ਤੋ ਜਰੇ ਮਰੇ ਸਿੱਧ ਪਾਈਐ ਲੀਨੋ ਹਾਥ ਸਦੋਰਾ। ਡਗਮਗ ਛਾੜ ਰੇ ਮਨ ਬੋਰਾ। ਡਗਮਗ ਛਾੜ ਰੇ ਡਗਮਗ ਛਾੜ ਰੇ ਮਨ ਬੋਰਾ। ਡਗਮਗ ਛਾੜ ਰੇ ਮਨ ਰੇ ਛਾਟੋ ਬ੍ਰਹਮ ਪ੍ਰਗਟ ਹੋਏ ਨਾਚੋ। ਮਨ ਰੇ ਛਾਟੋ
छाटो ब्रह्म प्रगट होए नाचो या माया के डांडे या माया के डांडे या माया के डांडे या माया के डांडे सूर के सन्मुख रण ते डर पै सूर के सन्मुख रण ते डर पै सती के साचे पांडे सती के साचे पांडे सती के साचे पांडे सती के साचे पांडे अब तो जरे मरे सिद्ध पाइए अब तो जरे मरे सिद्ध पाइए लीनो हाथ से दौरा डगमग छाड़ रे मन बोरा डगमग छाड़ रे डगमग छाड़ रे मन बोरा डगमग छाड़ रे काम क्रोध माया के लीने काम क्रोध माया के लीने या विद जगत विगूता या विद जगत विगूता या विद जगत विगूता या विद जगत विगूता कह कबीर राजा राम न छोड़ो कह कबीर राजा राम न छोड़ो सगल ऊंचते ऊंचा सगल ऊंचते ऊंचा सगल ऊंचते ऊंचा सगल ऊंचते ऊंचा अब तो जरे मरे सिद्ध पाइए अब तो जरे मरे सिद्ध पाइए लीनो हाथ से दौरा डगमग छाड़ रे मन बोरा डगमग छाड़ रे डगमग छाड़ रे मन बोरा डगमग छाड़ रे अब तो जरे मरे सिद्ध पाइए अब तो जरे मरे सिद्ध पाइए लीनो हाथ से दौरा डगमग छाड़ रे मन बोरा डगमग छाड़ रे डगमग छाड़ रे मन बोरा डगमग छाड़ रे मन रे छाड़ो ब्रह्म प्रगट होए नाचो मन रे छाटो ब्रह्म प्रगट होए नाचो या माया के डांडे या माया के डांडे
क्या माया के डांडे, क्या माया के डांडे, सूर के सन्मुख रण ते डर पै। सूर के सन्मुख रण ते डर पै। सती के साचे पांडे, सती के साचे पांडे, सती के साचे पांडे, सती के साचे पांडे। अब तो जरे मरे सिद्ध पाइए, अब तो जरे मरे सिद्ध पाइए। तीनों हाथ से गोरा डगमग छाड़ रे मन बोरा, डगमग छाड़ रे, डगमग छाड़ रे मन बोरा, डगमग छाड़ रे, डगमग छाड़ रे, डगमग छाड़ रे। प्राण के बचैया, दूध पूत के दबैया। प्राण के बचैया, दूध पूत के दबैया। प्राण के बचैया, दूध पूत के दबैया। रोग सोग के मिटैया, की दो मानी महामान हो। रोग सोग के मिटैया, की दो मानी महामान हो, मानी महामान हो। प्राण के बचैया, दूध पूत के दबैया। प्राण के बचैया, दूध पूत के दबैया। निर्जुर निरूप हो के सुंदर स्वरूप हो। निर्जुर निरूप हो के सुंदर स्वरूप हो। के पूपन के पूप हो के दाता महादान हो। के पूपन के पूप हो के दाता महादान हो, दाता महादान हो। प्राण के बचैया, दूध पूत के दबैया। प्राण के बचैया, दूध पूत के दबैया। रोग सोग के मिटैया, की तू मानी महामान हो। रोग सोग के मिटैया, की तू मानी महामान हो, मानी महामान हो। प्राण के बचैया, दूध पूत के दबैया। प्राण के बचैया, दूध पूत के दबैया। विद्या के विचार हो के अद्वै अवतार हो। विद्या के विचार हो के अद्वै अवतार हो। के सिद्धता की सूरत हो के शुद्धता की शान हो। सिद्धता की सूरत हो के शुद्धता की शान हो, शुद्धता की शान हो। प्राण के बचैया, दूध पूत के दबैया। प्राण के बचैया, दूध पूत के दबैया।
रोग सोग के मिटैया की दो मानी महामान हो। रोग सोग के मिटैया की दो मानी महामान हो। मानी महामान हो। प्राण के बचैया पूत पूत के दबैया। प्राण के बचैया पूत पूत के दबैया। जो बन के जाल हो के काल हूं के काल हो। जो बन के जाल हो के काल हूं के काल हो। के शत्रन के सूल हो के मित्रन के प्राण हो। के शत्रन के सूल हो के मित्रन के प्राण हो। मित्रन के प्राण हो। प्राण के बचैया पूत पूत के दबैया। प्राण के बचैया पूत पूत के दबैया। रोग सोग के मिटैया की दो मानी महामान हो। रोग सोग के मिटैया की दो मानी महामान हो। मानी महामान हो। प्राण के बचैया पूत पूत के दबैया। प्राण के बचैया पूत पूत के दबैया। रोग सोग के मिटैया की दो मानी महामान हो। रोग सोग के मिटैया की दो मानी महामान हो। मानी महामान हो। प्राण के बचैया पूत पूत के दबैया। प्राण के बचैया पूत पूत के दबैया। दूध पूत के दबैया। दूध पूत के दबैया। ਵੱਡਾ ਤੇਰਾ ਦਰਬਾਰ ਸੱਚਾ ਤੁਧ ਤਖਤ ਸਿਰਸਾ ਪਾਤਸ਼ਾਹੋ। ਨਿਹਚਲ ਚੋਰ ਛੱਤ ਪੌੜੀ ਵੱਡੀ ਵੱਡਾ ਬਾਰ ਤੇਰਾ ਮਰਤਬਾ। ਰੰਗ ਬਰੰਗ ਨੇ ਕਰਨ ਜਪਨ ਕਰਤਬਾ। ਜੀਆਂ ਅੰਦਰ ਜੀਓ ਸਭ ਕੇ ਜਾਣ ਲਾ। ਸਭ ਕੁਛ ਤੇਰੇ ਵਾਸਤੇ ਤੇਰਾ ਕਰ ਭਲਾ। ਤੇਰੇ ਕਰ ਆਨੰਦ ਵਧਾਈ ਤੁਧ ਕਰ ਮਾਣ ਮਤਾ ਤੇਜ ਆਪਣਾ ਆਪ ਜਾ। ਸਰਬ ਕਲਾ ਭਰਪੂਰ ਦਿਸੈ ਜਤ ਕਥਾ। ਨਾਨਕ ਦਾਸ ਸੰਦਾਸ ਤੁਧ ਆਗੈ ਬਿਨਵਤਾ। ਤੇਰਾ ਜੀ ਤੇਰਾ ਨਾਮ ਸਤ ਹੈ ਵਾਹਿਗੁਰੂ। ਪੌੜੀ ਵੱਡੀ ਵੱਡਾ ਪਾਰ ਤੇਰਾ ਮਰਤਬਾ। ਰੰਗ ਪ੍ਰੰਗ ਨੇਕ ਨਾ ਜਾਪਨ ਕਰਤਬਾ। ਜੀਆਂ ਅੰਦਰ ਜੀਉ ਸਭ ਕਿਸ ਜਾਣ ਲਾ। ਸਭ ਕਿਸ ਤੇਰਾ ਵਸ ਤੇਰਾ ਕਰ ਭਲਾ। ਤੇਰਾ ਕਰ ਆਨੰਦ ਵਧਾਈ ਤੁਧ ਕਰ। ਮਾਨ ਮਹੱਤਾ ਤੇਜ ਆਪਣਾ ਆਪ ਜਰ। ਸਰਬ ਕਲਾ ਭਰਪੂਰ ਦਿਸੈ ਜਤ ਕਥਾ। ਨਾਨਕ ਦਾਸਨ ਦਾਸ ਤੁਧ ਆਗੈ ਬਿਨਵਤਾ। ਸ਼ਲੋਕ ਪਵਨ ਗੁਰੂ ਪਾਣੀ ਪਿਤਾ ਮਾਤਾ ਤਰਤ ਮਹਤ। ਦਿਵਸ ਰਾਤ ਦੋਇ ਦਾਈ ਦਾਇਆ। ਖਿਲੇ ਸਗਲ ਜਗਤ ਚੰਗਿਆਈਆਂ ਬੁਰਿਆਈਆਂ। ਬਾਚੈ ਧਰਮ ਦੂਰ ਕਰਮੀ ਆਪੋ ਆਪਣੀ। ਕੇ ਨੇੜੇ ਕੇ ਦੂਰ ਜਿਨੀ ਨਾਮ ਤੇ ਆਇਆ। ਗਏ ਮਸਕਤ ਕਾ ਨਾਨਕ ਤੇ ਮੁਖ ਉਜਲੇ। ਕੀਤੀ ਛੁੱਟੀ ਨਾ ਜਿਨੀ ਨਾਮ ਤੇ ਆਇਆ।
ਗਏ ਮਸਕਤ ਕਾ ਨਾਨਕ ਤੇ ਮੁਖ ਉਜਲੇ ਕੀਤੀ ਛੁੱਟੀ ਨਾ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ। ਵਾਹਿਗੁਰੂ ਸਾਹਿਬ ਜੀ ਤਨ ਵਾਹਿਗੁਰੂ। ਵਾਹਿਗੁਰੂ ਸਾਹਿਬ ਜੀਓ ਵਾਹਿਗੁਰੂ ਸਾਹਿਬ ਜੀਓ ਵਾਹਿਗੁਰੂ ਸਾਹਿਬ ਜੀਓ। ਡੰਡੌਤ ਬੰਧਨ ਅਨਕ ਬਾਰ ਸਰਬ ਕਲਾ ਸਮਰਥ ਡੋਲਨ ਤੇ ਰੱਖੋ ਪ੍ਰਭੂ ਨਾਨਕ ਦੇ ਕਰ ਹੱਥ। ਨਿਮਾਣਿਓ ਕੇ ਮਾਣ ਗੁਰੂ ਨਿਤਾਣਿਓ ਕੇ ਤਾਣ ਗੁਰੂ ਨਿਉਟਿਓ ਕੀ ਓਟ ਗੁਰੂ ਨਿਆਸਰਿਓ ਕਾ ਆਸਰਾ। ਤਨ ਤਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਆਨੰਦ ਗੁਣੀ ਨਿਧਾਨ ਗੁਰੂ ਗਰੀਬ ਨਿਵਾਜ ਗਰੀਬ ਨਿਵਾਜ ਗਰੀਬ ਨਿਵਾਜ। ਆਵੋ ਸਿੱਖ ਸਤਿਗੁਰ ਕੇ ਪਿਆਰਿਓ ਆਵੋ ਸਿੱਖ ਸਤਿਗੁਰ ਕੇ ਪਿਆਰਿਓ ਆਵੋ ਸਿੱਖ ਸਤਿਗੁਰ ਕੇ ਪਿਆਰਿਓ ਆਵੋ ਸਿੱਖ ਸਤਿਗੁਰ ਕੇ ਪਿਆਰਿਓ।
सची बाणी गावो सची बाणी आवो सिख सतगुर के प्यारे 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 बाणी ता गावो गुरु केरी बाणी ता गावो बाणी ता गावो गुरु केरी गुरु केरी बाणी ता गावो गुरु केरी बाणी ता गावो गुरु केरी बाणिया सिर बाणी बाणिया सिर बाणी जिनको नदर करे जिनको नदर करम हृदय तिना समाणी हृदय तिना समाणी आवो सिख सतगुर के प्यारे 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 पीवो अमृत सदारो हर रंग पीवो अमृत सदारो हर रंग जपयो सारंग पाणी जपयो सारंग पाणी कह नानक सदा गाओ कह नानक सदा गाओ एह सच बाणी
जित तुम रे द्वारे आया, जित तुम रे द्वारे आया, जित तुम रे द्वारे आया, जित तुम रे द्वारे आया। जित तुम रे द्वारे आया, जित तुम रे द्वारे आया। कुर्बान जाई उस वेला सुहावी, कुर्बान जाई उस वेला सुहावी, जित तुम रे द्वारे आया, जित तुम रे द्वारे आया, जित तुम रे द्वारे आया, जित तुम रे द्वारे आया। नानक को प्रभ पए कृपाला, नानक को प्रभ पए कृपाला, सतगुर पूरा पाया, सतगुर पूरा पाया। कुर्बान जाई, कुर्बान जाई उस वेला सुहावी, जित तुम रे द्वारे आया, जित तुम रे द्वारे आया। पार ब्रह्म परमेश्वर सतगुर, पार ब्रह्म परमेश्वर सतगुर, आपे करने हारा, आपे करने हारा। चरण तोड़ तेरे सेवक मांगे, चरण तोड़ तेरे सेवक मांगे, तेरे दर्शन को बलिहारा। दर्शन को बलिहारा। कुर्बान जाई, कुर्बान जाई उस वेला सुहावी, जित तुम रे द्वारे आया, जित तुम रे द्वारे आया, जित तुम रे द्वारे आया, जित तुम रे द्वारे आया।
ਰਾਏ ਮੇਰੇ ਰਾਮ ਰਾਏ ਮੇਰੇ ਰਾਮ ਰਾਏ ਜੋ ਰਾਖੈ ਤਿਉ ਰਹੀਐ ਤੁਧ ਭਾਵੈ ਤਾਂ ਨਾਮ ਜਪਾਵੈ ਤੁਧ ਭਾਵੈ ਤਾਂ ਨਾਮ ਜਪਾਵੈ ਸੁਖ ਤੇਰਾ ਦਿੱਤਾ ਲਹੀਐ ਸੁਖ ਤੇਰਾ ਦਿੱਤਾ ਲਹੀਐ मेरे राम राय मेरे राम राय मेरे राम राय मेरे राम राय जो राखै त्यों रहिए जो राखै त्यों रहिए तुध पावै ता नाम जपावे तुध पावै ता नाम जपावे सुख तेरा दिता लईए सुख तेरा दिता लईए कुर्बान जाई कुर्बान जाई उस वेला सुहावी जित तुमरे दुआरे आया जित तुमरे दुआरे आया जित तुमरे दुआरे आया जित तुमरे दुआरे आया मुकत भुगत जुगत तेरी सेवा मुकत भुगत जुगत तेरी सेवा जिस तू आप कराए जिस तू आप कराए ताहा बैकुंठ जय कीर्तन तेरा ताहा बैकुंठ जय कीर्तन तेरा तू आपे शरदा लाहे तू आपे शरदा लाए कुर्बान जाई कुर्बान जाई उस वेला सुहावी जित तुमरे दुआरे आया जित तुमरे दुआरे आया जित तुमरे दुआरे आया जित तुमरे दुआरे आया सिमर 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 नाम जीवा सिमर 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 नाम जीवा तन मन होए निहाल
चरण कमल तेरे तोए तोए पीवा। चरण कमल तेरे तोए तोए पीवा। मेरे सतगुरु दीन दयाला। मेरे सतगुरु दीन दयाला। कुर्बान जाई कुर्बान जाई उस वेला सुहावी जित तुमरे दुआरे आया। जित तुमरे दुआरे आया। जित तुमरे दुआरे आया। जित तुमरे दुआरे आया। नानक को रब पे कृपाला। नानक को रब पे कृपाला। नानक को रब पे कृपाला। सतगुर पूरा पाया। सतगुर पूरा पाया। कुर्बान जाए उस वेला सुहावी जित तुमरे दुआरे आया। जित तुमरे दुआरे आया। जित तुमरे दुआरे आया। जित तुमरे दुआरे आया। जित तुमरे दुआरे तुमरे द्वारे आया। तुमरे द्वारे आया। जित तुमरे द्वारे आया। जित तुमरे द्वारे आया। वाहेगुरु। नाम प्रभु का लगा मीठा। नाम प्रभु का। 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 संत संग अंतर प्रभ देखा। संत अंतर प्रभ देखा। संत संग अंतर प्रभ देखा। नाम प्रभु का लगा मीठा। नाम प्रभु का। नाम प्रभु का लगा मीठा। नाम प्रभु का। नाम प्रभु का लगा मीठा। नाम प्रभु का। नाम प्रभु का लगा मीठा। नाम प्रभु का।
कस कट माहे अनक रंग नाना दिसटाए। सगल समगरे कस कट माहे अनेक रंग नाना दिसटाए। नाम प्रभु का लगा मीठा, नाम प्रभु का, नाम प्रभु का लगा मीठा, नाम प्रभु का, नाम प्रभु का लगा मीठा, नाम प्रभु का, नाम प्रभु का लगा मीठा, नाम प्रभु का। संग संग अंतर प्रभ डिठा, संग अंतर प्रभ डिठा, संत संग अंतर प्रभ डिठा। नाम प्रभु का लगा मीठा, नाम प्रभु का, नाम प्रभु का लगा मीठा, नाम प्रभु का। नौ निधि अमृत प्रभ का नाम देही में इसका नौ निध अमृत प्रभ का नाम, नौ निध अमृत प्रभ का नाम, देही मैं इसका विश्राम, देही मैं इसका विश्राम। राम जपो जी ऐसे ऐसे, ध्रुव प्रहलाद जपयो हर जैसे। दीन दयाल परोसे तेरे, दीन दयाल परोसे तेरे, सब परवार चढ़ाया बेड़े। नौ निधि अमृत प्रभ का नाम देही में इसका विश्राम। देही में इसका विश्राम। नाम प्रभु का लगा मीठा, नाम प्रभु का, नाम प्रभु का लगा मीठा, नाम प्रभु का, नाम प्रभु का लगा मीठा, नाम प्रभु का, नाम प्रभु का लगा मीठा, नाम प्रभु का। संत संग अंतर प्रभ डिठा, संत अंतर प्रभ डिठा, संत संग अंतर प्रभ डिठा। नाम प्रभु का लगा मीठा, नाम प्रभु का, नाम प्रभु का लगा मीठा, नाम प्रभु का।
ਸੁਨ ਸਮਾਦ ਅਨਹਦ ਤੈਨਾਦ ਕਹਿਣ ਨ ਜਾਈ ਅਚਰਜ ਬਿਸਮਾਦ ਸੁਨ ਸਮਾਦ ਅਨਹਦ ਤੈਨਾਦ ਕਹਿਣ ਨ ਜਾਈ ਅਚਰਜ ਬਿਸਮਾਦ ਕਹਿਣ ਨ ਜਾਈ ਅਚਰਜ ਬਿਸਮਾਦ ਨਾਮ ਪ੍ਰਭੂ ਕਾ ਲਾਗਾ ਮੀਠਾ ਨਾਮ ਪ੍ਰਭੂ ਕਾ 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 ਸੰਤ ਸੰਗ ਅੰਤਰ ਪ੍ਰਭ ਡੀਠਾ ਸੰਤ ਅੰਤਰ ਪ੍ਰਭ ਡੀਠਾ ਸੰਤ ਸੰਗ ਅੰਤਰ ਪ੍ਰਭ ਡੀ ਨਾਮ ਪ੍ਰਭੂ ਕਾ ਲਾਗਾ ਮੀਠਾ ਨਾਮ ਪ੍ਰਭੂ ਕਾ ਨਾਮ ਪ੍ਰਭੂ ਕਾ ਲਾਗਾ ਮੀਠਾ ਨਾਮ ਪ੍ਰਭੂ ਕਾ ਤਿਨ ਦੇਖਿਆ ਜਿਸ ਆਪ ਦਿਖਾਏ ਨਾਨਕ ਤਿਸ ਜਨ ਸੋਝੀ ਪਾਏ ਤਿਨ ਦੇਖਿਆ ਜਿਸ ਆਪ ਦਿਖਾਏ ਨਾਨਕ ਤਿਸ ਜਨ ਸੋਝੀ ਪਾਏ ਨਾਮ ਪ੍ਰਭੂ ਕਾ ਲਾਗਾ ਮੀਠਾ ਨਾਮ ਪ੍ਰਭੂ ਕਾ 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 ਸੰਤ ਸੰਗ ਅੰਤਰ ਪ੍ਰਭ ਡੀਠਾ ਸੰਤ ਸੰਗ ਅੰਤਰ ਪ੍ਰਭ ਡੀਠਾ ਨਾਮ ਪ੍ਰਭੂ ਕਾ ਲਾਗਾ ਮੀਠਾ ਨਾਮ ਪ੍ਰਭੂ ਕਾ ਨਾਮ ਪ੍ਰਭੂ ਕਾ ਲਾਗਾ ਮੀਠਾ ਨਾਮ ਪ੍ਰਭੂ ਕਾ ਨਾਮ ਪ੍ਰਭੂ ਕਾ ਲਾਗਾ ਮੀਠਾ ਨਾਮ ਪ੍ਰਭੂ ਕਾ ਹਾਲ ਮੁਰੀਦਾਂ ਦਾ ਕਹਿਣਾ ਮਿੱਤਰ ਪਿਆਰੇ ਨੂੰ ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ ਹਾਲ ਮੁਰੀਦਾਂ ਦਾ ਕਹਿਣਾ ਮਿੱਤਰ ਪਿਆਰੇ ਨੂੰ ਮਿੱਤਰ ਪਿਆਰੇ ਨੂੰ ਮਿੱਤਰ
ਨਾਗ ਨਿਵਾਸਾਂ ਦੇ ਰਹਿਣਾ, ਨਾਗ ਨਿਵਾਸਾਂ ਦੇ ਰਹਿਣਾ, ਮਿੱਤਰ ਪਿਆਰੇ ਨੂੰ, ਮਿੱਤਰ ਪਿਆਰੇ ਨੂੰ, ਹਾਲ ਮੁਰੀਦਾਂ ਦਾ ਕਹਿਣਾ, ਹਾਲ ਮੁਰੀਦਾਂ ਦਾ ਕਹਿਣਾ, ਮਿੱਤਰ ਪਿਆਰੇ ਨੂੰ, ਮਿੱਤਰ ਪਿਆਰੇ ਨੂੰ। ਸੂਲ ਸੁਰਾਹੀ ਖੰਜਰ ਪਿਆਲਾ, ਸੂਲ ਸੁਰਾਹੀ ਖੰਜਰ ਪਿਆਲਾ, ਬਿੰਗ ਕਸਾਈਆਂ ਦਾ ਸਹਿਣਾ, ਬਿੰਗ ਕਸਾਈਆਂ ਦਾ ਸਹਿਣਾ, ਮਿੱਤਰ ਪਿਆਰੇ ਨੂੰ, ਮਿੱਤਰ ਪਿਆਰੇ ਨੂੰ, ਹਾਲ ਮੁਰੀਦਾਂ ਦਾ ਕਹਿਣਾ, ਹਾਲ ਮੁਰੀਦਾਂ ਦਾ ਕਹਿਣਾ, ਮਿੱਤਰ ਪਿਆਰੇ ਨੂੰ, ਮਿੱਤਰ ਪਿਆਰੇ ਨੂੰ। ਯਾਰੇ ਦਾ ਸਾਨੂੰ ਸਤਰ ਚੰਗਾ, ਯਾਰੜੇ ਦਾ ਸਾਨੂੰ ਸਤਰ ਚੰਗਾ, ਯਾਰੜੇ ਦਾ ਸਾਨੂੰ ਸਤਰ ਚੰਗਾ, ਭੱਟ ਖੇੜਿਆਂ ਦਾ ਰਹਿਣਾ, ਭੱਟ ਖੇੜਿਆਂ ਦਾ ਰਹਿਣਾ, ਭੱਟ ਖੇੜਿਆਂ ਦਾ ਰਹਿਣਾ, ਇਨਹੀਂ ਕੀ ਕਿਰਪਾ ਕੇ ਸਜੇ ਹਮ ਹੈ, इन्हीं की कृपा के सजे हम हैं, नहीं मौत गरीब करोड़ परे, करोड़ परे, साच कहो सुन ले हो सबे, साच कहो साच कहो सुन ले हो सबे, जिन प्रेम कियो तिन ही प्रभ पायो, यारड़े दा सानू सथर चंगा, यारड़े दा सानू सथर चंगा, यारड़े दा सानू सथर चंगा, पट खेड़िया दा रहना,
मित्र प्यारे नो मित्र प्यारे नो हाल मुरीदां दा कहना हाल मुरीदां दा कहना हाल मुरीदां दा कहना मित्र प्यारे नो मित्र प्यारे मित्र प्यारे नो वाहेगुरु। सुरा सो पहचानिए जोल रे दीन के हेत सुरा सो पहचानिए जोल रे दीन के हेत सुरा सो पहचानिए जोल रे दीन के हेत पुरजा कट मरे पुरजा कट मरे पुरजा कट मरे कबू न छाड़े खेत सुरा सो पहचानिए जोल रे दीन के हेत सुरा सो पहचानिए जोल रे दीन के हेत जो तो प्रेम खिलन का था जो तो प्रेम खिलन का था सिर तर तली गली मेरी आओ सिर तर तली गली मेरी आओ इतमारक पैर दरीचे इतमारक पैर सिर दीजे कान न कीजे सिर दीजे कान न कीजे सुरा सो पहचानिए
झोल रे दीन के हेत। गगन दामाना बाजियो परयो निशाने का। परयो निशाने का। खेत जवाने अब जूझन को दाओ। अब जूझन को दाओ। अब जूझन को दाओ। सूरा सो पहचानिए झोल रे दीन के हेत। सूरा सो झोल रे दीन के हेत। पहला मरण कबूल जीवन की छड़ आस। जीवन की छड़ आस हो सपना की रेणुका। तो आओ हमारे पास। तो आओ हमारे पास। सूरा सो जानिए झोल रे दीन के हेत। सूरा सो झोल रे दीन के हेत। सूरा सो जानिए झोल रे दीन के हेत। झोल रे दीन के हेत। झोल रे दीन के हेत। वाहेगुरु वडा तेरा दरबार सच्चा तुद तख्त। सिरशाह पातशाहो ने चल चौर छत। पौड़ी वड्डी वड्डा भार तेरा मतबा रंग रंग ने गजब मतबा। जिया दर्जे सब कुछ जाणदा अब तेरे बाद तेरा घरला। तेरे कर नंद वधाई तुद करे मान मत दे जपना आप जा। सर्व कला भरपूर दी सहजत कदा। नानक दास दास तुद आके बिनवता बिनवता। औड़ी बड़ी वड़ा पार तेरा मर्तबा रंग परंग अनेक ना जापन करतबा। जियां दर जियो सब किछ जान ला।
ਸਭ ਕੁਛ ਤੇਰੇ ਬਸ ਤੇਰਾ, ਘਰ ਭਲਾ ਤੇਰੇ ਘਰ ਆਨੰਦ ਵਧਾਏ ਤੁਧ ਘਰ। ਮਾਨ ਮਹੱਤਾ ਤੇਜ ਆਪਣਾ ਆਪ ਜਰ, ਸਰਬ ਕਲਾ ਭਰਪੂਰ ਦਿਸਤ ਕਥਾ। ਨਾਨਕ ਦਾਸ ਦਾਸ ਤੁਧ ਆਗੇ ਬਿਨਵਤਾ ਸਲੋਕ। ਪਵਨ ਗੁਰੂ ਪਾਣੀ ਪਿਤਾ ਮਾਤਾ ਤਰਤ ਮਹਤ, ਦਿਵਸ ਰਾਤ ਦਾਈ ਦਾਇਆ ਖਿਲੇ ਸਗਲ ਜਗਤ। ਚੰਗਿਆਈਆਂ ਬੁਰਿਆਈਆਂ ਵਾਚੇ ਤਰਮਦੂ, ਕਰਮੀ ਆਪੋ ਆਪਣੀ ਕੇ ਨੜੇ ਕੇ ਦੂ। ਜਿਨੀ ਨਾਮ ਤੇ ਆਇਆ ਗਏ ਮਸਕਤ ਕਾਲ, ਨਾਨਕ ਤੇ ਮੁਖ ਉਜਲੇ ਕੀਤੀ ਛੁਟੀ ਨਾ। ਜਿਨੀ ਨਾਮ ਤੇ ਆਇਆ ਗਏ ਮਸਕਤ ਕਾਲ, ਨਾਨਕ ਤੇ ਮੁਖ ਉਜਲੇ ਕੀਤੀ ਛੁਟੀ ਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਸਾਹਿਬ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਸਾਹਿਬ ਜੀ, ਵਾਹਿਗੁਰੂ ਸਾਹਿਬ ਜੀ, ਵਾਹਿਗੁਰੂ ਸਾਹਿਬ ਜੀ। ਇੱਕ ਓੰਕਾਰ ਸਤਨਾਮ
ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਡੰਡਾਉਤ ਬੰਦਨ ਅਨੇਕ ਵਾਰ ਸਰਬ ਕਲਾ ਸਮਰਥ ਡੋਲਨ ਤੇ ਰਾਖੋ ਪ੍ਰਭੂ ਨਾਨਕ ਦੇ ਕਰ ਹੱਥ। ਫਿਰਤ ਫਿਰਤ ਪ੍ਰਭ ਆਇਆ ਪਰਿਆ ਤਉ ਸ਼ਰਨਾਏ ਨਾਨਕ ਕੀ ਪ੍ਰਭ ਬੇਨਤੀ ਆਪਣੀ ਭਗਤੀ ਲਾਏ। ਨੇ ਮਾਣਿਓ ਕੇ ਮਾਣ ਗੁਰੂ ਨੇ ਤਾਣਿਓ ਕੇ ਤਾਣ ਗੁਰੂ ਨੇ ਉਟਿਓ ਕੀ ਓਟ ਗੁਰੂ ਨੇ ਆਸਰਿਓ ਕਾ ਆਸਰਾ। ਧੰਨ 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 ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਆਨੰਦ ਗੁਣ ਨਿਦਾਨ। ਧੰਨ ਧੰਨ ਗੁਰੂ ਗਰੀਬ ਨਿਵਾਜ ਗੁਰੂ ਗਰੀਬ ਨਿਵਾਜ ਗੁਰੂ ਗਰੀਬ ਨਿਵਾਜ। ਜੁਦ ਵਿਚਾਰ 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 ਜੁਦ ਵਿਚਾਰ। ਧਨ ਜੀਓ ਤਹਿ ਕੋ ਜਗ ਮੈਂ ਧਨ ਜੀਓ ਤਹਿ ਕੋ ਜਗ ਮੈਂ ਮੁਖ ਤੇ ਹਰ ਚਿਤ ਮੈਂ ਜੁਦ ਵਿਚਾਰ ਮੁਖ ਤੇ ਹਰ ਚਿਤ ਮੈਂ ਜੁਦ ਵਿਚਾਰ ਜੁਦ ਵਿਚਾਰ ਜੁਦ ਵਿਚਾਰ ਜੁਦ ਵਿਚਾਰ ਜੁਦ ਵਿਚਾਰ। ਧਨ ਜੀਓ ਤਹਿ ਕੋ ਜਗ ਮੈਂ ਧਨ ਜੀਓ ਤਹਿ ਕੋ ਜਗ ਮੈਂ ਮੁਖ ਤੇ ਹਰ ਚਿਤ ਮੈਂ ਜੁਦ ਵਿਚਾਰ ਮੁਖ ਤੇ ਹਰ ਚਿਤ ਮੈਂ ਜੁਦ ਵਿਚਾਰ ਜੁਦ ਵਿਚਾਰ ਜੁਦ ਵਿਚਾਰ ਜੁਦ ਵਿਚਾਰ ਜੁਦ ਵਿਚਾਰ। ਅਨਿਤ ਨਾ ਨਿਤ ਰਹੇ ਅਨਿਤ ਨਾ ਨਿਤ ਰਹੇ ਜਸ ਨਾਮ ਚੜ੍ਹੇ ਭਵ ਸਾਗਰ ਤਾਰੇ ਜਸ ਨਾਮ ਚੜ੍ਹੇ ਭਵ ਸਾਗਰ ਤਾਰੇ ਜਸ ਨਾਮ ਚੜ੍ਹੇ ਭਵ ਸਾਗਰ ਤਾਰੇ ਸਾਗਰ ਤਾਰੇ ਸਾਗਰ ਤਾਰੇ ਜਸ ਨਾਮ ਚੜ੍ਹੇ ਭਵ ਸਾਗਰ ਤਾਰੇ ਸਾਗਰ ਤਾਰੇ। ਜੁਦ ਵਿਚਾਰ ਜੁਦ ਵਿਚਾਰ ਜੁਦ ਵਿਚਾਰ ਜੁਦ ਵਿਚਾਰ। ਧਨ ਜੀਓ ਕੋ ਜਗ ਮੈਂ ਧਨ ਜੀਓ ਤਹਿ ਕੋ ਜਗ ਮੈਂ ਮੁਖ ਤੇ ਹਰ ਚਿਤ ਮੈਂ ਜੁਦ ਵਿਚਾਰ ਜੁਦ ਵਿਚਾਰ ਜੁਦ ਵਿਚਾਰ ਜੁਦ ਵਿਚਾਰ ਜੁਦ ਵਿਚਾਰ।
विचार बुध स्यु दीपक जीव जियारे बुध स्यु दीपक जीव जियारे जुद विचार जुद विचार तन जियो है को जग में तन जियो है को जग में मुख ते हर चित में जुद विचार जुद विचार जुद विचार जुद विचार जुद विचार ज्ञान की बटनी मनो हाथ ले ज्ञान की बटनी मनो हाथ ले ज्ञान की बटनी मनो हाथ ले मनो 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 हाथ ले की बटन मनो हाथ ले ज्ञान की बटन मनो हाथ ले कातरता कुत बार बहारे कातरता कुत बार बहारे कातरता कुत बार बहारे कातरता कुत बार बहारे कातरता कुत बार बहार कातरता कुत बार बहार जुद विचार जुद विचार जुद विचार जुद विचार तन जियो है को जग में तन जियो है को जग में मुखते हर चित में जुद विचार मुखते हर चित में जुद विचार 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 तन जियो है को जग में तन जियो है को जग में मुखते हर चित में जुद विचार मुखते हर चित में जुद विचार जुद विचार जुद विचार जुद विचार जुद विचार हे अनित ना नित रहे दे अनित ना नित रहे जस नाम चढ़े पाप सागर तारे जस नाम चढ़े पाप सागर तारे जस नाम चढ़े पाप सागर तारे सागर तारे सागर तारे जस नाम चढ़े पाप सागर तारे सागर तारे सागर तारे जुद विचार जुद विचार जुद विचार जुद विचार तन जियो है को जग में तन जियो है को जग में मुखते हर चित में जुद विचार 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 जुद विचारे तन जियो तह को जग में मुखते हर चित में जुद विचार जुद विचार
ਬੌਰਾ ਛਾੜ ਰੇ ਮਨ ਬੌਰਾ ਛਾੜ ਰੇ ਮਨ ਬੌਰਾ ਛਾੜ ਰੇ ਮਨ ਬੌਰਾ ਡਗਮਗ ਛਾੜ ਰੇ ਮਨ ਬੌਰਾ ਡਗਮਗ ਛਾੜ ਰੇ ਮਨ ਬੌਰਾ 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 ਡਗਮਗ ਛਾੜ ਰੇ ਮਨ ਬੌਰਾ ਛਾੜ ਰੇ ਮਨ ਬੌਰਾ ਮਨ ਰੇਸ਼ਾ ਟੋ ਪਰਮ ਪ੍ਰਗਟ ਹੋਏ ਨਾਚੋ ਪ੍ਰਗਟ ਹੋਏ ਨਾਚੋ ਮਨ ਰੇਸ਼ਾ ਟੋ ਪਰਮ ਪ੍ਰਗਟ ਹੋਏ ਨਾਚੋ ਪ੍ਰਗਟ ਹੋਏ ਨਾਚੋ या माया के डांडे या माया के डांडे छाड़ रे मन बौरा डगमग छाड़ रे मन बौरा छाड़ रे मन बौरा छाड़ रे मन बौरा ਛਾੜ ਰੇ ਮਨ ਬੌਰਾ ਛਾੜ ਰੇ ਮਨ ਬੌਰਾ ਛਾੜ ਰੇ ਮਨ ਬੌਰਾ ਛਾੜ ਰੇ ਮਨ ਬੌਰਾ सूर के सन्मुख रण ते डर पे सती के साचे भांडे सती के साचे भांडे सूर के सन्मुख रण ते डर पे सती के साचे भांडे सती के साचे भांडे सती के साचे भांडे सती के साचे भांडे छाड़ रे मन बौरा डगमग छाड़ रे मन बौरा डगमग छाड़ रे मन बौरा छाड़ रे मन बौरा छाड़ रे मन बौरा
सगल ऊंचित ऊंचा। कबीर राजा राम ना छोड़ो सगल ऊंचित ऊंचा, सगल ऊंचित ऊंचा, सगल ऊंचित ऊंचा, सगल ऊंचित ऊंचा। छाड़ रे मन बौरा डगमग, छाड़ रे मन बौरा, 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 मन बौरा, मन बौरा, मन बौरा। तू ही निशानी, निशानी तू ही निशानी, तू ही निशानी जीत की, तू ही निशानी, तू ही निशानी जीत की, तू ही निशानी, तू ही निशानी जीत की, तू ही निशानी। आज तू ही जगबीर, आज तू ही जगबीर, तू ही निशानी, निशानी तू ही निशानी, तू ही निशानी, तू ही निशानी। आज तू ही जगबीर, आज तू ही जगबीर, तू ही निशानी जीत की, तू ही निशानी, तू ही निशानी जीत की, तू ही निशानी। हस किरपान खंडो खड़ग, हस किरपान खंडो खड़ग, तुपक तबर अरती, तुपक तबर अरती, तुपक तबर अरती। निशानी, निशानी तू ही निशानी, तू ही निशानी जीत की, तू ही निशानी।
अस कृपान खंडो खड़ग तुपक कबर तीर तुपक कबर तीर सैफ सरोही सैथी सैफ सरोही सैथी यह हमारे पीर यह हमारे पीर यह हमारे पीर तू ही निशानी निशानी तू ही निशानी तू ही निशानी जीत की तू ही निशानी आज तू ही जगबीर आज तू ही जगबीर तू ही निशानी जीत की तू ही निशानी तू ही निशानी जीत की तू ही निशानी तीर तू ही सैथी तू ही तीर तू ही सैथी तू ही तवर दरबार तू ही तवर दरबार तवर तरवार नाम तिहारो जो जपे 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 जो जपे नाम तिहारो जो जपे नाम तिहारो जो जपे पाए सिंध भव पार पाए सिंध भव पार तू ही निशानी निशानी तू ही निशानी तू ही निशानी जीत की तू ही निशानी आज तू ही जगबीर आज तू ही जगबीर तू ही निशानी जीत की तू ही निशानी तू ही निशानी जीत की तू ही निशानी
काल तू ही काली तू ही काल तू ही काली तू ही तेग आरतीर तू ही तेग आरतीर तू ही तेग आरतीर तू ही निशानी जीत की तू ही निशानी जीत की आज तू ही जगबीर आज तू ही जगबीर आज तू ही जगबीर तू ही निशानी निशानी तू ही निशानी ऊंचा नहीं कहना मन में रहना मन में रहना मन में रहना ऊंचा नहीं कहना मन में रहना आपे जाने जानो ऊंचा नहीं कहना मन में रहना आपे जाने जानो आपे जाने जानो आपे जाने जानो मरण मुनसा सूर्या हक है मरण मुनसा सूर्या हक है जे होए मारे परवानो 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 मरण मुनसा सूर्या हक है मरण मुनसा सूर्या हक है जे होए मरण परवानो मरण मुनसा सूर्या हक है जे होए मरण परवानो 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 मरण मुनसा सूर्या हक है जे होए मरण परवानो जे होए मरण परवानो जे होए मरण परवानो मरण परवानो जय जय जग कारण सृष्टि वारण मम प्रतपारण जय ते जय जय जग कारण सृष्टि वारण मम प्रतपारण जय ते जय ते जय ते जय ते जय ते सृष्टि वारण मम प्रतपारण जय ते
ते गं जय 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 जय जग कारण सृष्टि वारण मम दरबारं जय ते गं जय जय जग कारण सृष्टि वारण मम प्रतिपार जय ते गं
जय तेगं जय तेगं जय तेगं जय तेगं जय जय जग कारण सृष्टि वारण मम प्रतिपारण जय तेगं जय जय जग कारण सृष्टि वारण मम प्रतिपारण जय तेगं आज्ञा पई अकाल की तवे चलायो पंथ सब सिखन को हुक्म है गुरु मान्यो ग्रंथ गुरु ग्रंथ जी मान्यो प्रकट गुरा की दे जो प्रभु को मिल पहुंचे है खोज शब्द में ले राज करेगा खालसा बाकी रहे न कोई हार हुए सब मिलेंगे बचे शरण जो होए बचे शरण जो होए बचे शरण जो होए बोले सोने सत श्री अकाल जय जय जग कारण सृष्टि वारण मम प्रतिपारण जय तेगं जय जय जग कारण सृष्टि वारण मम प्रतिपारण जय तेगं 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 जय जय जग कारण सृष्टि वारण मम प्रतिपारण जय तेगं जय जय जग कारण सृष्टि वारण मम प्रतिपारण जय तेगं जय तेगं जय तेगं जय तेगं जय तेगं बोले सोने सत श्री अकाल जय जय जग कारण सृष्टि वारण मम प्रतिपारण जय तेगं जय जय जग कारण सृष्टि वारण मम प्रतिपारण जय तेगं जय जय जग कारण सृष्टि वारण मम प्रतिपारण जय तेगं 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 ਵੱਡਾ ਤੇਰਾ ਦਰਬਾਰ ਸੱਚਾ ਤੁਧ ਤਖਤ ਸਿਰ ਸ਼ਾਹਾਂ ਪਾਤਸ਼ਾਹੋ ਨਿਹਚਲ ਚੌਰ ਛਤ ਪੌੜੀ ਵੱਡੀ ਵੱਡਾ ਪਾਰ ਤੇਰਾ ਮਰਤਬਾ ਰੰਗ ਬਰੰਗ ਨੇ ਆਪਣ ਕਰਤਬਾ ਜੀਆਂ ਅੰਦਰ ਜੀਓ ਸਭ ਕੁਛ ਜਾਣ ਲਾ ਸਭ ਕੁਛ ਤੇਰੇ ਵਸ ਤੇਰਾ ਕਰਬਲਾ ਤੇਰੇ ਘਰ ਨੰਦ ਬਤਾਈ ਤੁਧ ਕਰ ਮਨ ਮਹਤਾ ਤੇਰੇ ਆਪਣਾ ਪਿਆਰ ਸਰਬ ਕਲਾ ਭਰਪੂਰ ਦਿਸੇ ਜਤ ਕਦਾਨ ਨਾਨਕ ਦਾਸਨ ਦਸ ਤੁਧ ਆਗਿਆ ਭਰਪੂਰ ਦਿਸੇ ਜਤ ਕਦਾਨ ਨਾਨਕ ਦਾਸਨ ਦਸ ਤੁਧ ਆਗੇ ਬਿਨ ਬਤਾ ਕਿ ਤੇਰਾ ਨਾਮ ਸਤ ਹੈ ਸਤ ਹੈ ਸਤ ਹੈ ਪੌੜੀ ਵੱਡਿਓ ਵੱਡਾ ਭਾਰ ਤੇਰਾ ਮਰਤਬਾ ਰੰਗ ਪਰੰਗ ਅਨੇਕ ਨਾ ਜਾਪਣ ਕਰਤਵਾ ਜੀਆਂ ਅੰਦਰ ਜਿਉ ਸਭ ਕਿਛ ਜਾਣ ਲਾ ਸਭ ਕਿਛ ਤੇਰੇ ਵਸ ਤੇਰਾ ਕਰ ਭਲਾ ਤੇਰੇ ਕਰ ਆਨੰਦ ਵਧਾਈ ਤੁਧ ਕਰ ਮਾਣ ਮਹਤਾ ਤੇਜ ਆਪਣਾ ਆਪ ਜਰ ਸਰਬ ਕਲਾ ਭਰਪੂਰ ਦਿਸੈ ਜਤ ਕਤਾ ਨਾਨਕ ਦਾਸਨ ਦਾਸ ਤੁਧ ਆਗੈ ਬਿਨਵਤਾ ਸਲੋਕ ਪਵਨ ਗੁਰੂ ਪਾਣੀ ਪਿਤਾ ਮਾਤਾ ਤਰਤ ਮਹਤ ਦਿਵਸ ਰਾਤ ਦੋਏ ਦਾਈ ਦਾਇਆ ਖੇਲੇ ਸਗਲ ਜਗਤ ਚੰਗਿਆਈਆਂ ਬੁਰਿਆਈਆਂ ਬਾਚੇ ਧਰਮ ਹਦੂਰ ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ ਜਿਨੀ ਨਾਮ ਤੇ ਆਇਆ
मशक्कत काल नानक ते मुख उजले कीती छुटी नाल जिनी नाम ते आया गए मशक्कत काल नानक ते मुख उजले कीती छुटी नाल। वाहिगुरु जी का खालसा वाहिगुरु जी की फतेह। वाह वाहे गुरु वाहे गुरु तू मेरो पर्वत स्वामी ओट गही मैं तेरी ना तुम डोलो ना हम गिरते रख लीनी हर मेरी डंडौत बंधन अनेक बार सर्ब कला समरथ डोलन ते राखो प्रभु नानक देकर हाथ निमाणियों के मान गुरु निताणियों के तां नेओटियों की ओट गुरु ने आसरियों का आसरा तन तन श्री गुरु ग्रंथ साहिब जीओ महाराज आनंद गुणी निधान तन गुरु गरीब निवाज गरीब निवाज गरीब निवाज ज्यों ज्यों तेरा हुक्म तेवै त्यों हो
तेरा हुक्म, तेरा हुक्म देवै त्यों होवना, होवना देवै नाम तेरे रंग दुर्मत तोमना, जप जप तुद निरंकार परम खोवना। जप जप तुद निरंकार परम खोवना। जो जो तेरा हुक्म, तेरा हुक्म तेरा त्यों होवना, होवना तेरा त्यों होवना।
ਪਛਾਤਾ ਹੁਕਮ ਤਿਨ ਕਦੇ ਨਾ ਰੋਵਣਾ ਜਿਨੀ ਪਛਾਤਾ ਸੱਚ ਤਿਨ ਕਦੇ ਨਾ ਰੋਵਣਾ ਜਿਨੀ ਪਛਾਤਾ ਹੁਕਮ ਤਿਨ ਕਦੇ ਨਾ ਰੋਵਣਾ ਨਾਉ ਨਾਨਕ ਬਖਸ਼ੀਸ ਮਨ ਮਾਹੇ ਪਰੋਵਣਾ ਨਾਉ ਨਾਨਕ ਬਖਸ਼ੀਸ ਮਨ ਮਾਹੇ ਪਰੋਵਣਾ ਜਿਉ ਜਿਉ ਤੇਰਾ ਹੁਕਮ ਤਿਵੈ ਤਿਉ ਹੋਵਣਾ ਹੋਵਣਾ ਤਿਵੈ ਤਿਉ ਹੋਵਣਾ ਜਿਉ ਜਿਉ ਤੇਰਾ ਹੁਕਮ ਤਿਵੈ ਤਿਉ ਹੋਵਣਾ ਹੋਵਣਾ ਤਿਵੈ ਤਿਉ ਹੋਵਣਾ ਹੋਵਣਾ ਤਿਵੈ ਤਿਉ ਹੋਵਣਾ ਹੋਵਣਾ ਤਿਵੈ ਤਿਉ ਹੋਵਣਾ ਵੱਡਾ ਤੇਰਾ ਦਰਬਾਰ ਸੱਚਾ ਤੁਧ ਤਖਤ ਸਿਰ ਸਾਹਾਂ ਪਾਤਸ਼ਾਹੋਂ ਨੇ ਚਲੇ ਚੋਰ ਛਤ ਪੌੜੀ ਵੱਡੀ ਹੋ ਵੱਡਾ ਅਪਾਰ ਤੇਰਾ ਮਰਤਬਾ ਰੰਗ ਰੰਗੇ ਨੇ ਬਿਨਾ ਆਪਣ ਕਰਤਬਾ ਜੀਆ ਅੰਦਰ ਜੀਓ ਸਭ ਕੁਝ ਜਾਣ ਲਾ ਸਭ ਕੁਝ ਤੇਰਾ ਵਸ ਤੇਰਾ ਕਰ ਭਲਾ ਤੇਰਾ ਕਰੇ ਆਨੰਦ ਵਧਾਈ ਤੁਧ ਕਰ ਮਾਣ ਮਤਾ ਤੇ ਜੇ ਆਪਣਾ ਆਪ ਜਰ ਸਰਬ ਕਲਾ ਭਰਪੂਰ ਦੀ ਸਹਿਜਤ ਕਥਾ ਨਾਨਕ ਦਾਸ ਨੇ ਦਾਸ ਤੁਧ ਆਗੇ ਬਿਨ ਬਤਾ ਪੌੜੀ ਵੱਡਿਓ ਵਡਾਇਆ ਪਾਰ ਤੇਰਾ ਮਰਤਬਾ ਰੰਗ ਪ੍ਰੰਗ ਨੀਕ ਨਾ ਜਪਨ ਕਰਤਬਾ ਜੀਆਂ ਅੰਦਰ ਜਿਉ ਸਭ ਕੁਝ ਜਾਣ ਲਾ ਸਭ ਕੁਝ ਤੇਰੇ ਵਸ ਤੇਰਾ ਕਰ ਭਲਾ ਤੇਰੇ ਘਰ ਆਨੰਦ ਵਧਾਈ ਤੁਧ ਕਰ ਮਾਣ ਮਹਤਾ ਤੇਜ ਆਪਣਾ ਆਪ ਜਰ
ਸਰਬ ਕਲਾ ਭਰਪੂਰ ਦਿਸੈ ਜਤ ਕਤਾ ਨਾਨਕ ਦਾ ਸੰਦਾਸ ਤੁਧ ਆਗੈ ਬਿਨਵਤਾ ਸਰੋ ਪਵਨ ਗੁਰੂ ਪਾਣੀ ਪਿਤਾ ਮਾਤਾ ਤਰਤ ਮਹਤ ਦਿਵਸ ਰਾਤ ਦੋਇ ਦਾਈ ਦਾਇਆ ਖੇਲੇ ਸਗਲ ਜਗਤ ਚੰਗਿਆਈਆਂ ਬੁਰਿਆਈਆਂ ਵਾਚੈ ਧਰਮ ਹਦੂਰ ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂ ਜਿਨੀ ਨਾਮ ਤੇ ਆਇਆ ਗਏ ਮਸਕਤ ਕਾ ਨਾਨਕ ਤੇ ਮੁਖ ਉਜਲੇ ਕੀਤੀ ਛੁੱਟੀ ਨਾ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਤੋ ਠਾਕੁਰ ਤੁਮ ਪਹਿਰਦਾਸ ਜਿਉ ਤੇਰੀ ਰਾਸ ਤੁਮ ਮਾਤ ਪਿਤਾ ਹਮ ਤੁਮਰੀ ਕਿਰਪਾ ਮਹਿ ਕੋਈ ਨਾ ਜਾਣੈ ਊਚੇ ਤੇਉ ਸਗਲ ਸਮਗਰੀ ਤੁਮਰੈ ਤੁਮ ਤੇ ਹੋਏ ਤੁਮਰੀ ਗਤ ਮਿਤ ਨਾਨਕ ਦਾਸ। ਬੋਲੋ ਜੀ ਵਾਹਿਗੁਰੂ ਇਕ ਓੰਕਾਰ। ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਉਤੀ ਜੀ ਸਹਾਇ। ਵਾਰ ਸ੍ਰੀ ਭਗਉਤੀ ਜੀ ਕੀ ਪਾਤਸ਼ਾਹੀ ਦਾ ਸਵੀ ਪ੍ਰਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈ ਤੇ ਆਏ। ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸ ਹੋਈ ਸਹਾਇ। ਹਰ ਜਨ ਹਰ ਗੋਬਿੰਦ ਨਉ ਸਿਮਰੁ ਸ੍ਰੀ ਹਰਿ ਰਾਇ। ਸ੍ਰੀ ਹਰਿ ਕ੍ਰਿਸ਼ਨ ਧਿਆਈਐ ਜਿਸ ਡਿਠੀ ਸਭ ਦੁਖ ਜਾਇ। ਤੇਗ ਬਹਾਦਰ ਸਿਮਰਿਐ ਘਰ ਨਾਉ ਨਿਧ ਆਵੈ ਤਾਇ। ਸਭ ਥਾਈ ਹੋਇ ਸਹਾਇ। ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਥਾਈ ਹੋਇ ਸਹਾਇ। ਦਸਾਂ ਪਾਤਸ਼ਾਹੀਆਂ ਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦੀਦਾਰ ਦਾ ਧਿਆਨ ਕੇ ਬੋਲੋ ਜੀ। ਪੰਜਾਂ ਪਿਆਰਿਆਂ ਚੌਹਾਂ ਸਾਹਿਬਜ਼ਾਦਿਆਂ 40 ਮੁਕਤਿਆਂ ਆਠੀਆਂ ਜਾਪੀਆਂ ਤਪੀਆਂ ਜਿਨ੍ਹਾਂ ਨਾਮ ਜਪਿਆ ਵੰਡ ਕੇ ਛਕਿਆ ਦੇਗ ਚਲਾਈ ਤੇਗ ਵਾਈ ਦੇ ਗਿਆਨ ਡਿਠ ਕੀਤਾ। ਤਿਨਾਂ ਪਿਆਰਿਆਂ ਸਚਿਆਰਿਆਂ ਦੀ ਕਮਾਈ ਦਾ ਧਿਆਨ ਕੇ ਖਾਲਸਾ ਜੀ ਬੋਲੋ ਜੀ। ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸੀਸ ਦਿੱਤੀ ਬੰਦ ਬੰਦ ਕਟਾਏ। ਖੋਪਰੀਆਂ ਲੋਹਾਈਆਂ ਚਰਖੜੀਆਂ ਤੇ ਚੜੇ ਆਰਿਆਂ ਨਾਲ ਚਰਾਏ ਗਏ। ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ ਧਰਮ ਨਹੀਂ ਹਾਰਿਆ। ਸਿੱਖੀ ਕੇਸਾਂ ਸਵਾਸਾਂ ਸੰਗ ਨਿਭਾਈ। ਤਿਨਾਂ ਦੀ ਕਮਾਈ ਦਾ ਧਿਆਨ ਕੇ ਖਾਲਸਾ ਜੀ ਬੋਲੋ ਜੀ। ਪੰਜਾਂ ਤਖਤਾਂ ਸਰਬੱਤ ਗੁਰਦੁਆਰਿਓਂ ਜੀ ਕਾ ਧਿਆਨ ਕੇ ਬੋਲੋ ਜੀ। ਪ੍ਰਥਮੇ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ। ਸਰਬੱਤ ਖਾਲਸਾ ਜੀ ਕੋ ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਚਿਤ ਆਵੇ। ਚਿਤ ਆਵਣ ਕਾ ਸਦਕਾ ਸਰਬ ਸੁਖ ਹੋਵੇ। ਜਹਾਂ ਜਹਾਂ ਖਾਲਸਾ ਜੀ ਸਾਹਿਬ ਤਹਾਂ ਤਹਾਂ ਰਚਿਆ ਰਿਆਇਤ। ਦੇਗ ਤੇਗ ਫਤਿਹ ਬਿਰਦ ਕੀ ਪੈਜ ਪੰਥ ਕੀ ਜੀਤ। श्री साहिब जी सहाय। खालसा जी के बोल वाले बोलो जे। सिखां नूं सिखी दान केस दान रहत दान। बाबे को दान विसाहो दान भरोसा दान। दाना सिर दान नाम दान। श्री ਅੰਮ੍ਰਿਤਸਰ ਸਾਹਿਬ ਜੀ ਦੇ ਦਰਸ਼ਨ ਇਸ਼ਨਾਨ। ਚੌਂਕੀਆਂ ਝੰਡੇ ਬੂੰਗੇ ਜੁਗੋ ਜੁਗ ਅਟਲ। ਧਰਮ ਕਾ ਜੈਕਾਰ ਬੋਲੋ ਜੇ। ਸਿੱਖਾਂ ਦਾ ਮਨ ਨੀਵਾਂ ਮਤ ਉੱਚੀ। ਮਤ ਪਤ ਦਾ ਰਾਖਾ ਆਪ ਵਾਹਿਗੁਰੂ। हे अकाल पुरख अपने पंथ दे सदा सहाई दातार जीओ। श्री ननकाना साहिब ते होर गुरद्वारियां गुरधामां दे जिन्हां तो पंथ नूं विछोड़िया गया है। खुले दर्शन दीदार ते सेवा संभाल दा दान। प्यारे खालसा जी नूं बख्शो। हे नी माणिਆਂ ਦੇ ਮਾਣ ਨੀ ਤਾਣਿਆਂ ਦੇ ਤਾਣ। ਨਿਓਟਿਆਂ ਦੀ ਓਟ ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀਓ ਮਹਾਰਾਜ। ਆਪ ਜੀ ਦੇ ਹਜ਼ੂਰ ਧੰਨ ਧੰਨ ਬਾਬਾ ਜੋਰਾਵਰ ਸਿੰਘ ਜੀ। ਧੰਨ ਧੰਨ ਬਾਬਾ ਫਤਿਹ ਸਿੰਘ ਜੀ। ਧੰਨ ਧੰਨ ਮਾਤਾ ਗੁਜਰ ਕੌਰ ਜੀ। ਆਪ ਜੀ ਦੇ ਪਾਵਨ ਪਵਿੱਤਰ ਸਥਾਨ ਸ਼ਹੀਦੀ ਅਸਥਾਨ ਵਿਖੇ ਸਤਿਗੁਰੂ ਪਾਤਸ਼ਾਹ ਜੀਓ ਬਿਲਾਵਲ ਦੀ ਚੌਂਕੀ ਜੀ ਕੀ ਅਰਦਾਸ। ਅੱਖਰ ਵਾਧਾ ਘਾਟਾ ਭੁੱਲ ਚੁੱਕ ਮਾਫ ਕਰਨੀ। ਅਗਾਹਾਂ ਤੋਂ ਸੁਮਤ ਬਖਸ਼ਿਸ਼ ਕਰਨੀ। ਦਰ ਆਈ ਸਾਧ ਸੰਗਤ ਦੀ ਹਾਜ਼ਰੀ। ਦਿਲ ਕੁਲ ਭੇਟਾਵਾਂ ਦਰ ਪਰਵਾਨ ਕਰਨੀਆਂ। ਸੂਰਾ ਸੋ ਪਹਿਚਾਨੀਆਂ ਜੋ ਲਰੈ ਦੀਨ ਕੇ ਹੇਤ। ਪੁਰਜਾ ਕਟ ਮਰੈ ਕਬਹੂ ਨਾ ਛਾੜੈ ਖੇਤ। ਦੇ ਮਹਾਵਾਕਾਂ ਅਨੁਸਾਰ ਸ਼ਹੀਦੀ ਸਭਾ ਵਿੱਚ ਸਮੂਹ ਸੰਗਤਾਂ ਵੱਲੋਂ ਸਤਿਗੁਰੂ ਪਾਤਸ਼ਾਹ ਜੀਓ ਆਪ ਜੀ ਦੇ ਪਾਵਨ ਪਵਿੱਤਰ ਸਥਾਨਾਂ ਦੀਆਂ ਸਤਿਗੁਰੂ ਜੀ ਹਾਜ਼ਰੀਆਂ ਭਰੀਆਂ ਜਾ ਰਹੀਆਂ ਹਨ। ਤਿਲ ਫੁੱਲ ਭੇਟਾਵਾਂ ਅਰਪਣ ਕਰ ਰਹੀਆਂ ਜਾ ਰਹੀਆਂ ਹਨ। ਸਤਿਗੁਰੂ ਜੀ ਆਪਣੇ ਦਰੋਂ ਕਰੋ ਗੁਰਸਿੱਖੀ ਜੀਵਨ ਨਾਮ ਦੀ ਦਾਤ। ਅੰਮ੍ਰਿਤ ਵੇਲੇ ਦੇ ਜਾਗੋਣੇ ਨਿਤਨੇਮ ਦੀ ਦਾਤ। ਸ਼ੁਭ ਮਨੋਰਥ ਪੂਰੇ ਕਰਨੇ ਯਾਤਰਾ ਸਫਲੀ ਕਰਨੀ। ਅਰਦਾਸਾਂ ਬੇਨਤੀਆਂ ਦਰ ਪ੍ਰਵਾਨ ਕਰਦਿਆਂ ਹੋਇਆਂ ਪਾਵਨ ਹੁਕਮਨਾਮੇ ਬਖਸ਼ਿਸ਼ ਕਰਕੇ ਸੰਗਤਾਂ ਨੂੰ ਕਿਰਤਾਰਥ ਕਰੋ। ਸੁਖ ਹੋਵੇ ਨਾਮ ਚਿਤ ਆਵੇ। ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਦੋਹਰਾ ਗਿਆ ਪਈ ਅਕਾਲ ਕੀ। ਸਭ ਸਿੱਖਨ ਕੋ ਹੁਕਮ ਹੈ ਗੁਰੂ ਗ੍ਰੰਥ ਜੀ ਮਾਨਿਓ।
जो प्रभु को मिल बोच है, राज करेगा खालसा। खुआर हुए सब मिलेंगे, बोले सो निहाल। वाहिगुरु जी का खालसा, वाहिगुरु जी की फतेह। सतनाम श्री वाहिगुरु साहिब जी। काची देह मोह फुन बांधी, सठ कठोर कुचील कुग्यानी। धावत प्रमत रैन नहीं पावत, पार ब्रह्म की गत नहीं जानी। जो बन रूप माया मद माता, बिचरत बिकल बडो अभिमानी। पर धन पर अपवाद नार निंदा, ये मीठी जी माहे हितानी। बल बंच छप कर तू पावा, पेखत सुनत प्रभ अंतर जामी। सील धर्म दया सुच नास्त, आयो शरण जी के दानी। कारण करण समरथ श्री धर, राख ले हो नानक के स्वामी। कबीर ऐसी होए परी, मन को पावत कीन। मरने ते क्या डरपना, जब हाथ सिधौरा लीन। कबीर मोहि मरने का चाओ है, मरो तार कै द्वार। मत हार पूछै कौन है, परा हमारे बार। सुको टल गुर निस सहज, दर्शन परसे गुरु का। जन्म मरण दुख, होवै सिफत खसमदी नूर। तुद डिठे सचे पातशाह, मल जन्म सज्जन सच्चा पातशाह। सिर शाहां दै, जिस पास बैठिया सोहिया सबना दा। सतनाम श्री वाहिगुरु साहिब जी। राग तनासरी, बाणी भगत कबीर जी की। एक ओंकार सतगुर प्रसाद, सनक सनंद महेश समाना। शेख नाग तेरु मर्म न जाना। सनक सनंद महेश समाना। शेख नाग तेरु मर्म न जाना। संत संगत राम हृदय बसाई रहाऊ। हनुमान सर गरुड़ समाना। सुरपत नरपत नहीं गुण जाना।
ਚਾਰ ਵੇਦ ਅਰ ਸਿਮਰਤ ਪੁਰਾਨਾ, ਕਮਲਾ ਪਤ ਕਵਲਾ ਨਹੀਂ ਜਾਨਾ। ਕਹਿ ਕਬੀਰ ਸੋ ਭਰਮੈ ਨਾਹੀ, ਪਗ ਲਗ ਰਾਮ ਰਹੈ ਸਰਨਾਈ। ਕਹਿ ਕਬੀਰ ਸੋ ਭਰਮੈ ਨਾਹੀ, ਪਗ ਲਗ ਰਾਮ ਰਹੈ ਸਰਨਾਹੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। दंडौत बंधन अनक बार, सर्व कला समरथ, डोलन ते राखो प्रभु, डोलन ते राखो प्रभु, नानक दे कर हथ। कबीर मेरा मुझ में किछ नहीं, जो किछ है
सो तेरा तेरा तुझको सौंपते क्या लागे मेरा। कबीर मरता मरता जग मुआ, मर भी ना जानिया ऐसे मरने जो मरे, बहुर न मरना होए। आनंद गुणी निधान तन गुरु गरीब निवाज, गरीब निवाज, गरीब निवाज। ठाकुर गाये आत्म रंग, ठाकुर गाये आत्म रंग, ठाकुर गाये आत्म रंग। शरणी पावन नाम ते आवन, शरणी पावन नाम ते आवन। सहज समावन संग, सहज समावन संग। ठाकुर गाये आत्म रंग, ठाकुर गाये आत्म रंग। जाको हर रंग लागो इस युग में, जाको हर रंग लागो इस युग में। सो कहियत है सूरा, सो कहियत है सूरा। आत्म जिणे सकल वसता के, आत्म जिणे सकल वसता के। जाका सतगुर पूरा, जाका सतगुर पूरा। ठाकुर गाये आत्म रंग, ठाकुर गाये आत्म रंग। शरणी पावन नाम ते आवन, शरणी पावन नाम ते आवन। सहज समावन संग, सहज समावन संग। ठाकुर गाये
के चरण बसे मेरे हियरे संग पुनीता देही संग पुनीता देही जानकी दूर देहो कृपा नित जानकी दूर देहो कृपा नित नानक के सुख एही नानक के सुख एही ठाकुर का ये आत्म रंग ठाकुर का ये आत्म रंग शरणी पावन नाम ते आवन शरणी पावन नाम ते आवन सहज समावन संग सहज समावन संग ठाकुर का ये आत्म रंग ठाकुर का ये आत्म रंग ठाकुर का ये ठाकुर का ये ठाकुर का ये आत्म रंग ਤਿਨ ਤਨ ਜਣੇਂਦੀ ਮਾਓ ਆਏ ਸਫਲ ਸੇ ਤਿਨ ਤਨ ਜਣੇਂਦੀ ਮਾਓ ਆਏ ਸਫਲ ਸੇ ਆਏ ਸਫਲ ਸੇ ਆਏ ਸਫਲ ਸੇ ਤਿਨ ਤਨ ਜਣੇ ਦੀ ਮਾਓ ਆਏ ਸਫਲ ਸੇ ਤਿਨ ਤਨ ਜਣੇ ਦੀ ਮਾਓ ਆਏ ਸਫਲ ਸੇ ਆਏ ਸਫਲ ਸੇ ਆਏ ਸਫਲ ਸੇ ਤਿਨ ਤਨ ਜਣੇ ਦੀ ਮਾਓ ਆਏ ਸਫਲ ਸੇ ਤਿਨ ਤਨ ਜਣੇ ਦੀ ਮਾਓ ਆਏ ਸਫਲ ਸੇ आप लिए लड़ लाए आप लिए लड़ लाए दर दरवेश से दर दरवेश से दर
सफल से आए सफल से तिन तन जड़े देवाओ आए सफल से तिन तन जड़े देवाओ आए सफल से दिलो मोहब्बत जिनसे सच्चिया दिलो मोहब्बत जिनसे सच्चिया जिन मन होर मुख होर से कांडे कच्चिया से कांडे कच्चिया तिन तन जड़े देवाओ आए सफल से तिन तन जड़े देवाओ आए सफल से आए सफल से आए सफल से तिन तन जड़े देवाओ आए सब
जड़े दीवाओ आए सफल से पर्वतगार अपार पर्वतगार अपार अगम बेअंत तू अगम बेअंत तू जिना पछाता सच जिना पछाता सच चुम्मा पैर चुम्मा पैर मुँह चुम्मा पैर मुँह चुम्मा पैर मुँह तिन तन जड़े दी माओ आए सफल से तिन तन जड़े दी आए सफल से आए सफल से आए सफल से तिन तन जड़े दी आए सफल से बिन तन जड़े दी माओ आए सफल से तेरी पन है खुदाए तू बख्शंदगी तू बख्शंदगी शेख फरीद हैर दीजे हैर बंदगी खैर दीजे बंदगी इन तन जड़े दी माओ आए सफल से इन तन जड़े दी माओ आए सफल से आए सफल से
ਸੇ ਦਿਨ ਤਨ ਜਣੇ ਦੀ ਮਾਓ ਆਏ ਸਫਲ ਸੇ ਦਿਨ ਤਨ ਜਣੇ ਦੀ ਮਾਓ ਆਏ ਸਫਲ ਸੇ ਆਏ ਸਫਲ ਸੇ ਆਏ ਸਫਲ ਸੇ ਦਿਨ ਤਨ ਜਣੇ ਦੀ ਮਾਓ ਆਏ ਸਫਲ ਸੇ ਦਿਨ ਤਨ ਜਣੇ ਦੀ ਮਾਓ ਆਏ ਸਫਲ ਸੇ ਆਏ ਸਫਲ ਸੇ ਆਏ ਸਫਲ ਸੇ ਆਏ ਸਫਲ ਸੇ जिन के चोले रतड़े प्यारे जिन के चोले रतड़े प्यारे जिन के चोले रतड़े प्यारे कंत तेना के पास कंत तेना के पास जिन के चोले रतड़े प्यारे जिन के चोले रतड़े प्यारे कंत तेना के पास कंत तेना के पास जिन के चोले रतड़े प्यारे जिन के चोले रतड़े प्यारे ढूंढते ना की जे मिले जी ढूंढते ना की जे मिले जी कहूँ नानक की अरदास कहूँ नानक की अरदास जिन के चोले रतड़े प्यारे जिन के चोले रतड़े प्यारे कंत तेना के पास कंत तेना के पास जिन के चोले रतड़े
प्यारे जिनके चोले रतड़े प्यारे। हो कुर्बान जाऊं मेहरबाना, हो कुर्बान जाऊं मेहरबाना, हो कुर्बान जाऊं। हो कुर्बान जाओ, हो कुर्बान जाओ दिना के, हो कुर्बान जाऊं दिना के, लैन जो तेरा नाओ। लैन जो तेरा नाओ, लैन जो तेरा नाओ तेना के, लैन जो तेरा नाम तेना के, हो सद कुर्बान जाओ। हो सद कुर्बान जाओ, जिनके चोले रतड़े प्यारे, जिनके चोले रतड़े प्यारे, कंत तेना के पास, कंत तेना के पास, जिनके चोले रतड़े प्यारे, जिनके चोले रतड़े प्यारे।
रतड़े प्यारे।
जिनके छोले रतड़े प्यारे, जिनके छोले रतड़े प्यारे, कंद देना के पास कंद देना के पास, जिनके छोले रतड़े प्यारे, जिनके छोले रतड़े प्यारे, जिनके छोले, जिनके छोले, जिनके छोले रतड़े प्यारे। दीन दयाल परोसे तेरे, दीन दयाल परोसे तेरे, दीन दयाल परोसे तेरे, सब परवार चढ़ाया बेड़े, सब परवार चढ़ाया बेड़े, दीन दयाल परोसे तेरे, दीन दयाल परोसे तेरे, सब परवार चढ़ाया बेड़े, सब परवार चढ़ाया बेड़े, दीन दयाल परोसे तेरे, दीन दयाल परोसे तेरे। राम जपो जी ऐसे ऐसे, राम जपो जी ऐसे ऐसे, ध्रुव प्रहलाद जपयो हर जैसे, ध्रुव प्रहलाद जपयो हर जैसे, दीन दयाल परोसे तेरे, दीन दयाल परोसे तेरे, सब परवार चढ़ाया बेड़े, सब परवार चढ़ाया बेड़े, दीन दयाल परोसे तेरे, दीन दयाल परोसे तेरे। जातिस पावे ना हुक्म मनावे, जातिस पावे ना हुक्म मनावे, इस बेड़े को पार लंघावे,
भरोसे तेरे दीन दयाल भरोसे तेरे दीन दयाल दीन दयाल दीन दयाल भरोसे तेरे। ਵੱਡਾ ਤੇਰਾ ਦਰਬਾਰ ਸੱਚਾ ਤੁਧ ਤਖਤ ਸਿਰ ਸ਼ਾਹ ਪਾਤਸ਼ਾਹ। ਨੀਚਲ ਚੌਰ ਛਤ ਪੌੜੀ ਵੱਡਿਓ ਵੱਡਾ ਪਾਰ ਤੇਰਾ ਮਰਤਬਾ ਰੰਗ ਬਰੰਗ ਨਿਤ ਨ ਜਪਨ ਕਰਤਵਾ ਜੀਆਂ ਅੰਦਰ ਜੀਓ ਸਭ ਕੀ ਜਾਣਦਾ ਸਭ ਕੀ ਤੇਰੇ ਬਸ ਤੇਰਾ ਕਰ ਪਨਾ ਤੇਰੇ ਕਰ ਨੰਦ ਬਧਾਈ ਤੁਧ ਕਰ ਮਾਨ ਮਹਤਾ ਤੇ ਜਪਨਾ ਵਿਚਾਰ ਸਰਬ ਕਲਾ ਭਰਪੂਰ ਦੀ ਸਹਿਜਤ ਕਥਾ ਨਾਨਕ ਦਾਸਨ ਦਾਸ ਤੁਧ ਆਗੇ ਬਿਨ ਬਤਾ। ਪੌੜੀ ਵੱਡਿਓ ਵੱਡਾ ਅਪਾਰ ਤੇਰਾ ਮਰਤਬਾ ਰੰਗ ਪਰੰਗ ਅਨੇਕ ਨ ਜਪਨ ਕਰਤਬਾ ਜੀਆਂ ਅੰਦਰ ਜੀਓ ਸਭ ਕਿਛ ਜਾਣ ਲਾ ਸਭ ਕਿਛ ਤੇਰੇ ਬਸ ਤੇਰਾ ਘਰ ਭਲਾ ਤੇਰੇ ਕਰ ਆਨੰਦ ਵਧਾਈ ਤੁਧ ਕਰ ਮਨ ਮਹਤਾ ਤੇ ਜਪਣਾ ਆਪ ਜਰ ਸਰਬ ਕਲਾ ਭਰਪੂਰ ਦੀ ਸਹਿਜਤ ਕਥਾ ਨਾਨਕ ਦਾਸਨ ਦਾ ਤੁਧ ਆਗੇ ਬਿਨ ਬਤਾ। ਸਲੋਕ ਪਵਨ ਗੁਰੂ ਪਾਣੀ ਪਿਤਾ ਮਾਤਾ ਤਰਤ ਮਹਤ ਦਿਵਸ ਰਾਤ ਦੋਏ ਦਾਈ ਦਾਇਆ ਖੇਲੇ ਸਗਲ ਜਗਤ ਚੰਗਿਆਈਆਂ ਬੁਰਿਆਈਆਂ ਵਾਚੈ ਧਰਮ ਹਦੂਰ ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ ਜਿਨੇ ਨਾਮ ਤੇ ਆਇਆ ਗਏ ਮਸ਼ਕਤ ਕਾਲ ਨਾਨਕ ਤੇ ਮੁਖੀ ਉਜਲੇ ਕੀਤੀ ਛੁੱਟੀ ਨਾਲ ਜਿਨੇ ਨਾਮ ਤੇ ਆਇਆ ਗਏ ਮਸ਼ਕਤ ਕਾਲ ਨਾਨਕ ਤੇ ਮੁਖੀ ਉਜਲੇ ਕੀਤੀ ਛੁੱਟੀ ਨਾਲ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਜੀ ਗੁਰੂ ਜੀ ਦੰਡੋਤ ਬੰਦਨ ਕਨਕ ਸਰਵ ਕਲਾ ਸਮਰਥ ਡੋਲਣ ਤੇ ਰੱਖੋ ਪ੍ਰਭੂ ਨਾਨਕ ਦੇ ਕਰ ਹੱਥ ਡੋਲਣ ਤੇ ਰੱਖੋ ਪ੍ਰਭੂ ਰੱਖੋ ਪ੍ਰਭੂ ਰੱਖੋ ਪ੍ਰਭੂ ਰੱਖੋ ਪ੍ਰਭੂ ਨਾਨਕ ਦੇ ਕਰ ਹੱਥ ਕਬੀਰ ਐਸੀ ਹੋਏ ਪਰੀ ਮਨ ਕੋ ਭਾਵਤ ਕੀਨ ਮਰਨੇ ਤੇ ਕਿਆ ਦਰਪਣਾ मरने ते क्या दर्पणा जब हाथ सदोरा निमाने के निताणियों के निहोटिया की ओट ने आसरों का आसरा धन श्री गुरु ग्रंथ साहिब जियो महाराज आनंद गुणी निधान गुरु गरीब नवाज गरीब नवाज गरीब नाम रहो साधु रहो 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 रहो गुरु गोबिंद रहो गुरु गोबिंद नाम रहो साधु रहो नाम रहो साधु रहो रहो गुरु गोबिंद रहो गुरु गोबिंद नाम रहो साधु रहो नाम रहो साधु रहो नाम रहो साधु रहो
ਕਹੋ ਨਾਨਕ ਇਹ ਜਗਤ ਮੈਂ, ਕਹੋ ਨਾਨਕ ਇਹੋ ਜਗਤ ਮੈਂ। ਜਗਤ ਮੈਂ ਕਹੋ ਨਾਨਕ ਇਹ ਜਗਤ ਮੈਂ, ਕਿਨ ਜਪਿਓ ਗੁਰਮੰਤ, ਕਿਨ ਜਪਿਓ ਗੁਰਮੰਤ, ਨਾਮ ਰਹਿਓ ਸਾਧੂ ਰਹਿਓ, ਨਾਮ ਰਹਿਓ ਸਾਧੂ ਰਹਿਓ, ਨਾਮ ਰਹਿਓ ਸਾਧੂ ਰਹਿਓ, ਰਹਿਓ ਗੁਰ ਗੋਬਿੰਦ, ਰਹਿਓ ਗੁਰ ਗੋਬਿੰਦ, ਨਾਮ ਰਹਿਓ ਸਾਧੂ ਰਹਿਓ, ਨਾਮ ਰਹਿਓ ਸਾਧੂ ਰਹਿਓ। ਰਾਮ ਨਾਮ ਉਰ ਮੈਂ ਗਇਓ, ਰਾਮ ਨਾਮ ਉਰ ਮੈਂ ਗਇਓ, ਜਾ ਕੇ ਸਮ ਨਹੀਂ ਕੋਏ, ਜਾ ਕੇ ਸਮ ਨਹੀਂ ਕੋਏ, ਇਸ ਸਿਮਰਤ ਸੰਕਟ ਮਿਟੈ, ਇਸ ਸਿਮਰਤ ਸੰਕਟ ਮਿਟੈ, ਦਰਸ ਤੁਹਾਰੋ ਹੋਏ, ਦਰਸ ਤੁਹਾਰੋ ਹੋਏ, ਨਾਮ ਰਹਿਓ ਸਾਧੂ ਰਹਿਓ, ਨਾਮ ਰਹਿਓ ਸਾਧੂ ਰਹਿਓ, ਨਾਮ ਰਹਿਓ ਸਾਧੂ ਰਹਿਓ, ਰਹਿਓ ਗੁਰ ਗੋਬਿੰਦ, ਰਹਿਓ ਗੁਰ ਗੋਬਿੰਦ, ਨਾਮ ਰਹਿਓ ਸਾਧੂ ਰਹਿਓ, ਨਾਮ ਰਹਿਓ ਸਾਧੂ ਰਹਿਓ। ਕੋ ਨਾਨਕ ਇਹ ਜਗਤ ਮੈਂ, ਕੋ ਨਾਨਕ ਇਹ ਜਗਤ ਮੈਂ, ਕਿਨ ਜਪਿਓ ਗੁਰਮੰਤ, ਕਿਨ ਜਪਿਓ ਗੁਰਮੰਤ, ਨਾਮ ਰਹਿਓ ਸਾਧੂ ਰਹਿਓ, ਨਾਮ ਰਹਿਓ ਸਾਧੂ ਰਹਿਓ, ਰਹਿਓ ਗੁਰ ਗੋਬਿੰਦ, ਰਹਿਓ ਗੁਰ ਗੋਬਿੰਦ, ਨਾਮ ਰਹਿਓ ਸਾਧੂ ਰਹਿਓ, ਨਾਮ ਰਹਿਓ, ਨਾਮ ਰਹਿਓ, ਨਾਮ ਰਹਿਓ ਸਾਧੂ ਰਹਿਓ।
डिगै न डोले दृढ़ कर रहे हो। डिगै न डोले दृढ़ कर रहे हो। डिगै न डोले दृढ़ कर रहे हो। पूर्ण होए तृप्तानि, पूर्ण होए तृप्तानि। डिगै न डोले दृढ़ कर रहे हो। डिगै न डोले दृढ़ कर रहे हो। पूर्ण होए तृप्तानि, पूर्ण होए तृप्तानि। पूर्ण होए तृप्तानि। पूर्ण होए तृप्तानि। डिगै न डोले दृढ़ कर रहे हो। डिगै न डोले दृढ़ कर रहे हो। पूर्ण होए तृप्तानि, पूर्ण होए तृप्तानि। पूर्ण होए तृप्तानि। पूर्ण होए तृप्तानि। डिगै न डोले दृढ़ कर रहे हो। डिगै न डोले दृढ़ कर रहे हो। पूर्ण होए तृप्तानि, पूर्ण होए तृप्तानि। जिसका तन मन तन सब तिसका, सोई सुगड़ सुजानी। जिसका तन मन तन सब तिसका, सोई सुगड़ सुजानी। तिन्ही सुनिया दुख सुख मेरा, तो बिदनी की खटानी। तिन्ही सुनिया दुख सुख मेरा, तो बिदनी की खटानी। तो बिदनी की खटानी।
तो बिघनी की खटानी डिगह न डोले दृढ़ कर रहे हो डिगह न डोले दृढ़ कर रहे हो पूरन होए तृप्तानी पूरन होए तृप्तानी पूरन होए तृप्तानी पूरन होए तृप्तानी डिगह न डोले दृढ़ कर रहे हो डिगह न डोले दृढ़ कर रहे हो पूरन होए तृप्तानी पूरन होए तृप्तानी एक ही पैमानी अब्र जतन कर रहे बहुत तेरे तिल तिल नहीं कीमत जानी अब्र जतन कर रहे बहुत तेरे तिल तिल नहीं कीमत जानी इन तिल नहीं कीमत जानी इन तिल नहीं कीमत जानी डिगह न डोले दृढ़ कर रहे हो डिगह न डोले दृढ़ कर रहे हो पूरन होए तृप्तानी पूरन होए तृप्तानी पूरन होए तृप्तानी पूरन होए तृप्तानी डिगह न डोले दृढ़ कर रहे हो डिगह न डोले दृढ़ कर रहे हो पूरन होए तृप्तानी पूरन होए तृप्तानी
गहीरा गुर तीनों मनता अमृत नाम निर्मोल गहीरा गुर तीनों मनतानी गुर तीनों मनतानी गुर तीनों मनतानी डिगे न डोले दृढ़ कर रहे हो डिगे न डोले दृढ़ कर रहे हो पूर्ण होए तृप्तानी पूर्ण होए तृप्तानी पूर्ण होए तृप्तानी पूर्ण होए तृप्तानी डिगे न डोले दृढ़ कर रहे हो डिगे न डोले दृढ़ कर रहे हो पूर्ण होए तृप्तानी पूर्ण होए तृप्तानी जो बीज हम तुम कछ होते तिनकी बात बिलानी ओए जो बीज हम तुम कछ होते इनकी बात बिलानी अलंकार मिल फैली हुई है तांते कनक बखानी अलंकार मिल फैली हुई है ताते कनक बखानी ताते कनक बखानी ताते कनक बखानी डिगे न डोले दृढ़ कर रहे हो डिगे न डोले दृढ़ कर रहे हो पूर्ण होए तृप्तानी पूर्ण होए तृप्तानी पूर्ण होए तृप्तानी
ਤ੍ਰਿਪਤਾਨੀ ਡਿਗੈ ਨ ਡੋਲੇ ਦ੍ਰਿੜ ਕਰ ਰਹਿਓ ਡਿਗੈ ਨ ਡੋਲੇ ਦ੍ਰਿੜ ਕਰ ਰਹਿਓ ਪੂਰਨ ਹੋਏ ਤ੍ਰਿਪਤਾਨੀ ਪੂਰਨ ਹੋਏ ਤ੍ਰਿਪਤਾਨੀ ਪ੍ਰਗਟਿਓ ਜੋਤ ਸਹਿਜ ਸੁਖ ਸੋਭਾ ਬਾਜੇ ਅਨਹਤ ਬਾਣੀ ਪ੍ਰਗਟਿਓ ਜੋਤ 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 ਸਹਿਜ ਸੁਖ ਸੋਭਾ ਪ੍ਰਗਟਿਓ ਜੋਤ ਜੋਤ ਪ੍ਰਗਟਿਓ ਜੋਤ ਸਹਿਜ ਸੁਖ ਸੋਭਾ ਵਾਜੇ ਅਨਹਤ ਬਾਣੀ ਪ੍ਰਗਟਿਓ ਜੋਤ ਸਹਿਜ ਸੁਖ ਸੋਭਾ ਵਾਜੇ ਅਨਹਤ ਬਾਣੀ ਕਹੋ ਨਾਨਕ ਨਿਰਜਲ ਕਰ ਬਾਂਧਿਓ ਗੁਰ ਕੀਓ ਬੰਧਾਨੀ ਕਹੋ ਨਾਨਕ ਨਿਹਚਲ ਕਰ ਬਾਂਧਿਓ ਗੁਰ ਕੀਓ ਬੰਧਾਨੀ ਗੁਰ ਕੀਓ ਬੰਧਾਨੀ ਗੁਰ ਕੀਓ ਬੰਧਾਨੀ ਡਿਗੈ ਨ ਡੋਲੇ ਦ੍ਰਿੜ ਕਰ ਰਹਿਓ ਡਿਗੈ ਨ ਡੋਲੇ ਦ੍ਰਿੜ ਕਰ ਰਹਿਓ ਪੂਰਨ ਹੋਏ ਤ੍ਰਿਪਤਾਨੀ ਪੂਰਨ ਹੋਏ ਤ੍ਰਿਪਤਾਨੀ ਪੂਰਨ ਹੋਏ ਤ੍ਰਿਪਤਾਨੀ ਪੂਰਨ ਹੋਏ ਤ੍ਰਿਪਤਾਨੀ ਡਿਗੈ ਨ ਡੋਲੇ ਦ੍ਰਿੜ ਕਰ ਰਹਿਓ ਡਿਗੈ ਨ ਡੋਲੇ ਦ੍ਰਿੜ ਕਰ ਰਹਿਓ ਪੂਰਨ ਹੋਏ ਤ੍ਰਿਪਤਾਨੀ ਪੂਰਨ ਹੋਏ ਤ੍ਰਿਪਤਾਨੀ ਜਿਸ ਕਾ ਤਨ
तन सब तिस का सोई सुगड़ सुजानी। जिसका तन मन तन सब तिसका सोई सुगड़ सुजानी। तिन्ही सुनिया दुख सुख मेरा तो बिदनी की खटानी। इन्हीं सुनिया दुख सुख मेरा तो बिदनी की खटानी। तो बिदनी की खटानी। तो बिदनी की खटानी। डिगन डोले भिड़ कर रहे हो। डिगन डोले भिड़ कर रहे हो। पूर्ण हुए तृप्तानी। पूर्ण हुए तृप्तानी। पूर्ण हुए तृप्तानी। पूर्ण हुए तृप्तानी। डिगन डोले दृढ़ कर रहे हो। डिगन डोले दृढ़ कर रहे हो। पूर्ण हुए तृप्तानी। पूर्ण हुए तृप्तानी। पूर्ण हुए तृप्तानी। मन ना डिगे मन ना डिगे। तन काहे को डराए। तन काहे को डराए। मन ना डिगे मन ना डिगे। तन काहे को डराए। तन काहे को डराए। चरण कमल चित रहे हो समाए।
ਮਨ ਨਾ ਡਿਗੈ, ਮਨ ਨਾ ਡਿਗੈ, ਤਨ ਕਾਹੇ ਕੋ ਡਰਾਏ, ਤਨ ਕਾਹੇ ਕੋ ਡਰਾਏ। ਮਨ ਨਾ ਡਿਗੈ, ਮਨ ਨਾ ਡਿਗੈ, ਤਨ ਕਾਹੇ ਕੋ ਡਰਾਏ, ਤਨ ਕਾਹੇ ਕੋ ਡਰਾਏ। ਚਰਨ ਕਮਲ ਚਿਤ ਰਗੇ ਸਮਾਏ, ਚਰਨ ਕਮਲ ਚਿਤ ਰਗੇ ਸਮਾਏ। ਮਨ ਨਾ ਡਿਗੈ, ਮਨ ਨਾ ਡਿਗੈ, ਤਨ ਕਾਹੇ ਕੋ ਡਰਾਏ, ਤਨ ਕਾਹੇ ਕੋ ਡਰਾਏ। ਗੰਗ ਗੁਸਾਇਨ ਜਹਰ ਗੰਭੀਰ, ਜੰਜੀਰ ਬਾਂਧ ਕਰ ਕਰੇ ਕਬੀਰ। ਗੰਗ ਗੁਸਾਇਨ ਗਹਿਰ ਗੰਭੀਰ, ਜੰਜੀਰ ਬਾਂਧ ਕਰ ਖਰੇ ਕਬੀਰ। ਚਰਨ ਕਮਲ ਚਿਤ ਰਗੇ ਸਮਾਏ, ਚਰਨ ਕਮਲ ਚਿਤ ਰਗੇ ਸਮਾਏ। ਮਨ ਨਾ ਡਿਗੈ, ਮਨ ਨਾ ਡਿਗੈ, ਤਨ ਕਾਹੇ ਕੋ ਡਰਾਏ, ਤਨ ਕਾਹੇ ਕੋ ਡਰਾਏ। ਮਨ ਨਾ ਡਿਗੈ, ਮਨ ਨਾ ਡਿਗੈ, ਤਨ ਕਾਹੇ ਕੋ ਡਰਾਏ, ਤਨ ਕਾਹੇ ਕੋ ਡਰਾਏ। ਚਰਨ ਕਮਲ ਚਿਤ ਰਗੇ ਸਮਾਏ, ਚਰਨ ਕਮਲ ਚਿਤ ਰਗੇ ਸਮਾਏ। ਮਨ ਨਾ ਡਿਗੈ, ਮਨ ਨਾ ਡਿਗੈ, ਤਨ ਕਾਹੇ ਕੋ ਡਰਾਏ, ਤਨ ਕਾਹੇ ਕੋ ਡਰਾਏ।
टूटे जंजीर मृगशाला पर बैठे कबीर। गंगा की लहर मेरी मेरी टूटी जंजीर। गंगा की लहर मेरी गंगा की लहर मेरी टूटी जंजीर मृगशाला पर बैठे कबीर। चरण कमल चित रहे समाए। चरण कमल चित रहे समाए। मन ना डिगे मन ना डिगे तन काहे को डराए। तन काहे को डराए। मन ना डिगे मन ना डिगे तन काहे को डराए। तन काहे को डराए। चरण कमल चित रहे समाए। चरण कमल चित रहे समाए। मन ना डिगे मन ना डिगे तन काहे को डराए। तन काहे को डराए। कहो कबीर को संग न साथ जल थल राखन है रघुनाथ। कबीर को संग न साथ जल थल राखन है रघुनाथ। चरण कमल चित रहे समाए। चरण कमल चित रंगे समाए। मन ना डिगे
ਮਨ ਨਾ ਡਿਗੈ ਤਨ ਕਾਹੇ ਕੋ ਡਰਾਏ ਤਨ ਕਾਹੇ ਕੋ ਡਰਾਏ ਮਨ ਨਾ ਡਿਗੈ ਮਨ ਨਾ ਡਿਗੈ ਤਨ ਕਾਹੇ ਕੋ ਡਰਾਏ ਤਨ ਕਾਹੇ ਕੋ ਡਰਾਏ ਚਰਨ ਕਮਲ ਚਿਤ ਰਗੇ ਓ ਸਮਾਏ ਚਰਨ ਕਮਲ ਚਿਤ ਰਗੇ ਓ ਸਮਾਏ ਮਨ ਨਾ ਡਿਗੈ ਮਨ ਨਾ ਡਿਗੈ ਤਨ ਕਾਹੇ ਕੋ ਡਰਾਏ ਤਨ ਕਾਹੇ ਕੋ ਡਰਾਏ ਗੰਗ ਗੁਸਾਇਨ ਗਹਿਰ ਗੰਭੀਰ ਜੰਜੀਰ ਬਾਂਧ ਕਰ ਖਰੇ ਕਬੀਰ ਗੰਗ ਗੁਸਾਇਨ ਗਹਿਰ ਗੰਭੀਰ ਜੰਜੀਰ ਬਾਂਧ ਕਰ ਖਰੇ ਕਬੀਰ ਚਰਨ ਕਮਲ ਚਿਤ ਰਗੇ ਓ ਸਮਾਏ ਚਰਨ ਕਮਲ ਚਿਤ ਰਗੇ ਓ ਸਮਾਏ ਮਨ ਨਾ ਡਿਗੈ ਮਨ ਨਾ ਡਿਗੈ ਤਨ ਕਾਹੇ ਕੋ ਡਰਾਏ ਤਨ ਕਾਹੇ ਕੋ ਡਰਾਏ ਚਰਨ ਕਮਲ ਚਿਤ ਰਗੇ ਓ ਸਮਾਏ ਚਰਨ ਕਮਲ ਚਿਤ ਰਗੇ ਓ ਸਮਾਏ ਮਨ ਨਾ ਡਿਗੈ ਮਨ ਨਾ ਡਿਗੈ ਤਨ ਕਾਹੇ ਕੋ ਡਰਾਏ ਤਨ ਕਾਹੇ ਕੋ ਡਰਾਏ ਤਨ ਕਾਹੇ ਕੋ हर को नाम सदा सुखदाई, हर को नाम सदा सुखदाई, हर को नाम सदा सुखदाई, जाको सिमर अजामल उतरियो,
जाको सिमर अजामल उतरियो गन काहू गत पाई गन काहू गत पाई हर को नाम सदा सुखदाई हर को नाम सदा सुखदाई जाको सिमर अजामल उतरियो जाको सिमर अजामल उतरियो गन काहू गत पाई गन काहू गत पाई हर को नाम सदा सुखदाई हर को नाम सदा सुखदाई पंचाली को राजसभा में पंचाली को राजसभा में राम नाम सुध आई राम नाम सुध आई ताको दुख हरियो करना ताको दुख हरियो करना में अपनी पैज बढ़ाई अपनी पैज बढ़ाई हर को ना सो सिमर अजाई गन काहू गत पर जे नर जस कृपा निध गायो जे नर जस नर जस जे नर जस
ਨਰ ਜਸ ਕਿਰਪਾ ਨਿਧ ਗਾਇ ਤਾਂ ਕੋ ਭਇਓ ਸਹਾਈ ਤਾਂ ਕੋ ਭਇਓ ਸਹਾਈ ਕਹੋ ਨਾਨਕ ਇਹੀ ਭਰੋਸੇ ਕਹੋ ਨਾਨਕ ਮੈਂ ਇਹੀ ਭਰੋਸੇ ਗਹੀ ਆਨ ਸ਼ਰਨਾਈ ਗਹੀ ਆਨ ਸ਼ਰਨਾਈ ਗਹੀ ਆਨ ਸ਼ਰਨਾਈ ਗਹੀ ਆਨ ਹਰ ਕੋ ਨਾਮ ਸਦਾ ਸੁਖਦਾਈ ਹਰ ਕੋ ਨਾਮ ਸਦਾ ਸੁਖਦਾਈ ਜਾ ਕੋ ਸਿਮਰ ਅਜਾਮਲ ਉਤਰਿਓ ਜਾ ਕੋ ਸਿਮਰ ਅਜਾਮਲ ਉਤਰਿਓ ਕਨ ਕਾਹੂ ਗਤ ਪਾਈ ਕਨ ਕਾਹੂ ਗਤ ਪਾਈ ਹਰ ਕੋ ਨਾਮ ਸਦਾ ਸਦਾ ਸੁਖਦਾਈ ਨਾਮ ਸਦਾ ਸੁਖਦਾਈ ਨਾਮ ਸਦਾ ਸੁਖਦਾਈ ਵੱਡਾ ਤੇਰਾ ਦਰਬਾਰ ਸੱਚਾ ਤੁਧ ਤਖਤ ਪਵਨ ਗੁਰੂ ਪਾਣੀ ਪਿਤਾ ਮਾਤਾ ਤਰਤ ਮਹਤ ਦਿਵਸ ਰਾਤ ਦੁਏ ਦਾਈ ਦਾਇਆ ਕਿਲੇ ਸਗਲ ਦਾਈ ਦਾਇਆ ਕਿਲੇ ਸਗਲ ਜਗਤ ਚੰਗਿਆਈਆਂ ਬੁਰਿਆਈਆਂ ਵਾਚੇ ਧਰਮ ਹਦੂਰ ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ ਜਿਨੀ ਨਾਮ ਧਿਆਇਆ ਗਏ ਮਸਕਤ ਕਾਲ ਨਾਨਕ ਤੇ ਮੁਖ ਉਜਲੇ ਕੀਤੀ ਛੁੱਟੀ ਨਾਲ ਜਿਨੀ ਨਾਮ ਧਿਆਇਆ ਗਏ ਮਸਕਤ ਕਾਲ ਨਾਨਕ ਤੇ ਮੁਖ ਉਜਲੇ ਕੀਤੀ ਛੁੱਟੀ ਨਾ ਵਾ
ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ। तेरे कवन कवन गुण कह गावा, तू साहिब गुणी निदान। तुम्बरी मैं बरन न सकूं, तू ठाकर ऊच भगवान। मैं हरे हरे नाम तरसोई, ज्यों पावै त्यों रख मेरे साहिब। ज्यों पावे त्यों रख मेरे साहिब। मैं तुझ बिन अबर न कोई। तू समरथ अकथ अगोचर, जियो पिंड तेरी रास। रहम तेरी सुख पाया सदा, नानक की अरदास। नानक की अरदास। गुरु गरीबन बाज, गरीबन बाज, गरीबन बाज।
मेरी अब बिनती सुन लीजै, मेरी अब बिनती सुन लीजै, मेरी अब बिनती सुन लीजै। हे रब हे सस हे करना नित, हे रब हे सस हे करना नित, मेरी अब बिनती सुन लीजै, मेरी अब बिनती सुन लीजै। हे रब हे सस हे करना नित, हे रब हे सस हे करना नित, मेरी अब बिनती सुन लीजै, मेरी अब बिनती सुन लीजै। और न मांगत हो तुम ते कछ, और न मांगत हो तुम ते कछ, जायत हो जित मैं सोई कीजै। जायत हो जित मैं सोई कीजै, मेरी अब बिनती सुन लीजै, मेरी अब बिनती सुन लीजै। हे रब हे सस हे करना नित, हे रब हे सस हे करना नित, मेरी अब बिनती सुन लीजै, मेरी अब बिनती सुन लीजै। शस्त्र स्यो अत हीरन पीतरे, शस्त्र स्यो अत हीरन पीतर, जूझ मनु तो साच पतीजै। जूझ मनु तो साच पतीजै, मेरी अब बिनती सुन लीजै, मेरी अब बिनती सुन लीजै। हे रब हे सस हे करना नित, हे रब हे सस हे करना नित, मेरी अब बिनती सुन लीजै, मेरी अब बिनती सुन लीजै। संत सहाय सदा जग माहे, संत सहाय सदा जग माहे, कृपा कर चाम है बर दीजै। कृपा कर श्याम है बर दीजै, मेरी अब बिनती सुन लीजै, मेरी अब बिनती सुन लीजै।
अबै बिनती सुन लीजै। हे रब हे सस हे करना नित, हे रब हे सस हे करना नित। मेरी अबै बिनती सुन लीजै, मेरी अबै बिन, मेरी अबै बिन, मेरी अबै बिनती सुन लीजै। मेरे गोबिंद, मेरे गोबिंद अपने जन को दे वड्याई। मेरे गोबिंद, मेरे गोबिंद अपने जन को दे वड्याई। मेरे गोबिंद, मेरे गोबिंद अपने जन को दे वड्याई। गुरमत राम नाम पर गासो सदा रहो शरनाई। गुरमत राम नाम पर गासो सदा रहो शरनाई। मेरे गोबिंद, मेरे गोबिंद अपने जन को दे वड्याई। मेरे गोबिंद, मेरे गोबिंद अपने जन को दे वड्याई। अज चलै तां सिद्ध होई, सिद्धि ते बुध पाई। अज चलै तां सिद्ध होई, सिद्धि ते बुध पाई। प्रेम के सर लागे तन पितता, भ्रम काटया जाई। प्रेम के सर लागे तन पितता, भ्रम काटया जाई। मेरे गोबिंद, मेरे गोबिंद अपने जन को दे वड्याई। मेरे गोबिंद, मेरे गोबिंद अपने जन को दे वड्याई। गुरमत राम नाम पर गासो सदा रहो शरनाई। गुरमत राम नाम पर गासो सदा रहो शरनाई। मेरे गोबिंद, मेरे गोबिंद अपने जन को दे वड्याई। मेरे गोबिंद, मेरे गोबिंद अपने जन को दे वड्याई। एओ संसार सब आवन जाना, मन मूर्ख चेत अजाना। एओ संसार सब आवन जाना, मन मूर्ख चेत अजाना। हर जियो कृपा करो गुर मेलो, ताहर नाम समाना। हर जियो कृपा करो गुर मेलो, ताहर नाम समाना। मेरे गोबिंद, मेरे गोबिंद
अपने जन को दे बड़ाई। मेरे गोबिंद अपने जन को दे बड़ाई। गुरमत राम नाम पर गासो सदा रहो शरनाई। गुरमत राम नाम पर गासो सदा रहो शरनाई। मेरे गोबिंद अपने जन को दे बड़ाई। मेरे गोबिंद अपने जन को दे बड़ाई। जिसकी वस्त सोई प्रभ जाने, जिसनू दे सो पाए। जिसकी वस्त सोई प्रभ जाने, जिसनू दे सो पाए। वस्त अनूप अत अगम अगोचर गुर पूरा अलख लखाए। वस्त अनूप अत अगम अगोचर गुर पूरा अलख लखाए। मेरे गोबिंद अपने जन को दे बड़ाई। मेरे गोबिंद अपने जन को दे बड़ाई। गुरमत राम नाम पर गासो सदा रहो शरनाई। गुरमत राम नाम पर गासो सदा रहो शरनाई। मेरे गोबिंद अपने जन को दे बड़ाई। मेरे गोबिंद अपने जन को दे बड़ाई। जिन एक चाकी सोई जाने, गूंगे की मटियाई। जिन एक चाकी सोई जाने, गूंगे की मटियाई। रतन लगाया लुकै नाही, जे को रखे लुकाई। रतन लगाया लुकै नाही, जे को रखे लुकाई। रतन लगाया लुकै नाही, जे को रखे लुकाई। मेरे गोबिंद अपने जन को दे बड़ाई। मेरे गोबिंद अपने जन को दे बड़ाई। गुरमत राम नाम पर गासो सदा रहो शरनाई। गुरमत राम नाम पर गासो सदा रहो शरनाई। मेरे गोबिंद अपने जन को दे बड़ाई। सब किश तेरा तू अंतर जम तू
सबना का प्रभ सोई। सब किश तेरा तू अंतर जामी तू सबना का प्रभ सोई। जिसनू दात करे सो पाए जन नानक अवल न कोई। जिसनू दात करे सो पाए जन नानक अवल न कोई। मेरे गोबिंद मेरे गोबिंद अपने जन को दे वड्याई। मेरे गोबिंद मेरे गोबिंद अपने जन को दे वड्याई। गुरमत राम नाम पर गासो सदा रहो शरनाई। गुरमत राम नाम पर गासो सदा रहो शरनाई। मेरे गोबिंद मेरे गोबिंद अपने जन को दे वड्याई। मेरे गोबिंद मेरे गोबिंद अपने जन को दे वड्याई। मेरे गोबिंद मेरे गोबिंद अपने जन को दे वड्याई। प्रीत बनी मूला लेने से प्रीत बनी। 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 तोरी न टूटे चोरी न छूटे ऐसी माधो किंचितनी। तोरी न टूटे छोरी न छूटे ऐसी माधो किंचितनी। प्रीत बनी मूला लेने से प्रीत बनी। प्रीत बनी मूला लेने से प्रीत बनी। दिन सरैन मन माहे बसत है। दिन सरैन मन माहे बसत है। मोहे करो कृपा प्रभु अपनी। दिन सरैन मन माहे बसत है। मोहे करो कृपा प्रभु अपनी। प्रीत बनी मूला लेने से प्रीत बनी। प्रीत बनी मूला लेने से प्रीत बनी। तोरी न टूटे चोरी न छूटे ऐसी माधो किंचितनी। तोरी न टूटे चोरी न छूटे ऐसी माधो किंचितनी। प्रीत बनी मूला लेने से प्रीत बनी।
जाऊं श्याम सुंदर को अकथ कथा जाकी बात सुनी। बल बल जाऊं श्याम सुंदर को अकथ कथा जाकी बात सुनी। प्रीत बनी प्रीत बनी मूलालन से प्रीत बनी। प्रीत बनी प्रीत बनी मूलालन से प्रीत बनी। तोरी ना टूटे चोरी ना छूटे ऐसी मालो किंचितनी। तोरी ना टूटे चोरी ना छूटे ऐसी मालो किंचितनी। प्रीत बनी प्रीत बनी मूलालन से प्रीत बनी। प्रीत बनी प्रीत बनी मूलालन से प्रीत बनी। जन नानक दासन दास कहत है। जन नानक दासन दास कहत है। तू कर कृपा कर अपनी। जन नानक दासन दास कहत है। तू कर कृपा प्रभु अपनी। तू कर कृपा प्रभु अपनी। प्रीत बनी प्रीत बनी मूलालन से प्रीत बनी। प्रीत बनी प्रीत बनी मूलालन से प्रीत बनी। तोरी ना टूटे चोरी ना छूटे ऐसी मालो किंचितनी। तोरी ना टूटे चोरी ना छूटे ऐसी मालो किंचितनी। प्रीत बनी प्रीत बनी मूलालन से प्रीत बनी। प्रीत बनी प्रीत बनी मूलालन से प्रीत बनी। प्रीत बनी प्रीत बनी मूलालन से प्रीत बनी। वाहिगुरु बड़ा तेरा दरबार सच्चा तुद तख्त सिर शाह पातशाह नेचल चौर सत। पौड़ी वड्डी वड्डा पाल तेरा मतबा रंग प्रंग ने जप जतवा। जिया अंदर जियो सब जान ला सब तेरे बस तेरा कपला। तेरे कर आनंद बधाई तुद कर मान मत तेज अपना आप जर। सर्व कला भरपूर दिसै जत कथा नानक दासन दा तुद आगे बिन बता। जी तेरा नाम सत है तेरे वाहिगुरु। थोड़ी वड्डी हो वड्डा पार तेरा मर्तमा। रंग परंग अनेक ना जापन करतबा। जियां दर्जियो सब कुछ जान ला सब किछ तेरे बस तेरा कतला। तेरे कर नंद वदाई तुद कर मान महता तेज अपना आप जर। सर्व कला भरपूर दिसै जत कथा नानक दासन दास तुद आगे बिन बता। श्लोक पवन गुरु पानी पिता माता तरत महत दिसरा तुझ दाई दाया। खेलै सगल जगत चंगियाइयां बुरियाइयां वाचै धर्म दूर करमे आपो अपनी। के नेड़े के दूजनी नाम ते आया गए मशक्कत काल। नानक ते मुख उजले खेती छुट्टी ना जिनी नाम ते आया
ਗਏ ਮੁਸ਼ਕਤ ਕਾ ਨਾਨਕ ਤੇ ਮੁਖ ਉਜਲੇ ਕੀਤੀ ਛੁੱਟੀ ਨਾ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸ਼੍ਰੀ ਵਾਹਿਗੁਰੂ ਵਾਹਿਗੁਰੂ ਜੀ ਵਾਹਿਗੁਰੂ ਵਾਹਿਗੁਰੂ ਜੀ ਵਾਹਿਗੁਰੂ। ਜੋ ਹਮਰੀ ਬਿਦ ਹੋਤੀ ਮੇਰੇ ਸਤਿਗੁਰਾ साबिद तुम हर जानो आपे। हम रुलते फिरते कोई बात ना पूछता, हम रुलते फिरते कोई बात ना पूछता। गुर सतगुर संग कीरे हम थपे। अन तन गुरु नानक जन केरा, जित मिले चुके सब सो संतापे। निमाण्यो के मान गुरु, निताण्यो के तान, न्योट्यो की ओट, ने आसरों का आसरा। तन तन श्री गुरु ग्रंथ साहिब जीओ महाराज। आनंद गुणी निधान, गुरु गरीब निवाज, गरीब निवाज, गरीब निवाज। जो तो प्रेम खेलन का चाओ, जो तो प्रेम खेलन का चाओ, जो तो प्रेम खेलन का चाओ, जो तो प्रेम खेलन का चाओ।
खेलन का चाओ, जाता प्रेम खेलन का चाओ। सिर तर तली गली मेरी आओ, सिर तर तली गली मेरी आओ। जाता प्रेम खेलन का चाओ, जाता प्रेम खेलन का चाओ, जाता प्रेम खेलन का चाओ। इत मार्ग पैर तरी जय, इत मार्ग पैर तरी जय। सिर दी जय कान ना की जय, सिर दीजे कान ना कीजे। जाता प्रेम खेलन का चाओ, जाता प्रेम खेलन का चाओ, जाता प्रेम खेलन का चाओ। पहला मरण कबूल, पहला मरण कबूल, पहला मरण कबूल। जीवन की छड़ आस हो सबना की रेणुका, तब आओ हमारे पास, तब आओ हमारे पास। पहला मरण कबूल, पहला मरण कबूल। जीवन की छड़ आस, जीवन की छड़ आस। तो सबना की रेणुका, सबना की रेणुका। तो आओ हमारे पास, तो आओ हमारे पास। जाता प्रेम खेलन का चाओ, जाता प्रेम खेलन का चाओ, जाता प्रेम खेलन का चाओ। सिर तर तली गली मेरी आओ, सिर तर तली गली मेरी आओ। जाता प्रेम खेलन का चाओ, जाता प्रेम खेलन का चाओ, जाता प्रेम, जाता प्रेम, जाता प्रेम खेलन का चाओ। वाहे
गुरु। जीवत पे साध संग तिनि दर्शन पाया, साध संग तिनि दर्शन पाया, जीवत पेखे तिनि हर हर ध्याया, जीवत पेखे तिनि हर हर ध्याया। रहन न पावे सुर नर देवा, रहन न पावे सुर नर देवा, कोट सिधारे कर मन जन सेवा, कोट सिधारे कर मन जन सेवा, जीवत पेखे जिनि हर हर ध्याया, जीवत पेखे जिनि हर हर ध्याया। बादशाह शाह व्यापारी मरना, बादशाह शाह व्यापारी मरना, जो दिसै काले करना, जो दिसै सो काले करना, जीवत पेखे जिनि हर हर ध्याया, जीवत पेखे जिनि हर हर ध्याया। साध संग तिनि दर्शन पाया, साध संग तिनि दर्शन पाया, जीवत पेखे जिनि हर हर ध्याया, जीवत पेखे जिनि हर हर ध्याया। लपट लपटाना,
चलिया ना फिर पछताना जीवत पेखे जिन्हें हर हर ध्याया जीवत पेखे जिन्हें हर हर ध्याया साध संग तिन्हीं दर्शन पाया साध संग तिन्हीं दर्शन पाया जीवत पेखे जिन्हें हर हर ध्याया जीवत पेखे जिन्हें हर हर ध्याया कृपा निदान नानक को करो दात कृपा निदान कृपा निधान नानक को करो दात नाम तेरा नाम तेरा जपी दिन रात रहन न पावे सुर नर देवा ऊट सिधारे कर मुन जन सेवा जीवत पेखे जीवत पेखे जिन्हें हर हर ध्याया साध संग तिन्हीं दर्शन पाया बादशाह शावा पारी मरना जो दिसै सो काले करना कूड़े मोह लपट लपटाना कूड़े मोह लपट लपटाना छोड़ चलिया ना फिर पछताना कृपा निदान नानक को करो दात नाम तेरा जपी दिन रात नाम तेरा जपी दिन रात जीवत पेखे जिन्हें हर हर ध्याया जीवत पेखे जिन्हें हर हर ध्याया साध संग तिन्हीं दर्शन पाया साध संग तिन्हीं दर्शन पाया जीवत पेखे जिन्हें हर हर ध्याया जीवत पेखे जिन्हें हर हर ध्याया जिन्हें हर हर ध्याया जिन्हें हर हर ध्याया
तेरे परोसै प्यारे, मैं लाड लड़ाया। तेरे परोसै प्यारे, मैं लाड लड़ाया। तेरे परोसै प्यारे, मैं लाड लड़ाया। ओले चूकै बारिक, ओले चूकै बारिक, तू हर पिता माया। तेरे भरोसे प्यारे, मैं लाड लड़ाया। तेरे भरोसे प्यारे, मैं लाड लड़ाया। मानता करो तेरा, जानो आपा। मानता करो तेरा, जानो आपा। सब ही मद सबे ते बाहर, बेमोताज बापा। बेमोताज बापा, बेमोताज बापा। बेमोताज बापा, तेरे भरोसे प्यारे, मैं लाड लड़ाया। तेरे भरोसे प्यारे, मैं लाड लड़ाया। पिता हो जानो नाही, तेरी कवन जुगता। पिता हो जानो नाही, तेरी कवन जुगता। बंधन मुक्त संतो, मेरी राखे ममता। पै कृपाल ठाकुर, रहयो आवण जाना। पै कृपाल ठाकुर, रहयो आवण जाना। गुर मिल नानक, पार ब्रह्म पछाना। पार ब्रह्म पछाना, पार ब्रह्म पछाना। तेरे भरोसे प्यारे, मैं लाड लड़ाया। तेरे भरोसे प्यारे, मैं लाड लड़ाया। फूले चूकै बारिक, फूले चूकै बारिक। तू हर पिता माया, तेरे
ਸੁਹੇਲਾ ਕਹਿਣ ਕਹਾਵਣ ਤੇਰਾ ਬਿਕਮ ਪਾਵਨ ਸੁਹੇਲਾ ਕਹਿਣ ਕਹਾਵਨ ਤੇਰਾ ਬਿਕਮ ਪਾਵਨ ਤੇਰੇ ਭਰੋਸੇ ਪਿਆਰੇ ਮੈਂ ਲਾਡ ਲਡਾਇਆ ਤੇਰੇ ਭਰੋਸੇ ਪਿਆਰੇ ਮੈਂ ਲਾਡ ਲਡਾਇਆ ਵਾਹਿਗੁਰੂ ਵੱਡਾ ਤੇਰਾ ਦਰਬਾਰ ਸੱਚਾ ਤੁਧ ਤਖਤ ਸਿਰ ਸ਼ਾਹਾਂ ਪਾਤਸ਼ਾਹ ਨੇ ਚਲ ਚੌਰ ਸਤ ਪੌੜੀ ਵੱਡੀ ਵੱਡਾ ਪਰ ਤੇਰਾ ਮਰਤਬਾ ਰੰਗ ਪ੍ਰੰਗ ਨਿਕਨਾ ਜਪਨ ਕਰਤਬਾ ਜੀਆਂ ਤੇ ਜੀਓ ਸਭ ਜਾਣ ਲਾ ਸਭ ਕਿਸ ਤੇਰੇ ਵਸ ਤੇਰਾ ਘਰ ਭਲਾ ਤੇਰੇ ਘਰ ਆਨੰਦ ਵਧਾਈ ਤੁਧ ਘਰ ਮਨ ਮਤ ਤੇਜ ਆਪਣਾ ਆਪ ਜ਼ਰ ਸਰਬ ਕਲਾ ਭਰਪੂਰ ਦੇ ਸਹਿ ਜਤ ਕਥਾ ਨਾਨਕ ਦਾਸਾਂ ਦਾ ਤੁਧ ਆਗੇ ਬਿਨ ਬਤਾ ਜੀ ਤੇਰਾ ਨਾਮ ਸਤ ਹੈ ਸ੍ਰੀ ਵਾਹਿਗੁਰੂ ਪੌੜੀ ਵੱਡੀ ਵੱਡਾ ਪਾਰ ਤੇਰਾ ਮਰਤਬਾ ਰੰਗ ਪਰੰਗ ਅਨੇਕ ਨਾ ਜਾਪਣ ਕਰਤਬਾ ਜੀਆਂ ਦਰ ਜੀਓ ਸਭ ਜਾਣ ਲਾ ਸਭ ਕਿਛ ਤੇਰਾ ਹੈ ਬਸ ਤੇਰਾ ਕਰ ਭਲਾ ਤੇਰੇ ਕਰ ਨਦ ਵਧਾਈ ਤੁਧ ਕਰ ਮਾਣ ਮਤਾ ਤੇਜ ਆਪਣਾ ਆਪ ਜ਼ਰ ਸਰਬ ਕਲਾ ਭਰਪੂਰ ਦੀ ਸਹਿ ਜਗਤਾ ਨਾਨਕ ਦਾਸਨ ਦਾ ਤੁਧ ਆਗੇ ਬਿਨਵਤਾ ਸ਼ਲੋਕ ਪਵਨ ਗੁਰੂ ਪਾਣੀ ਪਿਤਾ ਮਾਤਾ ਤਰਤ ਮਹਤ ਦਿਵਸ ਰਾਤ ਦੋਇ ਦਾਈ ਦਾਇਆ ਹਿਲੇ ਸਗਲ ਜਗਤ ਚੰਗਿਆਈਆਂ ਬੁਰਿਆਈਆਂ ਵਾਚੇ ਧਰਮ ਦੂਰ ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂ ਜਿਨੀ ਨਾਮ ਤੇ ਆਇਆ ਗਏ ਮਸਕਤ ਕਾ ਨਾਨਕ ਤੇ ਮੁਖ ਉਜਲੇ ਕੀਤੀ ਛੁਟੀ ਨਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ। ਵਾਹਿਗੁਰੂ ਜੀ। ਵਾਹਿਗੁਰੂ ਸਾਹਿਬ ਜੀ। ਵਾਹਿਗੁਰੂ ਸਾਹਿਬ ਜੀ। ਵਾਹਿਗੁਰੂ ਸਾਹਿਬ ਜੀ। ਵਾਹਿਗੁਰੂ ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਆਜੂਨੀ ਸੈਭੰ ਗੁਰ ਪ੍ਰਸਾਦ। ਟੈਂਡਾ ਉੱਤੇ ਬੰਦੇ ਨੇ ਅਨੇਕ ਬਾਰ ਸਰਬ ਕਲਾ ਸਮਰਥ ਢੋਲਨ ਤੇ ਰੱਖੋ ਪ੍ਰਭੂ ਨਾਨਕ ਦੇ ਕਰ ਹੱਥ। ਫਿਰਤ ਫਿਰਤ ਪ੍ਰਭ ਆਇਆ ਪਰਿਆ ਤਾਉ ਸ਼ਰਨਾਏ। ਨਾਨਕ ਕੀ ਪ੍ਰਭ ਬੇਨਤੀ ਆਪਣੀ ਭਗਤੀ ਲਾਏ। ਨੇ ਮਾਣਿਓ ਕੇ ਮਾਣ ਗੁਰੂ ਨੇ ਤਾਣਿਓ ਕੇ ਤਾਣ ਗੁਰੂ ਨੇ ਉੱਟਿਓ ਕੀ ਓਟ ਗੁਰੂ ਨੇ ਆਸਰਿਓ ਕਾ ਆਸਰਾ। ਤਨ ਤਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਆਨੰਦ ਗੁਣੀ ਨਿਦਾਨ ਧਨ ਧਨ ਗੁਰੂ ਗਰੀਬ ਨਿਵਾਜ। ਗੁਰੂ ਗਰੀਬ ਨਿਵਾਜ। ਗੁਰੂ ਗਰੀਬ ਨਿਵਾਜ। ਮੇਰੀ ਅਵੇ ਬੇਨਤੀ ਸੁਣ ਲੀਜੈ। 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 ਔਰ ਨਾ ਮਾਗਤ ਹੋ ਤੁਮ ਤੇ ਕਛ। ਔਰ ਨਾ ਮਾਗਤ ਹੋ ਤੁਮ ਤੇ ਕਛ। ਮੇਰੀ ਅਵੇ ਬੇਨਤੀ ਸੁਣ ਲੀਜੈ। ਮੇਰੀ ਅਵੇ ਬੇਨਤੀ ਸੁਣ ਲੀਜੈ। ਔਰ ਨਾ ਮਾਗਤ ਹੋ ਤੁਮ ਤੇ ਕਛ। ਔਰ ਨਾ ਮਾਗਤ ਹੋ
सुन लीजे और न मांगत हो तुम ते कछ और न मांगत हो तुम ते कछ मेरी अवै बेनती सुन लीजे मेरी अवै बेनती सुन लीजे संत सहाय सदा जग माहे संत सहाय संत सहाय सदा जग माहे सदा सदा जग माहे माहे संत सहाय सदा जग मापा कर श्याम एह पर दीजे कृपा कर श्याम एह पर दीजे कृपा कर श्याम एह पर दीजे कृपा कर श्याम एह पर दीजे मेरी अवै बेनती सुन लीजे मेरी अवै बेनती सुन लीजे और न मांगत हो तुमते कछ और न मांगत हो तुमते कछ चाहत हो चित में सोई कीजे मेरी अवै बेनती सुन लीजे मेरी अवै बेनती सुन लीजे हे रब हे सस हे करना नित हे रब हे सस हे करना नित हे करना नित हे करना नित हे रब हे सस हे करना नित हे करना नित हे रब हे सस हे करना नित हे रब हे सस हे करना नित मेरी अवै बेनती सुन लीजे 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 हे रब हे सस हे करना नित हे रब हे सस हे करना नित मेरी अवै बेनती सुन लीजे मेरी अवै बेनती सुन लीजे हे रब हे सस हे करना नित हे रब हे सस हे करना नित मेरी अवै बेनती सुन लीजे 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 मेरी अवै बेनती सुन लीजे
जो नर दुख में दुख नहीं माने, जो नर दुख में दुख नहीं माने, जो नर दुख में दुख नहीं माने, सुख सने हर पै नहीं जाके, सुख सने हर पै नहीं जाके, कंचन माटी माने, कंचन माटी माने, जो नर दुख में दुख नहीं माने, जो नर दुख में दुख नहीं माने, सुख सने हर पै नहीं जाके, सुख सने हर पै नहीं जाके, कंचन माटी माने, कंचन माटी माने, जो नर दुख में दुख नहीं माने, जो नर दुख में दुख नहीं माने। नहीं मिलता नहीं उस्तत जाके, नहीं मिलता नहीं उस्तत जाके, लोभ मोह अभिमाना, लोभ मोह अभिमाना, हरख सोगते रहे न्यारो, हरख सोगते रहे न्यारो, नाहि मान अपमाना, नाहि मान अपमाना, जो नर दुख में दुख नहीं माने, जो नर दुख में दुख नहीं माने, सुख सने हर पै नहीं जाके, सुख सने हर पै नहीं जाके, कंचन माटी माने, कंचन माटी माने, जो नर दुख में दुख नहीं माने, जो नर दुख में दुख नहीं माने।
ਤਹਿ ਘਟ ਬ੍ਰਹਮ ਨਿਵਾਸਾ ਜੋ ਨਰ ਦੁਖ ਮੈਂ ਦੁਖ ਨਹੀਂ ਮਾਨੈ ਜੋ ਨਰ ਦੁਖ ਮੈਂ ਦੁਖ ਨਹੀਂ ਮਾਨੈ ਸੁਖ ਸਨੇ
सूरज किरण मिले, सूरज किरण मिले, संपूर्ण दिया राम राम, संपूर्ण दिया राम। सूरज किरण मिले, जल का जल हुआ राम, जल का जल हुआ राम राम। सूरज किरण मिले, सूरज किरण मिले, मिले संपूर्ण जल का जल हुआ राम
ਬਿਨਵੰਤ ਨਾਨਕ ਸਈ ਜਾਣੇ ਜਿਨੀ ਹਰ ਰਸ ਪੀਆ ਜਿਨੀ ਹਰ ਰਸ ਪੀਆ ਜਿਨੀ ਹਰ ਰਸ ਪੀਆ ਜੋਤੀ ਜੋਤ ਰਲੀ ਰਲੀ ਜੋਤੀ ਜੋਤ ਰਲੀ ਸੰਪੂਰਨ ਹੀਆ ਰਾਮ ਸੰਪੂਰਨ ਹੀਆ ਰਾਮ ਸੂਰਜ ਕਿਰਨ ਮਿਲੇ ਮਿਲੇ ਸੂਰਜ ਕਿਰਨ ਮਿਲੇ ਸੂਰਜ ਕਿਰਨ ਮਿਲੇ ਮਿਲੇ ਜਲ ਕਾ ਜਲ ਹੁਆ ਰਾਮ ਜਲ ਕਾ ਜਲ ਹੁਆ ਰਾਮ ਜੋਤੀ ਜੋਤ ਰਲੀ ਜੋਤੀ ਜੋਤ ਰਲੀ ਸੰਪੂਰਨ ਹੀਆ ਰਾਮ ਸੰਪੂਰਨ ਹੀਆ ਰਾਮ ਸੰਪੂਰਨ ਹੀਆ ਰਾਮ पहला मरण कबूल पहला मरण कबूल जीवन की षड आस जीवन की षड आस जीवन की षड आस जीवन की षड आस पहला मरण कबूल पहला मरण कबूल जीवन की षड आस जीवन की षड आस जीवन की षड आस जीवन की षड आस ओ सबना की ऋण का ओ सबना की ऋण का तो आओ हमारे पास तो आओ हमारे पास पहला मरण कबूल पहला मरण कबूल जीवन की षड आस जीवन की षड आस जीवन की षड आस जीवन की षड आस
ਮੇਰਾ ਪੁਰਜਾ ਕਟ ਮਰੇ ਕਬਹੂ ਨਾ ਛਾਟੇ ਖੇਤ ਕਬਹੂ ਨਾ ਛਾਟੇ ਖੇਤ ਕਬਹੂ ਨਾ ਛਾਟੇ ਖੇਤ ਕਬਹੂ ਨਾ ਛਾਟੇ ਖੇਤ ਪਹਿਲਾ ਮਰਨ ਕਬੂਲ ਪਹਿਲਾ ਮਰਨ ਕਬੂਲ ਜੀਵਨ ਕੀ ਛੱਡ ਆਸ ਜੀਵਨ ਕੀ ਛੱਡ ਆਸ ਜੀਵਨ ਕੀ ਛੱਡ ਆਸ ਜੀਵਨ ਕੀ ਛੱਡ ਆਸ ਪਹਿਲਾ ਮਰਨ ਕਬੂਲ ਗਗਨ ਦਾ ਮਮਾ ਬਾਜਿਓ ਪਰਿਓ ਨਿਸ਼ਾਨੇ ਕਾਓ ਖੇਤ ਚ ਮੰਗਿਓ ਸੂਰਮਾ ਅਬ ਜੂਜਨ ਕੋ ਦਾਓ ਅਬ ਜੂਜਨ ਕੋ ਦਾਓ ਪਹਿਲਾ ਮਰਨ ਕਬੂਲ ਜੀਵਨ ਕੀ ਛੱਡ ਆਸ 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 ਛੱਡ ਆਸ ਛੱਡ ਆਸ ਆਸ साच कहूँ सुन ले हो सबे साच कहूँ सुन ले हो सबे बिन प्रेम कियो बिन ही प्रभ पायो बिन ही प्रभ पायो बिन ही प्रभ पायो बिन ही प्रभ पायो साच कहूँ सुन ले
ਪ੍ਰਭ ਪਾਇਓ ਤਿਨ ਹੀ ਪ੍ਰਭ ਪਾਇਓ ਤਿਨ ਹੀ ਪ੍ਰਭ ਪਾਇਓ ਤਿਨ ਹੀ ਪ੍ਰਭ ਪਾਇਓ। ਕਹੂੰ ਸੁਣ ਲੈ ਹੋ ਸਭ
साच कहो सुन ले हो सबे जिन प्रेम कियो तिन ही प्रभ आयो। बड़ा तेरा दरबार सच्चा तुद तख्त सिर शाह पातशाह नेचल चौर शत पौड़ी बट बड़ा पार तेरा मर्तबा रंग बिरंग नेक अपन करतबा जिया अंदर जिया सब जान ला सब किश तेरे वास तेरा करना तेरे घर नंद बधाई तुझ कर मन महता तेरी अपना विचार सर्व कला भरपूर दिसे जत गदा नानक दास दास तुझ आगे बिन बता कि तेरा नाम सत है सत है सत है। पौड़ी वड्डियो वड्डा पार तेरा मर्तबा रंग परंगिया नेक न जा अपन करतबा जिया अंदर जियो सब किछ जान ला सब किछ तेरा वस तेरा कर भला तेरे कर आनंद वधाई तुद कर मान महता तेज अपना आप जर सर्ब कला भरपूर दिसै जत कथा नानक दासन दास तुद आगे बिन बता। सलोक पवन गुरु पाणी पिता माता तरत महत दिवस रात दोए दाई दाया खिले सगल जगत चंगियाइयां बुरियाइयां वाचै धर्म हदूर करमी अपो अपनी के नेड़े के दूर जिनी नाम ते आया गए मशक्कत काल नानक ते मुख उजले कहती छुट्टी नाल जिनी नाम ते आया गए मशक्कत काल नानक ते मुख उजले कहती छुट्टी वाहिगुरु जी का खालसा वाहिगुरु जी की फतेह। वाहिगुरु साहिब जी साते नाम वाहिगुरु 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 सतनाम वाहेगुरु सतनाम वाहेगुरु सतनाम वाहेगुरु सतनाम वाहेगुरु
ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਗੁਰੂ ਨਾਨਕ ਪਦ ਪੰਕਜ ਬੰਦਨ ਪਦ ਪੰਕਜ ਬੰਦਨ ਸਿਮਰਾਂ ਅੰਗਦ ਦੁਖ ਨਿਕੰਜਨ ਗੁਰ ਅਮਰਦਾਸ ਹਿਰਦੈ ਨਿਤ ਧਿਆਵ ਹਿਰਦੈ ਨਿਤ ਧਿਆਵ। ਸ਼੍ਰੀ ਗੁਰੂ ਰਾਮਦਾਸ ਗੁਣ ਗਾਓ ਗੁਰ ਅਰਜੁਨ ਬਿਘਨਨ ਕੇ ਨਾਸਕ ਬਿਘਨਨ ਕੇ ਨਾਸਕ ਹਰ ਗੋਬਿੰਦ ਸ਼ੁਭ ਸੁਮਤ ਪ੍ਰਕਾਸ਼ਕ ਸ੍ਰੀ ਹਰਿ ਰਾਏ ਨਮੋ ਕਰ ਜੋਰੀ ਜੀ ਨਮੋ ਕਰ ਜੋਰੀ। ਸ਼੍ਰੀ ਹਰਿ ਕ੍ਰਿਸ਼ਨ ਮਨਾਉ ਬਹੋਰੀ ਤੇਗ ਬਹਾਦਰ ਪਰਮ ਕਿਰਪਾਲਾ ਜੀ ਪਰਮ ਕਿਰਪਾਲਾ। ਸ਼੍ਰੀ ਗੁਰੂ ਗੋਬਿੰਦ ਸਿੰਘ ਬਿਸਾਲਾ ਤਰੋ ਤਰਾ ਪਰ ਪੁਨ ਪੁਨ ਸੀਸਾ ਜੀ ਪੁਨ ਪੁਨ ਸੀਸਾ। ਬੰਦਾ ਬਾਰੰਬਾਰ ਜਗਦੀਸ਼ਾ ਜਿਸ ਮੈਂ ਅੰਮ੍ਰਿਤ ਗਿਆਨ ਹੈ ਮਾਨਕ ਭਗਤ ਬੈਰਾਗ। ਸ਼੍ਰੀ ਗੁਰੂ ਗ੍ਰੰਥ ਸਾਹਿਬ ਉਦਦ ਬੰਦੋ ਕਰ ਅਨੁਰਾਗ। ਏਕੰਕਾਰ ਸਤਿਗੁਰੂ ਦੇਹ ਪ੍ਰਸਾਦ ਸਚ ਹੋਏ। ਵਾਹਿਗੁਰੂ ਜੀ ਕੀ ਫਤਿਹ ਹੈ। ਬਿਘਨ ਬਿਨਾਸਨ ਸੋਏ। ਵਾਹਿਗੁਰੂ ਜੀ ਕੀ ਫਤਿਹ ਹੈ। ਬਿਘਨ ਬਿਨਾਸਨ ਸੋਏ। ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ। ਦੋਹਰਾ ਸ਼੍ਰੀ ਸਤਿਗੁਰ ਇੱਕ ਦਿਨ ਥਿਰੇ ਸੰਗਤ ਦਰਸਤ ਆਏ। ਸਿੱਖਤ ਲੋਕਾ ਨਾਮ ਜਿਸ ਚਰਨ ਕਮਲ ਸਿਰ ਲਾਏ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨਯੋਗ ਚਵਰ ਛਤਰ ਤਖਤਾਂ ਦੇ ਮਾਲਕ ਵਾਲੀਏ ਕੁਲ ਆਲਮ ਰਾਜਾਨ ਰਾਜ ਪਾਨਾਨ ਭਾਨ ਦੇਵਾਨ ਦੇਵ ਉਪਮਾ ਮਹਾਨ ਸਾਹਿਬ ਸਤਿਗੁਰੂ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਕਲਗੀਧਰ ਸੁਆਮੀ ਪੰਥ ਦੇ ਵਾਲੀ ਨੀਲੇ ਦੇ ਸ਼ਾਹ ਸਵਾਰ ਚਿੱਟਿਆਂ ਬਾਜਾਂ ਵਾਲੇ ਅੰਮ੍ਰਿਤ ਕੇ ਦਾਤੇ ਸਰਬੰਸ ਦਾਨੀ ਨੀਲੇ ਦੇ ਸ਼ਾਹ ਸਵਾਰ ਧੰਨ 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 ਸਤਿਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਲਗੀਧਰ महाराज जियों दे लखते जिगर साहिब जी के फरजंद धन धन बाबा जोरावर सिंह साहिब जी धन धन बाबा फतेह सिंह साहिब जी
पूजनीक माता माता गुजर कौर जी के पावन पवित्र महान शहीदी स्थान गुरुद्वारा श्री फतेहगढ़ साहिब जी के पावन पवित्र मुकद्दस अस्थानां ते शहीदी सभा अंदर साहिब सच्चे पातशाह जियों के लालां दे चरण कमल परसन वास्ते प्रेम सहित भावनी सहित गुरु दरबार विच पहुंचे सतसंगी जनो अमृतमयी पावन पवित्र कीर्तन गुरु कृपा सहित सरवण कर रहे सां। साध संगत जीओ समा है इतिहास दी कथा दा गुर इतिहास दी कथा गुरु कृपा सहित आपा सरवण करदे हा। अज साध संगत जीओ 12 पोह दा दिन सतगुरु महाराज जियां दे फरजंदां नूं दूसरे दिन भी सूबा सरहंद दी कचहरी दे अंदर जिस प्रकार पेश किया गया ओहो ही इको बात साहिबजादियां नूं दोबारा फिर अज दे दिन भरी कचहरी दे अंदर दोहराई गई। किते साहिबजादियां नूं डरावे इस गल दे दिते कि तुहाडे पिता जी नूं कैद कर लिया है, तुहाडे भरावां नूं असीं शहीद कर दिता है, तुहाडा घर घाट असीं उजाड़ दिता है। नाना प्रकार इस प्रकार दे डरावे धमकावे आद साहिबजादियां नूं दिते। पर सतगुरु महाराज धन गुरु तेग बहादुर महाराज सच्चे पातशाह जी दा खून के भै काहू को देत न भै मानत आन, कहो नानक सुन रे मना ज्ञानी ताहे बखान। जा बचन पढ़ने हा निरभव संग तुम्हारे बसता एह डरन कहाँ ते आया। जिस प्रकार डर भव आद देण दा जतन कीता पर साहिबजादियां दे नेड़े तेड़े भी भाई वो डर नहीं है। मोड़वा उत्तर बाबा फतेह सिंह साहिब जी ने दिता कि बाप हमारा सद चिरंजीवी, भाई हमारे सद ही जीवी। कि साडे पिता नूं तुसी कैद करने वाले कौन हो, ओ तां दीन दुनिया दे मालक धन धन सतगुरु श्री गुरु गोबिंद सिंह जी महाराज जी हन। सो साध संगत जी ये जिहड़ा अंदर भरोसा सी, अकीदा सी, ये जिहड़ा थापड़ा सी, ये धन गुरु तेग बहादुर महाराज जियां दा थापड़ा सी। साहिबजादियां नूं लाड़ी मौत ने ना फर्क आउण दिता। चौहां वीरां दे गूढ़े प्यार अंदर तकदा रहा बापू कच्चे किले विचों। किन्ना बल है निक्की तलवार अंदर, किन्नियां खादियां सट्टां अजीत सिंह ने, किन्ने खुबे ने तीर जुझार अंदर। दादी तकिया बुरज दी चीत विचों फुल लुक गए ने दो दीवार अंदर। अरशों दादे शहीद ने झात पाई, किन्ना सिदक है मेरे इस परिवार अंदर। जूझे किस तरह धर्म तो साहिबजादे, दो मैदान अंदर दो दीवार अंदर। सतगुरु महाराज जियां दे फरजंदां नूं नमस्कार करन वास्ते प्रेम सहित कई दिनों तो संगतां भावनी सहित महाराज जी के अस्थानां ते पहुँचदियां हन हर साल ही। गुरमुखो प्रेम दे नाल हाजरियां भरनियां, साहिबजादियां दे चरण कमलां नूं नमस्कार करनी मुबारक है। लंगर लाउणे मुबारक ने। किसी प्रकार दी भी कीती सेवा सतगुरु महाराज जियां दे घर प्रवान है। पर नाल ये भी बचन सतगुरु महाराज जियां दे कि जिन्हां ने गुरु की आज्ञा नूं सत सत करके मन्निया है। भाई गुरसिख मीत चलो गुर चाली, जो गुर कहे सोई भल मानो। हर हर कथा निराली, जो गुर कहे। जो सतगुरु महाराज जियां ने बचन कीते हन
ਜੋ ਕਲਗੀਧਰ ਮਹਾਰਾਜ ਜੀਆਂ ਨੇ ਸਾਡੇ ਪਰਥਾਏ ਬਚਨ ਕੀਤੇ ਹਨ। ਗੁਰਸਿੱਖ ਮੀਤ ਚਲੋ ਗੁਰ ਚਾਲੀ, ਪ੍ਰਥਮ ਰਹਿਤ ਯੈ ਯਾਨ ਖੰਡੇ ਕੀ ਪੌਲ ਛਕੈ। ਸਾਹਿਬਜ਼ਾਦਾ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਸਾਹਿਬ ਦੇ ਪ੍ਰੇਮ ਵਿੱਚ ਆਏ ਹੋ, ਜਿਨ੍ਹਾਂ ਨੇ ਅਜੇ ਗੁਰੂ ਵਾਲੇ ਨਹੀਂ ਬਣੇ ਭਾਈ। ਕੱਲ ਨੂੰ ਅੰਮ੍ਰਿਤ ਸੰਚਾਰ ਹੋਵੇਗਾ 10 ਵਜੇ। ਨੌਜਵਾਨ ਵੀਰ ਸੇਵਾ ਵਿੱਚ ਖਲੋਤੇ ਹਨ, ਸੰਗਤ ਦੀ ਸੇਵਾ ਵਿੱਚ। ਸੇਵਾਦਾਰ 2-2 3-3 ਦਿਨਾਂ ਤੋਂ ਲਗਾਤਾਰ ਹੀ ਰਾਤਾਂ ਨੂੰ ਵੀ ਦਿਨ ਵਿੱਚ ਵੀ ਜਾਗਦਿਆਂ ਸੇਵਾ ਕਰ ਰਹੇ ਹਨ ਭਾਈ। ਉੱਤਮ ਸੇਵਾ ਮਹਾਰਾਜ ਜੀ ਦੇ ਘਰ ਵਿੱਚ। ਪ੍ਰਥਮ ਏਪੀ ਸਾਧ ਸੰਗਤ ਜੀ, ਪ੍ਰਥਮ ਰਹਿਤ ਇਹ ਜਾਨ ਖੰਡੇ ਕੀ ਪੌਲ ਛਕੈ। ਮਹਾਰਾਜ ਕਹਿੰਦੇ ਭਾਈ ਖੰਡੇ ਦੀ ਪੌਲ ਛਕਣੀ ਇਹ ਗੁਰੂ ਕੇ ਸਿੱਖ ਵਾਸਤੇ ਲਾਜ਼ਮੀ ਹੈ। ਸੋ ਭਾਈ ਇਹ ਗੁਰੂ ਕੇ ਜਿਹੜੇ ਬਚਨ ਹਨ, ਸਾਧ ਸੰਗਤ ਇਹਨਾਂ ਬਚਨਾਂ ਨੂੰ ਵੀ ਆਪਾਂ ਆਪਣੇ ਪਿੜ ਪੱਲੇ ਜ਼ਰੂਰ ਸਾਧ ਸੰਗਤ ਜੀਓ ਬੰਨਣਾ ਹੈ ਔਰ ਸਤਿਗੁਰੂ ਮਹਾਰਾਜ ਜੀਆਂ ਦੇ ਪਾਏ ਹੋਏ ਪੂਰਨਿਆਂ ਪਰ ਚੱਲਣਾ ਹੈ। ਗੁਰਮੁਖੋ ਕੀਤੀਆਂ ਸੇਵਾਵਾਂ ਤਾਂ ਹੀ ਪ੍ਰਵਾਨ ਮਹਾਰਾਜ ਜੀਆਂ ਦੇ ਘਰ ਦੇ ਅੰਦਰ, ਜਦੋਂ ਫਿਰ ਚਾਕਰ ਸਹੀ ਰੂਪ ਦੇ ਅੰਦਰ ਚਾਕਰ ਬਣ ਕੇ ਵਿਖਾਏ। ਚਾਕਰ ਲੱਗੇ ਚਾਕਰੀ ਨਾਲੇ ਗਰਭਵਾਦ, ਗੱਲਾਂ ਕਰੇ ਕਨੇਰੀਆਂ ਖਸਮ ਨਾ ਪਾਏ ਸਾਧ। ਜੇ ਚਾਕਰ ਕਵੇ ਵੀ ਮੈਂ ਬੜਾ ਸੋਹਣਾ ਬੜੀ ਸੇਵਾ ਕਰਨਾ ਜੀ, ਧਿਆਨ ਦਿਓ, ਮੈਂ ਬੜੀ ਸੇਵਾ ਕਰਨਾ ਹਾਂ ਜੀ, ਮੇਰੀ ਇਤਨੀ ਸੇਵਾ, ਪਰ ਜਦੋਂ ਮਾਲਕ ਅੱਗੋਂ ਕੰਮ ਕਹੇ ਚਾਕਰ ਮੋਢਾ ਮਾਰ ਦਵੇ ਭਾਈ ਉਹ ਚਾਕਰ ਨਹੀਂ। ਮਹਾਰਾਜ ਕਹਿੰਦੇ ਚਾਕਰ ਦਾ ਇਹ ਰੂਪ ਪ੍ਰਵਾਨ ਨਹੀਂ। ਚਾਕਰ ਲੱਗੇ ਚਾਕਰੀ ਨਾਲੇ ਗਰਭਵਾਦ। ਜੇ ਗੁਰੂ ਨੇ ਹੁਕਮ ਕੀਤਾ ਭਾਈ ਗੁਰੂ ਦੇ ਹੁਕਮ ਨੂੰ ਮੋਢਾ ਨਹੀਂ ਮਾਰਨਾ। ਸਾਹਿਬਜ਼ਾਦਿਆਂ ਦੇ ਪਾਵਨ ਪਵਿੱਤਰ ਅਸਥਾਨਾਂ ਤੋਂ ਭਾਈ ਇਹੋ ਸੰਦੇਸ਼ ਹੈ। ਸਾਹਿਬਜ਼ਾਦਿਆਂ ਦੇ ਪਾਵਨ ਪਵਿੱਤਰ ਮੁਬਾਰਕ ਅਸਥਾਨਾਂ ਤੋਂ ਇਹੋ ਹੀ ਸਾਡੇ ਵਾਸਤੇ ਸਾਰਿਆਂ ਵਾਸਤੇ ਇਹੋ ਸਿੱਖਿਆ ਕਿ ਮਾਲਕ ਜੀ ਦੇ ਪਾਏ ਹੋਏ ਕਲਗੀਧਰ ਮਹਾਰਾਜ ਜੀਆਂ ਦੇ ਪਾਏ ਹੋਏ ਪੂਰਨਿਆਂ ਪਰ ਚੱਲੀਏ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਨੂੰ ਸਤਿਕਾਰਯੋਗ ਮਾਤਾ ਸਾਹਿਬ ਕੌਰ ਜੀਆਂ ਨੇ ਤਖਤ ਸ੍ਰੀ ਦਮਦਮਾ ਸਾਹਿਬ ਦੇ ਪਾਵਨ ਪਵਿੱਤਰ ਅਸਥਾਨਾਂ ਤੇ ਇਹੋ ਪੁੱਛ ਕੀਤੀ ਸੀ ਕਿ ਸਤਿਗੁਰੂ ਜੀ ਪੁੱਤਰ ਦਿਖਾਈ ਨਹੀਂ ਦਿੰਦੇ। ਬਾਬਾ ਅਜੀਤ ਸਿੰਘ, ਬਾਬਾ ਜੁਝਾਰ ਸਿੰਘ, ਬਾਬਾ ਜ਼ੋਰਾਵਰ ਸਿੰਘ ਸਾਹਿਬ, ਬਾਬਾ ਫਤਿਹ ਸਿੰਘ ਸਾਹਿਬ ਦਿਖਾਈ ਨਹੀਂ ਦਿੰਦੇ। ਤੇ ਮਹਾਰਾਜ ਜੀਆਂ ਨੇ ਅੱਗੋਂ ਕੀ ਕਿਹਾ ਸੀ, ਇਨ ਪੁੱਤਰਨ ਕੇ ਸੀਸ ਪਰ ਵਾਰ ਦੀਏ ਸੁਤ ਚਾਰ। ਤੇ ਭਾਈ ਜੇ ਸਤਿਗੁਰੂ ਮਹਾਰਾਜ ਜੀਆਂ ਨੇ ਇਤਨਾ ਸਾਨੂੰ ਆਪਣਾ ਬਣਾਇਆ ਤੇ ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀਆਂ ਦੇ ਬਣ ਕਰਕੇ ਵੀ ਵਿਖਾਈਏ। ਮਹਾਰਾਜ ਜੀਆਂ ਨੇ ਤਾਂ ਬਚਨ ਬਾਣੀ ਵਿੱਚ ਵੀ ਲਿਖੇ ਹਨ, ਇਨਹੀ ਕੀ ਕਿਰਪਾ ਸੇ ਸਜੇ ਹਮ ਹੈ ਨਹੀਂ ਮੋਸੇ ਗਰੀਬ ਕਰੋੜ ਪਰੇ। ਇਨਹੀ ਕੀ ਕਿਰਪਾ ਸੇ ਸਜੇ ਹਮ ਹੈ। ਸੋ ਸਤਿਗੁਰੂ ਮਹਾਰਾਜ ਜੀਆਂ ਨੇ ਜੇ ਇਤਨਾ ਕਲਗੀਧਰ ਮਹਾਰਾਜ ਸੱਚੇ ਪਾਤਸ਼ਾਹ ਜੀਆਂ ਨੇ ਭਾਈ ਪ੍ਰੇਮ ਦਿਖਾਇਆ, ਸਤਿਗੁਰੂ ਮਹਾਰਾਜ ਜੀਆਂ ਨੇ ਸਾਡੇ ਉੱਪਰ ਮਾਣ ਕੀਤਾ ਹੈ। ਤੇ ਸਾਧ ਸੰਗਤ ਜੀ ਸਤਿਗੁਰੂ ਮਹਾਰਾਜ ਜੀਆਂ ਦੇ ਕੀਤੇ ਹੋਏ ਦਾ ਆਪਾਂ ਜ਼ਰੂਰ ਸਾਧ ਸੰਗਤ ਜੀ ਆਪਣੇ ਹਿਰਦੇ ਦੇ ਅੰਦਰ ਮਹਾਰਾਜ ਜੀਆਂ ਦੇ ਬੋਲੇ ਹੋਏ ਬੋਲਾਂ ਨੂੰ ਸਨਮਾਨ ਦੇ ਨਾਲ ਹਿਰਦੇ ਅੰਦਰ ਥਾਂ ਦਈਏ। ਅਕਿਰਤ ਘੰਟਾ ਨਾ ਦਿਖਾਈਏ ਜੀਵਨ ਦੇ ਅੰਦਰ। ਮਹਾਰਾਜ ਜੀਆਂ ਦੇ ਕੀਤੇ ਹੋਏ ਦੀ ਅਕਿਰਤ ਘਣਤਾ ਨਾ ਹੋਵੇ ਜੀਵਨ ਵਿੱਚ। ਸਤਿਗੁਰੂ ਮਹਾਰਾਜ ਜੀਆਂ ਦੀ, ਸਤਿਗੁਰੂ ਮਹਾਰਾਜ ਜੀਆਂ ਨੇ ਇਤਨੇ ਵੱਡੇ ਭਾਈ ਜਿਹੜੇ ਕਾਰਨਾਮੇ ਸਤਿਗੁਰੂ ਮਹਾਰਾਜ ਜੀਆਂ ਨੇ ਪੂਰਨੇ ਪਾਏ ਹਨ, ਜ਼ਰੂਰ ਆਪਾਂ ਉਹਨਾਂ ਪੂਰਨਿਆਂ ਨੂੰ ਆਪਣੇ ਹਿਰਦੇ ਰੂਪੀ ਘਰ ਦੇ ਅੰਦਰ ਘਰ ਤੱਕ ਇਹ ਸੰਦੇਸ਼ ਲੈ ਕੇ ਜਾਈਏ। ਗੁਰਸਿੱਖ ਨੌਜਵਾਨ ਬਾਹਰ ਭਾਈ ਲਿਟਰੇਚਰ ਵੀ ਵੰਡ ਰਹੇ ਹਨ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਛਾਪਿਆ ਹੋਇਆ ਲਿਟਰੇਚਰ ਵੀ ਬਾਹਰ ਵੰਡਿਆ ਜਾ ਰਿਹਾ ਹੈ। ਸਾਕਾ ਸਰਹੰਦ, ਸਾਕਾ ਚਮਕੌਰ ਸਾਹਿਬ। ਤੇ ਜ਼ਰੂਰ ਭਾਈ ਇਹ ਜਾਣ ਲੱਗਿਆ ਆਪਾਂ ਆਪਣੇ ਘਰਾਂ ਤੱਕ ਜ਼ਰੂਰ ਲੈ ਕੇ ਜਾਈਏ। ਜੋ ਲਿਟਰੇਚਰ ਲੱਗੇ ਹੋਏ ਹਨ ਬਾਹਰ, ਕਿਤਾਬਾਂ ਸਟਾਲ ਲੱਗੀਆਂ ਹੋਈਆਂ ਹਨ ਕਿਤਾਬਾਂ ਦੀਆਂ, ਕਿਉਂਕਿ ਲੰਗਰ ਵੀ ਮਹਾਰਾਜ ਜੀਆਂ ਦੇ ਘਰ ਦੇ ਅੰਦਰ ਪ੍ਰਵਾਨ ਹਨ, ਪਰ ਕੇਵਲ ਲੰਗਰ ਪ੍ਰਵਾਨ ਨਹੀਂ। ਸਤਿਗੁਰੂ ਮਹਾਰਾਜ ਜੀਆਂ ਦੇ ਘਰ ਦੇ ਅੰਦਰ ਪਹੁੰਚ ਕਰਕੇ ਭਾਈ ਪੋਥੀ
ਤੇ ਪਾਵਨ ਪਵਿੱਤਰ ਗੁਰੂ ਕੀ ਬਾਣੀ ਸੰਦੇਸ਼ ਇਹ ਘਰ ਤੱਕ ਆਪਾਂ ਜ਼ਰੂਰ ਲੈ ਕਰਕੇ ਜਾਈਏ। ਆਓ ਬੜੇ ਪ੍ਰੇਮ ਦੇ ਨਾਲ ਸਤਿਗੁਰੂ ਮਹਾਰਾਜ ਜੀਆਂ ਦਾ ਪਾਵਨ ਪਵਿੱਤਰ ਇਤਿਹਾਸ, ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀਆਂ ਦਾ ਪਾਵਨ ਪਵਿੱਤਰ ਲੜੀਵਾਰ ਇਤਿਹਾਸ ਆਓ ਆਪਾਂ ਸਰਵਣ ਕਰੀਏ। ਕੋਈ ਭੇ ਰਸਨਾ ਵਾਂਝੀ ਨਾ ਰਹੇ, ਮਨ ਬਿਰਤੀਆਂ ਦੀ ਇਕਾਗਰਤਾ ਦੇ ਲਈ ਉਚਾਰਨ ਕਰੋ ਜੀ। ਧੰਨ ਧੰਨ ਬਾਬਾ ਜੋਰਾਵਰ ਸਿੰਘ ਜੀ, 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 ਧੰਨ ਧੰਨ ਬਾਬਾ ਫਤਿਹ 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 ਸਿੰਘ ਜੀ, ਧੰਨ ਧੰਨ ਮਾਤਾ ਗੁਜਰ ਕੌਰ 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 ਜੀ। ਸੋ ਆਓ ਪ੍ਰੇਮ ਦੇ ਨਾਲ ਜੋ ਇਹਨਾਂ ਸਥਾਨਾਂ ਤੇ ਲੜੀਵਾਰ ਇਤਿਹਾਸ ਦੀ ਕਥਾ ਚੱਲ ਰਹੀ ਹੈ, ਪੰਜਵੇਂ ਪਾਤਸ਼ਾਹ ਸ਼ਹੀਦਾਂ ਦੇ ਸਰਤਾਜ ਮਹਾਰਾਜ, ਆਓ ਤਿਨਾਂ ਦੇ ਪਾਵਨ ਪਵਿੱਤਰ ਜੀਵਨ ਦੀ ਕਥਾ ਦੇ ਪ੍ਰਸੰਗ, ਪਾਵਨ ਪਵਿੱਤਰ ਪ੍ਰਸੰਗ ਆਓ ਪ੍ਰੇਮ ਸਹਿਤ ਸਰਵਣ ਕਰੀਏ। ਕਈ ਦਿਨਾਂ ਤੋਂ ਇਹ ਪਾਵਨ ਪਵਿੱਤਰ ਪ੍ਰਸੰਗ ਚੱਲੇ ਹੋਏ ਹਨ, ਪਰ ਨਾਲ ਦਿਹਾੜੇ ਸਨ, ਜਿਹਦੇ ਕਰਕੇ ਕੁਝ ਇੱਕ ਸਮੇਂ ਵਾਸਤੇ ਸਤਿਗੁਰੂ ਮਹਾਰਾਜ ਜੀਆਂ ਦੀ ਕਥਾ ਦੇ ਜਿਹੜੇ ਵਿਚਾਰ ਸਨ ਉਹ ਰੁਕੇ ਸਨ। ਸਾਹਿਬਜ਼ਾਦਿਆਂ ਦੇ ਪਾਵਨ ਪਵਿੱਤਰ ਜੀਵਨ ਦੇ ਦੀਦਾਰ ਆਪਾਂ ਕਰ ਰਹੇ ਸਾਂ। ਆਓ ਪ੍ਰੇਮ ਸਹਿਤ ਪਾਵਨ ਪਵਿੱਤਰ ਕਥਾ ਇਥੋਂ ਪ੍ਰਾਰੰਭ ਕਰੀਏ ਜੀ। ਉਚਾਰਨ ਕਰੋ ਜੀ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ, ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ, ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਦੋਹਰਾ ਸ਼੍ਰੀ ਸਤਿਗੁਰ ਇੱਕ ਦਿਨ ਥਿਰੇ ਸੰਗਤ ਦਰਸਤ ਆਏ। ਸਤਿਗੁਰੂ ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀਆਂ ਦੇ ਪਾਸ ਮਹਾਰਾਜ ਜੀ ਆਸਨਾਂ ਦੇ ਉੱਪਰ ਬੈਠੇ ਹੋਏ ਹਨ। ਧੰਨ ਸਤਿਗੁਰੂ ਸ਼੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ। ਦੂਰ ਦਰਾਡੇ ਤੋਂ ਸੰਗਤ ਆਈ ਪਾਤਸ਼ਾਹ ਜੀ ਦੇ ਚਰਨ ਕਮਲ ਪਰਸਨ ਵਾਸਤੇ। ਸਿੱਖਤ ਲੋਕਾ ਨਾਮ ਜਿਸ ਚਰਨ ਕਮਲ ਸਿਰ ਲਾਏ। ਇੱਕ ਸੇਵਕ ਜਿਸ ਦਾ ਨਾਮ ਸੀ ਭਾਈ ਤਲੋਕਾ, ਸਤਿਗੁਰੂ ਮਹਾਰਾਜ ਜੀਆਂ ਦੇ ਚਰਨ ਕਮਲਾਂ ਪਰ ਆਣ ਕਰਕੇ ਭਾਈ ਤਲੋਕੇ ਮੱਥਾ ਟੇਕਿਆ। ਹੱਥ ਜੋੜ ਤਿਨ ਅਰਜ ਗੁਜ਼ਾਰੀ। ਹੱਥ ਜੋੜ ਕਰਕੇ ਸਤਿਗੁਰੂ ਮਹਾਰਾਜ ਜੀਆਂ ਨੂੰ ਅਰਜ਼ ਗੁਜ਼ਾਰਨ ਲੱਗਾ ਹੈ। ਮੈਂ ਆਇਓ ਪ੍ਰਭ ਸ਼ਰਨ ਤੁਮਾਰੀ। ਸਤਿਗੁਰੂ ਜੀ ਮੈਂ ਆਪ ਜੀ ਕੀ ਸ਼ਰਨ ਦੇ ਵਿੱਚ ਆਇਆ ਹਾਂ, ਜਿਸ ਤੇ ਮੇਰੋ ਹੋਏ ਕਲਿਆਣਾ। ਸਤਿਗੁਰੂ ਜੀ ਜਿਹਦੇ ਨਾਲ ਮੇਰਾ ਵੀ ਸੰਸਾਰ ਦੇ ਅੰਦਰ ਕਲਿਆਣ ਹੋ ਸਕੇ। ਜੁਗ ਲੋਕਨ ਮੈਂ ਅਨੰਦ ਮਹਾਨਾ। ਦੋਵਾਂ ਜੁਗ ਲੋਕਨ ਦਾ ਅਰਥ ਹੈ ਭਾਈ ਦੋਵਾਂ ਜਹਾਨਾਂ ਦੇ ਵਿੱਚ। ਸਤਿਗੁਰੂ ਜੀ ਮੈਨੂੰ ਏਦਾਂ ਦਾ ਕੋਈ ਉਪਦੇਸ਼ ਦਿਓ ਜਿੱਥੇ ਦੋਵਾਂ ਜਹਾਨਾਂ ਵਿੱਚ ਮੇਰਾ ਕਲਿਆਣ ਹੋ ਸਕੇ। ਅਸ ਮੁਝ ਕੋ ਦੀਜੈ ਉਪਦੇਸ਼। ਮਹਾਰਾਜ ਏਦਾਂ ਦਾ ਕਿਰਪਾ ਕਰਕੇ ਮੈਨੂੰ ਵੀ ਉਪਦੇਸ਼ ਦੇਵੋ। ਸੁਣਤ ਕਮਾਵਤ ਨਸੈ ਕਲੇਸ਼। ਮਹਾਰਾਜ ਜਿਨ੍ਹਾਂ ਪਾਵਨ ਪਵਿੱਤਰ ਬੋਲਾਂ ਨੂੰ ਸੁਣ ਕਰਕੇ ਸੁਣਤ ਕਮਾਵਤ, ਮੈਂ ਉਹਨਾਂ ਬੋਲਾਂ ਨੂੰ ਕਮਾਵਾਂ। ਨਸੈ ਕਲੇਸ਼, ਕਲੇਸ਼ ਦੂਰ ਹੋ ਜਾਵਣ। ਸੁਣ ਸਤਿਗੁਰ ਕਰ ਦਇਆ ਸੁਨਾਏ। ਸਤਿਗੁਰੂ ਮਹਾਰਾਜ ਜੀ ਧੰਨ ਗੁਰੂ ਅਰਜਨ ਦੇਵ ਮਹਾਰਾਜ ਸ਼ਹੀਦਾਂ ਦੇ ਸਰਤਾਜ ਮਹਾਰਾਜ ਪਾਵਨ ਪਵਿੱਤਰ ਬਚਨ ਕਹਿਣ ਲੱਗੇ। ਭਾਈ ਤਲੋਕੇ ਨੂੰ ਉਪਦੇਸ਼ ਦੇਣਾ ਕੀਤਾ। ਸਤਨਾਮ ਸੋ ਰਹੋ ਲਿਵ ਲਾਏ। ਸਤਿਗੁਰੂ ਮਹਾਰਾਜ ਜੀਆਂ ਨੇ ਉਪਦੇਸ਼ ਦਿੱਤਾ, ਭਾਈ ਤਲੋਕਾ ਪਰਮੇਸ਼ਰ ਜੀ ਦੇ ਨਾਮ ਦੇ ਨਾਲ ਤੂੰ ਜੁੜਨਾ ਕਰ। ਪਰਮੇਸ਼ਰ ਜੀ ਦੇ ਨਾਮ ਨੂੰ ਤੂੰ ਅਰਾਧਨਾ ਕਰ। ਉਠਤ ਬੈਠਤ ਆਵਤ ਜਾਤੇ। ਉੱਠਦਿਆਂ ਬਹਿੰਦਿਆਂ ਆਉਂਦਿਆਂ ਜਾਂਦਿਆਂ ਭਾਵ
ਜਿਵੇਂ ਸਤਿਗੁਰੂ ਮਹਾਰਾਜ ਜੀਆਂ ਦੀ ਪਾਵਨ ਪਵਿੱਤਰ ਬਾਣੀ ਦੇ ਪਾਵਨ ਬੋਲ ਹਨ, ਊਠਤ ਬੈਠਤ ਸੋਵਤ ਧਿਆਈਐ ਮਾਰਗ ਚਲਤ ਹਰੇ ਹਰ ਗਾਈਐ। ਭਾਵ ਹਰ ਵਕਤ ਹੀ ਜੀਵਨ ਦੇ ਅੰਦਰੋਂ ਪਰਮੇਸ਼ਰ ਦੀ ਯਾਦ ਕਦੇ ਨਾ ਭੁੱਲੇ। ਨੈ ਸਿਮਰਨ ਤਿਆਗੋ ਦਿਨ ਰਾਤੇ, ਭਾਈ ਪਰਮੇਸ਼ਰ ਜੀ ਦਾ ਸਿਮਰਨ ਕਦਾ ਚਿਤ ਪੀ ਜੀਵਨ ਵਿੱਚੋਂ ਨਾ ਤਿਆਗਣਾ ਕਰ। ਪਰਮੇਸ਼ਰ ਭਾਣੇ ਕੋ ਮਾਨ, ਪਰਮੇਸ਼ਰ ਜੀ ਦੇ ਭਾਣੇ ਨੂੰ ਗੱਜ ਕੇ ਆਖੋ ਸਤਨਾਮ ਸ੍ਰੀ ਵਾਹਿਗੁਰੂ। ਪਰਮੇਸ਼ਰ ਦੇ ਭਾਣੇ ਨੂੰ ਮੰਨਣਾ। ਗੁਰਮੁਖੋ, ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਜੀਆਂ ਨੇ ਇਹ ਜਿਹੜਾ ਸ਼ਹੀਦੀ ਬੀਜ ਹੈ ਨਾ, ਜਿਹਦੇ ਅੱਜ ਆਪਾਂ ਮਹਾਰਾਜ ਜੀਆਂ ਦੇ ਲਾਲਾਂ ਦੇ ਚਰਨ ਕਮਲ ਪਰਸਨ ਆਏ ਹਾਂ, ਇਹ ਸ਼ਹੀਦੀ ਬੀਜ ਦੇ ਰੁੱਖ ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਬੀਜ ਕਰਕੇ ਗਏ। ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਜਿਸ ਵਕਤ ਲਾਹੌਰ ਦੀ ਧਰਤੀ ਤੇ ਮਹਾਰਾਜ ਜੀਆਂ ਨੂੰ ਤੱਤੀ ਤਵੀ ਦੇ ਉੱਪਰ ਬਿਠਾਲਿਆ ਗਿਆ, ਸਾਈਂ ਮੀਆਂ ਮੀਰ ਨੇ ਆਣ ਕੇ ਧਾਹਾਂ ਮਾਰ ਕੇ ਰੋਪਿਆ ਸੀ, ਮਹਾਰਾਜ ਧੰਨ ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਇਹ ਕੀ ਭਾਣਾ ਵਰਤਾ ਰਹੇ ਹੋ। ਮਹਾਰਾਜ ਤੁਸੀਂ ਮੈਨੂੰ ਆਗਿਆ ਕਰੋ ਕਿ ਮੈਂ ਇਸ ਲਾਹੌਰ ਤੇ ਜਾ ਕਰਕੇ ਇੱਟ ਨਾਲ ਇੱਟ ਖੜਕਾ ਦਿਆਂ, ਜਾਂ ਮਹਾਰਾਜ ਤੁਹਾਨੂੰ ਛਡਾਉਣ ਦੀ ਚਾਰਾ ਜੋਈ ਕਰਾਂ। ਸਤਿਗੁਰੂ ਮਹਾਰਾਜ ਜੀਆਂ ਨੇ ਉਸ ਵਕਤ ਸਾਈਂ ਮੀਆਂ ਮੀਰ ਨੂੰ ਇਹ ਸ਼ਬਦ ਕਹੇ ਸਨ। ਜਿਸ ਵਕਤ ਆਣ ਕਰਕੇ ਵੇਖਿਆ, ਸਾਈਂ ਮੀਆਂ ਮੀਰ ਡਿੱਠਾ ਹਾਲ ਜਦ ਆ ਯਾਰ ਦਾ, ਉਹ ਹੋ ਵਿਆਕਲ ਰੋ ਪਿਆ ਚੀਕਾਂ ਤੇ ਤਾਹੀਂ ਮਾਰਦਾ। ਹੱਸ ਕੇ ਬੋਲੇ ਸਤਿਗੁਰੂ ਮੀਆਂ छोड़ो प्रीति चाम से, क्या हुआ तन तप रहा है, हम शांत हैं हर नाम से। ਮਹਾਰਾਜ ਜੀਆਂ ਦੇ ਤਨ ਨੂੰ ਤਪਾਉਣ ਦਾ ਯਤਨ ਕੀਤਾ ਤੇ ਸਤਿਗੁਰੂ ਮਹਾਰਾਜ ਜੀਆਂ ਨੇ ਸਾਈਂ ਮੀਆਂ ਮੀਰ ਜੀ ਨੂੰ ਸਾਧ ਸੰਗਤ ਭਾਣੇ ਵਿੱਚ ਚੱਲਣ ਦਾ ਉਪਦੇਸ਼ ਦਿੱਤਾ। ਸਾਈਂ ਮੀਆਂ ਮੀਰ ਨੂੰ, ਸਾਈਂ ਜੀ ਪਰਮੇਸ਼ਰ ਦੇ ਭਾਣੇ ਵਿੱਚ ਰਹੀਏ, ਉਸ ਪਰਮੇਸ਼ਰ ਦੀ ਰਜ਼ਾ ਵਿੱਚ ਰਹੀਏ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਨੂੰ ਨਾ ਜਿਸ ਵਕਤ ਰਾਏ ਕੱਲੇ ਨੇ ਸਾਧ ਸੰਗਤ ਇੱਥੋਂ ਜਾ ਕੇ ਜਦੋਂ ਸਾਕਾ ਸਰਹੰਦ ਦੀ ਗਾਥਾ ਸੁਣਾਈ, ਕਦੇ ਭਾਈ ਵੀਰ ਸਿੰਘ ਜੀਆਂ ਨੂੰ ਪੜ੍ਹਨਾ, ਭਾਈ ਵੀਰ ਸਿੰਘ ਕਲਗੀਧਰ ਚਮਤਕਾਰ ਦੇ ਅੰਦਰ ਜਦੋਂ ਇਹ ਬਚਨ ਲਿਖਦੇ ਨੇ, ਮਹਾਰਾਜ ਜੀਆਂ ਨੇ ਪੁੱਛਿਆ ਰਾਏ ਕੱਲੇ ਨੂੰ, ਰਾਏ ਕੱਲਾ ਤੂੰ ਆਪਣੇ ਕੋਲੋਂ ਨਾ ਕੁਝ ਵਧਾਈ ਤੇ ਨਾ ਕੁਝ ਘਟਾਈ, ਮੈਨੂੰ ਸੱਚੀ ਸੱਚੀ ਦੱਸੀ ਬਾਬਾ ਫਤਿਹ ਸਿੰਘ ਸਾਹਿਬ ਤੇ ਬਾਬਾ ਜ਼ੋਰਾਵਰ ਸਿੰਘ ਸਾਹਿਬ ਦੀ ਸ਼ਹੀਦੀ ਬਾਰੇ ਦੱਸੀ, ਕਿਸ ਤਰ੍ਹਾਂ ਹੋਈ। ਰਾਏ ਕੱਲਾ ਧਾਹਾਂ ਮਾਰ ਕੇ ਰੋ ਪਿਆ। ਸਾਧ ਸੰਗਤ ਕਹਿੰਦੇ ਮਹਾਰਾਜ ਮੇਰੇ ਅੰਦਰ ਇੰਨੀ ਤਾਕਤ ਨਹੀਂ, ਇੰਨੀ ਸਮਰੱਥਾ ਨਹੀਂ ਕਿ ਮੈਂ ਆਪ ਜੀਆਂ ਦੇ ਸਾਵੇਂ ਆਪ ਜੀਆਂ ਦੇ ਲਾਲਾਂ ਦੀ ਸ਼ਹਾਦਤ ਜਿਵੇਂ ਵਾਪਰੀ ਮਹਾਰਾਜ ਮੈਂ ਸੁਣਾ ਸਕਾਂ। ਮਹਾਰਾਜ ਜੀਆਂ ਨੇ ਹੌਸਲਾ ਦਿੱਤਾ ਰਾਏ ਕੱਲੇ ਨੂੰ, ਨੂਰੇ ਮਾਹੀ ਨੂੰ ਸਤਿਗੁਰੂ ਮਹਾਰਾਜ ਜੀਆਂ ਨੇ ਜਿਸ ਵਕਤ, ਕਿਉਂਕਿ ਨੂਰਾ ਮਾਹੀ ਮਹਾਰਾਜ ਜੀਆਂ ਦੇ ਘਰੋਂ ਇੱਥੇ ਸੰਦੇਸ਼ ਲੈਣ ਵਾਸਤੇ ਆਇਆ, ਨੂਰੇ ਮਾਹੀ ਨੂੰ ਸਤਿਗੁਰੂ ਮਹਾਰਾਜ ਜੀਆਂ ਨੇ ਕੋਲੋਂ ਧਰਵਾਸ ਦੇ ਕੇ ਇੰਨੇ ਬਚਨ ਕਹੇ, ਕਹਿੰਦੇ ਦੱਸ ਮੈਨੂੰ ਸਹੀ ਸਹੀ ਹਕੀਕਤ ਵਿੱਚ ਦੱਸ। ਜਦੋਂ ਦੱਸਿਆ ਸਤਿਗੁਰੂ ਮਹਾਰਾਜ ਕਹਿਣ ਲੱਗੇ ਦੱਸੀ ਮੇਰੇ, ਜਿਸ ਵਕਤ ਬਾਬਾ ਮੇਰੇ ਪੁੱਤਰ ਫਤਿਹ ਸਿੰਘ ਨੂੰ ਨੀਹਾਂ ਵਿੱਚ ਚਿਣਿਆ ਗਿਆ, ਕੋਈ ਉਹਨਾਂ ਦੇ ਨੇਤਰਾਂ ਦੇ ਵਿੱਚ ਨੀਰ ਤਾਂ ਨਹੀਂ ਸੀ? ਨਹੀਂ ਮਹਾਰਾਜ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿਣ ਲੱਗੇ ਅੱਜ ਮੇਰੀ ਵੱਡੀ ਫਤਿਹ ਪ੍ਰਾਪਤ ਹੋਈ ਹੈ, ਜੰਗ ਵਿੱਚ ਵੱਡੀ ਜਿੱਤ ਪ੍ਰਾਪਤ ਹੋਈ। ਸਤਿਗੁਰੂ ਮਹਾਰਾਜ ਆਪ ਜੀ ਦੀ ਤਾਂ ਹਰ ਇੱਕ ਜੰਗ ਦੇ ਅੰਦਰ ਹਮੇਸ਼ਾ ਜਿੱਤਾਂ ਹੋਈਆਂ ਹਨ। ਮਹਾਰਾਜ ਕਹਿਣ ਲੱਗੇ ਅੱਜ ਮੇਰੇ 7 ਵਰਿਆਂ ਦੇ ਪੁੱਤਰ ਫਤਿਹ ਸਿੰਘ ਨੂੰ ਵੀ ਡਲਾਉਣ ਦਾ ਯਤਨ ਕੀਤਾ, ਅੱਜ ਉਹ ਵੀ ਨਹੀਂ ਡੋਲੇ। ਅੱਜ ਮੇਰੀ ਸਭ ਤੋਂ ਵੱਡੀ ਜਿੱਤ ਹੋਈ, ਮੇਰੇ ਪੁੱਤਰ ਨੂੰ ਡਲਾਉਣ ਦਾ ਯਤਨ ਕੀਤਾ, ਮੇਰਾ ਪੁੱਤਰ ਵੀ ਨਹੀਂ ਡੋਲਿਆ। ਬਾਬਾ ਫਤਿਹ ਸਿੰਘ ਸਾਹਿਬ। ਸਤਿਗੁਰੂ ਮਹਾਰਾਜ ਜੀਆਂ ਨੇ ਫਿਰ ਉਸ ਵਕਤ
ਜਦੋਂ ਨੂਰਾ ਮਾਹੀ ਧਾਹਾਂ ਮਾਰ ਕੇ ਸਤਿਗੁਰੂ ਮਹਾਰਾਜ ਜੀਆਂ ਦੇ ਕੋਲ ਜਦੋਂ ਸਾਰੇ ਬੈਠੇ ਰੋ ਪਏ, ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀਆਂ ਨੇ ਫਿਰ ਉੱਥੇ ਤਰਵਾਸ ਦਿੱਤੀ। ਕੇਵਲ ਮਹਾਰਾਜ ਜੀਆਂ ਨੇ ਸ਼ਬਦ ਕਹੇ ਨਹੀਂ, ਭਾਈ ਤਲੋਕੇ ਨੂੰ, ਭਾਈ ਤਲੋਕਾ ਵੀ ਭਾਣੇ ਵਿੱਚ ਰਹੋ। ਸਤਿਗੁਰੂ ਮਹਾਰਾਜ ਜੀ ਆਪ ਵੀ ਭਾਣੇ ਵਿੱਚ ਚੱਲਦੇ ਹਨ। ਉਲਾਣੋ ਮੈਂ ਕਾਹੂ ਨਾ ਦਿਓ, ਮਨ ਮੀਠ ਤੁਹਾਰੋ ਕੀਓ। ਪਰਮੇਸ਼ਰ ਦੇ ਭਾਣੇ ਵਿੱਚ ਕਿਸ ਤਰ੍ਹਾਂ ਰਹੀਏ, ਇਹ ਕਲਗੀਧਰ ਮਹਾਰਾਜ ਸੱਚੇ ਪਾਤਸ਼ਾਹ ਜੀਆਂ ਨੇ ਸਿਖਾਲਣਾ ਕੀਤਾ। ਤੇਰਾ ਕੀਆ ਮੀਠਾ ਲਾਗੈ, ਹਰ ਨਾਮ ਪਦਾਰਥ ਨਾਨਕ ਮੰਗੈ ਆਓ। ਇਹ ਪੰਕਤੀ ਆਪਾਂ ਸੰਗਤੀ ਰੂਪ ਵਿੱਚ ਪੜ੍ਹੀਏ, ਕਿਉਂਕਿ ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਜੀਆਂ ਨੇ ਭਾਣੇ ਦੇ ਪੂਰਨੇ ਪਾਏ। ਗੁਰੂ ਅਰਜਨ ਦੇਵ ਮਹਾਰਾਜ ਜੀਆਂ ਨੇ ਤੇਰਾ ਕੀਆ ਮੀਠਾ ਲਾਗੈ, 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 ਤੇਰਾ ਕੀਆ ਮੀਠਾ, ਤੇਰਾ ਕੀਆ ਮੀਠਾ ਲਾਗੈ, ਤੇਰਾ ਕੀਆ ਮੀਠਾ ਲਾਗੈ, ਤੇਰਾ ਕੀਆ ਮੀਠਾ ਲਾਗੈ, ਤੇਰਾ ਕੀਆ ਮੀਠਾ ਲਾਗੈ। ਇਹ ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਜੀਆਂ ਨੇ ਭਾਈ ਪੂਰਨੇ ਪਾਏ ਹਨ। ਤੇ ਸਤਿਗੁਰੂ ਮਹਾਰਾਜ ਜੀਆਂ ਦੇ ਪੜਪੋਤੇ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀਆਂ ਦੇ ਪੜਪੋਤੇ ਦੇ ਉੱਪਰ ਜਦੋਂ ਸਮਾਂ ਆਇਆ, ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਦੇ ਉੱਪਰ ਉਹਨਾਂ ਨੇ ਵੀ ਇਹੋ ਬੋਲ ਕਹੇ, ਨਾ ਸਾਜ਼ੋ ਨਾ ਬਾਜ਼ੋ ਨਾ ਫੌਜ਼ੋ ਨਾ ਫਰਸ਼, ਖੁਦਾ ਵੰਦ ਬਖਸ਼ਿੰਦਾ ਐਸ਼ ਅਰਸ਼। ਗਾਏ ਪਹਿਲਾਂ ਇਹ ਬੋਲ ਤੇਰਾ ਕੀਆ ਮੀਠਾ ਲਾਗਾ ਪੰਜਵੇਂ ਪਾਤਸ਼ਾਹ ਜੀ ਨੇ। ਔਰ ਇਹਨਾਂ ਬੋਲਾਂ ਨੂੰ ਜਦੋਂ ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਦਾ ਵੇਲਾ ਆਇਆ, ਸਤਿਗੁਰੂ ਮਹਾਰਾਜ ਫਿਰ ਉਸ ਪਰਮੇਸ਼ਰ ਦੇ ਭਾਣੇ ਦੀ ਗੱਲ ਕਰਦਿਆਂ, ਨਾ ਸਾਜ਼ੋ ਨਾ ਬਾਜ਼ੋ ਨਾ ਫੌਜ਼ੋ ਨਾ ਫਰਸ਼, ਖੁਦਾ ਵੰਦ ਬਖਸ਼ਿੰਦਾ ਐਸ਼ ਅਰਸ਼। ਹੇ ਪਰਮੇਸ਼ਰ, ਮੈਂ ਤੇਰੇ ਭਾਣੇ ਦੇ ਅੰਦਰ, ਤੇਰੀ ਰਜ਼ਾ ਦੇ ਅੰਦਰ ਹਾਂ। ਉਹ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਮਹਾਰਾਜ ਜੀਆਂ ਨੇ ਕੇਵਲ ਭਾਈ ਜ਼ਬਾਨੀ ਕਲਾਮੀ ਮਹਾਰਾਜ ਜੀਆਂ ਨੇ ਕਿਹਾ ਨਹੀਂ ਹੈ। ਸਤਿਗੁਰੂ ਮਹਾਰਾਜ ਜੀਆਂ ਨੇ ਉਹਨਾਂ ਪਾਵਨ ਪਵਿੱਤਰ ਬੋਲਾਂ ਨੂੰ ਪਿੰਡੇ ਤੇ ਵੀ ਹੰਡਾਇਆ ਤੇ ਪਿੰਡੇ ਤੇ ਹੰਡਾਉਣ ਦੇ ਬਚਨ ਵੀ ਕੀਤੇ ਸਤਿਗੁਰੂ ਜੀ ਨੇ। ਅਗਾਂ ਅਨੇਕਾਂ ਗੁਰੂ ਕੇ ਸਿੱਖਾਂ ਨੇ ਉਹਨਾਂ ਪਾਵਨ ਪਵਿੱਤਰ ਬੋਲਾਂ ਨੂੰ ਆਪਣੇ ਜੀਵਨ ਵਿੱਚ ਵੀ ਹੰਡਾਇਆ। ਭਾਵੇਂ ਭਾਈ ਮੋਤੀ ਰਾਮ ਜੀ ਨੇ ਇਤਿਹਾਸ ਅੰਦਰ ਦਰਜ ਕਿ ਅਗਾਂ ਉਹਨਾਂ ਦੇ ਪਰਿਵਾਰ ਨੂੰ, ਅਗਾਂ ਉਹਨਾਂ ਦੇ ਬੱਚਿਆਂ ਨੂੰ ਬੜੀ ਜ਼ੁਲਮੋ ਸਿਤਮ ਦੇ ਨਾਲ ਅਗਾਂ ਉਹਨਾਂ ਨੂੰ ਵੀ ਸ਼ਹੀਦ ਕੀਤਾ ਗਿਆ। ਬਾਬਾ ਮੋਤੀ ਰਾਮ ਜੀਆਂ ਦੇ ਪਰਿਵਾਰ ਨੂੰ, ਦੀਵਾਨ ਟੋਡਰ ਮੱਲ ਜੀਆਂ ਦੇ ਪਰਿਵਾਰ ਦੇ ਉੱਪਰ ਜ਼ੁਲਮੋ ਸਿਤਮ ਹੋਏ। ਇਹ ਭਾਈ ਸਾਰੇ ਤਾਂ ਹੀ ਸਹਿਣ ਕੀਤੇ ਜਦੋਂ ਸਤਿਗੁਰੂ ਮਹਾਰਾਜ ਜੀਆਂ ਦਾ ਦਿੱਤਾ ਹੋਇਆ ਥਾਪੜਾ, ਗੁਰੂ ਦੀ ਦਿੱਤੀ ਹੋਈ ਸਿਦਕ ਦੀਆਂ ਕਹਾਣੀਆਂ, ਸਤਿਗੁਰੂ ਮਹਾਰਾਜ ਜੀਆਂ ਦਾ ਬਖਸ਼ਿਆ ਹੋਇਆ ਬੋਲ ਸੀ। ਭਾਈ ਤਲੋਕਾ ਮਹਾਰਾਜ ਜੀ ਦੇ ਕੋਲ ਆਇਆ ਪੰਜਵੇਂ ਪਾਤਸ਼ਾਹ ਜੀ ਦੇ ਕੋਲ, ਤੇ ਪੰਜਵੇਂ ਪਾਤਸ਼ਾਹ ਜੀ ਨੂੰ ਆਣ ਕਰਕੇ ਬੇਨਤੀ ਕੀਤੀ, ਮਹਾਰਾਜ ਉਪਦੇਸ਼ ਦਿਓ। ਤੇ ਸਤਿਗੁਰੂ ਜੀ ਨੇ ਉਪਦੇਸ਼ ਦਿੱਤਾ, ਕਹਿੰਦੇ ਪਰਮੇਸ਼ਰ ਦੇ ਭਾਣੇ ਵਿੱਚ ਰਹਿਣਾ ਸਿੱਖ। ਭਾਈ ਤਲੋਕਾ, ਪਰਮੇਸ਼ਰ ਦੇ ਭਾਣੇ ਵਿੱਚ ਰਹਿਣਾ ਸਿੱਖਣਾ ਕਰ। ਹਰ ਕੋ ਭਲੀ ਕਰਹਿ ਇਮ ਜਾਨ। ਜਿਸ ਪ੍ਰਕਾਰ ਇਹ ਜਾਣ ਕੇ ਖੁਸ਼ ਹੋਵੋ ਕਿ ਜੋ ਪਰਮੇਸ਼ਰ ਕਰਦਾ ਹੈ ਹਰਖੋ ਭਲੀ ਕਰੇ ਇਮ ਜਾਨ। ਪ੍ਰਸੰਨ ਹੋਵੋ ਜੋ ਪ੍ਰਮਾਤਮਾ ਪਰਮੇਸ਼ਰ ਕਰਦਾ ਹੈ, ਗੱਜ ਕੇ ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਜਦੋਂ ਨੂਰੇ ਮਾਹੀ ਨੇ ਉਪਦੇਸ਼ ਦਿੱਤਾ, ਜਦੋਂ ਨੂਰੇ ਮਾਹੀ ਜਾ ਕਰਕੇ ਸਤਿਗੁਰੂ ਜੀਆਂ ਨੂੰ ਸਾਰੀ ਵਾਰਤਾ ਕੋਲੋਂ ਸੁਣਾਈ, ਤੇ ਮਹਾਰਾਜ ਜੀਆਂ ਨੇ ਨਾ ਭਾਈ ਦੁੰਨਾ ਸਿੰਘ ਹੰਡੂਰੀਆ ਲਿਖਦੇ ਨੇ ਕਥਾ ਗੁਰਸੁਤਨ ਪ੍ਰਕਾਸ਼ ਦੀ ਵਿੱਚ,
ਮਹਾਰਾਜ ਜੀਆਂ ਨੇ ਉਸ ਵਕਤ ਕਿਹਾ, ਕਹਿੰਦੇ ਰਾਏ ਕੱਲਾ ਰੋ ਪਿਆ। ਮਹਾਰਾਜ ਕਹਿੰਦੇ ਇਸ ਥਾਂ ਤੇ ਲੀਕ ਖਿੱਚ। ਉਹਨੇ ਲੀਕ ਖਿੱਚੀ ਮਹਾਰਾਜ ਜੀਆਂ ਦੇ ਕੋਲ। ਸਤਿਗੁਰੂ ਮਹਾਰਾਜ ਜੀ ਕਹਿੰਦੇ ਹੁਣ ਇਸ ਖਿੱਚੀ ਹੋਈ ਲਕੀਰ ਨੂੰ ਤੂੰ ਮੇਟ ਦੇ। ਉਹਨੇ ਬੈਠਿਆ ਹੱਥ ਨਾਲ ਮਿਟਾ ਦਿੱਤੀ। ਤੇ ਮਹਾਰਾਜ ਕਹਿੰਦੇ ਕੋਈ ਫਰਕ ਪਿਆ? ਪਾਤਸ਼ਾਹ ਤੁਹਾਡੇ ਹੁਕਮ ਦੇ ਨਾਲ ਖਿੱਚੀ, ਤੁਹਾਡੇ ਹੁਕਮ ਦੇ ਨਾਲ ਮੇਟ ਦਿੱਤੀ। ਤੇ ਸਤਿਗੁਰੂ ਮਹਾਰਾਜ ਜੀਆਂ ਨੇ ਫਿਰ ਉੱਥੇ ਸੰਦੇਸ਼ ਦਿੱਤਾ, ਕਹਿੰਦੇ ਪਰਮੇਸ਼ਰ ਜੀ ਨੇ ਸੰਤਾਨ ਦਿੱਤੀ, ਪਰਮੇਸ਼ਰ ਜੀ ਨੇ ਸੰਤਾਨ ਵਾਪਸ ਲੈ ਲਈ। ਇਹਦੇ ਅੰਦਰ ਕਹਿੰਦੇ ਕੀ ਕਿਸੇ ਦੇ ਨਾਲ ਕੋਈ ਗੁੱਸਾ ਜਾਂ ਪਰਮੇਸ਼ਰ ਜੀ ਦੇ ਨਾਲ ਕੀ ਇਸ ਗੱਲ ਦਾ ਰੋਸ ਕਰਨਾ ਹੈ। ਕਬੀਰ ਮੇਰਾ ਮੁਝ ਮੈਂ ਕਿਛ ਨਹੀਂ, ਜੋ ਕਿਛ ਹੈ ਸੋ ਤੇਰਾ, तेरा तुझको सौंपते क्या लागे मेरा। मैं तेरा हूँ, बच्चे भी मेरे तेरे हैं मौला, थे तेरे हैं तेरे रहेंगे तेरे दाता। जिस हाल में रखे तू वही हाल है अच्छा, जुज शुक्र के आने का ज़बां पर नहीं शिकवा। गुरु गोबिंद सिंह महाराज जी ने किते शिकवा कीता ही नहीं। महाराज जी ने कोई शिकवा नहीं इस गल दा कीता। सतगुरु महाराज जी उस परमेश्वर जी दे भाने विच, कलगीधर महाराज जी तां उस परमेश्वर जी दे भाने विच चलण दा सानू बल संदेश पावन पवित्र बाणी विच ये जाच सिखाउंदे हन। दोष आरोपो कोई ना प्रभ में, कहंदे उस परमेश्वर दे ऊपर किसी प्रकार दा कोई दोष आरोपण ना करो। गज के आखो सतनाम श्री वाहिगुरु। ये पंक्ति फिर सरवण करो। दोष आरोपण कोई ना प्रभ में, कोई ना प्रभ में, परमेश्वर दे विच कोई भी दोष ना आरोपण करो। इत्थे तां भाई थोड़ा जिहा जीवन विच नुकसान हो जाए, प्रभु दे अंदर दोष आरोपण होने शुरू हो जाते हैं। परमेश्वर तू एक ही कीता, एक ही कीता। पर कलगीधर महाराज जियां दे जदों जीवन वल्ले दीदार पाईए, सतगुरु महाराज जी तावी परमेश्वर जी दा शुकराना पे कर रहे हैं। इतने वड्डे जीवन विच साके वापरे ते दीने कांगड़ दी धरती ते सतगुरु महाराज जफरनामा दे अंदर सतगुरु गुरु गोबिंद सिंह महाराज परमेश्वर जी दे शुकराने कर रहे हैं। तख्त श्री दमदमा साहिब दी धरती ते तलवंडी दी पावन स्थान ते महाराज साबो की तलवंडी पहुंचदे ने। भाई मनी सिंह साहिब नूं कहन लगे, भाई जी जीवन दे बड़े जरूरी काम बाकी रहिंदे हन। महाराज केड़ा ऐसा काम रह गया बाकी करने वाला? सतगुरु महाराज सच्चे पातशाह कहन लगे, पावन पवित्र बाणी दी लिखाई कराउणी है। पिता गुरु जी दे पावन पवित्र बोल श्री गुरु ग्रंथ साहिब महाराज जी दी पावन पवित्र बाणी विच अंकित करने हन। गुरमुखो इन्ने वड्डे साके वापरे ते सतगुरु जी फिर पूरे सुरत बिरत दे नाल सारी पावन पवित्र बाणी तख्त श्री दमदमा साहिब दे पावन पवित्र अस्थानां ते लिखाउणा करदे हैं। किन्नी उस परमेश्वर जी दी इबादत विच धन धन सतगुरु श्री गुरु गोबिंद सिंह जी महाराज जी हन। नासरो मनसूर गुर गोबिंद सिंह, नासरो मनसूर गुर गोबिंद सिंह, नासरो मनसूर गुर गोबिंद सिंह, नासुरो मनसूर गुर गोबिंद सिंह। एज दी मनजूर गुर गोबिंद सिंह, एज दी मनजूर गुर गोबिंद सिंह, एज दी मनजूर गुर गोबिंद सिंह, एज दी मनजूर गुर गोबिंद सिंह। हक रागंजूर गुर गोबिंद सिंह, हक रागंजूर गुर गोबिंद सिंह, हक रागंजूर गुर गोबिंद सिंह।
ਠਾਕਰਾ ਗੰਜੂਰ ਗੁਰ ਗੋਬਿੰਦ ਸਿੰਘ ਐਸੇ ਦੀਨ ਦਿਆਲ ਪਾਤਸ਼ਾਹ ਪਰਮੇਸ਼ਰ ਜੀ ਦੇ ਭਾਣੇ ਵਿੱਚ ਚੱਲਣੇ ਵਾਲੇ ਔਰ ਸਾਨੂੰ ਪਰਮੇਸ਼ਰ ਜੀ ਦੇ ਭਾਣੇ ਵਿੱਚ ਚੱਲਣ ਦਾ ਸਿਧਾਂਤ ਦੇਣ ਵਾਲੇ। ਹਾਂਜੀ। ਜੋ ਵਿਆਪਕ ਨਭ ਕੀ ਸਭ ਸਭ ਮੈਂ, ਜੋ ਪਰਮੇਸ਼ਰ ਨਭ ਦੀ ਤਰ੍ਹਾਂ ਸਾਰਿਆਂ ਦੇ ਅੰਦਰ ਸਭੈ, ਘਟ ਰਾਮ ਬੋਲੇ ਰਾਮਾ ਬੋਲੇ ਰਾਮ ਬਿਨਾ ਕੋ ਬੋਲੇ ਰੇ। ਜੋ ਪਰਮੇਸ਼ਰ ਸਾਰਿਆਂ ਦੇ ਵਿੱਚ ਰਮਿਆ ਹੋਇਆ ਹੈ, ਤਨ ਹੰਤਾ ਕੋ ਤਜ ਅਭਿਆਸ। ਇਹ ਭਾਈ ਆਪਣੇ ਸਰੀਰ ਦੀ ਹੰਗਤਾ ਨੂੰ ਛੱਡ ਕਰਕੇ ਸਨੈ ਸਨੈ ਲਖ ਰੂਪ ਪ੍ਰਕਾਸ਼, ਉਸ ਪਰਮੇਸ਼ਰ ਜੀ ਦਾ ਸਾਰਿਆਂ ਦੇ ਹਿਰਦਿਆਂ ਦੇ ਅੰਦਰ ਭਾਈ ਤੂੰ ਵਾਸਾ ਜਾਣਨਾ ਕਰ। ਰੋ ਅਹਿੰਸ ਕਰ ਸਭ ਪਰ ਦਇਆ, हे ਭਾਈ ਸਾਰਿਆਂ ਦੇ ਉੱਪਰ ਤੂੰ ਦਇਆ ਕਰਨੀ ਕਰ। ਅਹਿੰਸਾ ਭਾਵ ਪਰਮੇਸ਼ਰ ਜੀ ਦਾ ਵਾਸਾ ਸਾਰਿਆਂ ਵਿੱਚ ਵੇਖਦਿਆਂ ਹੋਇਆਂ ਜੀਵਾਂ ਉੱਪਰ ਤੂੰ ਦਇਆ ਕਰ। ਕਿਸੀ ਕੋ ਨਹੀਂ ਦਿਖਾਵੋ ਹਿਆ, ਕਿਸੇ ਦਾ ਵੀ ਭਾਈ ਹਿਰਦਾ ਆਦ ਤੂੰ ਨਾ ਦਿਖਾਲਣਾ ਕਰੀ। ਜਥਾ ਲਾਭ ਕੀਜੈ ਸੰਤੋਸ਼ਾ, ਔਰ ਜੋ ਵੀ ਪ੍ਰਾਪਤ ਹੋਵੇ ਪਰਮੇਸ਼ਰ ਦੇ ਦਿੱਤੇ ਹੋਏ ਦੇ ਵਿੱਚੋਂ ਜਥਾ ਲਾਭ ਹੋਵੇ ਸੰਤੋਸ਼ਾ, ਉਹਦੇ ਵਿੱਚ ਹੀ ਸੰਤੋਖ ਕਰ। ਤਜੋ ਬੇਕਾਰ ਆਦ ਜੇ ਰੋਸਾ, ਔਰ ਜਿਤਨੇ ਵੀ ਭਾਈ ਕਿਸੇ ਪ੍ਰਕਾਰ ਦੇ ਰੋਸ ਆਦ ਹਨ ਤਿਨਾਂ ਨੂੰ ਛੱਡਣਾ ਕਰ। ਇਮ ਸਤਿਗੁਰੂ ਤੇ ਲੈ ਉਪਦੇਸ਼, ਇਸ ਪ੍ਰਕਾਰ ਸਤਿਗੁਰੂ ਮਹਾਰਾਜ ਜੀਆਂ ਦੇ ਘਰ ਤੋਂ ਉਪਦੇਸ਼ ਲੈ ਕਰਕੇ ਗਮਨਿਓ ਗਜਨੀ ਆਪਨੋ ਦੇਸ। ਇਹ ਭਾਈ ਤਲੋਕਾ ਫਿਰ ਆਪਣੇ ਨਿਜ ਨਗਰ ਗਜਨੀ ਨੂੰ ਇਹ ਭਾਈ ਤਲੋਕਾ ਜੀ ਚਲੇ ਗਏ। ਮੁਗਲ ਚਾਕਰੀ ਤਾਹਾਂ ਕਰੰਤਾ, ਉਸ ਥਾਂ ਤੇ ਇਹ ਮੁਗਲਾਂ ਦੀ ਚਾਕਰੀ ਭਾਵ ਸਿਪਾਹੀ ਦੀ ਇਹਦੀ ਨੌਕਰੀ ਭਾਈ ਤਰਲੋਕੇ ਜੀ ਦੀ। ਵਹਿਰ ਅਰੁਡੈ ਸੰਗ ਰਹੰਤਾ, ਔਰ ਬਾਹਰ ਘੋੜੇ ਪਰ ਸਵਾਰ ਹੋਣਾ, ਵੈਰ ਅਰੂਡਾ ਸੰਗ ਰਹੰਤਾ, ਸ਼ਿਕਾਰ ਆਦ ਖੇਡਣ ਵਾਸਤੇ ਜਾਣਾ ਤਾਂ ਇਹਨੇ ਨਾਲ ਸ਼ਿਕਾਰ ਦੇ ਵਿੱਚ ਅਗਾ ਰਹਿਣਾ। ਲੇਤ ਰਜਤ ਪਨ ਨਿਤ 50, ਔਰ ਉਸ ਵਕਤ ਜੋ ਵੀ ਭਾਈ ਇਹਦੀ ਨੌਕਰੀ ਆਦ ਪੱਕੀ ਕੀਤੀ ਹੋਈ ਰੋਜ਼ਾਨਾ ਇਹਨੂੰ ਪੈਸੇ ਆਦ ਸਿੱਕੇ ਆਦ ਪ੍ਰਾਪਤ ਮਿਲਦੇ। ਆਯੁਧ ਧਰੇ ਰਹਿਤ ਤਿਸ ਪਾਸ, ਔਰ ਕਿਉਂਕਿ ਭਾਈ ਗੁਰਦਾਸ ਸਾਹਿਬ ਜੀਆਂ ਨੇ 11ਵੀਂ ਵਾਰ ਦੇ ਟੀਕੇ ਵਿੱਚ ਸਿੱਖਾਂ ਦੀ ਭਗਤ ਮਾਲ ਵਿੱਚ ਭਾਈ ਮਣੀ ਸਿੰਘ ਸਾਹਿਬ ਜੀਆਂ ਨੇ 5 ਰੁਪਏ ਰੋਜ਼ਾਨਾ ਦੇ ਭਾਈ ਤਲੋਕੇ ਨੂੰ ਲਿਖੇ ਹਨ। ਕਹਿੰਦੇ 5 ਰੁਪਏ ਜਾਂ ਜਿਤਨੇ ਵੀ ਰਜਤਪਨ ਸ਼ਬਦ ਵਰਤ ਲਈਏ ਇਹ ਉਸ ਵਕਤ ਭਾਈ ਤਲੋਕਾ ਜੀ ਨੂੰ ਪ੍ਰਾਪਤ ਹੁੰਦੇ ਹਨ। ਚੜਿਓ ਮੁਗਲ ਇੱਕ ਦਿਓਸ ਸ਼ਿਕਾਰ, ਇੱਕ ਰੋਜ਼ ਚੜਿਓ ਮੁਗਲ ਇੱਕ ਦਿਓਸ ਸ਼ਿਕਾਰ, ਇੱਕ ਰੋਜ਼ ਇਹ ਕਿਸੇ ਮੁਗਲ ਦੇ ਨਾਲ ਸ਼ਿਕਾਰ ਖੇਡਣ ਵਾਸਤੇ ਤੁਰਿਆ। ਸੰਗ ਤੇ ਲੋਕਾ ਅਸ ਅਸਵਾਰ, ਨਾਲ ਭਾਈ ਤਲੋਕਾ ਵੀ ਆਪਣੇ ਉਸ ਅਹਿਲਕਾਰ ਦੇ ਨਾਲ ਚੱਲ ਪਿਆ ਹੈ। ਮੁਗਲ ਅਗਾਰੀ ਮ੍ਰਿਗਨ ਪਲਾਈ, ਅਗਾ ਜਿਹੜੇ ਸਨ ਮੁਗਲ ਉਹ ਸ਼ਿਕਾਰ ਖੇਡਦੇ ਹੋਏ ਅਗਾ ਜਾ ਰਹੇ ਸਨ। ਮਿਰਗਨ ਪਲਾਈ ਕਹੀਏ ਸਾਹਮਣੇ ਇਹਨਾਂ ਤੋਂ ਇੱਕੋ ਦਮ ਕੋਲੋਂ ਹਿਰਨ ਨੱਠੇ ਹਨ। ਪਿੱਛੇ ਲਾਗੇ ਤੁਰੰਗ ਤਵਾਈ, ਇਹਨਾਂ ਨੇ ਪਿੱਛੇ ਆਪਣੇ ਘੋੜੇ ਉਹਨਾਂ ਮਿਰਗਾਂ ਦੇ ਪਿੱਛੇ ਲਾ ਲਏ। ਜਤੈ ਤੇ ਲੋਕੇ ਕੀਨ ਸਨੇਰ, ਜਦੋਂ ਭਾਈ ਤਲੋਕਾ ਜੀ ਨੇੜੇ ਹੋਏ ਹਨ ਘੋੜਾ ਮਿਲਿਓ ਨਿਕਟ ਤਬ ਹੇਰ, ਇਹ ਕੋਲ ਹੀ ਪਹੁੰਚ ਕੇ ਘੋੜਾ ਮਿਲਿਓ ਨਿਕਟ ਤਬ ਹੇਰ, ਇਹਨਾਂ ਜਾ ਕੇ ਘੋੜਾ ਬਰਾਬਰ ਕਰ ਲਿਆ। ਖੈਂਚ ਖੜੰਗ ਕੋ ਤਾਂ ਪਰ ਚਾਰਾ, ਔਰ ਕਿਰਪਾਨ ਦੇ ਨਾਲ ਵਾਰ ਕੀਤਾ। ਮ੍ਰਿਗਨੀ ਗਰਭ ਦੁਧਾ ਕਰ ਡਾਰਾ, ਜੁਗ ਆਰੰਭਕ ਵਿੱਚ ਤੇ ਗਿਰ ਪਰੇ, ਕਿਤਕ ਕਾਲ ਮੈਂ ਤਰਫਤ ਮਰੇ। ਭਾਈ ਤਲੋਕੇ ਜੀ ਦੇ ਸਾਹਮਣੇ ਭਾਵ ਇੱਕ ਹਿਰਣੀ ਜੋ ਗਰਭਵਤੀ ਸੀ, ਉਹਦੇ ਪੇਟ ਤੋਂ ਭਾਵ ਇਹਦੇ ਅੱਖਾਂ ਸਾਹਮਣੇ ਹੀ 2 ਬੱਚੇ ਮਾਰੇ ਗਏ।
ਭਾਈ ਤਲੋਕੇ ਜੀ ਦਾ ਜੀਵਨ ਸੀ ਜਿਹੜਾ ਹੋਰ ਵੀ ਤਬਦੀਲ ਹੋ ਗਿਆ। ਦੇਖ ਤਲੋਕਾ ਕਰਨਾ ਠਾਨੀ, ਧਿਕ ਧਿਕ ਆਪਣੇ ਕਰਮ ਬਖਾਨੀ। ਕਹਿੰਦੇ ਐਵੇਂ ਦੀ ਨੌਕਰੀ ਮੈਂ ਕਰ ਰਿਹਾ ਹਾਂ, ਅਜਿਹੀ ਨੌਕਰੀ ਦੇ ਨਾਲੋਂ ਤਾਂ ਮੈਨੂੰ ਤ੍ਰਿਕਾਰ ਹੈ। ਭਾਈ ਤਲੋਕੇ ਦੇ ਜੀਵਨ ਵਿੱਚ ਕੀ ਪਲਟਾ ਆਇਆ, ਇਹ ਆਪਾਂ ਅਗਲੇਰੇ ਦੀਵਾਨਾਂ ਵਿੱਚ ਸਤਿਗੁਰੂ ਮਹਾਰਾਜ ਜੀ ਪ੍ਰਤੱਖ ਹੋ ਕਰਕੇ ਭਾਈ ਤਲੋਕੇ ਦੀ ਸਹਾਇਤਾ ਵਾਸਤੇ ਕਿਵੇਂ ਹਾਜ਼ਰ ਹੁੰਦੇ ਹਨ, ਅਗਲੇਰੇ ਦੀਵਾਨਾਂ ਵਿੱਚ ਸਰਵਣ ਕਰਾਂਗੇ। ਅੱਜ ਸਾਧ ਸੰਗਤ ਜੀਓ, ਸਤਿਗੁਰੂ ਮਹਾਰਾਜ ਜੀਓ ਕੇ ਪਾਵਨ ਪਵਿੱਤਰ ਅਸਥਾਨਾਂ ਤੇ ਸ਼ਹੀਦੀ ਸਭਾ ਵਿੱਚ ਜੁੜੇ ਹਾਂ। ਨੌਜਵਾਨ ਵੀਰ ਨਾਨਾ ਪ੍ਰਕਾਰ ਦੀਆਂ ਸੇਵਾਵਾਂ ਕਰ ਰਹੇ ਹਨ ਮਹਾਰਾਜ ਜੀਓ ਕੀ ਹਜ਼ੂਰੀ ਵਿੱਚ। ਸਤਿਗੁਰੂ ਪਾਤਸ਼ਾਹ ਜੀ ਰਹਿਮਤ ਕਰਨ, ਕੀਤੀਆਂ ਸਾਰੀ ਸੰਗਤ ਦੀਆਂ ਸੇਵਾਵਾਂ ਕਾਲ ਥਾਏ ਪਾਉਣ। ਨਾਮ ਬਾਣੀ ਸਾਥ ਸਤਿਗੁਰੂ ਮਹਾਰਾਜ ਜੀ ਜੋੜਨਾ ਕਰਨ। ਪਾਵਨ ਪਵਿੱਤਰ ਸਤਿਗੁਰੂ ਮਹਾਰਾਜ ਜੀਆਂ ਦੇ ਗੁਰ ਸਿੱਖ ਮੀਤ, ਚੱਲੋ ਗੁਰ ਚਾਲੀ, ਜੋ ਗੁਰ ਕਹੈ ਸੋਈ ਭਲ ਮਾਨੋ। ਹਰ ਹਰ ਕਥਾ ਨਿਰਾਲੀ, ਆਗੈ ਸਮਝ ਚਲੋ ਨੰਦ ਲਾਲਾ, ਪਾਛੈ ਜੋ ਬੀਤੀ ਸੋ ਬੀਤੀ। ਅਗਾਂ ਪਾਵਨ ਪਵਿੱਤਰ ਮਹਾਰਾਜ ਜੀਆਂ ਦੇ ਉਪਦੇਸ਼ ਲੈ ਕਰਕੇ ਸਤਿਗੁਰੂ ਜੀ ਦੇ ਦਰੋਂ ਘਰੋਂ ਖੰਡੇ ਬਾਟੇ ਦੀ ਪੌਲ ਛਕ ਕਰਕੇ ਕੱਲ ਨੂੰ 13 ਪੋਹ ਵਾਲੇ ਦਿਨ, ਹਰ ਦੇਸੀ ਮਹੀਨੇ ਦੀ 13 ਪੋਹ ਨੂੰ ਅੰਮ੍ਰਿਤ ਸੰਚਾਰ ਇਹਨਾਂ ਪਾਵਨ ਪਵਿੱਤਰ ਅਸਥਾਨਾਂ ਤੇ ਹੁੰਦਾ ਹੈ। ਸੋ ਸਾਧ ਸੰਗਤ ਜੀ, ਇਹਨਾਂ ਪਾਵਨ ਪਵਿੱਤਰ ਅਸਥਾਨਾਂ ਤੇ ਕੱਲ ਨੂੰ ਖੰਡੇ ਬਾਟੇ ਦੀ ਪੌਲ ਅੰਮ੍ਰਿਤ ਸੰਚਾਰ ਹੋਵੇਗਾ। ਸੋ ਸਾਧ ਸੰਗਤ ਜੀ, ਜਿਨ੍ਹਾਂ ਨੇ ਅਜੇ ਖੰਡੇ ਬਾਟੇ ਦੀ ਪੌਲ ਨਹੀਂ ਛਕੀ, ਜ਼ਰੂਰ ਭਾਈ ਛਕਣਾ ਕਰੋ। ਔਰ 9 ਵਜੇ ਦੇ ਕਰੀਬ ਸ਼ਹੀਦੀ ਨਗਰ ਕੀਰਤਨ, ਜਪਜੀ ਸਾਹਿਬ ਦੇ ਪਾਠ, ਅਰਦਾਸ ਦੇ ਨਾਲ ਇਹਨਾਂ ਸਥਾਨਾਂ ਤੋਂ ਆਰੰਭਤਾ ਹੋਵੇਗੀ। ਪ੍ਰੇਮ ਸਹਿਤ ਗੁਰੂ ਗੁਰੂ ਜਪਦਿਆਂ ਸਾਹਿਬਜ਼ਾਦਿਆਂ ਦੇ ਸ਼ਹੀਦੀ ਅਸਥਾਨਾਂ ਤੇ ਜਾ ਕਰਕੇ ਸੰਸਕਾਰ ਅਸਥਾਨਾਂ ਤੇ ਜਿੱਥੇ ਸਮਾਪਤੀ ਹੁੰਦੀ ਹੈ, ਸੋਹਿਲਾ ਸਾਹਿਬ ਦੇ ਪਾਵਨ ਪਵਿੱਤਰ ਪਾਠ, ਅਰਦਾਸ, ਹੁਕਮਨਾਮੇ ਦੇ ਨਾਲ ਸਤਿਗੁਰੂ ਮਹਾਰਾਜ ਜੀਓ ਕੇ ਲਾਲਾਂ ਦੇ ਸ਼ਹੀਦੀ ਨਗਰ ਕੀਰਤਨ ਵਿੱਚ ਪ੍ਰੇਮ ਨਾਲ ਹਾਜ਼ਰੀਆਂ ਭਰਨੀਆਂ। ਵਾਹਿਗੁਰੂ ਵਾਹਿਗੁਰੂ, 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 ਵਾਹਿਗੁਰੂ ਵਾਹਿਗੁਰੂ। ਹੇ ਅਚੁੱਤ ਹੇ ਪਾਰ ਬ੍ਰਹਮ, ਅਬਨਾਸੀ ਅਗਨਾਸ, ਹੇ ਪੂਰਨ ਹੇ ਸਰਬ ਮੈਂ, ਦੁਖ ਭੰਜਨ ਗੁਣਤਾਸ, ਹੇ ਸੰਗੀ ਹੇ ਨਿਰੰਕਾਰ, ਹੇ ਨਿਰਗੁਣ ਸਭ ਟੇਕ, ਹੇ ਗੋਬਿੰਦ ਹੇ ਗੁਣ ਨਿਦਾਨ, ਜਾਂ ਕੈ ਸਦਾ ਵਿਵੇਕ, ਹੇ ਅਪਰੰਪਰ ਹਰ ਹਰੇ, ਹੈ ਭੀ ਹੋਵਨ ਹਾਰ, ਹੇ ਸੰਤੈ ਕੈ ਸਦਾ ਸੰਗ, ਨਿਧਾਰਾ ਆਧਾਰ, ਹੇ ਠਾਕੁਰ ਹਾਂ ਦਾਸ ਰੂਪ, ਮੈਂ ਨਿਰਗੁਣ ਗੁਣ ਨਹੀਂ ਕੋਏ, ਨਾਨਕ ਦੀਜੈ ਨਾਮ ਦਾਨ, ਰਾਖੋ ਹੀਐ ਪਰੋਏ, ਆਏ ਪ੍ਰਭ ਸ਼ਰਨਾਗਤੀ, ਕਿਰਪਾ ਨਿਤ ਦਇਆ
दयाल। एक अखर हर मन बसता, नानक होत निहाल। वाहिगुरु नाम जहाज है, चढ़े सो उतरै पार। जो शरदा कर सेवंदे, गुर पार उतारण हार। जो शरदा कर सेवंदे, गुर पार उतारण हार। वाहिगुरु जी का खालसा, वाहिगुरु जी की फतेह। वाहिगुरु जी का खालसा, वाहिगुरु जी की फतेह। ਵਾਹਿਗੁਰੂ ਜੀ। ਵਾਹਿਗੁਰੂ। ਸ਼੍ਰੀ ਵਾਹਿਗੁਰੂ ਵਾਹਿਗੁਰੂ
पहला मरण कबूल, पहला मरण कबूल, पहला मरण कबूल, पहला मरण कबूल। पहला मरण कबूल, पहला मरण कबूल, पहला मरण कबूल, पहला मरण कबूल। जीवन की छड़या जीवन की छड़या पहला मरण कबूल, पहला मरण कबूल, पहला मरण कबूल। मरण कबूल पहला मरण कबूल। जीवन की छड़यास छड़या जीवन की छड़यास जीवन की छड़यास पहला मरण कबूल, पहला मरण कबूल। रेणुका छो सबना सबना की रेणुका, सबना रेणुका सबना की रेणुका, सबना की रेणुका। तो हमारे पास तो हमारे पास पहला मरण कबूल, पहला मरण कबूल, पहला मरण कबूल। जीवन की छड़या
जीवन की छड़ आस पहला मरण प्रभु पहला मरण प्रभु पहला मरण प्रभु पहला मरण प्रभु सबना की रेणुका हो सबना की रेणुका हो हमारे पास सबना की रेणुका तो आओ हमारे पास सबना की रेणुका हो सबना की रेणुका हो हमारे पास हो हमारे पास पहला मरण पहला मरण पहला मरण जीवन की छड़ आस जीवन की छड़ आस पहला मरण पहला मरण पहला मरण पहला मरण कबूल गुर पारस हम लोग गुर पारस हम लोग गुर पारस हम लोग
ਗੁਰ ਪਾਰਸ ਗੁਰ ਪਾਰਸ ਹਮ ਗੁਰ ਪਾਰਸ ਹਮ ਗੁਰ ਪਾਰਸ ਹਮ ਗੁਰ ਪਾਰਸ ਹਮ ਮਿਲ ਕੰਚਨ ਹੋਰਾ ਕੰਚਨ ਹੋਇਆ ਗੁਰ ਪਾਰਸ ਗੁਰ ਪਾਰਸ ਗੁਰ ਪਾਰਸ ਗੁਰ ਪਾਰਸ ਮਿਲ ਕੰਚਨ ਹੋਰਾ ਮਿਲ ਕੰਚਨ ਹੋਰਾ ਗੁਰ ਪਾਰਸ ਹਮ ਗੁਰ ਪਾਰਸ ਹਮ ਗੁਰ ਪਾਰਸ ਹਮ ਗੁਰ ਪਾਰਸ ਹਮ ਜੋਤੀ ਜੋਤ ਮਿਲਾਏ ਜੋਤੀ ਜੋਤ ਮਿਲਾਏ ਜੋਤ ਜੋਤ ਮਿਲਾਏ ਕਾਇਆ ਗੜ ਸੋਹੇ ਕਾਇਆ ਗੜ ਸੋਹੇ ਮਿਲ ਕੰਚਨ ਹੋਇਆ ਮਿਲ ਕੰਚਨ ਹੋਇਆ ਗੁਰ ਪਾਰਸ ਹਮ ਗੁਰ ਪਾਰਸ ਹਮ ਗੁਰ ਪਾਰਸ ਹਮ ਗੁਰ ਪਾਰਸ ਹਮ ਕਾਇਆ ਗੜ ਸੋਹਿਆ ਮੇਰੇ ਪ੍ਰਭ ਮੋਹਿਆ ਕਾਇਆ ਗੜ ਸੋਹਿਆ ਮੇਰੇ ਪ੍ਰਭ ਮੋਹਿਆ ਮੇਰੇ ਪ੍ਰਭ ਮੋਹਿਆ
रास विसारिए अदृष्ट अगोच पकड़िया गुर शब्दी अदृष्ट अगोच पकड़िया गुर शब्दी औ सतगुर के बलिहारिए औ सतगुर के बलिहारिए नील कंचन होया सतगुर आग सीस पेट दे सतगुर आगे सीस पेट दे सतगुर आगे सीस सीस पेट दे सतगुर आगे जे सतगुर साचे भावे सीस पेट दे सीसे सूरा सो पहचाने जोल रे दीन के हेतु पुरजा कट मेरे पुरजा कट मरे पुरजा कट मरे कब ना छाड़े शीस भेंट दे शीस भेंट दे सतगुर आ गए
हर तली गली मेरी मार्ग पैर चली जाए सिर दीजे कान की मार्ग पैर चली जाए सिर दीजे कान जो तो प्रेम खेलन का सिर तर तली गली मेरिया इत मार्ग पैर तरी गए इत सिर दीजे कान न कीजे सिर दीजे सिर दीजे कान न कीजे सतगुर आगे सीस भेट दे सतगुर आगे सीस भेट दे जे सतगुर साचे भावे जे सतगुर साचे भावे आपे दया करो प्रभु दाते आपे दया करो प्रभु दाते नानक अंत समावे नानक अंक समावे निंद कंचन होया निंद कंचन होया गुर पारस हम गुर पारस हम गुर पारस हम गुर पारस हम निंद कंचन होया निंद कंचन होया गुर पारस गुर पारस गुर पारस गुर पारस ज्योति जोत मिलाए ज्योति जोत मिलाए ज्योति जोत मिलाए ज्योति जोत मिलाए आया कड़ सोहे यारा काया कड़ सोहे यारा
छाड़ रे छाड़ रे मन बारा डगमग छाड़ रे छाड़ रे मन बारा अब तो जरे मरे सिद्ध पर लीनो हाथ संधौरा अब तो जरे मरे सिद्ध पर लीनो हाथ संधौरा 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 डगमग छाड़ रे मन औरा डगमग छाड़ रे मन औरा डगमग छाड़ मन रे छाट परम प्रकट होना या माया के डांडे मन रे छाट परम प्रकट होना या माया के डांडे या माया के डांडे सूर के सन्मुख रणते दर पे सती के साचे पांडे सती के साचे पांडे सूर के सन्मुख रणते दर पे सती के साचे पांडे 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 डगमग छाड़ रे
ऊंचा सगल उचते ऊंचा सगल उचते ऊंचा सगल उचते ऊंचा डगमग छाड़ रे मन मोरा डगमग छाड़ रे मन मोरा डगमग छाड़ रे। अब तो जरे मरे सिद्ध पाए मीनो हाथ संधौरा अब तो जरे मरे सिद्ध पाए मीनो हाथ संधौरा अब तो जरे मरे सिद्ध पाए मीनो हाथ संधौरा अब तो जरे मरे सिद्ध पाए मीनो हाथ संधौरा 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 डगमग छाड़ रे छाड़ रे मन मोरा डगमग छाड़ रे छाड़ रे छाड़ रे मन मोरा डगमग छाड़ रे छाड़ रे मन मोरा डगमग छाड़ रे छाड़ रे मन मोरा डगमग छाड़ तेरे भरोसे प्यारे मैं लाड लगाया तेरे भरोसे प्यारे मैं लाड लगाया तेरे भरोसे प्यारे मैं लाड लगाया तेरे भरोसे चूपे है बारक तू हर पिता माया भूल चूपे है बारक तू हर पिता माया तू हर पिता माया तू हर पिता माया तेरे भरोसे तेरे भरोसे प्यारे मैं लाड लगाया सुहेला कहन कहाव तेरा बिखम भाव सुहेला कहन कहाव तेरा बिखम भाव तेरा बिखम भाव तेरा बिखम भाव तेरे भरोसे प्यारे मैं लाड लगाया तेरे भरोसे प्यारे मैं लाड लगाया
जानो आपा मान तान कर तेरा हो जानो आपा सब ही मद सबैते बाहर बेमोहताज बापा सब ही बैठे बाहर बेमोहताज बापा बेमोहताज बापा बेमोहताज बापा तेरे भरोसे प्यारे मैं लाड लगाया तेरे भरोसे प्यारे मैं लाड लगाया पिता हो जानो नाही तेरी कवन जुगता पिता हो जानो नाही तेरी कवन जुगता बंधन मुक्त संता मेरी राखे ममता बंधन मुक्त संता मेरी राखे ममता मेरी राखे ममता मेरी राखे ममता तेरे भरोसे प्यारे मैं लाड लगाया तेरे भरोसे प्यारे मैं लाड लगाया पै कृपाल आवण जाना पै कृपाल ठाकुर रहे आवण जाना गुर मेल नानक पार ब्रह्म पछाना गुर मेल नानक पार ब्रह्म पछाना पार ब्रह्म पछाना पार ब्रह्म पछाना तेरे भरोसे प्यारे मैं लाड लगाया तेरे भरोसे प्यारे मैं लाड लगाया भूले चूके हैं बारक तू हर पिता माया भूले चूके हैं बारक तू हर पिता
हर जुग जुग भगत पाया रखदा राम राज हर नाथ दुष्ट हार माया प्रहलाद कराया हंकारी अनिंद कांटे नामदेव मुख लाया जन नानक ऐसा हार से अंत ले छड़ाया नानक ऐसा हार सेविया। श्लोक महला पहला। दुख दारू सुख रोग पया जा सुख दाम न होई तू करता करना मैं नाही जाहो करी ना हो बलिहारी कुदरत वसया तेरा अंत ना जाई लखिया रहा जात मह जोत जोत मह जाता कल कला भरपूर रहया तू सच्चा साहिब सिफत सवालियो जिन कीती सो पार पया कहो नानक करते किया बातां जो किश करना सो कर रहा। सोदर राग आसा महला पहला। एक ओंकार सतगुर प्रसाद सोदर तेरा केहा सो कर केहा जित वै सर्ब समाले वाज तेरे नाद अनेक असंखा कित तेरे वावण हार कित तेरे राग परिसया कित तेरे गावण हार गाव न पाण पाणी बैसंत गावे राज धर्म द्वार गाव न चित गुप्त लिख जान लिख लिख धर्म विचार गाव न ईश्वर ब्रह्मा देवी सोण तेरे सदा सवार गाव न इंद्र इंद्रासन बैठे देवत्या दर नाल गाव न सिद्ध समाधि अंदर गाव न साध विचार गाव न जति सती संतोषी गाव न वीर करार गाव न पंडित पढ़ नर किसर जुग जुग वेदा नाल गाव न मोहनिया मन मोहन सुरग मच प्याल गाव न रतन पाए तेरे अठ सठ तीरथ नाल गाव न जोध महाबल सूरा गाव न खाणी कार गाव न खंड मंडल ब्रह्मंडा कर कर रख तेरे तार से न गावन जो तुझ पावन रत तेरे भगत रसाले होर किते तुनो गावन से मैं चितना आवन नानक क्या विचार सोई सोई सदा सच साहिब साचा साची नाई हैप्पी होसी जाए न जासी रचना जिन रचाई रंग रंग बाती कर कर जिनसी माया जिन उपाय कर कर देख कीता अपना जो तिस दी वड्याई जो तिस पावै सोई करसी फिर हुक्म न करना जाए सो बादशाह सहापत साहिब नानक रैन रजाई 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 वाहिगुरु जी का खालसा वाहिगुरु जी की फतेह वाहिगुरु जी का खालसा वाहिगुरु जी की फतेह वाहिगुरु जी की फतेह वाहिगुरु जी की फतेह। आसा महला पहला। सोना वड्डा आखै सब कोय केवड़ वड्डा डीठा होए कीमत पाए ना कहा जाए कहने वाले तेरे रहे समाए
ਵੱਡੇ ਮੇਰੇ ਸਾਹਿਬਾ ਗਹਿਰ ਗੰਭੀਰਾ ਗੁਣੀ ਗਹੀਰਾ ਕੋਏ ਨਾ ਜਾਣੈ ਤੇਰਾ ਕੀਤਾ ਕੇਵੜ ਚੀਰਾ ਰਹਾਉ। ਸਭ ਸੁਰਤੀ ਮਿਲ ਸੁਰਤ ਕਮਾਈ ਸਭ ਕੀਮਤ ਮਿਲ ਕੀਮਤ ਪਾਈ ਗਿਆਨੀ ਧਿਆਨੀ ਗੁਰ ਗੁਰ ਹਾਈ ਕਹਿਨ ਨਾ ਜਾਈ ਤੇਰੀ ਤਿਲ ਵਡਿਆਈ। ਸਭ ਸਤ ਸਭ ਤਪ ਸਭ ਚੰਗਿਆਈਆਂ ਸਿੱਧਾਂ ਪੁਰਖਾਂ ਕੀਆਂ ਵਡਿਆਈਆਂ ਤੁਧ ਬਿਨ ਸਿੱਧੀ ਕਿਨੈ ਨਾ ਪਾਈਆ ਕਰਮ ਮਿਲੈ ਨਾਹੀ ਠਾਕ ਰਹਾਈਆ। ਆਖਣ ਵਾਲਾ ਕਿਆ ਵਿਚਾਰਾ ਸਿਫਤੀ ਪਰੇ ਤੇਰੇ ਪੰਡਾਰਾ ਜਿਸ ਤੂੰ ਦੇਹ ਤਿਸੈ ਕਿਆ ਚਾਰਾ ਨਾਨਕ ਸੱਚ ਸਵਾਰਨਹਾਰਾ। ਆਸਾ ਮਹੱਲਾ ਪਹਿਲਾ। ਆਖਾਂ ਜੀਵਾਂ ਵਿਸਰੈ ਮਰ ਜਾਓ ਆਖਣ ਔਖਾ ਸਾਚਾ ਨਾਉ ਸਾਚੇ ਨਾਮ ਕੀ ਲਾਗੈ ਭੂਖ ਉਤ ਭੂਖੈ ਖਾਏ ਚਲੀਹੈ ਦੁਖ। ਸੋ ਕਿਉ ਵਿਸਰੈ ਮੇਰੀ ਮਾਏ ਸਾਚਾ ਸਾਹਿਬ ਸਾਚੈ ਨਾਏ ਰਹਾਉ। ਸਾਚੇ ਨਾਮ ਕੀ ਤਿਲ ਵਡਿਆਈ ਆਖ ਥਕੇ ਕੀਮਤ ਨਹੀਂ ਪਾਈ। ਜੇ ਸਭ ਮਿਲ ਕੇ ਆਖਣ ਪਾਹੇ ਵੱਡਾ ਨਾ ਹੋਵੈ ਘਾਟ ਨਾ ਜਾਏ ਨਾ ਉਹ ਮਰੈ ਨਾ ਹੋਵੈ ਸੋਗ ਦੇਂਦਾ ਰਹੈ ਨਾ ਚੂਕੈ ਭੋਗ। ਗੁਣ ਇਹੋ ਹੋਰ ਨਾਹੀ ਕੋਈ ਨਾ ਕੋ ਹੋਆ ਨਾ ਕੋ ਹੋਈ ਜੀਵੜ ਆਪ ਤੇਵੜ ਤੇਰੀ ਦਾਤ ਜਿਨ ਦਿਨ ਕਰ ਕੈ ਕੀਤੀ ਰਾਤ। ਖਾਸਮ ਵਿਸਾਰੈ ਤੇ ਕਮ ਜਾਤ ਨਾਨਕ ਨਾਵੈ ਬਾਜ ਸਨਾਤ। ਰਾਗ ਗੂਜਰੀ ਮਹੱਲਾ ਚੌਥਾ। ਹਰ ਕੇ ਜਾਨ ਸਤਿਗੁਰ ਸਤਿਪੁਰਖਾ ਬਿਨੋ ਕਰੋ ਗੁਰ ਪਾਸ ਹਮ ਕੀਰੇ ਕਿਰਮ ਸਤਿਗੁਰ ਸ਼ਰਨਾਈ। ਕਰ ਦਇਆ ਨਾਮ ਪਰਗਾਸ ਮੇਰੇ ਮੀਤ ਗੁਰਦੇਵ ਮੋਕਾਉ ਰਾਮ ਨਾਮ ਪਰਗਾਸ ਗੁਰਮਤਿ ਨਾਮ ਮੇਰਾ ਪ੍ਰਾਨ ਸਖਾਈ। ਹਰ ਕੀਰਤ ਹਮਰੀ ਰਹਿ ਰਾਸ ਰਹਾਉ। ਹਰ ਜਨ ਕੇਵੜ ਪਾਗ ਵਡੇਰੇ ਜਿਨ ਹਰ ਹਰ ਸ਼ਰਦਾ ਹਰ ਪਿਆਸ। ਹਰ ਹਰ ਨਾਮ ਮਿਲੈ ਤ੍ਰਿਪਤਾਸੈ ਮਿਲ ਸੰਗਤ ਗੁਣ ਪਰਗਾਸ। ਜਿਨ ਹਰ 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 ਰਸ ਨਾਮ ਨਾ ਪਾਇਆ ਤੇ ਭਾਗਹੀਨ ਜਮ ਪਾਸ। ਜੋ ਸਤਿਗੁਰ ਸ਼ਰਨ ਸੰਗਤ ਨਹੀਂ ਆਏ ਤ੍ਰਿਗ ਜੀਵੇ ਤ੍ਰਿਗ ਜੀਵਾਸ। ਜਿਨ ਹਰ ਜਨ ਸਤਿਗੁਰ ਸੰਗਤ ਪਾਈ ਤਿਨ ਧੁਰ ਮਸਤਕ ਲਿਖਿਆ ਲੇਖਾਸ। ਧਨ ਧਨ ਸਤ ਸੰਗਤ ਜਿਤ ਹਰ ਰਸ ਪਾਇਆ ਮਿਲ ਜਾਨ ਨਾਨਕ ਨਾਮ ਪਰਗਾਸ। ਰਾਗ ਗੂਜਰੀ ਮਹੱਲਾ ਪੰਜਵਾ। ਕਾਹੇ ਰੇ ਮਾਨ ਚਿਤਵੈ ਉਦਮ ਜਾ ਆਹਰ ਹਰ ਜੀਉ ਪਰਿਆ। ਸੈਲ ਪੱਥਰ ਮੈਂ ਜੰਤੋ ਪਾਏ ਤਾਕਾ ਰਿਜ਼ਕ ਆਗਾ ਕਰ ਤਰਿਆ। ਮੇਰੇ ਮਾਧਵ ਜੀ ਸਤ ਸੰਗਤ ਮਿਲੇ ਸੋ ਤਰਿਆ। ਗੁਰ ਪ੍ਰਸਾਦ ਪਰਮ ਪਦ ਪਾਇਆ ਸੂਕੇ ਕਾਸ਼ਟ ਹਰਿਆ ਰਹਾਉ।
जनन पिता लोक सुत बनता, कोई ना किसकी तरिया। सिर सिर रिजक संभाहे ठाकुर, काहे मन पौ करया। ऊडे ऊडया वैसै कोसा, तिस पाछै बचरे छरिया। तिन कवन खलावै कवन चुगावै, मन मैं सिमरन करया। साब निधान दस अष्ट सिधान, ठाकुर कर तल तरया। जन नानक बल बल सद बल जाइयै, तेरा अंत ना परवरया। साब निधान दस अष्ट सिधान, ठाकुर कर तल तरया। जन नानक बल बल सद बल जाइयै, तेरा अंत ना परवरया। राग आसा महला चौथा। सो पुरख एक ओंकार सतगुर प्रसाद, सो पुरख निरंजन हर पुरख निरंजन हर अगमा अगमा पारा। सब ते आवै तुद जी, हर सच्चे सिरजनहारा। सब जी तुम्हारे जी, तू जियां का दातारा। हर त्यावो संतो जी, सब दुख विसारन हारा। हर आपे ठाकुर हर आपे सेवक जी, क्या नानक जंत विचारा। तू कट कट अंतर सर्ब निरंतर जी, हर एको पुरख समाना। इक दाते इक पेखारी जी, सब तेरे चोज विडाना। तू आपे दाता आपे भुगता जी, हाँ तुद बिना वर ना जाना। तू पार ब्रह्म बेअंत जी, तेरे क्या गुण आख बखाना। जो सेवै तुद जी, जन नानक तिन कुर्बाना। हर त्यावै तुद जी, से जाना जुग मैं सुख वासी। से मुक्त भये, जिन हर ध्याया जी, तिन टूटी जम की फांसी। जिन हर निरपौ ध्याया जी, तिन का भौ सब गवासी। जिन सेविया मीरा हर जी, ते हर हर रूप समासी। से धन जिन हर ध्याया जी, जन नानक तिन बल जासी। तेरी भगत भंडार जी, भरे बेअंता। तेरे भगत सलाहन तुद जी, हर अनक नेक अनंता। तेरी अनक करें हर पूजा जी, तप तापै जपै बेअंता। तेरे अनेक पढ़ै बहु सिमरत शास्त्र जी, कर क्रिया खट कर्म करंता। से भगत भले जन नानक जी, जो भावै मेरे हर भगवंता। तू आद पुरख अपरंपर करता जी, तुद जीवड़ अवर ना कोई। तू जुग जुग एको सदा सदा, तू एको जी, तू निश्चल करता सोई। तुदे आपे भावै सोई वरता जी, तू आपे करहै सो होई। तुदे आपे श्रेष्ठ सब उपाई जी, तुदे आपे सृज सब गोई।
ਜਨ ਨਾਨਕ ਗੁਣ ਗਾਵੈ ਕਰਤੇ ਕੇ ਜੀ, ਜੋ ਸਭ ਸੈ ਕਾ ਜਾਨੋਈ। ਆਸਾ ਮਹੱਲਾ ਚੌਥਾ। ਤੂੰ ਕਰਤਾ ਸਚਿਆਰ ਮੈਡਾ ਸਾਈ, ਜੋ ਤਉ ਭਾਵੈ ਸੋਈ ਤੀਸੀ, ਜੋ ਤੂੰ ਦੇ ਸੋਈ ਹਉ ਪਾਈ ਰਹਾਉ। ਸਭ ਤੇਰੀ ਤੂੰ ਸਭਨੀ ਧਿਆਇਆ, ਜਿਸਨੋ ਕਿਰਪਾ ਕਰਹਿ ਤਿਨ ਨਾਮ ਰਤਨ ਪਾਇਆ। ਗੁਰਮੁਖ ਲਾਧਾ ਮਨ ਮੁਖ ਗਵਾਇਆ, ਤੁਧ ਆਪ ਵੀ ਛੋੜਿਆ ਆਪ ਮਿਲਾਇਆ। ਤੂੰ ਦਰਿਆਉ ਸਭ ਤੁਝ ਹੀ ਮਾਹੇ, ਤੁਝ ਬਿਨ ਦੂਜਾ ਕੋਈ ਨਾਹੇ। ਜੀਅ ਜੰਤ ਸਭ ਤੇਰਾ ਖੇਲ, ਵਿਜੋਗ ਮਿਲ ਵਿਛੁੜਿਆ ਸੰਜੋਗੀ ਮੇਲਾ। ਜਿਸਨੋ ਤੂੰ ਜਾਣਾ ਹੈ ਸੋਈ ਜਨ ਜਾਣੈ, ਹਰ ਗੁਣ ਸਦ ਹੀ ਆਖ ਵਖਾਣੈ। ਜੇ ਨਰ ਸੇਵਿਆ ਤਿਨ ਸੁਖ ਪਾਇਆ, ਸਹਿਜੇ ਹੀ ਹਰ ਨਾਮ ਸਮਾਇਆ। ਤੂੰ ਆਪੇ ਕਰਤਾ ਤੇਰਾ ਕੀਆ ਸਭ ਹੋਏ, ਤੁਧ ਬਿਨ ਦੂਜਾ ਅਵਰ ਨਾ ਕੋਏ। ਤੂੰ ਕਰ ਕਰ ਵੇਖਹਿ ਜਾਣੈ ਸੋਏ, ਜਨ ਨਾਨਕ ਗੁਰਮੁਖ ਪ੍ਰਗਟ ਹੋਏ। ਆਸਾ ਮਹੱਲਾ ਪਹਿਲਾ। ਤਿਤ ਸਰਵਰੜੈ ਭਈ ਲੈ ਨਿਵਾਸਾ, ਪਾਣੀ ਪਾਵਕ ਤਿਨਹਿ ਕੀਆ। ਪੰਕਜੋ ਮੋਹ ਪਗ ਨਹੀਂ ਚਾਲੈ, ਹਮ ਦੇਖਾ ਤਹਿ ਡੂਬੀਅਲੇ। ਮਾਨ ਏਕ ਨਾ ਚੇਤਸ ਮੂੜ ਮਨਾ, ਹਰ ਬਿਸਰਤ ਤੇਰੇ ਗੁਣ ਗਲਿਆ ਰਹਾਉ। ਨਾ ਜਤੇ ਸਤੀ ਨਹੀਂ ਪੜਿਆ, ਮੂਰਖ ਮੁਗਦਾ ਜਨਮ ਪਿਆ। ਪ੍ਰਣਵਤ ਨਾਨਕ ਤਿਨ ਕੀ ਸ਼ਰਣਾ, ਜੇ ਨਾ ਤੂੰ ਨਾਹੀ ਵਿਸਰਿਆ। ਆਸਾ ਮਹੱਲਾ ਪੰਜਵਾ। ਭਈ ਪ੍ਰਾਪਤ ਮਾਨੁਖ ਦੇ ਹੁਰੀਆ, ਗੋਬਿੰਦ ਮਿਲਣ ਕੀਏ ਤੇਰੀ ਬਰੀਆ। ਅਵਰ ਕਾਜ ਤੇਰਾ ਕਿਤੈ ਨਾ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਸਰੰਜਾਮ ਲਾਗ ਪਵਜਲ ਤਰਨ ਕੈ, ਜਨਮ ਬ੍ਰਿਥਾ ਜਾਤ ਰੰਗ ਮਾਇਆ ਕੈ ਰਹਾਉ। ਜਾਪ ਤਾਪ ਸੰਜਮ ਧਰਮ ਨਾ ਕਮਾਇਆ, ਸੇਵਾ ਸਾਧੂ ਨਾ ਜਾਣਿਆ ਹਰ ਰਾਇਆ। ਕਹੋ ਨਾਨਕ ਹਮ ਨੀਚ ਕਰਮ, ਸ਼ਰਨ ਪਰੇ ਕੀ ਰਾਖੋ ਸ਼ਰਮਾ। ਜਾਪ ਤਾਪ ਸੰਜਮ ਧਰਮ, ਸੇਵਾ ਸਾਧੂ ਨਾ ਜਾਣਿਆ ਹਰ ਰਾਇਆ। ਕਹੋ ਨਾਨਕ ਹਮ ਨੀਚ ਕਰਮ, ਸ਼ਰਨ ਪਰੇ ਕੀ ਰਾਖੋ ਸ਼ਰਮਾ। ਇਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਾਤਸ਼ਾਹੀ ਦਸਵੀਂ। ਕਬਿਓ ਬਾਚ ਬੇਨਤੀ ਚੌਪਈ। ਹਮਰੀ ਕਰੋ ਹਾਥ ਦਾ ਰੱਛਾ, ਪੂਰਨ ਹੋਏ ਚਿਤ ਕੀ ਇੱਛਾ। ਤਬ ਚਰਨਨ ਮਨ ਰਹਿ ਹਮਾਰਾ, ਆਪਣਾ ਜਾਣ ਕਰੋ ਪ੍ਰਤਪਾਰਾ। ਹਮਰੇ ਦੁਸ਼ਟ ਸਭੈ ਤੁਮ ਕਾਵਹੋ, ਆਪ ਹਾਥ ਦਾ ਮੋਹਿ ਬਚਾਵਹੋ।
ਸੁਖੀ ਬਸੈ ਮੋਰੋ ਪਰਿਵਾਰਾ, ਸੇਵਕ ਸਿੱਖ ਸਭੈ ਕਰਤਾਰਾ। ਮੋਰ ਅੱਛਾ ਨਿਜ ਕਰਦਾ ਕਰਿਐ, ਸਭ ਬੈਰਨ ਕੋ ਆਜ ਸੰਗਰਿਐ। पूर्ण होए हमारी आशा, तूर भजन की रह प्यासा। तुम्हें छाड़ कोई अवर ना त्याऊं, जो बर चाहूं सो तुम ते पाऊं। सेवक सिख हमारे तारिया, चुन चुन शत्रु हमारे मारिया। आप हाथ दै मुझा उबरिया, मरण काल का त्रास निवरिया। हो जो सदा हमारे पच्छा, श्री अस्तुज जो करे हो रक्षा। राख ले हो मोहे राखन हारे, साहिब संत सहाय प्यारे। दीन बंद दुष्टन के हंता, तुम हो पुरी चतुर्दश कंता। काल पाए ब्रह्मा बपतरा, काल पाए शिवजू अवतरा। काल पाए कार बिसन प्रकाशा, सकल काल का किया तमाशा। जवन काल जोगी शिव किया, वेद राज ब्रह्मा जो थिया। जवन काल सब लोक सवारा, नमस्कार है ताहे हमारा। जवन काल सब जगत बनायो, देव दैत जछन उपजायो। आद अंत एका अवतारा, सोई गुरु समझियो हमारा। नमस्कार तिस ही को हमारी, सकल प्रजा जिने आप सवारी। शिवकण को सब गुण सुख दिया, शत्रन को पल मोह बद किया। कट कट के अंतर की जानत, भले बुरे की पीर पछानत। चींटी ते कुंचर अस्थूला, सब पर कृपा दृष्ट कर फूला। संतन दुख पाए ते दुखी, सुख पाए साधन के सुखी। एक एक की पीर पशान, घट घट के पट पट की जान। जा बुध करख करा करतारा, प्रजा धरत तब देहि अपारा। जब आकर्ख करत हो कब हूँ, तुम मैं मिलत देह धर सब हूँ। जेते बदन श्रेष्ठ सब धारै, आप अपनी बूझ उचारै। तुम सब ही ते रहत निरालम, जानत वेद भेद अरे आलम। निरंकार निरबकार निरलंभ, आद अनील अनाद असंभ। ताका मूड़ उचारत पेदा, जाको भेव ना पावत बेदा। ताको कर पाहनि अनुमानत, महामूढ़ कछ भेद ना जानत। महादेव कौ कहत सदा शिव, निरंकार का चीनत न पेव। आप अपनी बुध है जेते, बरनत भिन्न भिन्न तोय तेते। तुमरा लखा ना जाए पसारा, किह विद सजा प्रथम संसारा। एक रूप अनूप स्वरूपा, रंक पयो राव कहीं भूपा। अंडज जेरज से तज कीनी, उत्पुज खान बौर रच दीनी। कहों फूल राजा वह बैठा, कहों समिट पयो शंकर अकाठा। सगरी श्रेष्ठ दिखाए अचंपव, आद जुगाद स्वरूप स्वयं पाव। अब रक्षा मेरी तुम करो, सिख उबार सिख संगरो। दुष्ट जिते उठवत उत्पाता, सकल मलेश करो रण काता। जे अस तुझ तब शरणी परे, तिनके दुष्ट दुख तुवै मरे। पुरख जमन पग परे तिहारे, तिनके तुम संकट सब टारे।
जो कल को एक बार ते आए हैं, ताके काल निकट न आए हैं। रक्षा हुए ताहे सब काला, दुष्ट अरिष्ट टरे तत्काला। कृपा दृष्ट तन जाहे निहरहु, ताके ताप तनक मोहरहु। रिद्ध सिद्ध कर्मो सब होय, दुष्ट शाश्वै सकै न कोई। एक बार जिन तुम्हें संभारा, काल फास्ते ताहे उबारा। जेना नार नाम तिहारो कहा, दारद दुष्ट दुख तेरा। खड़ग केत मैं शरण तिहारी, आप हाथ दै लेहो उबारी। सर्व ठौर मोह सहाय, दुष्ट दुख ते लेहो। खड़ग केत मैं शरण तिहारी, आप हाथ दै लेहो। सर्व ठौर मोह सहाय, दुष्ट दुख ते लेहो बचाई। सवैया पाए गहे जब ते तुमरे, तब ते को आँख तरे नहीं आन्यो। राम रहीम पुराण कुरान, अनेक कह मत एक ना मान्यो। सिमृत शास्त्र वेद सवै, बहु भेद कहें हम एक ना जान्यो। श्री असपान कृपा तुमरी कर, मैं ना कहो सब तुहे बखान्यो। दोहरा सगल द्वार को छाड़, गयो तुहारो द्वार। बाहें गहें की लाज आस, गोबिंद दास तुहा। सगल द्वार को छाड़ के, गयो तुहारो द्वार। बाहें गहें की लाज आस, गोबिंद दास तुहार। राम कली महला तीजा, आनंद एक ओंकार। सतगुर प्रसाद आनंद पाया मेरी माए, सतगुरु मैं पाया। सतगुर तां पाया सहज सेते, मन वजियां वाधाइयां। राग रतन परवार परियां, शब्द गावण आईया। शब्दों तां गावो हरि केरा, मन जिनी वसाया। कह नानक आनंद हुआ, सतगुरु मैं पाया। ए मन मेरिया तू सदा रहो हर नाले, हर नाल रहो तू मन मेरे। दुख सब विसारना, अंगीकार ओह करे तेरा। कारज सब सवारना, सबना गल्ला समरथ सुआमी। सो क्यों मनो विसारे, कह नानक मन मेरे। सदा रहो हर नाले, साचे साहिबा क्या नाही घर तेरा। घर तां तेरा सब किछ है, जिस देह सो पावे। सदा सिफत सलाह तेरी, नाम मन वसावै। नाम जिनका मन वसिया, वाजे शब्द कनेरे।
ਕਹਿ ਨਾਨਕ ਸੱਚੇ ਸਾਹਿਬ ਕਿਆ ਨਾਹੀ ਘਰ ਤੇਰਾ, ਸਾਚਾ ਨਾਮ ਮੇਰਾ ਆਧਾਰੂ। ਸਾਚ ਨਾਮ ਆਧਾਰ ਮੇਰਾ, ਜਿਨ ਭੁੱਖਾਂ ਸਭ ਗਵਾਈਆਂ। ਕਰ ਸ਼ਾਂਤ ਸੁਖ ਮਨ ਆਇ ਵਸਿਆ, ਜਿਨ ਇੱਛਾ ਸਭ ਪੂਜਾਈਆਂ। ਸਦਾ ਕੁਰਬਾਨ ਕੀਤਾ ਗੁਰੂ ਵਿਟਾ, ਜਿਸ ਦੀਆਂ ਇਹ ਵਡਿਆਈਆਂ। ਕਹਿ ਨਾਨਕ ਸੁਣੋ ਸੰਤੋ, ਸ਼ਬਦ ਧਰੋ ਪਿਆਰੂ। ਸਾਚਾ ਨਾਮ ਮੇਰਾ ਆਧਾਰੂ। ਵਾਜੇ ਪੰਚ ਸ਼ਬਦ ਤਿਤ ਘਰ ਸੁਭਾਗੈ, ਘਰ ਸੁਭਾਗੈ ਸ਼ਬਦ ਵਾਜੇ। ਕਲਾ ਜਿਤ ਕਰ ਧਾਰੀਆ, ਪੰਚ ਦੂਤ ਤੁਧ ਵਸ ਕੀਤੇ। ਕਾਲ ਕੰਟਕ ਮਾਰਿਆ, ਤੁਰ ਕਰਮ ਪਾਇਆ ਤੁਧ ਜਿਨ ਕਾ। ਸੇ ਨਾਮ ਹਰਿ ਕੈ ਲਾਗੇ, ਕਹਿ ਨਾਨਕ ਤੈ ਸੁਖ ਹੋਆ। ਤਿਤ ਘਰ ਅਨਹਦ ਵਾਜੇ, ਆਨੰਦ ਸੁਨੋ ਵਡ ਭਾਗੀ ਹੋ। ਸਗਲ ਮਨੋਰਥ ਪੂਰੇ, ਪਾਰ ਬ੍ਰਹਮ ਪ੍ਰਭ ਪਾਇਆ। ਉਤਰੇ ਸਗਲ ਵਸੂਰੇ, ਦੁਖ ਰੋਗ ਸੰਤਾਪ ਉਤਰੇ। ਸੁਣੀ ਸਚੀ ਬਾਣੀ, ਸੰਤ ਸਾਜਨ ਭਏ ਸਰਸੇ। ਪੂਰੇ ਗੁਰ ਤੇ ਜਾਣੀ, ਸੁਣਤੇ ਪੁਨੀਤ ਕਹਤੇ ਪਵਿੱਤ। ਸਤ ਗੁਰ ਰਹਾ ਪਰ ਪੂਰੇ, ਬਿਨਵੰਤ ਨਾਨਕ ਗੁਰ ਚਰਨ ਲਾਗੇ। ਵਾਜੇ ਅਨਹਦ ਤੂਰੇ, ਸੁਣਤੇ ਪੁਨੀਤ ਕਹਤੇ। ਸਤਿਗੁਰ ਰਹਾ ਪਰ ਪੂਰੇ, ਬਿਨਵੰਤ ਨਾਨਕ ਗੁਰ ਚਰਨ ਲਾਗੇ। ਵਾਜੇ ਅਨਹਦ। ਮੁੰਦਾਵਣੀ ਮਹੱਲਾ ਪੰਜਵਾ। ਥਾਲ ਵਿੱਚ ਤਿੰਨ ਵਸਤੂ ਪਈਆ, ਸਤ ਸੰਤੋਖ ਵਿਚਾਰੂ। ਅੰਮ੍ਰਿਤ ਨਾਮ ਠਾਕੁਰ ਕਾ ਪਇਓ, ਜਿਸ ਕਾ ਸਭ ਸੇ ਆਧਾਰੂ। ਜੇ ਕੋ ਖਾਵੈ ਜੇ ਕੋ ਪੁੰਚੈ, ਤਿਸ ਕਾ ਹੋਏ ਉਦਾਰੂ। ਇਹ ਵਸਤ ਤਜੀ ਨ ਜਾਈ, ਨਿਤ ਨਿਤ ਰਖ ਉਰ ਧਾਰੂ। ਤਮ ਸੰਸਾਰ ਚਰਨ ਲਗ ਤਰੀਐ, ਸਭ ਨਾਨਕ ਬ੍ਰਹਮ ਪਸਾਰੂ। ਸਲੋਕ ਮਹੱਲਾ ਪੰਜਵਾ। ਤੇਰਾ ਕੀਤਾ ਜਾਤੋ ਨਾਹੀ, ਮਨ ਜੋਗ ਕਿਤੋ ਮਨ ਨਿਰਗੁਣਿਆਰੇ। ਕੋ ਗੁਣ ਨਾਹੀ ਆਪੇ ਪਇਓਈ। ਤਰਸ ਪਿਆ ਮਿਹਰਾਮਤ ਹੋਈ, ਸਤ ਗੁਰ ਸੱਜਣਾ ਮਿਲਿਆ। ਨਾਨਕ ਨਾਮ ਮਿਲੈ, ਤਨ ਮਨ ਥੀਵੈ ਹਰਿਆ। ਤਰਸ ਪਿਆ ਮਿਹਰਾਮਤ ਹੋਈ, ਸਤ ਗੁਰ ਸੱਜਣਾ ਮਿਲਿਆ। ਨਾਨਕ ਨਾਮ ਮਿਲੈ ਤਾਂ ਜੀਵਾ, ਤਨ ਮਨ ਥੀਵੈ ਹਰਿਆ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਤੂੰ ਠਾਕੁਰ ਤੁਮ ਪਹਿ ਅਰਦਾਸ ਜੀਉ ਪਿੰਡ ਸਭ ਤੇਰੀ। ਤੁਮ ਮਾਤ ਪਿਤਾ ਹਮ ਬਾਰਿਕ ਤੇਰੇ। ਤੁਮਰੀ ਕਿਰਪਾ ਮਹਿ ਕੋਈ ਨ ਜਾਣੈ। ਤੁਮਰਾ ਊਚੇ ਤੇ ਊਚਾ ਪਗ ਸਗਲ ਸਮਗਰੀ। ਤੁਮਰੈ ਸੁਤਰਤਾ ਤੁਮ ਤੇ ਹੋਏ ਸੋ। ਤੁਮਰੀ ਗਤ ਮਿਤ ਨਾਨਕ ਦਾਸ ਸਦਾ ਕੁਰਬਾਨੀ। ਬੋਲੋ ਜੀ ਵਾਹਿਗੁਰੂ ਇੱਕ ਓੰਕਾਰ। ਵਾਹਿਗੁਰੂ ਜੀ ਕੀ ਫਤਿਹ। ਸ਼੍ਰੀ ਭਗਉਤੀ ਜੀ ਸਹਾਏ। ਵਾਰ ਸ਼੍ਰੀ ਭਗਉਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈ ਤੇ ਆਏ। ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸੈ ਹੋਈ ਸਹਾਇ। ਅਰਜਨ ਹਰ ਗੋਬਿੰਦ ਨਾਉ ਸਿਮਰਹੁ ਸ੍ਰੀ ਹਰਿ ਰਾਇ। ਸ਼੍ਰੀ ਹਰਿ ਕ੍ਰਿਸ਼ਨ ਤੇ ਆਈਐ ਜਿਸ ਡਿਠੈ ਸਭ ਦੁਖ ਜਾਏ। ਤੇਗ ਬਹਾਦਰ ਸਿਮਰਿਐ ਘਰ ਨਾਉ ਨਿਧ ਆਵੈ ਧਾਏ। ਸਭ ਥਾਈ ਹੋਏ ਸਹਾਇ ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਸਾਹਿਬ ਜੀ। ਸਭ ਥਾਈ ਹੋਏ ਸਹਾਇ ਦਸਾਂ ਪਾਤਸ਼ਾਹੀਆਂ ਦੀ ਜੋਤ। ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦੀਦਾਰ ਦਾ ਧਿਆਨ ਧਰ ਕੇ ਖਾਲਸਾ ਜੀ ਬੋਲੋ ਜੀ ਬੋਲੋ ਜੀ। ਪੰਜਾਂ ਪਿਆਰਿਆਂ ਚੌਹਾਂ ਸਾਹਿਬਜ਼ਾਦਿਆਂ 40 ਮੁਕਤਿਆਂ ਹੱਠੀਆਂ ਜਪੀਆਂ ਤਪੀਆਂ। ਜਿਨ੍ਹਾਂ ਨਾਮ ਜਪਿਆ ਵੰਡ ਛਕਿਆ ਦੇਗ ਚਲਾਈ। ਤੇਗ ਵਾਹੀ ਦੇ ਕੇ ਅੰਡਿਠ ਕੀਤਾ। ਤਿਨਾਂ ਪਿਆਰਿਆਂ ਸਚਿਆਰਿਆਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਬੋਲੋ ਜੀ ਬੋਲੋ ਜੀ। ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸੀਸ ਦਿੱਤੇ। ਬੰਦ ਬੰਦ ਕਟਾਏ ਖੋਪਰੀਆਂ ਲੋਹਾਈਆਂ। ਚਰਖੜੀਆਂ ਤੇ ਚੜੇ ਤਨ ਆਰਿਆਂ ਨਾਲ ਚਿਰਾਏ। ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ। ਧਰਮ ਨਹੀਂ ਹਾਰਿਆ ਸਿੱਖੀ ਕੇਸਾਂ ਸੁਵਾਸਾਂ ਨਾਲ ਨਿਭਾਈ। ਤਿਨਾਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਬੋਲੋ ਜੀ ਬੋਲੋ ਜੀ। ਪੰਜਾਂ ਤਖਤਾਂ ਸਰਬੱਤ ਗੁਰਦੁਆਰਿਆਂ ਦਾ ਧਿਆਨ ਧਰ ਕੇ ਬੋਲੋ ਜੀ ਬੋਲੋ ਜੀ। ਪ੍ਰਥਮੇ ਸਰਬੱਤ ਖਾਲਸਾ ਜੀ ਕੀ ਅਰਦਾਸ। ਸਰਬੱਤ ਖਾਲਸਾ ਜੀ ਕੋ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਚਿਤ ਆਵੈ ਚਿਤ ਆਵਣ ਕਾ ਸਦਕਾ ਸਰਬ ਸੁਖ ਹੋਇ। ਜਹਾਂ ਜਹਾਂ ਖਾਲਸਾ ਜੀ ਸਾਹਿਬ ਤਹਾਂ ਤਹਾਂ ਰਛਿਆ ਰਿਆਇਤ। ਦੇਗ ਤੇਗ ਫਤਿਹ ਬਿਰਦ ਕੀ ਪੈਜ ਪੰਥ ਕੀ ਜੀਤ। ਸ੍ਰੀ ਸਾਹਿਬ ਜੀ ਸਹਾਇ ਖਾਲਸਾ ਜੀ ਕੇ ਬੋਲ ਬਾਲੇ ਬੋਲੋ ਜੀ ਬੋਲੋ ਜੀ। ਸਿੱਖਾਂ ਨੂੰ ਸਿੱਖੀ ਦਾਨ ਕੇਸ ਦਾਨ ਰਹਿਤ ਦਾਨ। ਬਬੇਕ ਦਾਨ ਵਿਸਾਹੁ ਦਾਨ ਭਰੋਸਾ ਦਾਨ। ਦਾਨਾ ਸਿਰ ਦਾਨ ਨਾਮ ਦਾਨ। ਸ਼੍ਰੀ ਅੰਮ੍ਰਿਤਸਰ ਸਾਹਿਬ ਜੀ ਦੇ ਦਰਸ਼ਨ ਇਸ਼ਨਾਨ। ਚੌਂਕੀਆਂ ਝੰਡੇ ਬੁੰਗੇ ਜੁਗੋ ਜੁਗ ਅਟਲ। ਧਰਮ ਕਾ ਜੈਕਾਰ ਖਾਲਸਾ ਜੀ ਬੋਲੋ ਜੀ ਬੋਲੋ ਜੀ। ਸਿੱਖਾਂ ਦਾ ਮਨ ਨੀਵਾ ਮਤ ਉੱਚੀ।
ਮਤ ਦਾ ਰਾਖਾ ਆਪ ਵਾਹਿਗੁਰੂ। ਹੇ ਅਕਾਲ ਪੁਰਖ ਆਪਣੇ ਪੰਥ ਦੇ ਸਦਾ ਸਹਾਈ ਦਾਤਾਰ ਜੀਓ। ਸ਼੍ਰੀ ਨਨਕਾਣਾ ਸਾਹਿਬ ਹੋਰ ਗੁਰਦੁਆਰਿਆਂ ਗੁਰੂ ਧਾਮਾਂ ਦੇ ਜਿਨ੍ਹਾਂ ਤੋਂ ਖਾਲਸਾ ਪੰਥ ਨੂੰ ਵਿਛੋੜਿਆ ਗਿਆ, ਖੁੱਲੇ ਦਰਸ਼ਨ ਦੀਦਾਰ ਸੇਵਾ ਸੰਭਾਲ ਦਾ ਦਾਨ ਆਪਣੇ ਪਿਆਰੇ ਖਾਲਸਾ ਜੀ ਨੂੰ ਬਖਸ਼ੋ। ਹੈ ਨਮਾਣਿਆਂ ਦੇ ਮਾਣ, ਨਤਾਣਿਆਂ ਦੇ ਤਾਣ, ਨਿਓਟਿਆਂ ਦੇ ਓਟ, ਸੱਚੇ ਪਿਤਾ ਵਾਹਿਗੁਰੂ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਆਪ ਜੀ ਦੇ ਹਜੂਰ ਅਰਦਾਸ ਹੈ ਜੀ। ਧੰਨ ਧੰਨ ਬਾਬਾ ਜੋਰਾਵਰ ਸਿੰਘ ਸਾਹਿਬ ਜੀ। ਧੰਨ ਧੰਨ ਬਾਬਾ ਫਤਿਹ ਸਿੰਘ ਸਾਹਿਬ ਜੀ। ਧੰਨ ਧੰਨ ਜਗਤ ਮਾਤਾ ਮਾਤਾ ਗੁਜਰ ਕੌਰ ਜੀ। ਆਪ ਜੀਆਂ ਦੇ ਪਾਵਨ ਪਵਿੱਤਰ ਸ਼ਹੀਦੀ ਅਸਥਾਨ ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ ਵਿਖੇ ਸੂਰਾ ਸੋ ਪਹਿਚਾਨੀਐ ਜੋ ਲੜੈ ਦੀਨ ਕੇ ਹੇਤ। ਪੁਰਜਾ ਪੁਰਜਾ ਕਟ ਮਰੈ ਕਬਹੂ ਨਾ ਛਾੜੈ ਖੇਤ। ਸਰਬੰਸ ਦਾਨੀ ਪਿਤਾ ਦਸਵੇਂ ਪਾਤਸ਼ਾਹ ਧੰਨ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ। ਆਪ ਜੀਆਂ ਦੇ ਛੋਟੇ ਫਰਜ਼ੰਦ ਸਾਹਿਬਜ਼ਾਦਾ ਬਾਬਾ ਜੋਰਾਵਰ ਸਿੰਘ ਸਾਹਿਬ ਜੀ, ਸਾਹਿਬਜ਼ਾਦਾ ਬਾਬਾ ਫਤਿਹ ਸਿੰਘ ਸਾਹਿਬ ਜੀ, ਜਗਤ ਮਾਤਾ ਮਾਤਾ ਗੁਜਰ ਕੌਰ ਜੀ। ਆਪ ਜੀਆਂ ਦੇ ਸ਼ਹੀਦੀ ਦਿਹਾੜੇ ਨੂੰ ਮਨਾਉਂਦੇ ਆਂ। ਸ਼ਹੀਦੀ ਸਭਾ ਦੇ ਦੂਜੇ ਦੀਵਾਨ ਦੇ ਅੰਮ੍ਰਿਤ ਵੇਲੇ ਤੋਂ ਆਰੰਭਤਾ ਹੋਈ ਸ਼ਹੀਦੀ ਸਭਾ ਨੂੰ ਮੁੱਖ ਰੱਖਦੇ ਆਂ। ਸਮੂਹ ਸੰਗਤਾਂ ਸ਼ਹੀਦਾਂ ਦੇ ਪਾਵਨ ਅਸਥਾਨ ਤੇ ਅੰਮ੍ਰਿਤ ਵੇਲੇ ਤੋਂ ਹਾਜ਼ਰੀਆਂ ਭਰ ਰਹੀਆਂ ਨੇ। ਜਥਾ ਸ਼ਕਤ ਭੇਟਾ ਹਾਜ਼ਰ ਕਰ ਰਹੀਆਂ ਨੇ। ਸਰਬੱਤ ਸੰਗਤਾਂ ਦੀਆਂ ਹਾਜ਼ਰੀਆਂ ਪ੍ਰਵਾਨ ਕਰਨੀਆਂ। ਤਿਲ ਫੁੱਲ ਭੇਟਾ ਦਰ ਤੇ ਪ੍ਰਵਾਨ ਕਰਨਾ। ਦਰੋਂ ਘਰੋਂ ਨਾਮਦਾਨ ਗੁਰਸਿੱਖੀ ਦਾਨ ਭਰੋਸਾ ਦਾਨ ਚੜ੍ਹਦੀਆਂ ਕਲਾਂ ਬਖਸ਼ਣੀਆਂ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਆਪ ਜੀਆਂ ਦੀ ਕਿਰਪਾ ਸਦਕਾ ਸ਼ਹੀਦਾਂ ਦੇ ਪਾਵਨ ਅਸਥਾਨ ਤੇ ਸੰਧਿਆ ਵੇਲੇ ਦੇ ਦੀਵਾਨ ਸਜਾਏ। ਸਜੇ ਦੀਵਾਨਾ ਅੰਦਰ ਸੋ ਦਰ ਰਹਿ ਰਾਜ਼ੀ ਦੇ ਜਾਪ ਕੀਤੇ। ਜਾਪ ਕਰਦੇ ਆਂ ਹੋਈਆਂ ਭੁੱਲਾਂ ਮਾਫ ਕਰਨੀਆਂ। ਅੱਗੇ ਤੋਂ ਸੁਮਤ ਬਖਸ਼ਣੀ। ਪੜ੍ਹੀ ਸੁਣੀ ਬਾਣੀ ਦਾ ਭਾਵ ਆਈਆਂ ਸੰਗਤਾਂ ਦੇ ਹਿਰਦੇ ਚ ਵਸਾਉਣਾ। ਕਰੋ ਕਿਰਪਾ ਪਾਵਨ ਹੁਕਮਨਾਮੇ ਦੀ ਦਾਤ ਬਖਸ਼ੋ। ਹੁਕਮ ਅਨੁਸਾਰ ਚੱਲਣ ਦੀ ਸਮਤ ਬਖਸ਼ੋ। ਸੇ ਪਿਆਰੇ ਮੇਲ ਜਿਨ੍ਹਾਂ ਮਿਲਿਆ ਤੇਰਾ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਦੋਹਰਾ ਗਿਆ ਭਈ ਅਕਾਲ ਕੇ ਤਬੈ ਚਲਾਇਓ। ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ। ਗੁਰੂ ਗ੍ਰੰਥ ਜੀ ਮਾਨਿਓ ਪ੍ਰਗਟ ਗੁਰਾਂ ਕੇ। ਜੋ ਪ੍ਰਭ ਕੋ ਮਿਲਵੋਚ ਹੈ ਖੋਜ ਸ਼ਬਦ ਮੈਂ। ਰਾਜ ਕਰੇਗਾ ਖਾਲਸਾ ਆਕੇ ਰਹਿਣਾ। खुआर हुए सब मिलेंगे बचे शरण जो। खुआर हुए सब मिलेंगे बचे शरण जो। बोले सो निहाल। वाहिगुरु जी का खालसा वाहिगुरु जी की फतेह।
ਦਿਲੋਂ ਮੁਹੱਬਤ ਜਿਨ ਸੇਈ ਸੱਚਿਆ, ਜਿਨ ਮਨ ਹੋਰ ਮੁਖ ਹੋਰ ਸੇ ਕਾਂਡੇ ਕੱਚਿਆ। ਰੱਤੇ ਇਸ਼ਕ ਖੁਦਾਏ ਰੰਗ ਦੀਦਾਰ ਕੇ, ਵਿਸਰਿਆ ਜਿਨਾ ਨਾਮ ਤੇ ਭੋਏ ਭਾਰਥੀਏ। आप लिए लड़ लाए दर दरवेश से, तिन धन जनेंदी माओ आए सफल से। धन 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 जन आया, जिस प्रसाद सब जगत तराया। जन आवन का यह सुआओ, जन कै संग चित आवै नाओ। आप मुक्त मुक्त करै संसार, नानक तिस जन को सदा नमस्कार। नाना रण रूतो नर नेही करै, ना निवै ना फुन संचरै। धन जन्म ताही को गणै, मारै एकै तज जाहे कणै। सूरा सो पहचानी, जो लर दीन के। पुरजा पुरजा कट मरै, कबहू ना छाड़ै खेत। सुका टल गुर निस सहज, दर्शन परसया गुरु जन्म। होवै सिफत कसम, ਨੂਰ ਅਰਸਾ ਕੁਰਸਾ। ਉਦ ਡਿਠੇ ਸੱਚੇ ਪਾਤਸ਼ਾਹ, ਸੱਜਣ ਸੱਚਾ ਪਾਤਸ਼ਾਹ। ਸਿਰ ਸ਼ਾਹਾਂ ਦਾ ਜਿਸ ਪਾਸ ਬੈਠਿਆ, ਸੋਹੀ ਸਭਨਾ ਦਾ ਵੇ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਰਾਗ ਧਨਾਸਰੀ। ਬਾਣੀ ਭਗਤ ਕਬੀਰ ਜੀ ਕੀ। ਸੁਰ ਪਤ ਨਰ ਪਤ ਨਹੀਂ ਗੁਣ ਜਾਨਾ, ਚਾਰ ਬੇਦ ਅਰ ਸਿਮਰਤ ਪੁਰਾਨਾ। ਕਮਲਾ ਪਤ ਕਵਲਾ ਨਹੀਂ ਜਾਨਾ, ਕਹਿ ਕਬੀਰ ਸੋ ਭਰਮੈ ਨਾਹੀ। ਨਹੀਂ ਜਾਨਾ, ਕਹਿ ਕਬੀਰ ਸੋ ਭਰਮੈ।
ਵਾਹਿਗੁਰੂ ਤਨਾਸਰੀ ਮਹੱਲਾ ਪਹਿਲਾ। ਆਰਤੀ ਏਕ ਓੰਕਾਰ ਸਤਿਗੁਰ ਪ੍ਰਸਾਦਿ। ਗਗਨ ਮੈਂ ਥਾਲ ਰਵ ਚੰਦ ਦੀਪਕ ਬਨੇ ਤਾਰਕਾ ਮੰਡਲ ਜਨਕ ਮੋਤੀ ਧੂਪ ਮਲ ਆਨ ਲੋ ਸਗਲ ਬਨ ਰਾਏ ਫੁਲੰਤ ਜੋਤੀ ਕੈਸੀ ਆਰਤੀ ਹੋਏ ਬਵ ਅਨਹਦ ਸ਼ਬਦ ਵਜੰਤ ਪੇਰੀ ਸਹਿਸ ਤਬ ਨੈਨ ਨੈਨ ਹੈ ਤੋਹਿ ਕੋ ਸਹਿਸ ਮੂਰਤ ਨਨਾਇਕ ਤੋਹੀ ਸਹਸ ਪਦ ਬਿਮਲ ਨਨ ਏਕ ਪਦ ਗੰਧ ਬਿਨ ਸਹਿਸ ਸਭ ਮੈਂ ਜੋਤ ਜੋਤ ਹੈ ਸੋਏ ਤਿਸ ਦੇ ਚਾਨਣ ਸਭ ਮੈਂ ਹੈ ਚਾਨਣ ਹੋਏ ਗੁਰ ਸਾਖੀ ਜੋਤ ਪ੍ਰਗਟ ਹੋਏ ਜੋ ਤਿਸ ਭਾਵੇ ਸੁਆਰਤੀ ਹੋਏ ਹਰ ਚਰਨ ਕਮਲ ਮਕਰੰਦ ਲੋਪਿਤ ਮਨੋ ਆਨੰਦਿਨੋ
पवन रूप होए जावेंगे, पवन रूप होए जावेंगे। सुन है सुन मिलया समदर्शी, पवन रूप होए जावेंगे, पवन रूप होए जावेंगे। आवन जाना हुक्म तिसै का, हुक्म बुझ समावेंगे। आवन जाना हुक्म तिसै का, हुक्म बुझ समावेंगे। बहुत हम काहें आवेंगे, बहुत हम काहें आवेंगे। आवन जाना हुक्म तिसै का, हुक्म बुझ समावेंगे। आवन जाना हुक्म तिसै का, हुक्म बुझ समावेंगे। बहुत हम काहें आवेंगे, बहुत हम काहें आवेंगे। जब चुके पंचदात की रचना, ऐसे परम चुकावेंगे, ऐसे परम चुकावेंगे। जब चुके पंचदात की रचना, ऐसे परम चुकावेंगे, ऐसे परम जब चूके पंचतात की रचना, ऐसे परम चुकावेंगे, ऐसे परम चुकावेंगे। ऐसे परम चुकावेंगे। जब चुके पंचतात की रचना, ऐसे परम चुकावेंगे, ऐसे परम चुकावेंगे। दर्शन छोड़ पाए समदर्शी, एको नाम ते आवेंगे, एको नाम ते आवेंगे। आवन जाना हुक्म तिसै का, हुक्म बुझ समावेंगे। बहुत हम काहें आवेंगे, बहुत हम काहें आवेंगे। आवन जाना हुक्म तिसै का, हुक्म बुझ समावेंगे, हुक्म बुझ समावेंगे। बहुत हम काहें आवेंगे, आवेंगे। आवन जाना हुक्म तिसै का, हुक्म बुझ समावेंगे,
हुक्म बुझ समावेंगे। बहुत हम काहे आवेंगे, बहुत हम काहे आवेंगे। जित हम लाए तिथ ही लागे, तैसे कर्म कमावेंगे। जित हम लाए तिथ ही लागे, तैसे कर्म कमावेंगे, तैसे कर्म कमावेंगे। हर जी कृपा करे जो अपनी, तो गुज के शब्द समावेंगे, तो गुज के शब्द समावेंगे। आवन जाना हुक्म तिसै का, हुक्म बुझ समावेंगे। बहुत हम काहे आवेंगे, बहुत हम काहे आवेंगे। आवन जाना हुक्म तिसै का, हुक्म बुझ समावेंगे। आवन जाना हुक्म तिसै का, हुक्म बुझ समावेंगे। बहुत हम काहे आवेंगे, बहुत हम काहे आवेंगे। जीवत मरो मरो फुन जीवो, पुनरप जन्म न होई। जीवत मरो मरो फुन जीवो, पुनरप जन्म न होई। कहो कबीर जो नाम समाने, सुन रहे आलिव सोई। कहो कबीर जो नाम समाने, सुन रहे आलिव सोई, सुन रहे कहो कबीर जो नाम समाने, सुन रहे आलिव सोई, सुन रहे आवन जाना बुझ समावेंगे। आवन जाना हुक्म तिसै का, हुक्म बुझ समावेंगे। बहुत हम काहे आवेंगे, बहुत हम काहे आवेंगे।
तिसै का हुक्म बुझ समावेंगे। बहुत हम कहे आवेंगे, बहुत हम कहे आवेंगे, बहुत हम कहे आवेंगे, बहुत हम कहे आवेंगे, बहुत हम कहे आवेंगे। ਵੱਡਾ ਤੇਰਾ ਦਰਬਾਰ ਸੱਚਾ, ਤੁਧ ਤਖਤ ਸਿਰ ਸ਼ਾਹ ਪਾਤਸ਼ਾਹ। ਦੇਹ ਚਲ ਚੌਰ ਸਤ ਪੌੜੀ ਵੱਡਿਓ ਵੱਡਾ ਪਹਾੜ ਤੇਰਾ ਮਰਤਬਾ। ਰੰਗ ਪ੍ਰੰਗ ਨੇਕ ਨ ਜਪਨ ਕਰਤਬਾ। ਜੀ ਅੰਦਰ ਜੀਓ ਸਭ ਕੇ ਜਾਣ ਲਾ, ਸਭ ਕੁਛ ਤੇਰੇ ਵਸ ਤੇਰਾ ਕਰ ਭਲਾ। ਤੇਰੇ ਕਰ ਆਨੰਦ ਵਧਾਈ ਤੁਧ ਕਰ, ਮਾਣ ਮਤ ਤੇ ਜਪਣਾ ਭਜਨ। ਸਰਬ ਕਲਾ ਭਰਪੂਰ ਦੀ ਸਹਿਜਤ ਕਥਾ, ਨਾਨਕ ਦਾਸਨ ਦਾਸ ਤੁਧ ਆਗੇ ਬਿਨਵਤਾ, ਤੁਧ ਆਗੇ ਬਿਨਵਤਾ। ਪੌੜੀ ਵੱਡਿਓ ਵੱਡਾ ਅਪਾਰ ਤੇਰਾ ਮਰਤਬਾ। ਰੰਗ ਪਰੰਗ ਅਨੇਕ ਨ ਜਪਨ ਕਰਤਬਾ। ਜੀਆਂ ਅੰਦਰ ਜੀਓ ਸਭ ਕੇ ਜਾਣ ਲਾ, ਸਭ ਕਿਛ ਤੇਰੇ ਵਸ ਤੇਰਾ ਕਰ ਭਲਾ। ਤੇਰੇ ਕਰ ਆਨੰਦ ਵਧਾਈ ਤੁਧ ਕਰ, ਮਾਣ ਮਹਤਾ ਤੇ ਆਪਣਾ ਆਪ ਜਰ। ਸਰਬ ਕਲਾ ਭਰਪੂਰ ਦਿਸੈ ਜਤ ਕਥਾ, ਨਾਨਕ ਦਾਸਨ ਦਾ ਤੁਧ ਆਗੇ ਬਿਨਵਤਾ। ਸ਼ਲੋਕ ਪਵਨ ਗੁਰੂ ਪਾਣੀ ਪਿਤਾ, ਮਾਤਾ ਦਰਦ ਮਹਤ। ਦਿਸ ਰਾਤ ਦੋਏ ਦਾਈ ਦਾਇਆ, ਖਿਲੇ ਸਗਲ ਜਗਤ। ਚੰਗਿਆਈਆਂ ਬੁਰਿਆਈਆਂ ਵਾਚੈ ਧਰਮ ਹਦੋ। ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂ। ਜਿਨੀ ਨਾਮ ਤੇ ਆਇਆ ਗਏ ਮਸ਼ਕਤ ਕਾਲ। ਨਾਨਕ ਤੇ ਮੁਖ ਜਲੇ ਕੀਤੀ ਛੁੱਟੀ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਵਾਹਿਗੁਰੂ ਜੀ ਵਾਹਿਗੁਰੂ ਜੀ ਵਾਹਿਗੁਰੂ। ਨਾਨਕ ਦੇ ਕਰ ਹੱਥ, ਨਾਨਕ ਦੇ ਕਰ ਡੋਲਨ ਤੇ ਰੱਖੋ ਪ੍ਰਭੂ, ਨਾਨਕ ਨਾਨਕ ਦੇ ਕਰ ਹੱਥ, ਦੇ ਕਰ ਹੱਥ, ਆਨੰਦ ਗੁਣ ਨਿਦਾਨ ਸਾਹਿਬ ਨੇ ਮਾਣਿਓ
निमान हो के मान तान हो के तान गुरु गरीब नवाज गुरु गरीब नवाज जिस प्यारे सोने हो जिस प्यारे सोने जिस प्यारे सोने जिस प्यारे सोने जिस आगे मर चली जिस आगे मर चली जिस प्यारे सोने जिस प्यारे सोने जिस प्यारे सोने हो जिस प्यारे सोने तिस आगे आगे तिस आगे मर चली प्यारे सोने हो प्यारे सोने जिस प्यारे सोने इस आगे मर चली इस आगे इस आगे मर चली इस प्यारे प्यारे स्यों जिस प्यारे स्यों तिस
जिस प्यारे सिवरे उदसे आगे मर जलिए त्रिग जीवन संसार ताके पाके जीवना जिस प्यारे जिस प्यारे त्रिग जीवन संसार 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 एक जीवन संसार के पास जीवना ताके पास जीवना जिस त्रिग जीवन संसार सिर धर तली
गली मेरी आओ, सिर धर तली गली, सिर धर तली गली मेरी आओ। जिन प्रेम कियो तिन ही प्रभु पायो।
कहाँ भयो जो दो लोचन मुंड के बैठ रहे हो वक्त ध्यान लगायो वक्त ध्यान लगायो नाथ फिरियो नाथ फिरियो लिए साफ समुद्र लोक गयो पर लोक गवायो लोक गयो पर लोक गयो बास कियो विखियान सुबह ऐसे ही ऐसे सुबह बितायो सुबह बितायो बास कियो विखियान सुबह के ऐसे ही बितायो सुबह बितायो बास कियो बिखियान सुबह के ऐसे ही ऐसे सुबह बितायो बास कियो विखियान सुबह ऐसे ही ऐसे सुबह बितायो ऐसे ही ऐसे सुबह बितायो सच कहो सुन ले हो सबे जिन प्रेम कियो दिन ही प्रभ पायो जिन प्रेम कियो दिन ही प्रभ पायो सुन ले हो सबे सच कहो सुन ले हो सबे
साच कहो साच कहो सुन ले हो सब जिन प्रेम कियो तिन्ही प्रभु पायो तिन्ही प्रभु पायो तिन्ही प्रभु पायो। कियो तुहारो पावो कियो तुहारो पावो आज्ञा तुमरी मीठी लागो आज्ञा तुमरी आज्ञा तुमरी मीठी लागो कियो तुहारो भावो कियो तुहारो पारो तेरा किया मीठा लागे मीठा लागे हर नाम पदारथ नाम पदारथ नानक मांगे हर नाम पदारथ नानक मांगे आज्ञा तुमरी मीठी लागो कियो तुहारो पावो कियो तुहारो कत हूँ थावो आनन
आज्ञा तुम्हारी मीठी लागो आज्ञा तुम्हारी मीठी लागो कियो तुम्हारो पारो हृदय हरनीत बसो हृदय हरनीत बसो